ਮਹੱਲਾ ਪਹਿਲਾ। ਪ੍ਰਥਮੇ ਬ੍ਰਹਮਾ ਕਾਲੈ ਘਰ ਆਇਆ, ਬ੍ਰਹਮ ਕਮਲ ਪਾਇ ਹਾਲ ਨ ਪਾਇਆ। ਵਾਹਿਗੁਰੂ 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 ਜੀ, ਵਾਹਿਗੁਰੂ ਜੀ। ਹਰ ਜੁਗ ਜੁਗ ਭਗਤ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀ ਨਿੰਦਕਾਂ ਪਿੱਠ ਦੇ, ਨਾਮਦੇਵ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛਡਾਇਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੋ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ। ਲਖਿਆ ਰਹਾਉ ਜਾਤ ਮਹਿ ਜੋਤ, ਜੋਤ ਮਹਿ ਜਾਤਾ। ਅਕਲ ਕਲਾ ਭਰਪੂਰ ਰਹਿਆ, ਤੂੰ ਸੱਚਾ ਸਾਹਿਬ। ਸਿਫਤ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕੁਛ ਕਰਨਾ ਸੋ ਕਰ ਰਹਿਆ। ਸੋਦਾ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ। ਜਿਤ ਬਹਿ ਸਰਬ ਸੰਭਾਲੇ, ਵਾਜੇ ਤੇਰੇ ਨਾਦ ਅਨੇਕ ਅਸੰਖਾ। ਕੀਤੇ ਤੇਰੇ ਵਾਵਣ ਹਾਰੇ, ਕੀਤੇ ਤੇਰੇ ਰਾਗ ਪ੍ਰੀ ਸਿਉ ਕਹੀਐ। ਕੀਤੇ ਤੇਰੇ ਗਾਵਣ ਹਾਰੇ, ਗਾਵਣ ਤੁਧਨੋ ਪਾਵਨ ਪਾਣੀ ਬੈ ਸੰਤਰ। ਗਾਵੇ ਰਾਜਾ ਧਰਮ ਦਵਾਰੇ, ਗਾਵਣ ਤੁਧਨੋ ਚਿਤ ਗੁਪਤ ਲਿਖ ਜਾਣਨ। ਲਿਖ ਲਿਖ ਧਰਮ ਵਿਚਾਰੇ, ਗਾਵਣ ਤੁਧਨੋ ਈਸਰ ਬ੍ਰਹਮਾ ਦੇਵੀ। ਸੋ ਹੁਣ ਤੇਰੇ ਸਦਾ ਸਵਾਰੇ, ਗਾਵਣ ਤੁਧਨੋ ਇੰਦਰ ਇੰਦਰਾਸਨ ਬੈਠੇ। ਦੇਵਤਿਆ ਦਰ ਨਾਲੇ, ਗਾਵਣ ਤੁਧਨੋ ਸਿੱਧ ਸਮਾਧੀ ਅੰਦਰ। ਗਾਵਣ ਤੁਧਨੋ ਸਾਧ ਵਿਚਾਰੇ, ਗਾਵਣ ਤੁਧਨੋ ਜਤੀ ਸਤੀ ਸੰਤੋਖੀ। ਗਾਵਣ ਤੁਧਨੋ ਵੀਰ ਕਰਾਰੇ, ਗਾਵਣ ਤੁਧਨੋ ਪੰਡਤ ਪੜਨ ਰਖੀਸਰ। ਜੁਗ ਜੁਗ ਵੇਦਾਂ ਨਾਲੇ, ਗਾਵਣ ਤੁਧਨੋ ਮੋਹਣੀਆ ਮਨ ਮੋਹਨ। ਸੁਰਗ ਮਛ ਪਏ ਆਲੇ, ਗਾਵਣ ਤੁਧਨੋ ਰਤਨੋ ਪਾਏ ਤੇਰੇ। 68 ਤੀਰਥ ਨਾਲੇ, ਗਾਵਣ ਤੁਧਨੋ ਜੋਧ ਮਹਾਬਲ ਸੂਰਾ। ਗਾਵਣ ਤੁਧਨੋ ਖਾਣੀ ਚਾਰੇ, ਗਾਵਣ ਤੁਧਨੋ ਖੰਡ ਮੰਡਲ ਬ੍ਰਹਮੰਡਾ। ਕਰ ਕਰ ਰੱਖੇ ਤੇਰੇ ਧਾਰੇ, ਸਈ ਤੁਧਨੋ ਗਾਵਣ ਜੋ ਤੁਧ ਭਾਵਨ। ਰਤੇ ਤੇਰੇ ਭਗਤ ਰਸਾਲੇ, ਹੋਰ ਕੀਤੇ ਤੁਧਨੋ ਗਾਵਣ। ਸੇ ਮੈਂ ਚਿਤਨ ਆਵਣ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਹੈ ਪੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ ਜਿਣਸੀ, ਮਾਇਆ ਜਿਨ ਪਾਈ। ਕਰ ਕਰ ਦੇਖੈ ਕੀਤਾ ਆਪਣਾ, ਜੋ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹੋ ਸਾਹਾ ਪਤ ਸਾਹਿਬ, ਨਾਨਕ ਰਹਿਣ ਰਜਾਈ। ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਇ, ਕੇਵਟ ਵੱਡਾ ਡੀਠਾ ਹੋਏ। ਕੀਮਤ ਪਾਏ ਨ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ। ਕੋਈ ਨ ਜਾਣੈ ਤੇਰਾ ਕੀਤਾ, ਕੇਵਟ ਚੀਰਾ ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗ੍ਰਹਾਈ, ਕਹਿ ਨ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆ, ਸਿੱਧਾਂ ਪੁਰਖਾਂ ਕੀਆ ਵਡਿਆਈਆ। ਤੁਧ ਬਿਨ ਸਿੱਧੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇਹ ਤਿਸੇ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਓ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੇ ਭੂਖ, ਉਤ ਭੁਖੇ ਖਾਈ ਚੱਲੀਏ ਦੂਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਇ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥੱਕੇ ਕੀਮਤ ਨਹੀਂ ਪਾਈ।
ਜੇਸਾ ਮਿਲ ਕੇ ਆਖਣ ਪਾਹੀ, ਵੱਡਾ ਨ ਹੋਵੇ ਘਾਟ ਨ ਜਾਏ। ਨਾ ਉਹ ਮਰੈ ਨ ਹੋਵੇ ਸੋਗ, ਦਿੰਦਾ ਰਹੇ ਨ ਚੁੱਕੇ ਭੋਗ। ਗੁਣ ਇਹੋ ਹੋਰ ਨਾਹੀ ਕੋਈ, ਨਾ ਕੋ ਹੋਆ ਨਾ ਕੋਈ। ਜੇਵੜ ਆਪ ਤੇਵੜ ਤੇਰੀ ਦਾਤ, ਜਿਣ ਦਿਨ ਕਰਕੇ ਕੀਤੀ ਰਾਤ। ਖਸਮ ਵਸਾਰੇ ਤੇ ਕਮਜਾਤ, ਨਾਨਕ ਨਾਵੇ ਬਾਝ ਸਨਾਤ। ਰਾਗ ਗੂਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਾ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਨਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ, ਮੋਹ ਕਉ ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਦਾ ਹਰ ਪਿਆਸ। ਹਰ ਹਰ ਨਾਮ ਮਿਲੇ ਤ੍ਰਿਪਤਾਸਹਿ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ, ਜਿਤ ਹਰ ਰਸ ਪਾਇਆ। ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੂਜਰੀ ਮਹੱਲਾ ਪੰਜਵਾ। ਕਾਹੇ ਰੀਮਣ ਚਿਤਵੈ ਉਦਮ, ਜਾ ਆਹਰ ਹਰ ਜੀਉ ਪਰਿਆ। ਸੈਲ ਪੱਤਰ ਮੈਂ ਜੰਤੂ ਪਾਏ, ਤਾ ਘਰ ਜਿਗ ਆਗੇ ਕਰ ਧਰਿਆ। ਮੇਰੇ ਮਾਧਵ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸਟ ਹਰਿਆ ਰਹਾਉ। ਜਨਨ ਪਿਤਾ ਲੋਕ ਸੁਤ ਬਣਤਾ, ਕੋਈ ਨ ਕਿਸ ਕੀ ਧਰਿਆ। ਸਿਰ ਸਿਰ ਜਿਗ ਸੰਭਾਹੇ ਠਾਕੁਰ, ਕਾਹੀ ਮਨ ਭਉ ਕਰਿਆ। ਊਡੀ ਊਡਾਵੈ ਸਹਿ ਕੋਸਾ, ਤਿਸ ਪਾਛੈ ਬਚਰੇ ਸ਼ਰਿਆ। ਤਿਨ ਕਵਣ ਖਿਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾ ਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਇੱਕ ਓੰਕਾਰ, ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ। ਹਰ ਅਗਮਾ ਅਗਮਾ ਪਾਰਾ, ਸਭ ਧਿਆਵਹਿ ਤੁਧ ਜੀ। ਹਰ ਸੱਚੇ ਸਿਰਜਣਹਾਰਾ, ਸਭ ਜੀ ਤੁਮਾਰੇ ਜੀ। ਤੂੰ ਜੀਆਂ ਕਾ ਦਾਤਾਰਾ, ਹਰ ਧਿਆਵਹੁ ਸੰਤਹੁ ਜੀ। ਸਭ ਦੁਖ ਵਸਾਰਨਹਾਰਾ, ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ। ਕਿਆ ਨਾਨਕ ਜੰਤ ਵਿਚਾਰਾ, ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ। ਹਰ ਏਕੋ ਪੁਰਖ ਸਮਾਣਾ, ਇਕ ਦਾਤੇ ਇਕ ਭੇਖਾਰੀ ਜੀ। ਸਭ ਤੇਰੇ ਚੋਜ ਵਡਾਣਾ, ਤੂੰ ਆਪੇ ਦਾਤਾ ਆਪੇ ਭੁਗਤਾ ਜੀ। ਹਾਂ ਤੁਧ ਬਿਨ ਅਵਰ ਨ ਜਾਣਾ, ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ। ਤੇਰੇ ਕਿਆ ਗੁਣ ਆਖ ਵਖਾਣਾ, ਜੋ ਸੀਵਹਿ ਤੁਧ ਜੀ। ਜਨ ਨਾਨਕ ਤਿਨ ਕੁਰਬਾਨ, ਹਰ ਧਿਆਵਹਿ ਤੁਧ ਜੀ। ਸੇ ਜਨ ਜੁਗ ਮੈਂ ਸੁਖ ਵਾਸੀ, ਸੇ ਮੁਕਤ ਭਏ। ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਧਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤਾ। ਤੇਰੇ ਭਗਤ ਸਲਾਹਨ ਤੁਧ ਜੀ। ਹਰ ਅਨਕ ਅਨੇਕ ਅਨੰਤਾ, ਤੇਰੀ ਅਨਕ ਕਰਹਿ ਹਰ ਪੂਜਾ ਜੀ। ਤਬ ਤਾਪਹਿ ਜਪਹਿ ਬੇਅੰਤਾ, ਤੇਰੇ ਅਨੇਕ ਪੜਹਿ ਬਹੁ ਸਿਮਰਤ ਸਾਸਤ ਜੀ। ਕਰ ਕਿਰਿਆ ਖਟ ਕਰਮ ਕਰੰਤਾ, ਸੇ ਭਗਤ ਭਲੇ। ਜਨ ਨਾਨਕ ਜੀ ਜੋ ਭਾਵਹਿ ਮੇਰੇ ਹਰ ਭਗਵੰਤਾ। ਤੂੰ ਬਾਦ ਪੁਰਖ ਪਰੰਪਰ ਕਰਤਾ ਜੀ, ਤੁਧ ਜੇਵੜ ਅਵਰ ਨ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ। ਤੂੰ ਨਿਹਚਲ ਕਰਤਾ ਸੋਈ,
ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਈ। ਤੁਧ ਆਪੇ ਸ੍ਰਿਸ਼ਟ ਸਭ ਪਾਈ ਜੀ, ਤੁਧ ਆਪੇ ਸਿਰਜ ਸਭ ਗੋਈ। ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ, ਜੋ ਸਭ ਸੇ ਕਾ ਜਾਣੋਈ। ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮੈਂਡਾ ਸਾਈ, ਜੋ ਤੋ ਭਾਵੈ ਸੋਈ ਥੀਸੀ। ਜੋ ਤੂੰ ਦੇਹ ਸੋਈ ਹਉ ਪਾਈ ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੂੰ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਦਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੇ। ਜੀ ਜੰਤ ਸਭ ਤੇਰਾ ਖੇਲ, ਵੇ ਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੂੰ ਤੂੰ ਜਾਣਾਹੇ ਸੋਈ ਜਨ ਜਾਣੇ, ਹਰ ਗੁਣ ਸਦ ਹੀ ਆਖ ਵਖਾਣੇ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਇ। ਤੂੰ ਕਰ ਕਰ ਵੇਖੈ ਜਾਣੈ ਸੋਈ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਤ ਸਰਵਰੜੇ ਪਹਿਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਪੰਕ ਜੋ ਮੋਹ ਪਗ ਨਹੀਂ ਚਾਲੇ, ਹਮ ਦੇਖਾ ਤਹਿ ਡੂਬੀ ਅਲੇ। ਮਨ ਏਕ ਨਾ ਚੇਤ ਸਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਓ। ਨਾਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਨਾ, ਜਿਨ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਇਕ ਓੰਕਾਰ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਚੌਪਈ। ਪੁਨ ਰਾਸ਼ਿਸ਼ ਕਾ ਕਾਟਾ ਸੀਸਾ, ਸ੍ਰੀ ਅਸਕੇਤ ਜਗਤ ਕੀ ਈਸਾ। ਪੁਹ ਪਨ ਬ੍ਰਿਸ਼ਟ ਗਗਨ ਤੇ ਭਈ, ਸਭਿਨ ਆਣ ਵਧਾਈ ਦਈ। ਧਨ ਧਨ ਲੋਗਨ ਕੀ ਰਾਜਾ, ਦੁਸ਼ਟਨ ਦਹਾ ਗਰੀਬ ਨਿਵਾਜਾ। ਅਖਲ ਪਵਨ ਕੇ ਸਿਰਜਨਹਾਰੇ, ਦਾਸ ਜਾਨ ਮੋਹਿ ਲਹਿ ਉਬਾਰੇ। ਕਬਿਉ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਬ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵਹੋ, ਆਪ ਹਾਥ ਦੈ ਮੋਹਿ ਬਚਾਵਹੋ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋਰ ਅੱਛਾ ਨਿਜ ਕਰਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ। ਤੁਮੇ ਛਾੜ ਕੋਈ ਅਵਰ ਨਾ ਧਿਆਉ, ਜੋ ਬਰ ਚਾਹੂੰ ਸੋ ਤੁਮ ਤੇ ਪਾਉ। ਸੇਵਕ ਸਿੱਖ ਹਮਾਰੇ ਤਾਰੀਐ ਹੈ, ਚੁਣ ਚੁਣ ਸਤਰ ਹਮਾਰੇ ਮਾਰੀਐ ਹੈ। ਆਪ ਹਾਥ ਦੇ ਮੁਝੇ ਉਬਰੀਐ, ਮਰਨ ਕਾਲ ਕਾ ਤਰਾਸ ਨ ਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਤੂਜੂ ਕਰਿਓ ਰੱਛਾ। ਰਾਖ ਲੇ ਹੋ ਮੋਹਿ ਰਾਖਣ ਹਾਰੇ, ਸਾਹਿਬ ਸੰਤ ਸਹਾਏ ਪਿਆਰੇ। ਦੀਨ ਬੰਦ ਦੁਸ਼ਟਨ ਕੇ ਹੰਤਾ, ਤੁਮਹੂ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸਿਵਜੂ ਅਵਤਰਾ। ਕਾਲ ਪਾਏ ਕਰ ਬਿਸਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ।
ਜਮਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਮਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹੇ ਹਮਾਰਾ। ਜਮਨ ਕਾਲ ਸਭ ਜਗਤ ਬਣਾਇਓ, ਦੇਵ ਦੈਤ ਜਛਨ ਉਪਜਾਇਓ। ਆਦੰਤ ਇਕੇ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸੇਵਕਨ ਕੋ ਸਭ ਗੁਣ ਸੁਖ ਦਿਓ, ਸਤਰਨ ਕੋ ਪਲਮੋ ਬਦ ਕੀਓ। ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰਿਆ ਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੇ, ਘਟ ਘਟ ਕੇ ਪਟ ਪਟ ਕੀ ਜਾਣੇ। ਜਬ ਉਦ ਕਰ ਕਰਾ ਕਰਤਾਰਾ, ਪਰਜਾ ਧਰਤ ਅਵਧੇ ਅਪਾਰਾ। ਜਬ ਆ ਕਰਖ ਕਰਤ ਹੋ ਕਬ ਹੂੰ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੇ, ਆਪ ਆਪਣੀ ਬੂਝ ਉਚਾਰੇ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਭਕਾਰ ਨਿਰਲੰਭ, ਆਦਾ ਨੀਲ ਅਨਾਦ ਸੰਭ। ਤਾਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾਕੋ ਕਰ ਪਾਨ ਅਨਮਾਨਤ, ਮਹਾ ਮੂੜ ਕਛ ਭੇਦ ਨ ਜਾਣਤ। ਮਹਾਦੇਵ ਕੋ ਕਹਿਤ ਸਦਾ ਸੇਵ, ਨਿਰੰਕਾਰ ਕਾ ਚੀਣਤ ਨਹਿ ਭੇਵ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹੇ ਤੇਤੀ। ਤੁਮਰਾ ਲਖਣ ਜਾਏ ਪਸਾਰਾ, ਕਿਹੇ ਬਿਦ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤ ਯਕੀਨੀ, ਉਤਪੁਜ ਖਾਨ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਹੋਵੇ ਬੈਠਾ, ਕਹੂੰ ਸਿਮਟ ਪਇਓ ਸੰਕਰ ਕੈਠਾ। ਸਿਗਰੀ ਸ੍ਰਿਸ਼ਟ ਦਿਖਾਏ ਅਚੰਮ ਭਾਵ, ਆਦ ਜਗਾਦ ਸਰੂਪ ਸੰਯਮ ਭਾਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਆਸਿਕ ਸੰਗਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਸ਼ ਕਰੋ ਰਣ ਘਾਤਾ। ਜੀ ਅਸ ਤੋਇ ਤੈ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਤ ਵੈ ਮਰੇ। ਪੁਰਖ ਜਮਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਬਾਰ ਧਿਆਏ ਹੈ, ਤਾਕੇ ਕਾਲ ਨਿਕਟਨੇ ਆਏ ਹੈ। ਰੱਛਾ ਹੋਏ ਤਾਹੇ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈਨ ਤਦ ਕਾਲਾ। ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰ ਹੋ, ਤਾਕੇ ਤਾਵ ਤਨਕ ਮੈਂ ਹਰ ਹੋ। ਰਿੱਧ ਸਿੱਧ ਕਰਮੋ ਸਭ ਹੋਈ, ਦੁਸ਼ਟ ਛਾਛ ਵੈ ਸਕੈ ਨ ਕੋਈ। ਏਕ ਬਾਰ ਜਨਤ ਮੈਂ ਸੰਭਾਰਾ, ਕਾਲ ਫਾਸਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਦ ਦੁਸ਼ਟ ਦੋਗ ਤੇ ਰਹਾ। ਖੜ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੇ ਲਿਹੁ ਉਬਾਰੀ। ਸਰਬ ਠੌਰ ਮੋਹ ਸਹਾਈ, ਦੁਸ਼ਟ ਦੋਖ ਤੇ ਲਿਹੁ ਬਚਾਈ। ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾ ਪੂਰਨ ਸੁਭਰਾਤਾ। ਕਿਲਬਿਕ ਸਕਲ ਦੇਹ ਕੋ ਹਰਤਾ, ਦੁਸ਼ਟ ਦੋਖੀਨ ਕੋ ਸ਼ੈ ਕਰਤਾ। ਸ੍ਰੀ ਅਸਤੋਜਾ ਭੈ ਦਇਆਲਾ, ਪੂਰਨ ਕਰਾ ਗ੍ਰੰਥ ਤਤਕਾਲਾ। ਮਨ ਬਾਂਛਤ ਫਲ ਪਾਵੈ ਸੋਈ, ਦੂਖ ਨਤ ਸਹਿ ਬਿਆਪਤ ਕੋਈ। ਅੜਿਲ ਸੁਣੈ ਗੁੰਗ ਜੋ ਜਾਹੇ ਸੁਰਸ ਨਾ ਪਾਵਈ, ਸੁਣੈ ਮੂੜ ਚਿਤ ਲਾਏ ਚਤਰਤਾ ਆਵਈ। ਦੁਖ ਦਰਦ ਭਉ ਨਿਕਟਣਾ ਤਿਨ ਨਰ ਕੀ ਰਹੈ, ਹੋ ਜੋ ਜਾ ਕੀ ਏਕ ਬਾਰ ਚਉਪਈ ਕੋ ਕਹੈ। ਚਉਪਈ ਸੰਬਤ ਸਤਰੈ ਸਹਿਸ ਭਣਿਜੈ, ਅਰਧ ਸਹਿਸ ਫੁਨ ਤੀਨ ਕਹੀਜੈ। ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸਤਦਰਵ ਗ੍ਰੰਥ ਸੁਧਾਰਾ। ਇਤ ਸ੍ਰੀ ਚਰਿਤ੍ਰੋ ਪਖਿਆਨੇ, ਤ੍ਰਿਆ ਚਰਿਤਰੇ ਮੰਤਰੀ ਭੂਪ ਸੰਵਾਦੇ। 405 ਚਰਿਤ੍ਰ ਸਮਾਪਤ, ਮਸਤ ਸੋ ਮਸਤ ਆਪ ਜੂ ਦੋਹਰਾ। ਦਾਸ ਜਾਣ ਕਰ ਦਾਸ ਪਰ, ਕੀਜੈ ਕਿਰਪਾ ਪਾਰ। ਆਪ ਹਾਥ ਦੇ ਰਾਖ ਮੋਹੇ, ਮਨ ਕਰਮ ਬਚਨ ਵਿਚਾਰ ਚਉਪਈ। ਮੈਂ ਨੰਗ ਨੈਸੈ ਪ੍ਰਥਮ ਮੁਨਾਉ, ਕਿਸਨ ਬਿਸਨ ਕਬੂ ਨਹਿ ਧਿਆਉ। ਕਾਣ ਸੁਨੇ ਪਹਿਚਾਨ ਨ ਤਿਨ ਸੋ, ਲਿਵ ਲਾਗੀ ਮੋਰੀ ਭਾਗਿਨ ਸੋ। ਮਹਾਕਾਲ ਰਖਵਾਰ ਹਮਾਰੂ, ਮਹਾਲੋਮ ਮੈਂ ਕਿੰਕਰ ਥਾਰੂ। ਆਪਣਾ ਜਾਣ ਕਰੋ ਰਖਵਾਰ, ਬਾਹੇ ਗਹੇ ਕੀ ਲਾਜ ਵਿਚਾਰ। ਆਪਣਾ ਜਾਣ ਮੁਝੈ ਪ੍ਰਤ ਭਰੀਐ, ਚੁਣ ਚੁਣ ਸਤਰਾ ਹਮਾਰੇ ਮਰੀਐ।
ਦੇਗ ਤੇਗ ਜਗ ਮੈਂ ਦੂ ਚੱਲੇ, ਰਾਖ ਆਪ ਵਹੀ ਔਰ ਨੰਦ ਲੈ। ਤੁਮ ਮਮ ਕਰੋ ਸਦਾ ਪ੍ਰਤਪਾਰਾ, ਤੁਮ ਸਾਹਿਬ ਮੈਂ ਦਾਸ ਤਿਹਾਰਾ। ਜਾਨ ਆਪਣਾ ਮੁਝੇ ਨਿਵਾਜ, ਆਪ ਕਰੋ ਹਮਰੇ ਸਭ ਕਾਜ। ਤੁਮ ਹੋ ਸਭ ਰਾਜਨ ਕੀ ਰਾਜਾ, ਆਪੇ ਆਪ ਗਰੀਬ ਨਵਾਜਾ। ਦਾਸ ਜਾਣ ਕਰ ਕਿਰਪਾ ਕਰੋ ਮੋਹੀ, ਹਾਰ ਭਰਾ ਮੈਂ ਆਨੰਦ ਵਾਰ ਤੋਹੇ। ਆਪਣਾ ਜਾਣ ਕਰੋ ਪ੍ਰਤਪਾਰਾ, ਤੁਮ ਸਾਹਿਬ ਮੈਂ ਕਿੰਕਰ ਥਾਰਾ। ਦਾਸ ਜਾਨ ਦੇ ਹੱਥ ਬਾਰੋ, ਹਮਰੇ ਸਭ ਬੈਰੀਨ ਸੰਘਾਰੋ। ਪ੍ਰਥਮ ਤਰੋ ਭਗਵਤ ਕੋ ਧਿਆਨਾ, ਬਾਹਰ ਕਰੋ ਕਪਤਾ ਬਿਦਨਾਨਾ। ਕਿਰਸਨ ਜਥਾ ਮਤ ਚਰਿਤਰੋ ਚਾਰੂ, ਚੂਕ ਹੋਏ ਕਬ ਲਿਓ ਸੁਧਾਰੂ। ਕਬਿਉ ਬਾਚ ਦੋਹਰਾ, ਜੋ ਨਿਜ ਪ੍ਰਭ ਸੋ ਕਹਾ, ਸੋ ਕਹਿਓ ਜਗ ਮਾਹੀ। ਜੋ ਤੇ ਪ੍ਰਭ ਕੋ ਧਿਆਏ ਹੈ, ਅੰਸਰ ਕੋ ਜਾਹੇ ਦੋਹਰਾ। ਹਰ ਹਰ ਜਨ ਦੋਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਵਿਚ ਰੰਗ ਜਿਉ, ਜਲਹੀ ਬਿਖੈ ਸਮਾਹੇ ਦੋਹਰਾ। ਜਬ ਆਇਸ ਪ੍ਰਭ ਕੋ ਭਇਓ, ਜਨਮ ਧਰਾ ਜਗ ਆਏ। ਅਬ ਮੈਂ ਕਥਾ ਸੰਛੇਪ ਤੇ, ਸਭਹੂ ਕਹਿ ਸੁਨਾਏ। ਕਬ ਬਾਚ ਦੋਹਰਾ, ਠਾੜ ਭਇਓ ਮੈਂ ਜੋਰ ਕਰ। ਬਚਨ ਕਹਾ ਸਰਣ ਆਏ, ਪੰਥ ਚਲੇ ਤਬ ਜਗਤ ਮੈਂ। ਜਬ ਤੁਮ ਕਰੋ ਸਹਾਈ ਦੋਹਰਾ। ਜੇ ਜੇ ਤੁਮਰੇ ਧਿਆਨ ਕੋ, ਨੇਤੁੜ ਧਿਆਏ ਹੈ ਸੰਤ। ਅੰਤ ਲਹਿਗੇ ਮੁਕਤ ਫਲ, ਪਾਵੇਂਗੇ ਭਗਵੰਤ ਦੋਹਰਾ। ਕਾਲ ਪੁਰਖ ਕੀ ਦੇਹ ਮੋਹ, ਕੋਟਕ ਬਿਸਨ ਮਹੇਸ਼। ਕੋਟ ਇੰਦਰ ਬਰਮਾ ਕਿਤੇ, ਰਸ ਸਸ ਕਰੂਰ ਜਲੇਸ ਦੋਹਰਾ। ਰਾਮ ਕਥਾ ਜੁਗ ਜੁਗ ਅਟਲ, ਸਭ ਕੋਈ ਭਾਗਤ ਨੇਤ। ਸੁਰਗਵਾਸ ਸਰਗਬਰ ਕਰਾ, ਸਗਰੀ ਪ੍ਰੀ ਸਮੇਤ ਚਉਪਈ। ਜੋ ਇਹ ਕਥਾ ਸੁਣੇ ਅਰ ਗਾਵੇ, ਦੁਖ ਪਾਪ ਤੇ ਨਿਕਟ ਨ ਆਵੇ। ਬਿਸਨ ਭਗਤ ਕੀ ਇਹ ਫਲ ਹੋਈ, ਆਦ ਵਿਆਦ ਛਵੈ ਸਕੈ ਨ ਕੋਈ। ਸੰਬਤ 17 ਸਹਿਸ 55, ਹਾੜ ਬਦੀ ਪ੍ਰਥਮ ਸੁਖ ਦਾਵਨ। ਤੈ ਪ੍ਰਸਾਦ ਕਰ ਗ੍ਰੰਥ ਸੁਧਾਰਾ, ਭੂਲ ਪ੍ਰੀ ਲਹੁ ਲਿਓ ਸੁਧਾਰਾ ਦੋਹਰਾ। ਨੇਤਰ ਤੁਮ ਕੇ ਚਰਨ ਤਾਰੋ, ਸਤਦਰਵ ਤੀਰਥ ਰੰਗ। ਸ੍ਰੀ ਭਗਵਤ ਪੂਰਨ ਕੀਓ, ਰਗਬਰ ਕਥਾ ਪ੍ਰਸੰਗ ਦੋਹਰਾ। ਸਾਧ ਅਸਾਧ ਜਾਨੋ ਨਹੀਂ, ਬਾਦ ਸਬਾਦ ਵਿਵਾਦ। ਗ੍ਰੰਥ ਸਕਲ ਪੂਰਨ ਕੀਓ, ਭਗਤ ਕਿਰਪਾ ਪ੍ਰਸਾਦ ਸਵਈਆ। ਪਾਏ ਗਹਿ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਣ ਕੁਰਾਨ, ਅਨੇਕ ਕਹੇ ਮਤ ਏਕ ਨ ਮਾਨਿਓ। ਸਿਮਰ ਸਾਸਤਰ ਵੇਦ ਸਬੈ, ਬਹੁ ਭੇਦ ਕਹੇ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ ਦੋਹਰਾ। ਸਗਲ ਦਵਾਰ ਕੋ ਛਾੜ ਕੇ, ਗਹਿਓ ਤੁਹਾਰੋ ਦਵਾਰ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਗਲ ਦਵਾਰ ਕੋ ਛਾੜ ਕੇ, ਗਇਓ ਤੁਹਾਰੋ ਦਵਾਰ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵੱਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੀਰਾ, ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ, ਅੰਗੀਕਾਰ ਹੋ ਕਰੇ ਤੇਰਾ। ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ। ਸੋ ਕਿਉ ਮਨੋ ਵਸਾਰੇ, ਕਹੈ ਨਾਨਕ ਮਨ ਮੇਰੇ। ਸਦਾ ਰਹੋ ਹਰ ਨਾਲੇ, ਸਾਚੇ ਸਾਹਿਬਾ ਕਿਆ ਨਾਹੀ ਕਰ ਤੀਰੇ। ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇ ਸੋ ਪਾਵੇ। ਸਦਾ ਸਿਵ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ। ਕਹੇ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੀਰੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ,
ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸਭ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ। ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ। ਤੁਧ ਜਨ ਕੋ ਸੇ ਨਾਮ ਹਰਿ ਕੇ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਨੋ ਵਡ ਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਣ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪਨੀਤ, ਕਹਿਤੇ ਪਵਿੱਤ। ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪਨੀਤ, ਕਹਿਤੇ ਪਵਿੱਤ। ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਮੁੰਦਾਵਣੀ ਮਹੱਲਾ ਪੰਜਵਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਈਓ, ਜਿਸ ਕਾ ਸਭ ਸਾਧਾਰੋ। ਜੇ ਕੋ ਖਾਵੇ ਜੇ ਕੋ ਪੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਾਖੋਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋ ਕੀਤੋਈ। ਮੈਂ ਨਿਰਗੁਣਿਆਰੇ, ਕੋ ਗੁਣ ਨਾਹੀ। ਆਪੇ ਤਰਸ ਪਇਓਈ, ਤਰਸ ਪਇਆ ਮੇਹ ਰਾਮਤ ਹੋਈ। ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ। ਤਨ ਮਨ ਥੀਵੈ ਹਰਿਆ। ਪੌੜੀ। ਤਿੱਥੈ ਤੂੰ ਸਮਰੱਥ, ਜਿੱਥੈ ਕੋਇ ਨਾਹੇ। ਉਥੇ ਤੇਰੀ ਰੱਖ, ਅਗਨੀ ਉਦਰ ਮਾਹੇ। ਸੁਣ ਕੇ ਜਮ ਕੇ ਦੂਤ, ਨਾਏ ਤੇਰੇ ਛੱਡ ਜਾਹੇ। ਭਵਜਲ ਬਿਖਮਸ ਗਾਹੋ, ਗੁਰ ਸਬਦੀ ਪਾਰ ਪਾਹੇ। ਜਿਨ ਕੋ ਲੱਗੀ ਪਿਆਸ, ਅੰਮ੍ਰਿਤ ਸੇ ਖਾਹੇ। ਕਲ ਮੈਂ ਇਹੋ ਪੁੰਨ, ਗੁਣ ਗੋਬਿੰਦ ਗਾਹੇ। ਸਭ ਸੈ ਨੋ ਕਿਰਪਾਲ, ਸੰਭਾਲੇ ਸਾਹੇ ਸਾਹੇ। ਬਿਰਥਾ ਕੋਇ ਨ ਜਾਏ, ਜੀ ਆਵੇ ਤੁਧ ਆਹੇ। ਸ਼ਲੋਕ ਮਹੱਲਾ ਪੰਜਵਾ। ਅੰਤਰ ਗੁਰ ਆਰਾਧਨਾ, ਜੀਵਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ, ਦਰਗੇ ਪਾਈਏ ਠਾਉ। ਕਹੋ ਨਾਨਕ ਕਿਰਪਾ ਕਰੇ, ਜਿਸਨ ਇਹ ਵਤ ਦੇ। ਜਗ ਮੈਂ ਉਤਮ ਕਾਢੀਐ, ਵਿਰਲੇ ਕੇਈ ਕੀ। ਮਹੱਲਾ ਪੰਜਵਾ। ਰੱਖੇ ਰਖਣ ਹਾਰ, ਆਪ ਬਾਰਿਅਨ। ਗੁਰ ਕੀ ਪੈਰੀ ਪਾਏ, ਕਾਜ ਸਵਾਰਿਅਨ। ਹੁਆ ਆਪ ਦਇਆਲ, ਮਨੋ ਨਾ ਵਸਾਰਿਅਨ। ਸਾਧ ਜਨਾ ਕੈ ਸੰਗ, ਭਵਜਲ ਤਾਰਿਅਨ। ਸਾਕਤ ਨਿੰਦਕ ਦੁਸ਼ਟ, ਖਿਨ ਮਾਹੇ ਬਦਾਰਿਅਨ। ਤੇ ਸਾਹਿਬ ਕੀ ਟੇਕ, ਨਾਨਕ ਮਨੈ ਮਾਹੀ। ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਤਿਸ ਸਾਹਿਬ ਕੀ ਟੇਕ, ਨਾਨਕ ਮਨੈ ਮਾਹੀ। ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਬਰਨ ਨਾ ਸਕੂੰ, ਠਾਕੁਰ ਪੂਜ ਭਗਵਾਨਾ, ਗੁਰਪੂਰੈ ਦਿਓ ਰੰਗ ਲਾਏ, ਗੁਰਪੂਰੈ ਦਿਓ ਰੰਗ ਲਾਏ, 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 ਗੁਰਪੂਰੈ ਦਿਓ ਰੰਗ ਲਾਏ, ਗੁਰਪੂਰੈ ਦਿਓ ਰੰਗ ਲਾਏ, ਗੁਰਪੂਰੈ ਦਿਓ ਰੰਗ ਲਾਏ, ਦਿਓ ਰੰਗ ਲਾਏ, ਰੰਗ ਲਾਏ, ਰੰਗ ਲਾਏ, ਰੰਗ ਲਾਏ, ਰੰਗ ਲਾਏ, ਅੰਤਰ ਰਾਮ ਰਾਏ ਪ੍ਰਗਟੇ ਆਏ, ਅੰਤ ਰਾਮ ਰਾਏ ਪ੍ਰਗਟੇ ਆਏ, ਅੰਤਰ ਰਾਮ ਰਾਏ ਪ੍ਰਗਟੇ ਆਏ, ਅੰਤ ਰਾਮ ਰਾਏ ਪ੍ਰਗਟੇ ਆਏ, ਗੁਰਪੂਰੈ ਦਿਓ ਰੰਗ ਲਾਏ, ਗੁਰਪੂਰੈ ਦਿਓ ਰੰਗ ਲਾਏ, ਗੁਰਪੂਰੈ ਦਿਓ ਰੰਗ ਲਾਏ, ਗੁਰਪੂਰੈ ਦਿਓ ਰੰਗ ਲਾਏ, ਰੰਗ ਲਾਏ, ਰੰਗ ਲਾਏ, ਰੰਗ ਲਾਏ, ਰੰਗ ਲਾਏ,
ਚੀਤਾਵੇ ਤਾਂ ਮਹਾਨੰਦ, ਚੀਤਾਵੇ ਤਾਂ ਸਭ ਦੁੱਖ ਭੰਜ। ਚੀਤਾਵੇ ਤਾਂ ਸਭ ਦੁੱਖ ਭੰਜ। ਚੀਤਾਵੇ ਤਾਂ ਮਹਾਨੰਦ, ਚੀਤਾਵੇ ਤਾਂ ਸਭ ਦੁੱਖ ਭੰਜ। ਚੀਤਾਵੇ ਤਾਂ ਸਭ ਦੁੱਖ ਭੰਜ। ਚੀਤਾਵੇ ਤਾਂ ਸ਼ਰਧਾ ਪੂਰੀ, ਚੀਤਾਵੇ ਤਾਂ ਕਬ ਹੈ ਨ ਚੂਰੀ। ਚੀਤਾਵੇ ਤਾਂ ਕਬ ਹੈ ਨ ਚੂਰੀ। ਚੀਤਾਵੇ ਤਾਂ ਸ਼ਰਧਾ ਪੂਰੀ, ਚੀਤਾਵੇ ਤਾਂ ਕਬ ਹੈ ਨ ਚੂਰੀ। ਚੀਤਾਵੇ ਤਾਂ ਕਬ ਹੈ ਨ ਚੂਰੀ। ਅੰਤਰ ਰਾਮ ਰਾਏ ਪ੍ਰਗਟੇ ਆਏ, ਅੰਤਰ ਰਾਮ ਰਾਏ ਪ੍ਰਗਟੇ ਆਏ। ਗੁਰਪੂਰੇ ਦਿਓ ਰੰਗ ਲਾਏ, ਗੁਰਪੂਰੇ ਦਿਓ ਰੰਗ ਲਾਏ। ਗੁਰਪੂਰੇ ਦਿਓ ਰੰਗ ਲਾਏ, ਗੁਰਪੂਰੇ ਦਿਓ ਰੰਗ ਲਾਏ। ਰੰਗ ਲਾਏ, ਰੰਗ ਲਾਏ, ਰੰਗ ਲਾਏ। ਰੰਗ ਲਾਏ। ਚੀਤਾਵੇ ਤਾਂ ਸਰਬ ਕੋ ਰਾਜਾ, ਚੀਤਾਵੇ ਤਾਂ ਪੂਰੇ ਕਾਜਾ। ਚੀਤਾਵੇ ਤਾਂ ਪੂਰੇ ਕਾਜ। ਚੀਤਾਵੇ ਤਾਂ ਸਰਬ ਕੋ ਰਾਜਾ, ਚੀਤਾਵੇ ਤਾਂ ਪੂਰੇ ਕਾਜਾ। ਚੀਤਾਵੇ ਤਾਂ ਪੂਰੇ ਕਾਜ। ਚੀਤਾਵੇ ਤਾਂ ਰੰਗ ਗੁਲਾਲ, ਚੀਤਾਵੇ ਤਾਂ ਸਦਾ ਨਿਹਾਲ। ਚੀਤਾਵੇ ਤਾਂ ਸਦਾ ਨਿਹਾਲ। ਚੀਤਾਵੇ ਤਾਂ ਰੰਗ ਗੁਲਾਲ, ਚੀਤਾਵੇ ਤਾਂ ਸਦਾ ਨਿਹਾਲ। ਚੀਤਾਵੇ ਤਾਂ ਸਦਾ ਨਿਹਾਲ। ਅੰਤਰ ਰਾਮ ਰਾਏ ਪ੍ਰਗਟੇ ਆਏ, ਅੰਤ ਰਾਮ ਰਾਏ ਪ੍ਰਗਟੇ ਆਏ। ਅੰਤਰ ਰਾਮ ਰਾਏ ਪ੍ਰਗਟੇ ਆਏ, ਅੰਤਰ ਰਾਮ ਰਾਏ ਪ੍ਰਗਟੇ ਆਏ। ਗੁਰਪੂਰੇ ਦਿਓ ਰੰਗ ਲਾਏ, ਗੁਰਪੂਰੇ ਦਿਓ ਰੰਗ ਲਾਏ। ਗੁਰਪੂਰੇ ਦਿਓ ਰੰਗ ਲਾਏ, ਦਿਓ ਰੰਗ ਲਾਏ। ਰੰਗ ਲਾਏ, ਰੰਗ ਲਾਏ, ਰੰਗ ਲਾਏ, ਰੰਗ ਲਾਏ। ਚੀਤਾਵੇ ਤਾਂ ਸਦ ਧਨਵੰਤਾ, ਚੀਤਾਵੇ ਤਾਂ ਸਦ ਨਿਭਰੰਤਾ। ਚੀਤਾਵੇ ਤਾਂ ਸਦ ਨਿਪੁਰੰਤਾ। ਚੀਤਾਵੇ ਤਾਂ ਸਦ ਧਨਵੰਤਾ, ਚੀਤਾਵੇ ਤਾਂ ਸਦ ਨਿਭਰੰਤਾ। ਚੀਤਾਵੇ ਤਾਂ ਸਦ ਨਿਪੁਰੰਤਾ। ਚੀਤ
ਜੀਤਾਵੇ ਤਾਂ ਸਭ ਰੰਗ ਮਾਣੇ, ਜੀਤਾਵੇ ਤਾਂ ਝੂਕੀ ਕਾਣੇ। ਜੀਤਾਵੇ ਤਾਂ ਝੂਕੀ ਕਾਣੇ, ਜੀਤਾਵੇ ਤਾਂ ਸਭ ਰੰਗ ਮਾਣੇ, ਜੀਤਾਵੇ ਤਾਂ ਝੂਕੀ ਕਾਣੇ। ਜੀਤਾਵੇ ਤਾਂ ਝੂਕੀ ਕਾਣੇ। ਜੀਤਾਵੇ ਤਾਂ ਸਹਿਜ ਘਰ ਪਾਇਆ, ਜੀਤਾਵੇ ਤਾਂ ਸੁਣ ਸਮਾਇਆ। ਜੀਤਾਵੇ ਤਾਂ ਸੁਣ ਸਮਾਇਆ, ਜੀਤਾਵੇ ਤਾਂ ਸਹਿਜ ਘਰ ਪਾਇਆ, ਜੀਤਾਵੇ ਤਾਂ ਸੁਣ ਸਮਾਇਆ। ਜੀਤਾਵੇ ਤਾਂ ਸੁਣ ਸਮਾਇਆ। ਜੀਤਾਵੇ ਸਦ ਕੀਰਤਨ ਕਰਤਾ, ਮਨ ਮਾਨਿਆ ਨਾਨਕ ਭਗਵੰਤਾ। ਮੰਨਿਆ ਨਾਨਕ ਭਗਵੰਤਾ। ਜੀਤਾਵੇ ਸਦ ਕੀਰਤਨ ਕਰਤਾ, ਮਨ ਮਾਨਿਆ ਨਾਨਕ ਭਗਵੰਤਾ। ਮਨ ਮਾਨਿਆ ਨਾਨਕ ਭਗਵੰਤਾ। ਅੰਤਰ ਰਾਮ ਰਾਏ ਪ੍ਰਗਟੇ ਆਏ, ਅੰਤਰ ਰਾਮ ਰਾਏ ਪ੍ਰਗਟੇ ਆਏ। ਅੰਤਰ ਰਾਮ ਰਾਏ ਪ੍ਰਗਟੇ ਆਏ, ਅੰਤਰ ਰਾਮ ਰਾਏ। ਪ੍ਰਗਟੇ ਆਏ। ਗੁਰ ਪੂਰੇ ਦਿਓ ਰੰਗ ਲਾਏ, ਪੂਰੇ ਦਿਓ ਰੰਗ ਲਾਏ। ਗੁਰ ਪੂਰੇ ਦਿਓ ਰੰਗ ਲਾਏ। ਗੁਰ ਪੂਰੇ ਦਿਓ ਰੰਗ ਲਾਏ। ਰੰਗ ਲਾਏ, ਰੰਗ ਲਾਏ, ਰੰਗ ਲਾਏ, ਰੰਗ ਲਾਏ। ਗੁਰ ਪੂਰੇ ਦਿਓ ਰੰਗ ਲਾਏ। ਪੂਰੇ ਦਿਓ ਰੰਗ ਲਾਏ। ਗੁਰ ਪੂਰੇ ਦਿਓ ਰੰਗ ਲਾਏ। ਪੂਰੇ ਦਿਓ ਰੰਗ ਲਾਏ। ਗੁਰ ਪੂਰੇ ਦਿਓ ਰੰਗ ਲਾਏ। ਗੁਰ ਪੂਰੇ ਦਿਓ ਰੰਗ ਲਾਏ। ਅੰਤਰ ਰਾਮ ਰਾਏ ਪ੍ਰਗਟੇ ਆਏ, ਅੰਤਰ ਰਾਮ ਰਾਏ ਪ੍ਰਗਟੇ ਆਏ। ਗੁਰ ਪੂਰੇ ਦਿਓ ਰੰਗ ਲਾਏ। ਪੂਰੇ ਦਿਓ ਰੰਗ ਲਾਏ। ਗੁਰ ਪੂਰੇ ਦਿਓ ਰੰਗ ਲਾਏ। ਗੁਰ ਪੂਰੇ ਦਿਓ ਰੰਗ ਲਾਏ। ਰੰਗ ਲਾਏ, ਰੰਗ ਲਾਏ, ਰੰਗ ਲਾਏ, ਰੰਗ ਲਾਏ, ਰੰਗ ਲਾਏ, ਰੰਗ ਲਾਏ, ਰੰਗ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਾਵਨ ਦਰਬਾਰ ਅੰਦਰ ਜੁੜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਬਖਸ਼ਿਸ਼ ਕੀਤੇ ਹੋਏ ਇਸ ਪਾਵਨ ਦਿਹਾੜੇ ਹੋਲੇ ਮਹੱਲੇ ਨੂੰ ਸਮਰਪਿਤ ਵਿਸ਼ੇਸ਼ 15ਵਾਂ ਸਾਲਾਨਾ ਗੁਰਮਤਿ ਸਮਾਗਮ ਆਪ ਗੁਰੂ ਦਰਬਾਰ ਅੰਦਰ ਹਾਜ਼ਰੀਆਂ ਭਰ ਰਹੇ ਹੋ। ਭਾਈ ਸ੍ਰੀਪਾਲ ਸਿੰਘ ਜੀ ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹਨਾਂ ਨੇ ਕੀਰਤਨ ਦੀ ਹਾਜ਼ਰੀ ਭਰੀ ਹੈ। ਆਓ ਹੁਣ ਪੰਥ ਦੇ ਨਾਮਵਰ ਕੀਰਤਨੀਏ ਭਾਈ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਵਾਲੇ, ਉਹ ਆਪ ਸੰਗਤ ਨੂੰ 7:10 ਤੱਕ ਸਤਿਗੁਰੂ ਜੀ ਦੀ ਲਾਹੀ ਬਾਣੀ ਦੇ ਕੀਰਤਨ ਸਰਵਣ ਕਰਵਾਉਣਗੇ ਜੀ। ਤੇ ਇਹਨਾਂ ਦੀ ਰਸਨਾ ਤੋਂ 7:10 ਤੱਕ ਕੀਰਤਨ ਸਰਵਣ ਕਰੀਏ। ਭਾਈ ਗੁਰਪ੍ਰੀਤ ਸਿੰਘ ਜੀ ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਹੈੱਡ ਗ੍ਰੰਥੀ ਗੁਰਦੁਆਰਾ ਸਾਹਿਬ ਫਰੀ ਮਾਊਂਟ, ਉਹ ਵੀ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਹਨ। ਉਹਨਾਂ ਨੂੰ ਜੀਓ ਆਇਆ ਹੈ, ਕੀਰਤਨ ਦੀ ਹਾਜ਼ਰੀ ਭਰਾਉਣਗੇ ਜੀ। ਨਾਲ
ਸੋ ਆਓ ਭਾਈ ਸਾਹਿਬ ਜੀ ਦੇ ਪਾਸੋਂ 7:10 ਤੱਕ ਇਲਾਹੀ ਬਾਣੀ ਦੇ ਕੀਰਤਨ ਸਰਵਣ ਕਰੀਏ। ਉਹਨਾਂ ਤੋਂ ਉਪਰੰਤ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਉਹ ਕੀਰਤਨ ਦੀ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ हम अवगुण भरे एक गुण नाहि, अमृत छाड़ बिख बिख खाई, माया मोह परम भूले, सुत दारा स्यों प्रीत लगाई। एक उत्तम पंथ सुनियो गुर संगत, तह मिलंत जम त्रास मिटाई। एक अरदास पाठ कीरत की, गुरु रामदास राखो सरनाई। एक अरदास पाठ कीरत की, गुरु रामदास गुरु रामदास गुरु रामदास राखो सरनाई। वाहिगुरु
ਅੰਮ੍ਰਿਤ ਏਕ ਹੈ ਨਾਨਕ ਅੰਮ੍ਰਿਤ ਏਕ ਹੈ ਨਾਨਕ ਅੰਮ੍ਰਿਤ ਏਕ ਹੈ ਨਾਨਕ ਅੰਮ੍ਰਿਤ ਏਕ ਹੈ ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹਿ ਨਾਨਕ ਅੰਮ੍ਰਿਤ ਏਕ ਹੈ ਨਾਨਕ ਅੰਮ੍ਰਿਤ ਏਕ ਹੈ ਜਿਨ ਵਡਿਆਈ ਤੇਰੇ ਨਾਮ ਕੀ ਜਿਨ ਵਡਿਆਈ ਨਾਮ ਕੀ ਜਿਨ ਵਡਿਆਈ ਵਡਿਆਈ ਤੇਰੇ ਨਾਮ ਕੀ ਤੇਰੇ ਨਾਮ ਕੀ ਜਿਨ ਵਡਿਆਈ ਜਿਨ ਵਡਿਆਈ ਤੇਰੇ ਨਾਮ ਕੀ ਜਿਨ ਵਡਿਆਈ ਤੇਰੇ ਨਾਮ ਕੀ ਤੇਰਾ ਤੇ ਮਨ ਮਾਹੇ ਤੇਰਾ ਤੇ ਮਨ ਮਾਹੇ ਨਾਨਕ ਅੰਮ੍ਰਿਤ ਏਕ ਹੈ ਨਾਨਕ ਅੰਮ੍ਰਿਤ ਏਕ ਹੈ ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹਿ ਦੂਜਾ ਅੰਮ੍ਰਿਤ ਨਾਹਿ ਨਾਨਕ ਅੰਮ੍ਰਿਤ ਏਕ ਹੈ ਨਾਨਕ ਅੰਮ੍ਰਿਤ ਏਕ ਹੈ ਨਾਨਕ ਅੰਮ੍ਰਿਤ ਮਨ ਮਾਹੇ ਨਾਨਕ ਅੰਮ੍ਰਿਤ ਮਨ ਮਾਹੇ ਆ ਨਾਨਕ ਨਾਨਕ ਅੰਮ੍ਰਿਤ ਮਨ ਮਾਹੇ ਨਾਨਕ ਅੰਮ੍ਰਿਤ ਮਨ ਮਾਹੇ ਪਾਈਐ ਗੁਰ ਪ੍ਰਸਾਦ ਪਾਈਐ ਵਾਹਿਗੁਰੂ ਤਿੰਨੀ ਪੀਤਾ ਰੰਗ ਸਿਓ ਤਿੰਨੀ ਪੀਤਾ ਵਾਹਿਗੁਰੂ ਰੰਗ ਸੋ ਤਿੰਨੀ ਪੀਤਾ ਆ
ਵਡਿਆਈ ਵਾਹਿਗੁਰੂ ਜਿਨ ਵਡਿਆਈ ਤੇਰੇ ਨਾਮ ਕੀ ਜਿਨ ਵਡਿਆਈ ਜਿਨ ਵਡਿਆਈ ਤੇਰੇ ਨਾਮ ਕੀ ਤੇਰੇ ਜਿਨ ਵਡਿਆਈ ਤੇਰੇ ਨਾਮ ਕੀ ਜਿਨ ਵਡਿਆਈ ਤੇਰੇ ਨਾਮ ਕੀ ਜਿਨ ਵਡਿਆਈ ਤੇਰੇ ਨਾਮ ਕੀ ਜਨ ਜਨ ਜਿਨ ਵਡਿਆਈ ਤੇਰੇ ਨਾਮ ਕੀ ਵਾਹਿਗੁਰੂ ਜਿਨ ਵਡਿਆਈ ਤੇਰੇ ਨਾਮ ਕੀ ਜਿਨ ਵਡਿਆਈ ਜਿਨ ਵਡਿਆਈ ਜਿਨ ਵਡਿਆਈ ਤੇਰੇ ਨਾਮ ਕੀ ਤੇਰੇ ਨਾਮ ਕੀ ਤੇਰੇ ਨਾਮ ਕੀ ਜਿਨ ਵਡਿਆਈ ਤੇਰੇ ਨਾਮ ਕੀ ਜਿਨ ਵਡਿਆਈ ਤੇਰੇ ਨਾਮ ਜਿਨ ਵਡਿਆਈ ਤੇਰੇ ਨਾਮ ਕੀ ਜਿਨ ਵਡਿਆਈ ਤੇਰੇ ਨਾਮ ਕੀ ਤੇਰਾ ਤੇ ਮਨ ਮਾਇ ਤੇਰਾ ਤੇ ਮਨ ਮਾਇ ਨਾਨਕ ਅੰਮ੍ਰਿਤ ਏਕ ਹੈ ਨਾਨਕ ਅੰਮ੍ਰਿਤ ਏਕ ਹੈ ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾ ਹੈ ਦੂਜਾ ਅੰਮ੍ਰਿਤ ਨਾ ਨਾਨਕ ਅੰਮ੍ਰਿਤ ਏਕ ਹੈ ਨਾਨਕ ਅੰਮ੍ਰਿਤ ਏਕ ਹੈ ਅੰਮ੍ਰਿਤ ਏਕ ਹੈ ਅੰਮ੍ਰਿਤ ਏਕ ਦੂਜਾ ਅੰਮ੍ਰਿਤ ਨਾ ਹੈ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ ਨੂੰ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਇਸ ਵਾਸਤੇ ਗੁਰਮੁਖਾਂ ਨੇ ਹੁਕਮ ਕੀਤਾ ਅੱਜ ਅਸੀਂ ਅੰਮ੍ਰਿਤ ਸੰਬੰਧੀ ਪ੍ਰਕਰਣ ਜਿਹੜਾ ਹੈ ਉਸ ਸੰਬੰਧੀ ਕੀਰਤਨ ਸਾਰੇ ਰਲ ਕੇ ਗਾਵਾਂਗੇ। ਆਓ, ਸ਼ਬਦ ਹੈ ਅੰਮ੍ਰਿਤ ਖਾਣਾ ਅੰਮ੍ਰਿਤ ਪਹਿਨਣਾ ਨਾਨਕ ਨਾਮ ਵਡਾਈ ਹੋਏ। ਅੰਮ੍ਰਿਤ ਖਾਣਾ ਅੰਮ੍ਰਿਤ ਪਹਿਨਣਾ ਅੰਮ੍ਰਿਤ ਖਾਣਾ ਅੰਮ੍ਰਿਤ ਪਹਿਨਣਾ ਨਾਨਕ ਨਾਮ ਵਡਾਈ ਹੋਏ ਨਾਨਕ ਨਾਮ ਵਡਾਈ ਹੋਏ ਨਾਨਕ ਨਾਮ ਵਡਾਈ ਹੋਏ ਨਾਨਕ ਨਾਮ ਵਡਾਈ ਹੋਏ। ਅੰਮ੍ਰਿਤ ਖਾਣਾ ਅੰਮ੍ਰਿਤ ਪਹਿਨਣਾ ਅੰਮ੍ਰਿਤ ਖਾਣਾ ਵਾਹਿਗੁਰੂ ਅੰਮ੍ਰਿਤ ਪਹਿਨਣਾ ਅੰਮ੍ਰਿਤ ਖਾਣਾ ਅੰਮ੍ਰਿਤ ਪਹਿਨਣਾ ਨਾਨਕ ਨਾਮ ਵਡਾਈ ਹੋਏ ਨਾਨਕ ਨਾਮ ਵਡਾਈ ਹੋਏ ਨਾਨਕ ਨਾਮ ਵਡਾਈ ਹੋਏ ਨਾਨਕ ਨਾਮ ਵਡਾਈ ਹੋਏ।
ਨਾਮ ਵਡਾਈ ਹੋਏ, ਨਾਮ ਵਡਾਈ ਹੋਏ, ਨਾਮ ਵਡਾਈ ਹੋਏ, ਨਾਮ ਵਡਾਈ ਵਾਹਿਗੁਰੂ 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 ਅੰਮ੍ਰਿਤ ਖਾਣਾ ਅੰਮ੍ਰਿਤ ਪੈਣਨਾ ਅੰਮ੍ਰਿਤ ਖਾਣਾ ਵਾਹਿਗੁਰੂ ਅੰਮ੍ਰਿਤ ਪੈਣਾ ਨਾਨਕ ਨਾਮ ਵਡਾਈ ਹੋਏ, ਨਾਨਕ ਨਾਮ ਵਡਾਈ ਹੋਏ, ਨਾਨਕ ਨਾਮ ਵਡਾਈ ਹੋਏ, ਨਾਨਕ ਨਾਮ ਵਡਾਈ ਹੋਏ। ਵਾਹਿਗੁਰੂ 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 ਨਾਨਕ ਨਾਮ ਵਡਾਈ ਹੋਏ, ਨਾਨਕ ਨਾਮ ਵਡਾਈ ਹੋਏ, ਨਾਨਕ ਨਾਮ ਵਡਾਈ ਹੋਏ, ਨਾਨਕ ਨਾਮ ਵਡਾਈ ਹੋਏ। ਜੇ ਸਤਿਗੁਰ ਸੇਵੇ ਆਪਣਾ, ਸਤਿਗੁਰ ਸੇਵੇ ਆਪਣਾ, ਜੇ ਸਤਿਗੁਰ ਸੇਵੇ ਆਪਣਾ, ਸਤਿਗੁਰ ਸੇਵੇ ਆਪਣਾ, ਤਿਸਨੋ ਪੂਜੇ ਸਭ ਕੋਏ, ਤਿਸਨੋ ਪੂਜੇ ਸਭ ਕੋਏ, ਤਿਸਨੋ ਪੂਜੇ ਸਭ ਕੋਏ, ਤਿਸਨੋ ਪੂਜੇ ਸਭ ਕੋਏ। ਜੇ ਸਤਿਗੁਰ ਸੇਵੇ ਆਪਣਾ, ਸਤਿਗੁਰ ਸੇਵੇ ਆਪਣਾ, ਤਿਸਨੋ ਪੂਜੇ ਸਭ ਕੋਏ, ਤਿਸਨੋ ਪੂਜੇ ਸਭ ਕੋਏ। ਅੰਮ੍ਰਿਤ ਖਾਣਾ ਅੰਮ੍ਰਿਤ ਪੈਣਨਾ ਅੰਮ੍ਰਿਤ ਖਾਣਾ ਵਾਹਿਗੁਰੂ ਅੰਮ੍ਰਿਤ ਪੈਣਨਾ ਨਾਨਕ ਨਾਮ ਵਡਾਈ ਹੋਏ, ਨਾਨਕ ਨਾਮ ਵਡਾਈ ਹੋਏ, ਵਾਹਿਗੁਰੂ ਨਾਨਕ ਨਾਮ ਵਡਾਈ ਹੋਏ, ਨਾਨਕ ਨਾਮ ਵਡਾਈ ਹੋਏ। ਵਾਹਿਗੁਰੂ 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 ਵਾਹਿਗੁਰੂ। ਸਭਨਾ ਉਪਾਵਾ ਸਿਰ ਉਪਾਉ ਹੈ, ਉਪਾਵਾ ਸਿਰ ਉਪਾਉ ਹੈ, ਸਭਨਾ ਉਪਾਵਾ ਸਿਰ ਉਪਾਉ ਹੈ, ਸਭਨਾ ਉਪਾਵਾ ਸਿਰ ਉਪਾਉ ਹੈ। ਹਰ ਨਾਮ ਪ੍ਰਾਪਤ ਹੋਏ, ਹਰ ਨਾਮ ਪ੍ਰਾਪਤ ਹੋਏ, ਹਰ ਨਾਮ ਪ੍ਰਾਪਤ ਹੋਏ,
ਅੰਮ੍ਰਿਤ ਖਾਣਾ ਅੰਮ੍ਰਿਤ ਪੈਣਣਾ ਅੰਮ੍ਰਿਤ ਖਾਣਾ ਵਾਹਿਗੁਰੂ ਅੰਮ੍ਰਿਤ ਪੈਣਣਾ ਨਾਨਕ ਨਾਮ ਵਡਾਈ ਹੋਏ ਨਾਨਕ ਨਾਮ ਵਡਾਈ ਹੋਏ ਨਾਨਕ ਨਾਮ ਵਡਾਈ ਹੋਏ ਨਾਨਕ ਨਾਮ ਵਡਾਈ ਹੋਏ ਅੰਤਰ ਸੀਤਲ ਸ਼ਾਂਤ ਵਸੈ ਅੰਤਰ ਸੀਤਲ ਸ਼ਾਂਤ ਵਸੈ ਅੰਤਰ ਸੀਤਲ ਸ਼ਾਂਤ ਵਸੈ ਅੰਤਰ ਸੀਤਲ ਸ਼ਾਂਤ ਵਸੈ ਜਪ ਹਿਰਦੈ ਸਦਾ ਸੁਖ ਹੋਏ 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 ਜਪ ਹਿਰਦੈ ਜਪ ਹਿਰਦੈ ਜਪ ਹਿਰਦੈ ਸਦਾ ਸੁਖ ਹੋਏ ਜਪ ਹਿਰਦੈ ਸਦਾ ਸੁਖ ਹੋਏ ਜਪ ਹਿਰਦੈ ਸਦਾ ਸੁਖ ਵਾਹਿਗੁਰੂ ਹੋਏ ਵਾਹਿਗੁਰੂ ਜਪ ਹਿਰਦੈ ਸਦਾ ਸੁਖ ਹੋਏ ਵਾਹਿਗੁਰੂ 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 ਜਪ ਹਿਰਦੈ ਸਦਾ ਸੁਖ ਹੋਏ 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 ਵਾਹਿਗੁਰੂ ਜਪ ਹਿਰਦੈ ਸਦਾ ਸੁਖ ਹੋਏ ਵਾਹਿਗੁਰੂ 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 ਜਪ ਹਿਰਦੈ ਸਦਾ ਸੁਖ ਹੋਏ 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 ਵਾਹਿਗੁਰੂ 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 ਸਿਮਰੋ ਸਿਮਰ ਸਿਮਰ ਸੁਖ ਪਾਵੋ ਸਿਮਰੋ ਸਿਮਰ ਸਿਮਰ ਸੁਖ ਪਾਵੋ ਸਿਮਰੋ ਵਾਹਿਗੁਰੂ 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 ਅੰਮ੍ਰਿਤ ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀ ਹੈ ਅੰਮ੍ਰਿਤ ਗੁਰਮਤਿ ਪਾਏ ਰਾਮ ਵਾਹਿਗੁਰੂ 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 ਸਿਮਰੋ
ਪਾਵੋ ਸਿਮਰੋ ਸਿਮਰ ਸਿਮਰ ਸੁਖ ਪਾਓ ਸਾਸ ਸਾਸ ਸੰਭਾਲੇ ਸਾਸ ਸਾਸ ਸਮਾਲੇ ਇਹ ਲੋਕ ਪਰਲੋਕ ਸੰਗ ਸਹਾਈ ਲੋਕ ਪਰਲੋਕ ਸੰਗ ਸਹਾਈ ਵਾਹਿਗੁਰੂ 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 ਇਹ ਲੋਕ ਪਰਲੋਕ ਸੰਗ ਸਹਾਈ ਲੋਕ ਪਰਲੋਕ ਸੰਗ ਸਹਾਈ ਜਤ ਕਤ ਮੋਹਿ ਰਖਵਾਲੇ ਜਤ ਕਤ ਮੋਹਿ ਰਖਵਾਲੇ ਗੁਰ ਕਾ ਬਚਨ ਬਸੈ ਜੀ ਨਾਲੇ ਬਚਨ ਬਸੈ ਜੀ ਨਾਲੇ ਗੁਰ ਕਾ ਬਚਨ ਬਸੈ ਜੀ ਨਾਲੇ ਬਚਨ ਬਸੈ ਜੀ ਨਾਲੇ ਜਲ ਨਹੀਂ ਡੂਬੇ ਤਸ ਕਰ ਨਹੀਂ ਲੈਵੈ ਜਲ ਨਹੀਂ ਡੂਬੈ ਕਰ ਨਹੀਂ ਲੈਵੈ ਪਾਹੇ ਨ ਸਾਕੈ ਜਲ ਹਾਂ ਪਾਹੇ ਨ ਸਾਕੈ ਵਾਹਿਗੁਰੂ ਗੁਰ ਕਾ ਬਚਨ ਬਸੈ ਜੀ ਨਾਲੇ ਬਚਨ ਬਸੈ ਜੀ ਨਾਲੇ ਗੁਰ ਕਾ ਬਚਨ ਵਾਹਿਗੁਰੂ ਬਸੈ ਜੀ ਨਾਲੇ ਬਚਨ ਬਸੈ ਜੀ ਨਾਲੇ ਨਿਰਧਨ ਗੋ ਧਨ ਅੰਧਲੇ ਕਉ ਟਿਕ ਧਨ ਕੋ ਧਨ ਅਨਲੇ ਕੋਟਿਕ ਮਾਤ ਦੂਧ ਜੈਸੇ ਬਾਲੇ ਮਾਤ ਦੂਧ ਜੈਸੇ ਵਾਲੇ ਸਾਗਰ ਮਹਿ ਬੋਹਿਤ ਪਾਇਓ ਹਰ ਨਾਨਕ ਸਾਗਰ ਮੈਂ ਬੋਹਿਤ ਪਾਇਓ ਹਰਿ ਨਾਨਕ ਸਾਗਰ ਮਹਿ ਬੋਹਿਤ ਸਾਗਰ ਮਹਿ ਬੋਹਿਤ ਵਾਹਿਗੁਰੂ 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 ਸਾਗਰ ਮੈਂ ਮੋਹਿਤ ਪਾਇਓ ਤੇਰਾ ਏਕ ਨਾਮ ਤੇਰਾ ਏਕ ਨਾਮ ਤਾਰੇ ਸੰਸਾਰ ਮੈਂ ਇਹਾ ਆਸ ਇਹੋ ਆਧਾਰ ਤੇਰਾ ਏਕ ਨਾਮ ਵਾਹਿਗੁਰੂ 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 ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ ਨਾਮ ਬਿਨਾ ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ ਨਾਮ ਨਿਧਾਨ ਅਪਾਰ ਭਗਤਾ ਮਨ ਵਸੈ ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ ਭਗਤਾ ਮਨ ਵਸੈ ਭਗਤਾ ਮਨ ਵਸੈ ਭਗਤਾ ਮਨ ਵਸੈ ਭਗਤਾ ਮਨ ਵਸੈ ਵਾਹਿਗੁਰੂ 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 ਨਿਰਧਨ ਕੋ ਧਨ ਅੰਧਲੇ ਕੋ ਟਿਕ ਨਿਰਧਨ ਕੋ ਧਨ ਅੰਧਲੇ ਕੋ ਟਿਕ ਮਾਤ ਦੂਧ ਜੈਸੇ ਬਾਲੇ ਹਾਂ ਮਾਤ ਦੂਧ ਜੈਸੇ ਬਾਲੇ ਸਾਗਰ ਮਹਿ ਬੋਹਿਤ ਪਾਇਓ ਹਰ ਨਾਨਕ ਸਾਗਰ ਮੈਂ ਬੋਹਿਤ ਪਾਇਓ ਹਰਿ ਨਾਨਕ ਸਾਗਰ ਮਹਿ ਬੋਹਿਤ ਪਾਇਓ ਹਰ ਨਾਨਕ ਸਾਗਰ ਮੈਂ ਬੋਹਿਤ ਪਾਇਓ ਹਰਿ
ਬਸੈ ਜੀ ਨਾਲੇ ਬਚਨ ਬਸੈ ਜੀ ਨਾਲੇ ਗੁਰ ਕਾ ਬਚਨ ਬਸੈ ਜੀ ਨਾਲੇ ਬਚਨ ਬਸੈ ਜੀ ਨਾਲੇ ਗੁਰ ਕਾ ਬਚਨ ਬਸੈ ਜੀ ਨਾਲੇ ਗੁਰ ਕਾ ਬਚਨ ਬਸੈ ਜੀ ਨਾਲੇ ਅੰਮ੍ਰਿਤ ਖਾਣਾ ਅੰਮ੍ਰਿਤ ਪੈਣਨਾ ਅੰਮ੍ਰਿਤ ਖਾਣਾ ਅੰਮ੍ਰਿਤ ਪੈਣਨਾ ਅੰਮ੍ਰਿਤ ਖਾਣਾ ਅੰਮ੍ਰਿਤ ਪੈਣਨਾ ਅੰਮ੍ਰਿਤ ਖਾਣਾ ਅੰਮ੍ਰਿਤ ਪੈਣਨਾ ਨਾਨਕ ਨਾਮ ਵਡਾਈ ਹੋਏ ਨਾਨਕ ਨਾਮ ਵਡਾਈ ਹੋਏ ਨਾਨਕ ਨਾਮ ਵਡਾਈ ਹੋਏ ਨਾਨਕ ਨਾਮ ਵਡਾਈ ਹੋਏ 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 ਵਾਹਿਗੁਰੂ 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 ਇਹੋ ਹਰ ਰਸ ਪਾਵੈ ਜਨ ਕੋਏ ਹਰਿ ਵਸਾਵੇ ਜਨ ਕੋਇ ਅੰਮ੍ਰਿਤ ਪੀਵੈ ਅਮਰ ਸੋਏ ਅੰਮ੍ਰਿਤ ਪੀਵੇ ਅਮਰ ਸੋਏ ਉਸ ਪੁਰਖ ਕਾ ਨਾਹੀ ਕਦੇ ਵਿਨਾਸ਼ ਨਹੀਂ ਕਦੇ ਵਿਨਾਸ਼ ਜਾ ਕੇ ਮਨ ਪ੍ਰਗਟੇ ਗੁਣ ਤਾਸ ਵਾਹਿਗੁਰੂ ਵਾਹਿਗੁਰੂ ਆਠ ਪਹਿਰ ਹਰ ਕਾ ਨਾਮ ਲੈ ਆਠ ਪਹਿਰ ਹਰ ਕਾ ਨਾਮ ਲੈ ਵਾਹਿਗੁਰੂ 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 ਆਠ ਪਹਿਰ ਹਰ ਕਾ ਨਾਮ ਲੈ ਆਠ ਪਹਿਰ ਵਾਹਿਗੁਰੂ। ਹਰ ਕਾ ਨਾਮ ਲੈ ਸਚ ਉਪਦੇਸ਼ ਸੇਵਕ ਕੋ ਦੇ ਸਚ ਉਪਦੇਸ਼ ਸੇਵਕ ਕੋ ਦੇ मोह माया के संग न ले पर ਓ ਮਾਇਆ ਕੇ ਸਸ ਨ ਲੇਪ मन में राखे हर हर एक ਮਨ ਮੈਂ ਰਾਖੇ ਹਰ ਹਰ ਏਕ मन में रखे वाहिगुरु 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 ਵਾਹਿਗੁਰੂ ਵਾਹਿਗੁਰੂ वाहिगुरु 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 ਵਾਹਿਗੁਰੂ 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 मन में राखे हर हर एक ਮਨ ਮੈਂ ਰਾਖੇ ਹਰ ਹਰ ਏਕ अंधकार दीपक परगासे ਅੰਧਕਾਰ ਦੀਪਕ ਪ੍ਰਗਾਸੇ नानक भरम मोह दुख कहते नासे ਨਾਨਕ ਪਰਮ ਮੋਹ ਜਹਤੇ ਨਾਸੇ अमृत पीवै अमर सोए ਅੰਮ੍ਰਿਤ ਪੀਵੇ ਅਮਰ ਸੋਏ अमृत पीवै अमर सोए अमृत ਪੀਵੇ
ਸਦਾ ਚਿਰ ਜੀਵੋ ਅੰਮ੍ਰਿਤ ਪੀਵੋ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਹਰਿ ਸਿਮਰਤ ਅਨੰਦ ਅਨੰਤਾ ਹਰਿ ਸਿਮਰਤ ਅਨੰਦ ਅਨੰਤਾ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਹਰਿ ਸਿਮਰਤ ਅਨੰਤ ਅਨੰਤਾ ਹਰ ਸਿਮਰਤ ਅਨੰਦ ਅਨੰਤਾ ਹਰਿ ਸਿਮਰਤ ਅਨੰਦ ਅਨੰਤਾ ਹਰ ਸਿਮਰਤ ਅਨੰਦ ਅਨੰਤਾ ਰੰਗ ਤਮਾਸ਼ਾ ਪੂਰਨ ਆਸਾ ਰੰਗ ਤਮਾਸ਼ਾ ਪੂਰਨ ਆਸਾ ਕਬਹਿ ਨ ਵਿਆਪੈ ਚਿੰਤਾ ਕਬਹਿ ਨ ਵਿਆਪੈ ਚਿੰਤਾ ਆਸੀਸ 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 ਗੁਰੂ ਪਿਆਰਿਓ ਦੇਖੋ ਸਤਿਗੁਰੂ ਅਸੀਸ ਰੂਪ ਵਿੱਚ ਵਾਹਿਗੁਰੂ ਸਤਿਗੁਰ ਅਸੀਸ ਰੂਪ ਵਿੱਚ ਸਾਨੂੰ ਕੀ ਕਹਿੰਦੇ ਨੇ ਅਸੀਸ ਦੇ ਰਹੇ ਨੇ ਪੁੱਤਾ ਮਾਤਾ ਕੀ ਅਸੀਸ ਗੁਰਬਾਣੀ ਰੂਪ ਮਾਂ ਨੇ ਅਸੀਸ ਕਿਹੜੀ ਦਿੱਤੀ ਹੈ ਅਸੀਸ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਹਰ ਸਿਮਰਤ ਆਨੰਦ ਅਨੰਤ ਹਰ ਸਿਮਰਤ ਅਨੰਦ ਅਨੰਤਾ ਹਰ ਸਿਮਰਤ ਅਨੰਦ ਅਨੰਤ ਹਰ ਸਿਮਰਤ ਅਨੰਦ ਅਨੰਤਾ ਵਾਹਿਗੁਰੂ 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 ਜਿਸ ਸਿਮਰਤ ਸਭ ਕਿਲ ਬਿਖ ਨਾਸਹਿ ਸਿਮਰਤ ਸਭ ਸਭਿਲ ਬਿਖਨਾਸ ਜਿਸ ਸਿਮਰਤ ਸਭ ਕਿਲ ਬਿਖ ਨਾਸਹਿ ਸਿਮਰਤ ਸਭ ਕਿਲ ਬਿਖਨਾਸ ਇਤਰੀ ਹੋਏ ਉਦਾਰੋ ਇਤਰੀ ਹੋਏ ਸੋ ਹਰ ਹਰ ਤੁਮ ਸਦ ਹੀ ਜਾਪੋ ਹਰ ਹਰ ਤੁਮ ਸਦ ਹੀ ਜਾਪੋ ਵਾਹਿਗੁਰੂ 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 ਸੋ ਹਰ ਹਰ ਤੁਮ ਸਦ ਹੀ ਜਾਪੋ ਹਰ ਹਰ ਤੁਮ ਸਦ ਹੀ ਜਾਪੋ ਜਾਂ ਕਾ ਅੰਤ ਨ ਪਾਰੋ ਜਾਂ ਕਾ ਅੰਤ ਨ ਪਾਰੋ ਪੂਤਾ ਮਾਤਾ ਕੀ ਆਸੀਸ ਪੂਤਾ ਮਾਤਾ ਕੀ ਅਸੀਸ ਪੂਤਾ ਜਨ ਨਾਨਕ ਕੇ ਗੁਰ ਸਿੱਖ ਪੁੱਤ ਹੋ ਸਤਿਗੁਰੂ ਕਹਿੰਦੇ ਨੇ ਗੁਰ ਸਿੱਖੋ ਤੁਸੀਂ ਗੁਰੂ ਦੇ ਪੁੱਤ ਹੋ ਬੀਬੀਓ ਸਤਿਗੁਰਾਂ ਨੇ ਤੁਹਾਨੂੰ ਵੀ ਪੁੱਤ ਆਖਿਆ ਆਪਣੇ ਪੰਜਾਬੀ ਕਲਚਰ ਵਿੱਚ ਇਹ ਰਿਵਾਜ ਹੈ ਜਿਹੜੀ ਧੀ ਬਹੁਤੀ ਸਿਆਣੀ ਆਗਿਆਕਾਰ ਹੋਵੇ ਪਿਓ ਉਹਨੂੰ ਪੁੱਤ ਕਹਿ ਕੇ ਬੁਲਾਉਂਦਾ ਤੇ ਸਤਿਗੁਰਾਂ ਨੇ ਤੁਹਾਨੂੰ ਸਾਰਿਆਂ ਨੂੰ ਪੁੱਤ ਆਖਿਆ ਪੁੱਤਾ
तुमको हर हर निमुख न बिसरो तुमको हर हर निमुख न बिसरो तुमको हर हर निमुख न बिसरो तुमको हर हर सदा भजो जगदीश सदा भजो जगदीश वाहिगुरु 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 सतगुर तुमको होए दयाला तुमको होए दयाला संत संग तेरी प्रीत संत संग तेरी प्रीत कापड़ पत परमेश्वर राखी कापड़ पत परमेश्वर राखी भोजन कीर्तन नीत भोजन कीर्तन नीत भोजन कीर्तन नीत वाहिगुरु कीर्तन नीत अमृत पीवो सदा चिर जीवो अमृत सदा चिर देवो हर सिमरत आनंद अनंता हर सिमरत आनंद आनंदा हर सिमरत आनंद अनंता हर सिमरत आनंद आनंदा वाहिगुरु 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 रंग तमाशा पूरन आशा तमाशा पूरन आशा रंग तमाशा पूरन आशा रंग तमाशा पूरन आशा कब है न व्याप चिंता न व्यापे चिंता अवर तुम्हारा एहो मन होवा अब तुम्हारा एह मन हो हर चरणा हो कौला हर चरणा हो कौला वाहिगुरु नानक दास उन संग लपटायो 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 जो बूंदे चात्रिक मौला बूंदे चात्रिक मौला जो बूंदे चात्रिक मौला जो बूंदे चात्रिक मौला अमृत पीवो सदा चिर जीवो अमृत पीवो सदा चिर जीवो हर सिमरत आनंद अनंता हर सिमरत आनंद आनंदा हर सिमरत आनंद अनंता हर सिमरत आनंद आनंदा वाहिगुरु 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 सत
ਪੀਵੋ ਪੋਹਲ ਖੰਡੇ ਤਾਰ ਹੋਏ ਜਨਮ ਸੁਹੇਲਾ ਪੀਵੋ ਪੋਹਲ ਖੰਡੇ ਤਾਰ ਹੋਏ ਜਨਮ ਸੁਹੇਲਾ ਜਪੋ ਜੀ ਪੀਵੋ ਪਾਲ ਖੰਡੇ ਤਾਰ ਹੋਏ ਜਨਮ ਸੁਹੇਲਾ ਪੀਵੋ ਪਾਲ ਖੰਡੇ ਤਾਰ ਹੋਏ ਜਨਮ ਸੁਹੇਲਾ ਪੀਵੋ ਪੋਹਲ ਖੰਡੇ ਤਾਰ ਖੰਡੇ ਤਾਰ ਖੰਡੇ ਤਾਰ ਪੀਵੋ ਪੋਹਲ ਖੰਡੇ ਤਾਰ ਖੰਡੇ ਤਾਰ ਪੀਵੋ ਪੋਹਲ ਖੰਡੇ ਤਾਰ ਹੋਏ ਜਨਮ ਸੁਹੇਲਾ ਪੀਵੋ ਪੋਹਲ ਖੰਡੇ ਤਾਰ ਹੋਏ ਜਨਮ ਸੁਹੇਲਾ ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ ਹਰ ਸੱਚੇ ਤਖਤ ਆਇਆ ਸਤ ਸੰਗਤ ਮੇਲਾ ਨਾਨਕ ਨਿਰਭਉ ਨਿਰੰਕਾਰ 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 ਨਾਨਕ ਨਿਰਭਉ ਨਿਰੰਕਾਰ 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 ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ ਪੀਵੋ ਪੋਹਲ ਖੰਡੇ ਤਾਰ ਖੰਡੇ ਤਾਰ ਖੰਡੇ ਤਾਰ ਪੀਵੋ ਪੋਹਲ ਖੰਡੇ ਤਾਰ ਖੰਡੇ ਤਾਰ ਖੰਡੇ ਤਾਰ ਪੀਵੋ ਪੋਹਲ ਖੰਡੇ ਤਾਰ ਹੋਏ ਜਨਮ ਸੁਹੇਲਾ ਪੀਵੋ ਪੋਹਲ ਖੰਡੇ ਤਾਰ ਹੋਏ ਜਨਮ ਸੁਹੇਲਾ ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ ਗੁਰ ਸਿਮਰ ਮਨਾਈ ਕਾਲ ਰਾਤ ਖੰਡੇ ਕੀ ਵੇਲਾ ਪੀਵੋ ਪੋਹਲ ਖੰਡੇ ਤਾਰ ਖੰਡੇ ਤਾਰ ਖੰਡੇ ਤਾਰ ਪੀਵੋ ਪੋਹਲ ਖੰਡੇ ਤਾਰ ਖੰਡੇ ਤਾਰ ਖੰਡੇ ਤਾਰ ਪੀਵੋ ਪੋਹਲ ਖੰਡੇ ਤਾਰ ਹੋਏ ਜਨਮ ਸੁਹੇਲਾ ਪੀਵੋ ਪੋਹਲ ਤਾਰ ਹੋਏ ਜਨਮ ਸੁਹੇਲਾ ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੋਹੇਲਾ ਗੁਰ ਗੁਰ ਸੰਗਤ ਸੰਗਤ ਕੀਨੀ ਕੀਨੀ ਖਾਲਸਾ ਮਨ ਮੁਖੀ ਦੁਹੇਲਾ ਵਾਹ ਵਾਹ ਗੋਬਿੰਦ ਸਿੰਘ ਗੋਬਿੰਦ ਸਿੰਘ ਗੋਬਿੰਦ ਸਿੰਘ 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 ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ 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 ਗੁਰ ਸਿੱਖ ਮੀਤ ਪੀਵੋ ਪੋਹਲ ਖੰਡੇ ਤਾਰ ਗੁਰੂ ਦਾ ਬਚਨ ਮੰਨਣਾ ਗੁਰ ਸਿੱਖ ਮੀਤ ਚੱਲੋ ਗੁਰ ਚਾਲੀ ਗੁਰ ਸਿੱਖ ਮੀਤ ਚਲੋ ਜੋ ਗੁਰ ਕਹੈ ਸੋਈ ਭਲ ਮਾਨੋ ਜੋ ਗੁਰ ਕਹੈ ਸੋਈ ਭਲ ਮਾਨੋ ਹਰ ਹਰ ਕਥਾ ਨਿਰਾਲੀ ਹਰ ਹਰ ਕਥਾ ਨਿਰਾਲੀ ਹਰ ਹਰ ਕਥਾ ਨਿਰਾਲੀ ਹਰ ਹਰ ਕਥਾ ਹਰ ਹਰ ਕਥਾ
ਸਿੱਖ ਮੀਤ ਚਲੋ ਗੁਰ ਚਾਲੀ ਬਾਬਾ ਗੁਰ ਸਿੱਖ ਮੀਤ ਚਲੋ ਗੁਰ ਚਾਲੀ ਹਮ ਅੰਧਲੇ ਅੰਧ ਬਿਖਾ ਬਿਖਰਾਤੇ ਕਿਉਂ ਚਾਲੈ ਗੁਰ ਚਾਲੀ ਸਤਿਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੈ ਆਪਨ ਪਾਲੀ ਗੁਰ ਸਿੱਖ ਮੀਤ ਚਲੋ ਗੁਰ ਚਾਲੀ ਗੁਰ ਸਿੱਖ ਮੀਤ ਵਾਹਿਗੁਰੂ ਗੁਰ ਚਾਲੀ ਪਾਂਚ ਸਿੰਘ ਅੰਮ੍ਰਿਤ ਜੋ ਦੇਵੈ पांच सिंह अमृत जो देवै ताको सिर धर शक पुन लेवै फुन मिल पांचों रहत जो भाखै ताको दृढ़ कर मन में राखै गुर सिख मीत चलो गुर ਗੁਰ ਸਿੱਖ ਮੀਤ ਚਲੋ ਗੁਰ ਚਾਲੀ रहनी रहे सोई सिख मेरा ਰਹਿਣੀ ਰਹੇ ਸੋਈ ਸਿੱਖ ਮੇਰਾ रहनी रहे सोई सिख मेरा ਰਹਿਣੀ ਰਹੇ ਸੋਈ ਸਿੱਖ ਮੇਰਾ ओ साहिब मैं उसका चेहरा ਓ ਸਾਹਿਬ ਮੈਂ ਉਸਕਾ ਚੇਲਾ रहत बिना लह सिख कहावै ਰਹਿਤ ਬਿਨਾ ਸਿੱਖ ਕਹਾਵੇ रहत बिना दर चोटा खावै ਰਹਿਤ ਬਿਨਾ वाहिगुरु ਜੋਟਾ ਖਾਵੇ रहत बिना सुख कबहू न लह ਰਹਿਤ ਬਿਨਾ ਸੁਖ ਕਬੂ ਨਾ ਲਹੈ ताते रहत सो दृढ़ कर रह ताते गुर सिख मीत चलो ਗੁਰ ਚਾਲੀ ਗੁਰ ਸਿੱਖ ਮੀਤ ਚਲੋ ਗੁਰ ਚਾਲੀ हर के संत सुनो जन भाई गुर सेव हो बेग बेगाली सतगुर सेव खर्च हर बांधो मत जानो आज के काली हर के संत सुनो जन भाई हर के संत सुनो जन भाई ਹਰ ਸੇਵਾ ਬੇਗ ਬਗਾਲੀ हर सेवो बेग बेगाली सतगुर सेव खर्च हर बांधो मत जानो आज के काली हर के संत जपो हर जपना हर संत चलै हर नाली जिन हर जपया से हर होए ਦਿਨ ਹਰ ਜਪਿਆ ਸੇ ਹਰ ਹੋਏ हर होए खालसा मेरो रूप है खास खालसे में हो करो निवास जिन हर जपया से हर होए ਦਿਨ ਹਰ ਜਪਿਆ ਵਾਹਿਗੁਰੂ ਸੇ ਹਰ ਹੋਏ हर मिलया खेल के लाली ਹਰ ਮਿਲਿਆ ਕੇਲ ਕੇ ਲਾਲੀ हर हर जपन जप लोच लोचानी हर कृपा कर बनवाली ਜਨ ਨਾਨਕ ਸੰਗਤ ਸਾਧ ਹਰ ਮੇਲੋ हम साध जना पगराली गुर सिख मीत चलो गुर चाली गुर सिख मीत
ਭਲ ਮਾਨੋ ਜੋ ਗੁਰ ਕਹੈ ਸੋਈ ਭਲ ਮਾਨੋ ਹਰ ਹਰ ਕਥਾ ਨਿਰਾਲੀ ਹਰ ਹਰ ਕਥਾ ਨਿਰਾਲੀ ਹਰ ਹਰ ਕਥਾ ਨਿਰਾਲੀ ਗੁਰ ਸਿੱਖ ਮੀਤ ਚਲੋ ਗੁਰ ਚਾਲੀ ਗੁਰ ਸਿੱਖ ਮੀਤ ਚਲੋ ਗੁਰ ਚਾਲੀ ਵਾਹਿਗੁਰੂ ਇੰਨੀ ਸੇਵਾ ਪਰਮ ਵਾਹਿਗੁਰੂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸਾਧ ਸੰਗਤ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਨਾਮਵਰ ਕੀਰਤਨੀਏ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਵਾਲੇ, ਉਹ ਆਪ ਸੰਗਤ ਨੂੰ ਸਤਿਗੁਰੂ ਜੀ ਦੀ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰਵਾ ਰਹੇ ਸਨ। ਸਮੂਹ ਜਥੇ ਦਾ ਧੰਨਵਾਦ ਹੈ। ਆਓ ਹੁਣ 1 ਘੰਟੇ ਦੇ ਸਮੇਂ ਦੇ ਵਾਸਤੇ ਪੰਥ ਦੇ ਸ਼੍ਰੋਮਣੀ ਕੀਰਤਨੀਏ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਉਹ ਆਪ ਸੰਗਤ ਨੂੰ ਇਲਾਹੀ ਬਾਣੀ ਦੇ ਕੀਰਤਨ ਦੇ ਨਾਲ ਨਿਹਾਲ ਕਰਨਗੇ। ਉਹਨਾਂ ਤੋਂ ਉਪਰੰਤ ਗਿਆਨੀ ਪਿੰਦਰਪਾਲ ਸਿੰਘ ਜੀ ਉਹ ਕਥਾ ਦੀ ਹਾਜ਼ਰੀ ਭਰਨਗੇ। ਜੋ ਕੱਲ੍ਹ ਦੇ ਸਮਾਗਮ ਦਾ ਸਮਾਂ ਹੋਵੇਗਾ, ਕੀਰਤਨ ਦੀ ਆਰੰਭਤਾ ਭਾਈ ਸ੍ਰੀਪਾਲ ਸਿੰਘ ਜੀ ਔਰ ਉਹਨਾਂ ਦਾ ਕੀਰਤਨੀ ਜਥਾ ਉਹ ਕਰੇਗਾ। ਉਹ 6:10 ਤੱਕ ਕੀਰਤਨ ਕਰਨਗੇ। 6:10 ਤੋਂ 7:10 ਤੱਕ ਗਿਆਨੀ ਗੁਰਦੇਵ ਸਿੰਘ ਜੀ ਉਹਨਾਂ ਦਾ ਕੀਰਤਨੀ ਜਥਾ ਹਾਜ਼ਰੀ ਭਰੇਗਾ। 7:10 ਤੋਂ 8:10 ਤੱਕ ਭਾਈ ਹਰਜਿੰਦਰ ਸਿੰਘ ਜੀ ਉਹ ਕੀਰਤਨ ਦੀ ਹਾਜ਼ਰੀ ਭਰਨਗੇ। ਉਪਰੰਤ ਗਿਆਨੀ ਪਿੰਦਰਪਾਲ ਸਿੰਘ ਜੀ ਉਹ ਕਥਾ ਦੀ ਹਾਜ਼ਰੀ ਭਰਨਗੇ। ਕੱਲ੍ਹ ਸਵੇਰੇ 10 ਵਜੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਵੇਗਾ। ਸੋ ਅੰਮ੍ਰਿਤ ਅਬਲਾਖੀ ਕਿਰਪਾ ਕਰਕੇ 10 ਵਜੇ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਕਕਾਰ ਇੱਥੇ ਗੁਰੂ ਘਰ ਉਪਲਬਧ ਹੋਣਗੇ। ਪਰਸੋਂ ਦੇ ਜੋ ਦੀਵਾਨ ਹਨ ਉਹ ਸਵੇਰੇ 9:30 ਵਜੇ ਭੋਗ ਤੋਂ ਉਪਰੰਤ ਦੀਵਾਨ ਦੀ ਆਰੰਭਤਾ ਹੋਵੇਗੀ। 9:30 ਤੋਂ 10:30 ਹਜੂਰੀ ਕੀਰਤਨੀਏ ਭਾਈ ਸ੍ਰੀਪਾਲ ਸਿੰਘ ਜੀ ਭਾਈ ਸੁਖਮਨ ਸਿੰਘ ਜੀ ਉਹ ਹਾਜ਼ਰੀ ਭਰਨਗੇ। 10:30 ਵਜੇ ਤੋਂ ਲੈ ਕੇ ਭਾਈ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਵਾਲੇ ਹਾਜ਼ਰੀ ਭਰਨਗੇ। 10:30 ਤੋਂ 11:30, 11:30 ਤੋਂ 12:30 ਗਿਆਨੀ ਪਿੰਦਰਪਾਲ ਸਿੰਘ ਜੀ ਹਾਜ਼ਰੀ ਭਰਨਗੇ। 12:30 ਤੋਂ ਉਪਰੰਤ 1:30 ਵਜੇ ਤੱਕ, ਪੌਣੇ 2 ਵਜੇ ਤੱਕ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਉਹ ਹਾਜ਼ਰੀ ਭਰਨਗੇ। ਉਸ ਤੋਂ ਉਪਰੰਤ ਕੁਝ ਸਮੇਂ ਦੀ ਕਥਾ ਗਿਆਨੀ ਦਿਲਬਾਗ ਸਿੰਘ ਜੀ ਉਹ ਹਾਜ਼ਰੀ ਭਰਨਗੇ। ਸੋ ਆਪ ਸਭ ਨੇ ਲਾਹੇ ਪ੍ਰਾਪਤ ਕਰਨੇ ਜੀ। ਆਓ 1 ਘੰਟੇ ਵਾਸਤੇ ਭਾਈ ਸਾਹਿਬ ਜੀ ਦੇ ਪਾਸੋਂ ਕੀਰਤਨ ਸਰਵਣ ਕਰੀਏ। ਅੱਜ ਦੇ ਜੋ 2 ਸ੍ਰੀ ਅਖੰਡ ਪਾਠ ਸਾਹਿਬ ਹਰ ਇੱਕ ਸਾਲ ਦੀ ਤਰ੍ਹਾਂ ਭਾਈ ਬਲਬੀਰ ਸਿੰਘ ਜੀ ਸੇਖੋਂ ਉਹਨਾਂ ਦੇ ਵੱਲੋਂ 1 ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਹੈ ਔਰ ਦੂਸਰੇ ਸ੍ਰੀ ਅਖੰਡ ਪਾਠ ਸਾਹਿਬ ਭਾਈ ਜਸਵੀਰ ਸਿੰਘ ਜੀ ਸ਼ਾਹੀ ਗੁਰੂ ਕੇ ਲੰਗਰਾਂ ਦੀ ਸੇਵਾ ਭਾਈ ਜਸਵੀਰ ਸਿੰਘ ਜੀ ਸ਼ਾਹੀ ਉਹ ਕਰ ਰਹੇ ਹਨ। ਸਤਿਗੁਰੂ ਜੀ ਇਹ ਕੀਤੀਆਂ ਹੋਈਆਂ ਸੇਵਾਵਾਂ ਥਾਏ ਪਾਉਣ। ਹੋਰ ਵੀ ਜੋ ਗੁਰੂ ਕੀਆਂ ਸੰਗਤਾਂ ਵੱਖ-ਵੱਖ ਬੇਅੰਤ ਸੇਵਾਵਾਂ ਕਰ ਰਹੀਆਂ ਹਨ, ਗੁਰੂ ਕੇ ਲੰਗਰਾਂ ਦੀਆਂ, ਜੋੜਿਆਂ ਦੀਆਂ ਸੇਵਾਵਾਂ ਹਨ, ਪਾਰਕਿੰਗ ਦੀਆਂ ਸੇਵਾਵਾਂ ਹਨ, ਸਭ ਦਾ ਧੰਨਵਾਦ ਹੈ। ਸਭ ਨੂੰ ਜੀਓ ਆਇਆ ਹੈ। ਆਓ ਜੈਕਾਰੇ ਦੇ ਨਾਲ ਕੀਰਤਨ ਦੀ ਆਰੰਭਤਾ ਹੈ ਜੀ। ਬੋਲੇ ਸੋ ਨਿਹਾਲ।
ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਤਾਰ। ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਤਾਰ। ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਤਾਰ। ਅੰਮ੍ਰਿਤ ਹਰ ਕਾ ਨਾਮ ਹੈ, ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਤਾਰ। ਵਰਸੈ ਕਿਰਪਾ ਤਾਰ। ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਤਾਰ। ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਤਾਰ। ਅੰਮ੍ਰਿਤ ਹਰ ਕਾ ਨਾਮ ਹੈ, ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਤਾਰ। ਵਰਸੈ ਕਿਰਪਾ ਤਾਰ। ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਤਾਰ। ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਤਾਰ। ਅੰਮ੍ਰਿਤ ਸਦਾ ਵਰਸਦਾ, ਅੰਮ੍ਰਿਤ ਸਦਾ ਵਰਸਦਾ, ਬੂਝਣ ਬੂਝਣ ਅੰਮ੍ਰਿਤ ਸਦਾ ਵਰਸਦਾ, ਬੂਝਣ ਬੂਝਣ ਅੰਮ੍ਰਿਤ ਹਰ ਕਾ ਨਾਮ ਹੈ, ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਤਾਰ। ਵਰਸੈ ਕਿਰਪਾ ਤਾਰ। ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਤਾਰ। ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਤਾਰ। ਗੁਰਮੁਖ ਜਿਨੀ
ਅੰਮ੍ਰਿਤ ਰਖਿਆ ਉਰਤਾ ਗੁਰਮੁਖ ਜਿਨੀ ਬੁਝਿਆ ਹਰ ਅੰਮ੍ਰਿਤ ਰਖਿਆ ਉਰਤਾ ਅੰਮ੍ਰਿਤ ਹਰ ਕਾ ਨਾਮ ਹੈ ਜੀ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਤਾ ਵਰਸੈ ਕਿਰਪਾ ਤਾ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਤਾ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਤਾ ਅੰਮ੍ਰਿਤ ਹਰ ਕਾ ਨਾਮ ਅੰਮ੍ਰਿਤ ਹਰ ਕਾ ਨਾਮ ਹੈ ਅੰਮ੍ਰਿਤ ਹਰ ਕਾ ਨਾਮ ਹੈ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਤਾ ਵਰਸੈ ਕਿਰਪਾ ਤਾ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਤਾ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਤਾ ਹਰ ਅੰਮ੍ਰਿਤ ਪੀਵੇ ਸਦਾ ਰੰਗ ਰਾਤੇ ਹਰ ਅੰਮ੍ਰਿਤ ਪੀਵੇ ਸਦਾ ਰੰਗ ਰਾਤੇ ਹਉ ਮੈਂ ਤ੍ਰਿਸ਼ਨਾ ਹਰ ਅੰਮ੍ਰਿਤ ਪੀਵੇ ਸਦਾ ਰੰਗ ਰਾਤੇ ਹਉ ਮੈਂ ਤ੍ਰਿਸ਼ਨਾ ਅੰਮ੍ਰਿਤ ਹਰ ਕਾ ਨਾਮ ਹੈ ਹਾਂਜੀ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਤਾ ਵਰਸੈ ਕਿਰਪਾ ਤਾ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਤਾ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਤਾ ਨਾਨਕ ਗੁਰਮੁਖ ਨਦਰੀ ਆਇਆ ਨਾਨਕ ਗੁਰਮੁਖ ਨਦਰੀ ਆਇਆ ਹਰਿ ਆਤਮ ਰਾਮ ਮੁਰਾ
ਨਾਨਕ ਗੁਰਮੁਖ ਨਦਰੀ ਆਇਆ ਹਰ ਆਤਮ ਰਾਮ ਮੁਨਾ ਅੰਮ੍ਰਿਤ ਹਰ ਕਾ ਨਾਮ ਹੈ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਕਾ ਵਰਸੈ ਕਿਰਪਾ ਕਾ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਕਾ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਕਾ ਅੰਮ੍ਰਿਤ ਹਰ ਕਾ ਨਾਮ ਹੈ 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 ਵਰਸੈ ਕਿਰਪਾ ਤਾ ਵਰਸੈ ਕਿਰਪਾ ਤਾ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਤਾ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਤਾ ਵਰਸੈ ਵਰਸੈ ਕਿਰਪਾ ਕਾ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਤਾਰ ਏ ਗੁਰੂ हर का बिलोवना बिलो मेरे पाई हर का बिलोवना बिलो मेरे पाई हर का मेरे पाई हर का बिलोवना सहज बिलो जैसे तत ना जाए सहज बिलो जैसे तत ना जाई हर का बिलोवना बिलोवो मेरे पाई हर का बिलोवना बिलोवो मेरे पाई
जैसे तक ना जाए। सहज बिलो जैसे तक ना जाए। हर का बिलोवना बिलोवो मेरे पाई। हर का बिलोवना बिलोवो मेरे पाई। हर का बिलोवना सनक सनंद अंत नहीं पाया। वेद पढ़े पढ़ ब्रह्म जन्म गवाया। सनक सनंद अंत नहीं पाया। वेद पढ़े पढ़ ब्रह्म जन्म गवाया। जन्म गवाया। हर का बिलोवना बिलोवो मेरे पाई। हर का बिलोवना बिलोवो मेरे पाई। हर का बिलोवना तन कर मटकी मन माहे मिलोई। इस मटकी में शब्द संजोई। तन कर मटकी मन माहे मिलोई। इस मटकी में शब्द संजोई। शब्द संजोई। हर का बिलोवना बिलोवो मेरे पाई। हर का बिलोवना बिलोवो मेरे पाई। हर का बिलोवना सहज बिलोवो जैसे तक ना जाए। सहज बिलोवो जैसे तक ना जाए।
हर का बिलोवना बिलोवो मेरे पाई हर का बिलोवना। हर का बिलोवना मन का विचारा गुरु प्रसाद पावे अमृत तारा। हर का बिलोवना मन का विचारा गुरु प्रसाद पावे अमृत तारा अमृत तारा। हर का बिलोवो मेरे पाई हर का बिलोवना बिलोवो मेरे पाई हर का बिलोवना। कहो कबीर नदर करे जे मीरा राम नाम लाग उतरे तीरा। कहो कबीर नदर करे जे मीरा राम नाम लग उतरे तीरा उतरे तीरा। हर का बिलोवना बिलोवो मेरे पाई हर का बिलोवना बिलोवो मेरे पाई हर का बिलोवना। सहज बिलो जैसे तक ना जाई सहज बिलो जैसे तक ना जाई हर का बिलोवना बिलोवो मेरे पाई हर का बिलोवना बिलोवो मेरे पाई हर का बिलोवना हर का बिलोवना हर का बिलोवना।
ਵਾਹਿਗੁਰੂ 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 ਮਹਾਮੋਹਨੀ ਤੁਧ ਨਾ ਵਿਆਪੈ ਤੇਰਾ ਆਲਸ ਕਹਾਂ ਗਇਓ। ਸਨਮਾਨਯੋਗ ਸਤਸੰਗ। ਇੱਕ ਸਹੇਲੀ ਦੂਸਰੀ ਨੂੰ ਕਹਿ ਰਹੀ ਹੈ, ਇਹ ਭੈਣ, ਨਾ ਤਾਂ ਤੈਨੂੰ ਕਿਸੇ ਤਰ੍ਹਾਂ ਦਾ ਕੋਈ ਆਲਸ ਹੈ, ਨਾ ਤੇਰੇ ਮਨ ਨੂੰ ਕੋਈ ਮੋਹ ਦੀ ਮੈਲ ਲੱਗੀ ਹੋਈ ਹੈ। ਆਖਰ ਇਹ ਕਿੱਥੋਂ ਕਿਰਪਾ ਹੋਈ ਤੇਰੇ ਤੇ? ਕੁਝ ਸਵਾਲ ਕੀਤੇ ਗਏ ਹਨ ਤੇ ਨਾਲ ਹੀ ਉਹਨਾਂ ਸਵਾਲਾਂ ਦਾ ਜਵਾਬ ਹੈ। ਸ਼ਬਦ ਵਿੱਚ ਧਿਆਨ ਰੱਖਿਓ। ਤੇ ਮੇਰਾ ਖਿਆਲ ਆਪਾਂ ਨੂੰ ਇੱਕ ਦੂਸਰੇ ਤੋਂ ਇਸ ਤਰ੍ਹਾਂ ਦੇ ਹੀ ਸਵਾਲ ਕਰਨੇ ਚਾਹੀਦੇ ਆ। ਗੁਰਮੁਖ ਆਤਮਾਵਾਂ ਸਹੇਲੀ ਬਣ ਕੇ ਇੱਕ ਦੂਸਰੇ ਕੋਲੋਂ ਪੁੱਛ ਰਹੀਆਂ ਕਿ ਭੈਣ, ਤੇਰੇ ਤੇ ਕਿਹੜੀ ਐਸੀ ਕਿਰਪਾ ਹੈ ਜਿਸ ਨਾਲ ਨਾ ਤਾਂ ਤੈਨੂੰ ਕਿਸੇ ਤਰ੍ਹਾਂ ਦਾ ਆਲਸ ਹੈ ਤੇ ਨਾ ਤੇਰੇ ਮਨ ਨੂੰ ਕੋਈ ਮੈਲ ਹੈ, ਮੈਨੂੰ ਵੀ ਦੱਸ। ਤੋ ਆਪਸ ਵਿੱਚ ਸਹੇਲੀਆਂ ਗੱਲ ਕਰਦੀਆਂ ਹਨ। ਆਓ ਆਪਾਂ ਵੀ ਗੁਰੂ ਦੀਆਂ ਸਹੇਲੀਆਂ ਬਣ ਕੇ ਗੁਰੂ ਕੋਲੋਂ ਪੁੱਛੀਏ, ਉਹਨਾਂ ਗੁਰਮੁਖ ਰੂਹਾਂ ਕੋਲੋਂ ਪੁੱਛੀਏ ਜਿਹੜੀਆਂ ਉਸ ਮਾਲਕ ਨਾਲ ਜੁੜੀਆਂ ਹੋਈਆਂ। ਮਹਾਮੋਹਨੀ ਤੁਧ ਨਾ ਵਿਆਪੈ ਮਹਾਮੋਹਨੀ
न व्यापै तेरा आलस कहाँ गयो री, तेरा आलस कहाँ गयो री। महामोहनी तुद न व्यापै, महामोहनी तुद न व्यापै तेरा आलस कहाँ गयो री, तेरा आलस कहाँ गयो री। मोह मलन नींद ते छुटकी, मोह मलन नींद ते छुटकी, कौन अनुग्रह पयोरी, कौन अनुग्रह पयोरी। महामोहनी तुद न व्यापै, महामोहनी तुद न व्यापै तेरा आलस कहाँ गयो री, तेरा आलस कहाँ गयो री। मोह मलन नींद ते छुटकी, मोह मलन नींद ते छुटकी, कौन अनुग्रह पयोरी, कौन अनुग्रह पयोरी। महामोहनी तुद न व्यापै, महामोहनी तुद न व्यापै तेरा आलस कहाँ गयो री, तेरा आलस कहाँ गयो री। काम क्रोध अहंकार का करो, संयम कौन छुट्योरी। काम क्रोध अहंकार का करो, संयम कौन छुट्योरी। सुर नर देव असुर त्रैगुनिया, सुर नर देव असुर त्रैगुनिया, सगलो पवन लुट्योरी, सगलो पवन लुट्योरी। महामोहनी तुद न व्यापै, महामोहनी तुद न व्यापै तेरा आलस कहाँ गयो री, तेरा आलस कहाँ गयो री। महामोहनी तुद न व्यापै, महामोहनी तुद न व्यापै तेरा आलस कहाँ गयो री, तेरा आलस कहाँ गयो री। दावागन बोध पिण जाले, कोई हरा बूट रहे ओरी। दावागन बोध पिण जाले, कोई हरा बूट रहे ओरी।
ऐसो समरथ वरन न साकू। ऐसो समरथ वरन न साकू, ताकि उपमा जात न कयोरी, ताकि उपमा जात न कयोरी। महामोहनी तुद न व्यापै, महामोहनी तुद न व्यापै, तेरा आलस कहाँ गयोरी, तेरा आलस कहाँ गयोरी। मोह मलन नींदत छुटकी, मोह मलन नींदत छुटकी, कौन अनुग्रह पयोरी, कौन अनुग्रह पयोरी। महामोहनी तुद न व्यापै, महामोहनी तुद न व्यापै, तेरा आलस कहाँ गयोरी, तेरा आलस कहाँ गयोरी। काजर कोट में पहना कारी, निर्मल बरन बनोरी। काजर कोट में पहना कारी, निर्मल बरन बनोरी। महामंत्र गुर हृदय बस्यो, महामंत्र गुर हृदय बस्यो, अचरज नाम सुन्योरी, अचरज नाम सुन्योरी। महामोहनी तुद न व्यापै, महामोहनी तुद न व्यापै, तेरा आलस कहाँ गयोरी, तेरा आलस कहाँ गयोरी। महामोहनी तुद न व्यापै, महामोहनी तुद न व्यापै, तेरा आलस कहाँ गयोरी, तेरा आलस कहाँ गयोरी। कर कृपा प्रभु नदर अवलोकन, अपने चरण लगाई। कर कृपा प्रभु नदर अवलोकन, अपने चरण लगाई। प्रेम भगत नानक सुख पाया, प्रेम भगत नानक सुख पाया। साधु संग समाई, साधु संग समाई।
महामोहनी तुझ ना व्यापै महामोहनी तुझ ना व्यापै तेरा आलस कहाँ गयो री तेरा आलस कहाँ गयो री मोह मलन नींदत छुटकी मोह मलन नींदत छुटकी कौन अनुग्रह कयोरी कौन अनुग्रह कयोरी महामोहनी तुझ ना व्यापै महामोहनी तुझ न व्यापै तेरा आलस कहाँ गयोरी तेरा आलस कहाँ गयोरी तेरा आलस कहाँ गयोरी ਕਮਾਲ ਦਾ ਬਚਨ ਹੈ ਜੀ। ਮੋਹ ਦੀ ਪਕੜ ਵੀ ਨਾ ਹੋਵੇ, ਆਲਸ ਵੀ ਨਾ ਹੋਵੇ, ਕਿਸੇ ਤਰ੍ਹਾਂ ਦੀ ਵੀ ਪਕੜ ਨਾ ਹੋਵੇ ਤੇ ਬਲ ਦੀ ਅੱਗ ਵਿੱਚੋਂ ਕੋਈ ਬਚ ਜਾਵੇ, ਇਹ ਤਾਂ ਉਸ ਅਕਾਲ ਪੁਰਖ ਦੀ ਬਖਸ਼ਿਸ਼ ਹੀ ਹੋ ਸਕਦੀ ਹੈ ਨਾ ਜੀ। ਅੰਤ ਫੈਸਲਾ ਦਿੱਤਾ, ਕਹਿੰਦੇ ਕਰ ਕਿਰਪਾ ਪ੍ਰਭ ਨਦਰ ਅਵਲੋਕਨ। ਉਸ ਨੇ ਮੈਨੂੰ ਆਪਣੀ ਮਿਹਰ ਦੀ ਨਜ਼ਰ ਨਾਲ ਦੇਖਿਆ, ਕਿਰਪਾ ਕੀਤੀ, ਮੇਰੇ ਤੇ ਬਖਸ਼ਿਸ਼ ਹੋਈ, ਆਪਣੇ ਚਰਨਾਂ ਨਾਲ ਮੈਨੂੰ ਜੋੜ ਲਿਆ ਤੇ ਚਰਨਾਂ ਨਾਲ ਜਦੋਂ ਜੁੜ ਗਏ ਫਿਰ ਉਸ ਨੇ ਮੈਨੂੰ ਪ੍ਰੇਮਾ ਭਗਤੀ ਬਖਸ਼ਿਸ਼ ਕੀਤੀ। ਗੁਰੂ ਪਿਆਰਿਓ, ਪ੍ਰੇਮ ਪਿਆਰ ਪ੍ਰੀਤ, ਕੱਲ੍ਹ ਭਾਈ ਸਾਹਿਬ ਹੋਰਾਂ ਨੇ ਇਸੇ ਵਿਸ਼ੇ 'ਤੇ ਵਿਆਖਿਆ ਕੀਤੀ ਸੀ। ਇੱਕ ਮਹਾਸ਼ਕਤੀ ਹੈ ਪ੍ਰੇਮ। ਜੇ ਪ੍ਰੇਮ ਕਰਨਾ ਆ ਜਾਵੇ ਤਾਂ ਸਾਰੀ ਦੁਨੀਆ ਵਸ ਹੋ ਸਕਦੀ ਹੈ। ਪ੍ਰੇਮ ਨਾਲ ਹੀ ਮਨ ਜਿੱਤਿਆ ਜਾ ਸਕਦਾ ਹੈ ਆਪਣਾ, ਤੇ ਪ੍ਰੇਮ ਨਾਲ ਹੀ ਦੁਨੀਆ ਜਿੱਤੀ ਜਾ ਸਕਦੀ ਹੈ। ਸਤਿਗੁਰੂ ਬਖਸ਼ਿਸ਼ ਕਰੇ, ਸਤਿਗੁਰਾਂ ਦਾ ਇੱਕ ਇੱਕ ਬਚਨ ਸਾਡੇ ਰੋਮ ਰੋਮ 'ਚ ਵਸ ਜਾਵੇ, ਅਸੀਂ ਸੱਚੀ ਮੁੱਚੀ ਦੇ ਸਿੱਖ ਬਣ ਜਾਈਏ। ਆਓ ਉਸ ਸਮਰੱਥ ਗੁਰੂ ਦੀ ਫਿਰ ਗੱਲ ਕਰੀਏ। ਬਾਬੁਲ ਮੇਰਾ ਵੱਡ ਸਮਰਥਾ ਬਾਬੁਲ ਮੇਰਾ ਵੱਡ ਸਮਰਥਾ ਬਾਬੁਲ ਮੇਰਾ ਵੱਡ ਸਮਰਥਾ ਬਾਬੁਲ ਮੇਰਾ ਵੱਡ ਸਮਰਥਾ ਕਰਨ ਕਾਰਣ ਪ੍ਰਭ ਹਾਰਾ ਕਰਨ ਕਾਰਣ ਪ੍ਰਭ ਹਾਰਾ ਬਾਬੁਲ ਮੇਰਾ ਵੱਡ ਸਮਰਥਾ ਬਾਬੁਲ ਮੇਰਾ ਵੱਡ ਸਮਰਥਾ ਕਰਨ ਕਾਰਣ ਪ੍ਰਭ ਹਾਰਾ ਕਰਨ ਕਾਰਣ ਪ੍ਰਭ ਹਾਰਾ ਬਾਬੁਲ ਮੇਰਾ ਵੱਡ ਸਮਰਥਾ ਬਾਬੁਲ ਮੇਰਾ ਵੱਡ ਸਮਰਥਾ ਜਿਸ ਸਿਮਰਤ ਦੁਖ ਕੋਈ ਨਾ ਲਾਗੈ ਸਿਮਰਤ ਦੁਖ ਕੋਈ ਨਾ ਲਾਗੈ ਜਿਸ ਸਿਮਰਤ ਦੁਖ ਕੋਈ ਨਾ ਲਾਗੈ
ਸਮਰਥਾ ਬਾਬੁਲ ਮੇਰਾ ਵੱਡ ਸਮਰਥਾ ਕਰਣ ਕਾਰਣ ਪ੍ਰਭ ਹਰਾ ਕਰਣ ਕਾਰਣ ਪ੍ਰਭ ਹਰਾ ਬਾਬੁਲ ਮੇਰਾ ਵੱਡ ਸਮਰਥਾ ਬਾਬੁਲ ਮੇਰਾ ਵੱਡ ਸਮਰਥਾ हर चरण कमल की टेक हर चरण कमल की टेक सतगुरु दिति तुसके बलराम जियो हर अमृत परे भंडार हर अमृत परे भंडार सब किछ है कर तिसके बलराम जियो करण कारण प्रभ हरा करण कारण प्रभ हरा बाबुल मेरा वड समरथा बाबुल मेरा वड समरथा करण कारण प्रभ हरा करण कारण प्रभ हरा बाबुल मेरा वड समरथा बाबुल मेरा वड समरथा आज जुगाद भगतन का राखा आज जुगाद भगतन का राखा आज जुगाद भगतन का राखा पुस्तक कर कर जीवा पुस्तक कर कर जीवा नानक नाम महारस मीठा नानक नाम
ਕਰਨ ਕਾਰਣ ਪ੍ਰਭ ਹਾਰਾ ਕਰਨ ਕਾਰਣ ਪ੍ਰਭ ਹਾਰਾ ਬਾਬਲ ਮੇਰਾ ਵਡ ਸਮਰਥਾ ਬਾਬਲ ਮੇਰਾ ਵਡ ਸਮਰਥਾ ਜਿਸ ਸਿਮਰਤ ਦੁਖ ਕੋਈ ਨ ਲਾਗੈ ਜਿਸ ਸਿਮਰਤ ਦੁਖ ਕੋਈ ਨ ਲਾਗੈ ਭਉ ਜਲ ਪਾਰ ਉਤਾਰਾ ਭਉ ਜਲ ਪਾਰ ਉਤਾਰਾ ਬਾਬੁਲ ਮੇਰਾ ਵਡ ਸਮਰਥਾ ਬਾਬੁਲ ਮੇਰਾ ਵਡ ਕਰਨ ਕਾਰਣ ਪ੍ਰਭ ਹਾਰਾ ਕਰਨ ਕਾਰਣ ਪ੍ਰਭ ਹਾਰਾ ਬਾਬੁਲ ਮੇਰਾ ਵਡ ਸਮਰਥਾ ਬਾਬੁਲ ਮੇਰਾ ਵਡ ਸਮਰਥਾ ਬਾਬੁਲ ਮੇਰਾ ਵਡ ਸਮਰਥਾ ਵਾਹਿਗੁਰੂ ਦਿੱਤੇ ਹੋਏ ਸਮੇਂ ਅਨੁਸਾਰ ਸਮੇਂ ਦੀ ਸਮਾਪਤੀ, ਦਾਸਰਾਂ ਵੱਲੋਂ ਕੀਰਤਨ ਦੀ ਸਮਾਪਤੀ, ਪੰਥ ਦੇ ਮਹਾਨ ਸਾਡੇ ਸਾਰਿਆਂ ਦੇ ਪਿਆਰੇ ਵੀਰ ਜੀ, ਭਾਈ ਸਾਹਿਬ, ਗਿਆਨੀ ਜੀ, ਬੜੇ ਪਿਆਰ ਦੇ ਅਦਬ ਤੇ ਸਤਿਕਾਰ ਦੇ ਨਾਮਾਂ ਦੇ ਨਾਲ ਆਪਾਂ ਸਾਰੇ ਉਹਨਾਂ ਨੂੰ ਪੁਕਾਰਦੇ ਹਾਂ। ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਉਹਨਾਂ ਨੇ ਆਪ ਜੀ ਨੂੰ ਬਹੁਤ ਮੁੱਲੇ ਵਚਨ ਸੁਣਾਉਣੇ। ਮੈਂ ਭਾਈ ਸਾਹਿਬ ਨੂੰ ਬੇਨਤੀ ਕਰਦੇ ਹਾਂ, ਭਾਈ ਸਾਹਿਬ ਮੈਂ ਸ਼ੁਰੂ ਵਿੱਚ ਸ਼ਬਦ ਜੋ ਆਰੰਭਤਾ ਕੀਤੀ ਕੀਰਤਨ ਦੀ, ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਧਾਰ, ਹਰ ਕਾ ਬਿਲੋਵ ਨਾ ਬਿਲੋਵੋ ਮੇਰੇ ਭਾਈ, ਔਰ ਮਹਾਮੁਨੀ ਤੁਧ ਨ ਵਿਆਪੈ ਤੇਰਾ ਆਰਸ ਕਹਾਂ ਗਇਓਰੀ। ਤੇ ਇਹ ਸ਼ਬਦ ਤੁਸੀਂ ਸੁਣ ਲਿਆ ਹੈ, ਬਾਬਲ ਮੇਰਾ ਵੱਡ ਸਮਰਥਾ। ਆਪ ਜੀ ਮੈਨੂੰ ਪਤਾ ਹੈ ਜਦੋਂ ਵੀ ਕਥਾ ਕਰਦੇ ਹੋਏ, ਜਦੋਂ ਸਾਡਾ ਆਪਸ ਵਿੱਚ ਤਾਲਮੇਲ ਹੈ, ਭਾਈ ਸਾਹਿਬ ਜੀ ਮੇਰੇ ਨਾਲ ਬਹੁਤ ਪਿਆਰ ਕਰਦੇ ਹਨ, ਮੈਨੂੰ ਵੀ ਇਹਨਾਂ ਨਾਲ ਬੜੀ ਮੁਹੱਬਤ ਆ, ਮੈਂ ਅੰਦਰੋਂ ਕਰਦਾ ਹਾਂ, ਇਹ ਵੀ ਅੰਦਰੋਂ ਕਰਦੇ ਆ। ਤੇ ਅਸੀਂ ਜਦੋਂ ਵੀ ਕਿਤੇ ਇਕੱਠੇ ਹੁੰਦੇ ਹਾਂ ਤੇ ਮੈਂ ਜੋ ਕੀਰਤਨ ਦਾ ਵਿਸ਼ਾ ਲੈ ਕੇ ਕੀਰਤਨ ਕਰਦਾ ਹਾਂ, ਭਾਈ ਸਾਹਿਬ ਜੀ ਉਸ ਨੂੰ ਸੰਗਤਾਂ ਵਿੱਚ ਫਿਰ ਜ਼ਰੂਰ ਉਸ ਦਾ ਵਰਣਨ ਕਰਦੇ ਹਨ ਕਿ ਅੱਜ, ਕਿਉਂਕਿ ਮੈਂ ਅਖੀਰ ਵਿੱਚ ਜੋ ਸ਼ਬਦ ਦਾ ਗਾਇਨ ਕੀਤਾ ਹੈ, ਮੈਨੂੰ ਇੰਝ ਲੱਗਦਾ ਹੈ ਕਿ ਆਪਾਂ ਸਾਰਿਆਂ ਨੂੰ ਸੱਚੀ ਮੁੱਚੀ ਆਪਣੇ ਬਾਬਲ ਦੀਆਂ ਧੀਆਂ ਬਣ ਜਾਣਾ ਚਾਹੀਦਾ ਹੈ, ਆਪਣੇ ਸਮਰੱਥ ਗੁਰੂ 'ਤੇ ਭਰੋਸਾ ਰੱਖਣਾ ਚਾਹੀਦਾ ਹੈ। ਭਾਈ ਸਾਹਿਬ ਜੀ ਜ਼ਰੂਰ ਇਹਨਾਂ ਸ਼ਬਦਾਂ ਦਾ ਥੋੜ੍ਹਾ ਥੋੜ੍ਹਾ ਸੰਖੇਪ ਜਿਹਾ ਵਰਣਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਵੱਲੋਂ ਸਤਿਕਾਰੇ ਹੋਏ ਕੀਰਤਨੀਏ, ਪੰਥ ਦੇ ਸ਼੍ਰੋਮਣੀ ਕੀਰਤਨੀਏ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਔਰ ਉਹਨਾਂ ਦੇ ਕੀਰਤਨੀ ਜਥੇ ਨੇ ਆਪ ਸੰਗਤ ਨੂੰ ਸਤਿਗੁਰੂ ਜੀ ਦੀ ਇਲਾਹੀ ਬਾਣੀ ਦੇ ਕੀਰਤਨ ਦੇ ਨਾਲ ਨਿਹਾਲ ਕੀਤਾ ਹੈ। ਆਓ ਹੁਣ ਸਿੱਖ ਪੰਥ ਦੇ ਸੂਝਵਾਨ, ਵਿਚਾਰਵਾਨ, ਵਿਦਵਾਨ, ਸਤਿਕਾਰਯੋਗ ਗਿਆਨੀ ਪਿੰਦਰਪਾਲ ਸਿੰਘ ਜੀ, ਉਹ ਆਪ ਸੰਗਤ ਨੂੰ ਸਮਾਪਤੀ ਦੇ ਸਮੇਂ ਤੱਕ ਗੁਰਮਤਿ ਵਿਚਾਰਾਂ, ਗੁਰ ਇਤਿਹਾਸ ਦੇ ਨਾਲ ਨਿਹਾਲ ਕਰਨਗੇ। ਸੋ ਲਗਭਗ 9:30 ਵਜੇ ਤੱਕ ਭਾਈ ਸਾਹਿਬ ਗੁਰਮਤਿ ਵਿਚਾਰਾਂ ਦੀ ਆਪ ਸੰਗਤ ਦੇ ਨਾਲ ਸਾਂਝ ਪਾਉਣਗੇ ਜੀ। ਤਿੰਨਾਂ ਦੀ ਰਸਨਾ ਤੋਂ ਗੁਰਮਤਿ ਵਿਚਾਰਾਂ ਸਰਵਣ ਕਰੀਏ। ਕੱਲ੍ਹ ਦੇ ਸਮਾਗਮ ਦੀ ਸਮਾਂ ਸੂਚੀ ਦੀ ਫਿਰ ਦੁਬਾਰਾ ਬੇਨਤੀ ਹੈ।
ਕਿ 5:30 ਵਜੇ ਭਾਈ ਸ੍ਰੀਪਾਲ ਸਿੰਘ ਜੀ ਕੀਰਤਨ ਦੀ ਆਰੰਭਤਾ ਕਰਨਗੇ। 6:10 ਤੱਕ ਉਹ ਕੀਰਤਨ ਦੀ ਹਾਜ਼ਰੀ ਭਰਨਗੇ। 6:10 ਤੋਂ 7:10 ਤੱਕ ਗਿਆਨੀ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਵਾਲੇ ਹਾਜ਼ਰੀ ਭਰਨਗੇ। 7:10 ਤੋਂ 8:10 ਤੱਕ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਉਹ ਕੀਰਤਨ ਦੀ ਹਾਜ਼ਰੀ ਭਰਨਗੇ। ਉਪਰੰਤ ਗਿਆਨੀ ਪਿੰਦਰਪਾਲ ਸਿੰਘ ਜੀ ਉਹ ਗੁਰਮਤਿ ਵਿਚਾਰਾਂ ਗੁਰ ਇਤਿਹਾਸ ਦੀ ਸਾਂਝ ਆਪ ਦੇ ਨਾਲ ਪਾਉਣਗੇ। ਜੋ ਕੱਲ੍ਹ ਭਾਈ ਸਾਹਿਬ ਜੀ ਨੇ ਭਗਤ ਕਬੀਰ ਜੀ ਦੇ ਸ਼ਲੋਕਾਂ ਦੇ ਵਿੱਚੋਂ ਆਪ ਸੰਗਤ ਦੇ ਨਾਲ ਸਾਂਝ ਪਾਈ ਸੀ, ਜੋ ਪ੍ਰੇਮ ਦੀ ਸੀਮਾ ਸੀ, ਉਸ ਦੇ ਸੰਬੰਧ ਦੇ ਵਿੱਚ ਇਤਿਹਾਸ ਸਿਧਾਂਤ ਆਪ ਦੇ ਨਾਲ ਸਾਂਝਾ ਕੀਤਾ ਸੀਗਾ। ਸੋ ਆਓ ਭਾਈ ਸਾਹਿਬ ਜੀ ਦੇ ਪਾਸੋਂ ਗੁਰਮਤਿ ਵਿਚਾਰਾਂ ਸਰਵਣ ਕਰੀਏ। ਜੋ ਅੰਮ੍ਰਿਤ ਸੰਚਾਰ ਦੇ ਸੰਬੰਧ ਵਿੱਚ ਫਿਰ ਬੇਨਤੀ ਹੈ ਕਿ ਕੱਲ੍ਹ ਸਵੇਰੇ 10 ਵਜੇ ਖੰਡੇ ਬਾਟੇ ਦਾ ਅੰਮ੍ਰਿਤ ਗੁਰੂ ਘਰ ਵਿਖੇ ਤਿਆਰ ਹੋਵੇਗਾ। ਕਕਾਰ ਗੁਰੂ ਘਰ ਵੱਲੋਂ ਉਪਲਬਧ ਹੋਣਗੇ। ਅੰਮ੍ਰਿਤ ਅਭਲਾਖੀ ਕਿਰਪਾ ਕਰਕੇ ਕੱਲ੍ਹ ਸਵੇਰੇ 10 ਵਜੇ ਗੁਰੂ ਦਰਬਾਰ ਪਹੁੰਚਣ ਦੀ ਕਿਰਪਾਲਤਾ ਕਰਨ ਦੀ। ਆਓ ਜਕਾਰੇ ਦੇ ਨਾਲ ਕਥਾ ਦੀ ਆਰੰਭਤਾ ਹੈ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਤੁਮਰੇ ਗੁਣ ਕਿਆ ਕਹਾਂ, ਮੇਰੇ ਸਤਿਗੁਰਾ। ਜਬ ਗੁਰ ਬੋਲਹਿ ਤਬ ਬਿਸਮ ਹੋਏ ਜਾਏ। हम जैसे अपराधी अवर कोई राखै, जैसे हम सतगुर राख लिए छड़ाए। तू गुर पिता तू है गुर माता, तू गुर बंदप मेरा सखा सखाय। डंडौत बंधन अनेक बार, सर्व कला समरथ। डोलन ते राखो प्रभु, नानक दे कर हथ। सतनाम। धन वाहिगुरु साहिब जियो। कबीर लागी प्रीत सुजान स्यों, बरजै लोग अजान। तास्यों टूटी क्यों बनै, जाके जी परान। कबीर लागी प्रीत सुजान स्यों, बरजै लोग अजान। तास्यों टूटी क्यों बनै, जाके जी परान। वाहिगुरु जी का खालसा, वाहिगुरु जी की फतेह। परम सन्मान योग सतगुरु ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਚੱਲ ਰਹੇ ਹੋਲੇ ਮਹੱਲੇ ਨੂੰ ਸਮਰਪਿਤ ਗੁਰਮਤਿ ਸਮਾਗਮਾਂ ਵਿੱਚ ਆਪ ਜੀ ਹਾਜ਼ਰੀ ਭਰ ਰਹੇ ਹੋ।
ਸਨਮਾਨਯੋਗ ਭਾਈ ਸਾਹਿਬ ਭਾਈ ਸ੍ਰੀਪਾਲ ਸਿੰਘ ਜੀ, ਸਨਮਾਨਯੋਗ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਵਾਲੇ, ਔਰ ਹੁਣੇ ਹੀ ਸਨਮਾਨਯੋਗ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਆਪ ਜੀ ਨੂੰ ਸਤਿਗੁਰਾਂ ਦੇ ਅੰਮ੍ਰਿਤ ਬਚਨਾਂ ਦਾ ਕੀਰਤਨ ਕਰਾ ਕੇ ਗਏ ਹਨ। ਇੱਕ ਹੁੰਦਾ ਸੁਣਨਾ ਤੇ ਦੂਸਰਾ ਹੈ ਨਾਲ ਕਰਨਾ। ਮੈਂ ਭਾਈ ਸਾਹਿਬ ਨਾਲ ਅਕਸਰ ਜਦੋਂ ਅਸੀਂ ਬੈਠਨੇ ਹਾਂ ਜੀ, ਗੁਰਬਾਣੀ ਦੀ ਹੀ ਵਿਚਾਰ ਹੁੰਦੀ ਹੈ। ਸੰਗਤ ਜੀ, ਸਾਡੇ ਇੱਕ ਬਹੁਤ ਸੂਝਵਾਨ ਵਿਦਵਾਨ ਹੋਏ ਨੇ ਭਾਈ ਜੋਗਿੰਦਰ ਸਿੰਘ ਜੀ ਤਲਵਾੜਾ। ਉਹ ਇੱਕ ਗੱਲ ਬੜੀ ਸੋਹਣੀ ਕਹਿੰਦੇ ਸਨ ਜੀ। ਉਹ ਕਹਿੰਦੇ ਸਨ, ਜਿਸ ਘਰ ਵਿੱਚ ਤਬਲਾ ਵਾਜਾ ਤੇ ਸ਼ਬਦ ਕੀਰਤਨ ਆ ਗਿਆ, ਉਸ ਘਰ ਵਿੱਚੋਂ ਸਿੱਖੀ ਕਦੇ ਨਹੀਂ ਨਿਕਲ ਸਕਦੀ। ਕੀਰਤਨ ਪਰਮੇਸ਼ਵਰ ਦੀ ਅਦੁੱਤੀ ਦਾਤ ਹੈ। ਮੈਂ ਤਾਂ ਕਈ ਵਾਰੀ ਕਹਿਣਾ, ਕੀਰਤਨ ਕਰਨ ਵਾਲਾ ਉਹਨੂੰ ਤਾਂ ਵਿੱਚ ਜ਼ਿਆਦਾ ਬੋਲਣਾ ਹੀ ਨਹੀਂ ਚਾਹੀਦਾ। ਅਸੀਂ ਬੋਲਨੇ ਹਾਂ ਜੀ, ਸਾਨੂੰ ਪੜ੍ਹਨਾ ਪੈਂਦਾ, ਅਰਥ ਵਿਚਾਰ ਸਾਖੀ। ਕਈ ਬਖੇੜੇ ਖੜੇ ਹੋ ਜਾਂਦੇ ਆ ਆਪਣੇ ਬੋਲਾਂ 'ਚੋਂ, ਪਰ ਅਤੇ ਏਡੀ ਵੱਡੀ ਕਿਰਪਾ ਹੈ ਜੀ, ਸਤਿਗੁਰਾਂ ਦਾ ਸ਼ਬਦ ਹੈ ਤੇ ਉਹ ਕੱਲੀ ਕਵਿਤਾ ਨਹੀਂ, ਉਸ ਅਭੇਦਤਾ ਵਿੱਚੋਂ ਆਇਆ ਹੋਇਆ ਸ਼ਬਦ ਸਿੱਧਾ ਕੀਰਤਨ ਕਰਨ ਵਾਲੇ ਦੀ ਰਸਨਾ ਤੇ ਬੈਠਦਾ ਹੈ। ਕਿੰਨੇ ਖੁਸ਼ਕਿਸਮਤ ਤੇ ਸਾਡੀ ਜ਼ਬਾਨ ਜਦੋਂ ਗੁਰੂ ਦਾ ਸ਼ਬਦ ਗਾਉਂਦੀ ਹੈ, ਉਦੋਂ ਪਵਿੱਤਰ ਹੋ ਜਾਂਦੀ ਹੈ। ਉਂਝ ਵੈਸੇ ਕਦੀ ਪਵਿੱਤਰ ਨਹੀਂ ਹੋਈ। ਅਸਲੀਅਤ ਹੈ ਕਿ ਅਸੀਂ ਮੰਨ ਲਓ ਦਾਤਨ ਕੁਰਲਾ, ਬੜਾ ਪੁਰਾਣਾ ਸ਼ਬਦ ਹੈ ਕੁਰਲਾ, ਅੱਜ ਦੇ ਨਿਆਣਿਆਂ ਨੂੰ ਪਤਾ ਨਹੀਂ ਹੋਣਾ। ਦਾਤਨ ਕਰਨੇ ਆ, ਮੱਜਨ ਕਰਨੇ ਆ, ਬੁਰਸ਼ ਕਰਨੇ ਆ, ਜਿੰਨਾ ਮਰਜੀ ਜੀਭ ਨੂੰ ਧੋ ਲਓ। ਆਪਾਂ ਕਦੀ ਵੀ ਚੁਲੀ ਕਰਨ ਤੋਂ ਬਾਅਦ ਜੀਭ ਨੂੰ ਹੱਥ ਲਾ ਕੇ ਪੋਥੀ ਸਾਹਿਬ ਨੂੰ ਹੱਥ ਨਹੀਂ ਲਾਉਂਦੇ। ਹੱਥ ਧੋ ਕੇ ਹੱਥ ਤਾਂ ਲਾਉਂਦੇ ਆ ਪੋਥੀ ਸਾਹਿਬ ਨੂੰ, ਤੇ ਚਾਹੀਦੇ ਵੀ ਨੇ ਜੀ। ਤੇ ਕਦੀ ਆਪਾਂ ਮੂੰਹ ਸਾਫ਼ ਕਰਕੇ ਜੀਭ ਧੋ ਕੇ ਆਪਾਂ ਜੀਭ ਨੂੰ ਹੱਥ ਲਾਉਂਦੇ ਆ ਜੀ? ਨਹੀਂ, ਇਹ ਧੋਣ ਤੋਂ ਬਾਅਦ ਵੀ ਪਵਿੱਤਰ ਨਹੀਂ ਹੁੰਦੀ। ਗੁਰੂ ਸਾਹਿਬ ਬਾਣੀ 'ਚ ਬਚਨ ਕਰਦੇ ਆ, ਇਹ ਉਦੋਂ ਪਵਿੱਤਰ ਹੁੰਦੀ ਜਦੋਂ ਸਤਿਨਾਮ ਵਾਹਿਗੁਰੂ ਬੋਲਦੀ ਹੈ। ਸੋਚੀ ਭਈ ਰਸਨਾ ਨਾਮ ਕਹਿਤ ਗੋਬਿੰਦ ਕਾ, ਗੋਬਿੰਦ ਦਾ ਨਾਮ ਜਪਦੀ ਹੈ, ਫਿਰ ਇਹ ਸੁੱਚੀ ਹੋ ਜਾਂਦੀ ਹੈ। ਕੱਲ ਸਲੋਕ ਆਪਾਂ ਪੜ੍ਹਿਆ ਸੀ, ਭਾਈ ਸਾਹਿਬ ਜੀ ਹੁਣੇ ਸ਼ਬਦ ਪੜ੍ਹ ਕੇ ਕਹੇ, ਬਾਬਲ ਮੇਰਾ ਵਡ ਸਮਰੱਥਾ। ਮੈਂ ਸੱਚ ਕਹਾਂ, ਇਹ ਸ਼ਬਦ ਇਹਨਾਂ ਅੰਦਰ ਨੂੰ ਟੁੰਬਦਾ ਹੈ। ਇਹਨੂੰ ਇਸ ਢੰਗ ਨਾਲ ਦੇਖੀਏ ਕਿ ਇੱਕ ਧੀ ਸਹੁਰੇ ਘਰ ਗਈ ਹੈ। ਵੇਖੋ, ਇਸ ਉਦਾਹਰਨ ਹੈ ਨਾ ਜੀ। ਸਹੁਰਾ ਪਰਿਵਾਰ ਆਪਣੇ ਵੱਲੋਂ ਆਪਣੀ ਤਾਕਤ ਦਾ ਪ੍ਰਗਟਾਵਾ ਕਰਦਾ ਹੈ। ਉਹਨੂੰ ਅਨੇਕਾਂ ਤਰ੍ਹਾਂ ਦੀਆਂ ਰੁਕਾਵਟਾਂ ਹੁੰਦੀਆਂ ਨੇ। ਜਦੋਂ ਕਹਿੰਦੀ ਹੈ, ਯਾਦ ਰੱਖਿਓ ਮੇਰਾ ਬਾਪੂ ਬੜਾ ਵੱਡਾ ਹੈ, ਮੇਰਾ ਬਾਬਲ ਬਹੁਤ ਸਮਰੱਥ ਹੈ। ਮੈਂ ਇੱਕ ਵਾਰ ਕਿਹਾ ਸੀ ਜੀ, ਇੱਕ ਬੀਬੀ ਜੀ ਦਰਬਾਰ ਸਾਹਿਬ ਦੀ ਦਹਿਲੀਜ਼ ਤੇ ਖਲੋ ਕੇ ਗੱਲ ਕਹਿੰਦੀ ਸੀ। ਉਹ ਸ਼ਬਦ ਸੁਣਨ ਵਾਲਾ ਸੀ। ਉਹ ਕਹਿੰਦੀ, ਮਹਾਰਾਜ ਮੈਂ ਤੁਹਾਡੀ ਦਹਿਲੀਜ਼ ਤੇ ਮੱਥਾ ਟੇਕਣੀ ਆ, ਤੁਸੀਂ ਮੇਰੇ ਬਾਬੁਲ ਹੋ, ਮੈਂ ਤੁਹਾਡੀ ਧੀ ਹਾਂ, ਤੇ ਧੀਆਂ ਮਾਪਿਆਂ ਦੇ ਸਿਰ ਤੇ ਵਸਦੀਆਂ ਹੁੰਦੀਆਂ। ਕਿੱਡਾ ਪਿਆਰਾ ਸ਼ਬਦ ਜੀ, ਕਹਿਣ ਨੂੰ ਤੇ ਖਿੰਨ ਲੱਗੇਗਾ ਨਾ। ਤੇ ਸਾਡਾ ਵਾਹਿਗੁਰੂ ਉਹ ਬਾਬਲ ਹੈ ਜਿਹੜਾ ਸਭ ਕੁਝ ਕਰਨ ਕਾਰਨ ਸਮਰੱਥ ਹੈ। ਇਹ ਆਪ ਜੀ ਨੂੰ ਭਾਈ ਸਾਹਿਬ ਸਰਵਣ ਕਰਾਇਆ। ਸ਼ਲੋਕ ਆਪਾਂ ਕੱਲ ਸਰਵਣ ਕੀਤਾ ਜੀ। ਆਓ ਇਸ ਦੀ ਵਿਚਾਰ ਕਰਾਂਗੇ। ਭਾਈ ਸਾਹਿਬ ਨੇ ਟਾਈਮ ਵੈਸੇ ਅਨਾਉਂਸ ਕਰ ਦਿੱਤਾ ਨਾ। ਚਲੋ ਮੈਂ ਇਹ ਗੱਲ ਨਹੀਂ ਦੁਹਰਾਣੀ, ਪਿਛਲੇ ਸਾਲ ਮੈਂ ਟਾਈਮ ਵੱਧ ਲਾ ਜਾਂਦਾ ਸਾਂ ਤੇ ਮੈਨੂੰ ਇੱਕ ਦੋ ਆਵਾਜ਼ਾਂ ਸੁਣਨੀਆਂ ਪਈਆਂ ਜੀ। ਸੁਣਨੀ ਤਾਂ ਨਹੀਂ ਚਾਹੀਦੀ ਨਾ, ਫਿਰ ਵੀ ਭਾਈ ਸਾਹਿਬ ਲਾਲਚੀ ਨੇ ਜੀ, ਟਾਈਮ ਵੱਧ ਲਾਉਂਦੇ ਨੇ। ਮੈਂ ਕਿਹਾ ਟਾਈਮ ਬੋਲੋ ਕਿੰਨੇ ਵਜੇ ਕਰਨਾ, ਮੈਂ ਲਾਲਚੀ ਨਹੀਂ ਬਣਨਾ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਨਾਮ ਵੀ ਜਪਾਂਗੇ, ਕਿਉਂਕਿ ਸਮਾਂ ਨਹੀਂ ਸੀ ਨਾ ਮਿਲਦਾ ਜੀ। ਵਕਤ ਭੱਜਦਿਆਂ ਕਥਾ ਹੋ ਰਹੀ ਹੈ। ਕਰੋ ਕਿਰਪਾ, ਅਸੀਸ ਬਖਸ਼ੋ ਸੰਗਤ ਜੀ, ਕਿਉਂਕਿ ਸੰਗਤ ਵਿੱਚ ਪਤਾ ਨਹੀਂ ਕਿੰਨੇ ਕੁ ਹਿਰਦੇ ਗੁਰੂ ਪ੍ਰੇਮ 'ਚ ਭਿੱਜੇ ਆ। ਜੇ ਉਹ ਅਸੀਸ ਦੇ ਦੇਣ
ਤੇ ਬੁਲਾਰੇ ਦੇ ਬੋਲਾਂ 'ਚ ਰਸ ਭਰ ਜਾਂਦਾ ਹੈ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਅਦਬ ਸਹਿਤ ਉਚਾਰਨ ਕਰੋ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਫਿਰ ਉਚਾਰਨ ਕਰੋ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਭਗਤ ਕਬੀਰ ਸਾਹਿਬ ਜੀ ਦਾ ਇਹ ਸ਼ਲੋਕ, ਕਬੀਰ ਲਾਗੀ ਪ੍ਰੀਤ ਸੁਜਾਨ ਸਿਉ, ਬਰਜੈ ਲੋਕ ਅਜਾਨ। ਸਭ ਕੁਝ ਜਾਣਨ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ, ਉਹਨਾਂ ਨਾਲ ਸਾਡੀ ਪ੍ਰੀਤ ਲਾਗੀ ਹੈ। ਤੇ ਜਿਹੜੇ ਅਜਾਨ ਨੇ, ਅਣਜਾਣ ਨੇ, ਮੂਰਖ ਨੇ, ਅਗਿਆਨੀ ਨੇ, ਜਿਨ੍ਹਾਂ ਨੂੰ ਪ੍ਰੀਤ ਦੀ ਕਦਰ ਕੋਈ ਨਹੀਂ, ਸੱਚ ਹੈ ਕਿ ਸੁੱਕੇ ਹੋਏ ਹਿਰਦੇ ਸਾਨੂੰ ਉਸ ਰੱਬ ਦੀ ਪ੍ਰੀਤ ਤੋਂ ਤੋੜਨਾ ਚਾਹੁੰਦੇ ਆ, ਉਹਦੇ ਤੋਂ ਵਰਜ ਰਹੇ ਆ। ਕਬੀਰ ਲਾਗੀ ਪ੍ਰੀਤ ਸੁਜਾਨ ਸਿਉ, ਬਰਜੈ ਲੋਕ ਅਜਾਨ। ਤਾਂ ਸਿਉ ਟੂਟੀ ਕਿਉਂ ਬਣੇ। ਉਸ ਪਰਮੇਸ਼ਵਰ ਨਾਲ ਜੇ ਟੁੱਟ ਜਾਏ ਤੇ ਕੋਈ ਗੱਲ ਸੋਹਣੀ ਥੋੜਾ ਹੈ। ਇਹ ਗੱਲ ਫੱਬਦੀ ਨਹੀਂ। ਕਿਉਂ? ਕਿਉਂਕਿ ਜਾ ਕੇ ਜੀ ਪ੍ਰਾਣ, ਜਿਸ ਅਕਾਲ ਪੁਰਖ ਨੇ ਆਸਵਾਸ ਦਿੱਤੇ, ਜਿੰਦ ਦਿੱਤੀ, ਸਰੀਰ ਦਿੱਤਾ, ਜਿਸ ਕਰਤਾਰ ਨੇ ਇੰਨਾ ਕੁਝ ਦਿੱਤਾ, ਉਹਦੇ ਨਾਲ ਮੁਹੱਬਤ ਨਾ ਕੀਤੀ ਤੇ ਜ਼ਿੰਦਗੀ ਕਾਦੀ ਸੋਹਣੀ ਹੈ। ਇਹ ਅਖਰੀ ਅਰਥ ਆਪਾਂ ਕੱਲ ਵੀ ਕੀਤੇ ਸਨ। ਮੈਂ ਆਪ ਨੂੰ ਇੱਕ ਬੇਨਤੀ ਕਰਾਂ, ਵਾਹਿਗੁਰੂ ਜੀ ਨੇ ਇਸ ਦ੍ਰਿਸ਼ਟਮਾਨ ਦੇ ਅੰਦਰ ਜੋ ਸਾਨੂੰ ਦਿਸਦਾ ਪਿਆ ਹੈ, ਇਹ ਦਿਸਦਾ ਹੋਇਆ ਇਹਨੂੰ ਅਣਦਿਸਦਾ ਚਲਾਉਂਦਾ ਪਿਆ ਹੈ। ਉਹ ਦਿਸ ਨਹੀਂ ਰਿਹਾ, ਪਰ ਨਾ ਦਿਸਦਾ ਹੋਇਆ ਦਿਸਦੇ ਨੂੰ ਚਲਾ ਰਿਹਾ। ਆ ਸਾਡਾ ਸਰੀਰ ਹੈ, ਮੇਰੇ ਤੁਹਾਡੇ ਅੰਗ, ਇਹ ਚੇਤਨਾ ਕਰਕੇ ਚੱਲ ਰਿਹਾ ਨਾ। ਤੇ ਜਿਹੜੀ ਉਹ ਚੇਤਨਾ, ਉਹ ਕਦੀ ਸਾਨੂੰ ਨਜ਼ਰ ਆਈ ਹੈ? ਸੋਲ ਕਿਸੇ ਨੂੰ ਦਿਸਦੀ ਹੈ? ਆਤਮਾ ਕਿਸੇ ਨੂੰ ਨਜ਼ਰ ਆਈ? ਨਹੀਂ ਸੰਗਤ ਜੀ, ਅਣਦਿਸਦੀ ਹੋਈ ਇਹ ਦਿਸਦੇ ਹੋਏ ਨੂੰ ਸਾਰਾ ਚਲਾਉਂਦੀ ਪਈ ਹੈ। ਇਉਂ ਕਹਿ ਲਓ, ਦ੍ਰਿਸ਼ਟਮਾਨ ਨੂੰ ਅਦ੍ਰਿਸ਼ਟ ਚਲਾਉਂਦਾ ਪਿਆ ਹੈ। ਤੇ ਉਸ ਅਦ੍ਰਿਸ਼ਟ ਨੇ ਜੋ ਕੁਝ ਵੀ ਧਰਤੀ ਤੇ ਪੈਦਾ ਕੀਤਾ, ਹਰ ਚੀਜ਼ ਦੇ ਵਿੱਚ ਕਰਤੇ ਪੁਰਖ ਨੇ ਕਸ਼ਸ਼ ਜਾਂ ਖਿੱਚ ਰੱਖ ਦਿੱਤੀ ਹੈ। ਕੋਈ ਐਸੀ ਚੀਜ਼ ਨਹੀਂ ਕਿ ਜਿਸ ਵਿੱਚ ਖਿੱਚ ਨਹੀਂ। ਅਸੀਂ ਗੁਰਬਾਣੀ 'ਚੋਂ ਇਹ ਬਚਨ ਲਵਾਂਗੇ, ਔਰ ਖਾਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਚਨ ਹੈ। ਅਸੀਂ ਸ਼ਬਦ ਪ੍ਰੇਮ ਵਰਤਾਂਗੇ ਸਿਰਫ ਆਪਣੇ ਲਈ। ਉਂਝ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਆਪ ਜੀ ਰੋਜ਼ ਪੜ੍ਹਦੇ ਹੋ ਕਿ ਜਤਰ ਤਤਰ ਦਿਸ਼ਾ ਵਿਸਾ ਜਾਪ ਸਾਹਿਬ ਰੁਆਲ ਛੰਦ। ਜਤਰ ਤਤਰ ਜਿੱਥੇ ਕਿੱਥੇ, ਦਿਸ਼ਾ ਚਾਰ ਦਿਸ਼ਾਵਾਂ, ਤੇ ਵਿਸਾ ਦਾ ਅਰਥ ਹੈ ਇਹਨਾਂ ਚਾਰ ਦਿਸ਼ਾਵਾਂ ਦੀਆਂ ਜਿਹੜੀਆਂ ਚਾਰ ਨੁਕਰਾਂ ਨੇ, ਕੋਨੇ ਨੇ। ਜਤਰ ਤਤਰ ਦਿਸ਼ਾ ਵਿਸਾ ਹੋਏ ਫੈਲਿਓ ਅਨੁਰਾਗ। ਉਹ ਅਕਾਲ ਪੁਰਖ ਵਾਹਿਗੁਰੂ, ਅਨੁਰਾਗ ਦਾ ਲਫ਼ਜ਼ੀ ਅਰਥ ਹੈ ਜੀ ਪ੍ਰੇਮ। ਉਹ ਕਰਤਾ ਪੁਰਖ ਵਾਹਿਗੁਰੂ ਜੀ ਪ੍ਰੇਮ ਸਰੂਪ ਹੋ ਕੇ ਚਾਰ ਚਵੇਰੇ ਆਪ ਹੀ ਫੈਲਿਆ ਹੋਇਆ ਹੈ। ਜਦੋਂ ਅਸੀਂ ਦ੍ਰਿਸ਼ਟਮਾਨ ਨੂੰ ਦੇਖਨੇ ਹਾਂ, ਕੋਈ ਅਦ੍ਰਿਸ਼ਟ ਖਿੱਚ ਹੈ ਜਿਹੜੀ ਸਾਰੇ ਦ੍ਰਿਸ਼ਟਮਾਨ ਨੂੰ ਚਲਾਉਂਦੀ ਪਈ ਹੈ। ਵੇਖੋ, ਆ ਧਰਤੀ ਤੇ ਆਪਾਂ ਬੈਠੇ ਹਾਂ, ਇਹ ਧਰਤੀ ਘੁੰਮਦੀ ਪਈ ਤੇ ਰਾਤ ਹੋ ਗਈ, ਇਹਨੇ ਘੁੰਮਦੀ ਰਹਿਣਾ ਤੇ ਦਿਨ ਚੜ੍ਹ ਪੈਣਾ। ਉਹ ਕੌਣ ਹੈ ਜਿਹੜਾ ਏਡੇ ਵੱਡੇ ਸੂਰਜ ਨੂੰ ਆਪਣੇ ਆਪ ਹੀ ਘੁਮਾਈ ਜਾ ਰਿਹਾ ਹੈ? ਉਹ ਕੌਣ ਹੈ ਕਿ ਜਿਹੜਾ ਸਮੁੰਦਰ ਨੂੰ ਪੰਡ ਦੇ ਵਿੱਚ ਬੰਨ੍ਹ ਕੇ ਬੈਠਾ ਹੈ? ਉਹ ਕੌਣ ਹੈ? ਆ ਇੰਨੇ ਰੁੱਖ ਬਨਾਸਪਤੀ ਸਾਡੇ ਚੁਗਿਰਦੇ ਨੇ, ਪੱਤਾ ਪੱਤਾ ਅੱਗ ਨਾਲ ਭਰਿਆ ਹੈ। ਉਹ ਕੌਣ ਹੈ ਜਿਹਨੇ ਅੱਗ ਨੂੰ ਸੰਕੋਚਿਆ ਹੋਇਆ ਹੈ? ਸਤਿਗੁਰਾਂ ਨੇ ਬਾਣੀ 'ਚ ਇੱਕ ਬਚਨ ਕੀਤਾ ਹੈ, ਭੀਤਰ ਅਗਨ ਬਨਾਸਪਤ ਮੌਲੀ ਸਾਗਰ ਪੰਡੈ ਪਾਇਆ। ਫਿਰ ਅਰ ਸੁਣਿਓ, ਭੀਤਰ ਅਗਨ, ਜਿਸ ਰੁੱਖ ਦਾ ਮਿੱਠਾ ਫਲ ਖਾਣੇ ਪਏ ਉਹਦੀ ਲੱਕੜ ਵਿੱਚ ਅੱਗ ਮੌਜੂਦ ਹੈ। ਜਿਸ ਫੁੱਲ ਦੀ ਆਪਾਂ ਸੁਗੰਧੀ ਲੈਣੇ ਪਏ ਉਸ ਫੁੱਲ ਦੇ ਵਿੱਚ ਵੀ ਅੱਗ ਮੌਜੂਦ ਹੈ। ਜਿਨ੍ਹਾਂ ਸੰਘਣੇ ਪੱਤਰਾਂ ਦੀ ਛਾਂ ਥੱਲੇ ਆਪਾਂ ਰੁੱਖ ਦੇ ਥੱਲੇ ਬੈਠਨੇ ਆ, ਉਸ ਛਾਂ ਦੇਣ ਵਾਲੇ ਪੱਤਿਆਂ ਦੇ ਵਿੱਚ ਵੀ ਅੱਗ ਹੈ। ਸਤਿਗੁਰੂ ਕਹਿੰਦੇ ਕੌਣ ਹੈ ਜਿਨੇ ਇਸ ਬਨਾਸਪਤੀ ਜਿਹਦੇ ਵਿੱਚ ਅੱਗ ਪੈਦਾ ਕੀਤੀ, ਉਹਨੇ ਅੱਗ ਨੂੰ ਸੰਕੋਚ ਕੇ ਰੱਖ ਦਿੱਤਾ। ਕਈ ਥਾਵਾਂ ਤੇ ਸਮੁੰਦਰ ਉੱਚਾ, ਧਰਤੀ ਨੀਵੀਂ ਹੈ। ਉਹ ਕੌਣ ਹੈ ਜਿਸ ਨੇ ਸਮੁੰਦਰ ਨੂੰ ਇਸ ਤਰ੍ਹਾਂ ਬੰਨਿਆ ਜਿਵੇਂ ਕਿਸੇ ਕਿਰਸਾਨ ਨੇ ਤੂੜੀ ਦੀ ਪੰਡ ਬੰਨੀ ਹੋਵੇ।
ਸਮੁੰਦਰ ਨੂੰ, ਉਹ ਕੌਣ ਹੈ? ਆਪ ਜੀ ਰੋਜ਼ ਇੱਕ ਬਚਨ ਪੜ੍ਹਦੇ ਹੋ ਆਸਾ ਕੀ ਵਾਰ ਵਿੱਚ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਅਨੰਤ। ਉਹ ਸੱਚ ਹੈ, ਉਹਦੀ ਇੱਕ ਖਿੱਚ ਬਣਾਈ ਹੈ, ਜਿਹਨੂੰ ਇੱਕ ਸ਼ਬਦ ਅਸੀਂ ਵਰਤਨੇ ਆ ਜੀ, ਧਰਮ। ਯਾਦ ਰੱਖਿਓ, ਵੈਸੇ ਧਰਮ ਦੇ ਬਹੁ ਅਰਥ ਨੇ। ਆਪਾਂ ਰਿਲੀਜਨ ਕਰ ਲਿਆ, ਧਰਮ ਕਰ ਲਿਆ। ਸੰਗਤ ਜੀ, ਧਰਮ ਸ਼ਬਦ ਬਹੁਤ ਵਿਸ਼ਾਲ ਹੈ। ਜੇ ਥੋੜਾ ਜਿਹਾ ਧਿਆਨ ਨਾਲ ਆਪਾਂ ਦੇਖੀਏ, ਜਿਸ ਦਿਨ ਧਰਮ ਨੂੰ ਮੰਨਣ ਵਾਲਾ ਕੋਈ ਨਹੀਂ ਸੀ, ਧਰਮ ਉਦਣ ਵੀ ਸੀ। ਫਿਰ ਬੇਨਤੀ ਸੁਣਿਓ, ਅਸੀਂ ਧਰਮ ਦੇ ਅਰਥ ਕਰਾਂਗੇ ਸਿੱਖ ਧਰਮ, ਹਿੰਦੂ ਧਰਮ, ਮੁਸਲਮਾਨ ਧਰਮ। ਇਹ ਤਾਂ ਇਸ ਪਲੈਨਟ ਉੱਤੇ ਜਿਹੜੇ ਰੱਬ ਨੂੰ ਮੰਨਦੇ ਨੇ ਉਹਨਾਂ ਦੀਆਂ ਸੰਪਰਦਾਵਾਂ ਨੇ। ਧਰਮ ਤਾਂ ਉਦਣ ਵੀ ਸੀ ਜਿੱਦਣ ਮਾਨਵ ਜਾਤੀ ਨਹੀਂ ਪੈਦਾ ਹੋਈ। ਤੁਸੀਂ ਇੱਕ ਪਾਠ ਰੋਜ਼ ਕਰਦੇ ਹੋ, ਧੌਲ ਧਰਮ ਦਇਆ ਕਾ ਪੂਤ। ਧਰਮ ਦਾ ਅਰਥ ਫਰਜ਼ ਵੀ ਹੈ, ਧਰਮ ਦਾ ਅਰਥ ਨੇਮ ਵੀ ਹੈ। ਪਰ ਉਂਝ ਮੈਂ ਬੇਨਤੀ ਕਰਨਾ ਹੁੰਨਾ ਕਿ ਧਰਮ ਅਸਲ 'ਚ ਪਰਮਾਤਮਾ ਦਾ ਉਹ ਨੇਮ ਹੈ ਜਿਹੜਾ ਸਭ ਨੂੰ ਬੱਝਵੀਂ ਕੋਈ ਚਾਲ ਦੇ ਵਿੱਚ ਲਾਉਂਦਾ ਪਿਆ ਹੈ। ਸਤਿਗੁਰਾਂ ਨੇ ਕਿਹਾ ਧੌਲ ਧਰਮ, ਪੰਜ ਪ੍ਰਵਾਨ ਵਾਲੀ ਪੌੜੀ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਜਿਸ ਪਰਮਾਤਮਾ ਨੇ ਧੌਲ ਦਇਆ ਬਲਦ ਕਿਹਾ, ਧਰਮ ਦੀ ਵਿੱਚੋਂ ਪੈਦਾ ਹੋਇਆ ਹੈ, ਤੇ ਧਰਮ ਨੇ ਇਸ ਤਰ੍ਹਾਂ ਸਭ ਨੂੰ ਬੰਨ੍ਹ ਕੇ ਰੱਖਿਆ ਜਿਵੇਂ ਸੂਤਰ ਦੇ ਵਿੱਚ ਸਭ ਕੁਝ ਬੰਨਿਆ ਹੈ। ਜਿਹੜਾ ਆਪ ਜਪਜੀ ਸਾਹਿਬ ਜੀ ਪੜ੍ਹਦੇ ਹੋ, ਆਪ ਨਾਥ ਨਾਥੀ, ਆਪ ਨਾਥ ਹੈ, ਉਹਨੇ ਸਭ ਨੂੰ ਨੱਥਿਆ ਹੋਇਆ। ਕੋਈ ਜੀਵ, ਖਿਆਮਾ ਕਰਿਓ, ਨਿੱਕੇ ਤੋਂ ਨਿੱਕਾ ਸੈੱਲ ਵੀ ਰੱਬ ਦੀ ਨਕੇਲ ਤੋਂ ਬਾਹਰ ਨਹੀਂ। ਪਰਮਾਤਮਾ ਨੇ ਸਭ ਨੂੰ ਪਾਈ। ਜਿਹੜਾ ਸਾਨੂੰ ਨਹੀਂ ਦਿਸਦਾ ਪਿਆ ਉਹਨੂੰ ਵੀ ਨਕੇਲ ਪਾਈ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਹੁਣ ਇਸੇ ਬੇਨਤੀ ਨੂੰ, ਧੌਲ ਧਰਮ ਦਇਆ ਕਾ ਪੂਤ, ਦਇਆ ਧਰਮ ਦਾ ਮਾਂ ਹੈ, ਉਹਦੇ 'ਚ ਧਰਮ ਪੈਦਾ ਹੋਇਆ। ਸੰਤੋਖ ਨੇ, ਸਬਰ ਨੇ, ਉਸ ਨੇਮ ਨੇ ਸਭ ਨੂੰ ਬੰਨਿਆ ਹੋਇਆ ਹੈ। ਇੱਥੋਂ ਤੱਕ ਸੰਗਤ ਜੀ, ਇੱਕ ਅਸੀਂ ਕਹਿੰਦੇ ਹਾਂ ਇਹ ਹਿੰਦੂ ਦਾ ਸਰੀਰ ਹੈ, ਹਿੰਦੂ ਧਰਮ ਮੰਨਣ ਵਾਲਾ। ਗੁਰੂ ਗ੍ਰੰਥ ਸਾਹਿਬ 'ਚ ਇੱਕ ਬਚਨ ਆਉਂਦਾ, ਇਹ ਸਰੀਰ ਸਭ ਧਰਮ ਹੈ, ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗੋਜ ਰਤਨ ਵਿੱਚ ਲੁਕ ਰਹੇ, ਕੋਈ ਗੁਰਮੁਖ ਸੇਵਕ ਕੱਢੈ ਖੋਤ। ਇਹ ਸਰੀਰ ਵੀ ਤਾਂ ਧਰਮ ਨੂੰ ਅਪਣਾਈ ਬੈਠਾ ਹੈ ਨਾ। ਜਦੋਂ ਵੀ ਕੋਈ ਚੀਜ਼, ਇਹ ਦੋ ਮੈਂ ਅਰਥ ਕਰ ਲੱਗਾ, ਕੋਈ ਚੀਜ਼ ਧਰਮ ਨੂੰ ਛੱਡਦੀ ਏ, ਆਪਣੇ ਨੇਮ ਨੂੰ ਛੱਡਦੀ, ਕੋਈ ਚੀਜ਼ ਮੈਂ ਕਹਿ ਰਿਹਾ, ਕੱਲਾ ਮਨੁੱਖ ਨਹੀਂ, ਉਸ ਦੇ ਬਚਨ ਦੇ ਕੋਈ ਚਾਂਸ ਨਹੀਂ ਰਹਿੰਦੇ। ਜਿਹੜੀ ਚੀਜ਼ ਉਸ ਸਾਰੀ ਮਰਿਆਦਾ ਵਿੱਚੋਂ ਆਪਣੇ ਆਪ ਨੂੰ ਅਲੱਗ ਕਰਦੀ ਏ, ਇਹ ਸਰੀਰ ਵਿੱਚ ਪਤਾ ਨਹੀਂ ਕਿੰਨੇ ਖੂਨ ਦੇ ਸੈੱਲ ਨੇ। ਹਾਂਜੀ, ਅਣਗਿਣਤ ਨੇ ਨਾ। ਇੱਕ ਸੈੱਲ ਜਦੋਂ ਆਪਣੀ ਤਰਤੀਬ ਤੋੜਦਾ ਹੈ ਨਾ, ਉਦੋਂ ਕੈਂਸਰ ਨੂੰ ਜਨਮ ਦੇ ਦਿੰਦਾ ਹੈ। ਬੇਤਰਤੀਬਾ ਹੁੰਦਾ, ਉਹ ਨੇਮ ਛੱਡਦਾ ਹੈ। ਆਹ ਧਰਤੀ ਜਿੱਦਣ ਦੀ ਬਣਾਈ ਹੈ, ਉਸ ਦਿਨ ਦੀ ਨੇਮ ਚੱਲਦੀ ਹੈ। ਇਹਨੇ ਸਕਿੰਟ ਭਰ ਵੀ ਫਰਕ ਨਹੀਂ ਪੈਣ ਦਿੰਦੀ। ਇਹ ਕੌਣ ਹੈ ਜਿਹੜਾ ਦ੍ਰਿਸ਼ਟਮਾਨ ਸਾਰਾ ਘੁਮਾਈ ਬੈਠਾ ਹੈ? ਸਤਿਗੁਰਾਂ ਨੇ ਕਿਹਾ ਉਹ ਉਹਦਾ ਬਣਾਇਆ ਹੋਇਆ ਨੇਮ ਧਰਮ ਹੈ। ਇਸੇ ਕਰਕੇ ਅਸੀਂ ਸਤਿਗੁਰਾਂ ਦੀ ਬਾਣੀ 'ਚ ਪੂਰਾ ਇੱਕ ਖੰਡ ਧਰਮ ਖੰਡ ਦਾ ਪੜ੍ਹਨੇ ਹਾਂ। ਉਹ ਪਾਠ ਹੈ ਕਿ ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਵਾਹ ਵਾਹ ਮਹਾਰਾਜ, ਇੱਥੇ ਦੋ ਗੱਲਾਂ ਨੇ, ਇੱਕ ਟਾਈਮ ਦੀ, ਦੂਜੀ ਸਪੇਸ ਦੀ। ਇੱਕ ਸਮੇਂ ਦੀ ਗੱਲ ਕੀਤੀ, ਦੂਜੀ ਸਥਾਨ ਦੀ ਕੀਤੀ। ਪਰਮਾਤਮਾ ਨੇ ਆਪਣੇ ਨੇਮ ਅਨੁਸਾਰ ਰਾਤਾਂ ਬਣਾਈਆਂ ਨੇ, ਰੁੱਤਾਂ ਬਣਾਈਆਂ ਨੇ। ਥਿੱਤਾਂ ਦਾ ਸੰਬੰਧ ਜਿਹੜਾ ਹੈ ਉਹ ਚੰਦਰਮਾ ਨਾਲ ਹੈ। ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਹੁਣ ਅਗਲਾ ਬਚਨ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਫਿਰ ਬੇਨਤੀ, ਇੱਕ ਤਰ੍ਹਾਂ ਦਾ ਥੋੜਾ ਜੀਵ ਹੈ, ਕਈ ਤਰ੍ਹਾਂ ਦੇ ਜੀਵ ਜਿਹਦੇ ਬਾਰੇ ਮਨੁੱਖ ਨੂੰ ਬਿਲਕੁਲ ਕੋਈ ਜਾਣਕਾਰੀ ਨਹੀਂ। ਸਤਿਗੁਰੂ ਕਹਿੰਦੇ ਅਨੇਕਾਂ ਤਰ੍ਹਾਂ ਦੇ ਜੀਵ ਪੈਦਾ ਕੀਤੇ, ਅਨੇਕਾਂ ਜੁਗਤਾਂ ਨਾਲ ਜੀਵਨ ਬਤੀਤ ਕਰ ਰਿਹਾ। ਤਿਸ ਵੀ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਪਰ ਇੱਕ ਗੱਲ ਸਭ ਦੀ ਸਾਂਝੀ ਹੈ, ਬੋਲੀ ਵੱਖ ਹੋ ਸਕਦੀ ਹੈ, ਰੰਗ ਵੱਖ ਹੋ ਸਕਦੇ ਆ, ਖਾਣਾ ਵੱਖ ਹੋ ਸਕਦਾ ਹੈ, ਪਹਿਰਾਵਾ ਵੱਖ ਹੋ ਸਕਦਾ ਹੈ, ਪਰ ਇੱਕ ਗੱਲ ਸਭ ਦੀ ਸਾਂਝੀ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਇਸ ਧਰਮਸ਼ਾਲਾ ਵਿੱਚ, ਯਾਦ ਰੱਖਿਓ, ਇਸ ਧਰਤੀ ਨੂੰ ਧਰਮਸ਼ਾਲਾ ਕਿਹਾ ਹੈ। ਪਿਛਲੇ ਦਿਨ ਨਾ ਬਾਬਾ ਜੀ ਦਾ ਇੱਕ ਸ਼ਲੋਕ ਆਇਆ ਸੀ, ਕਬੀਰ ਧਰਤੀ ਸਾਧ ਕੀ, ਤਸਕਰ ਬੈਸੇ ਗਾਹੇ,
ਧਰਤੀ ਭਾਰ ਨਾ ਵਿਆਪੀ ਉਨਕੋ ਲਾਹੂ ਲਾਹੇ। ਇਹਦੀ ਮੈਂ ਵੈਸੇ ਬੇਨਤੀ ਕੀਤੀ ਸੀ, ਅਰਥ ਕਰਦਿਆਂ। ਇੱਕ ਤਾਂ ਆਹ ਧਰਤੀ ਹੈ ਨਾ ਜੀ, ਆ ਜਿਹੜਾ ਸੰਸਾਰ ਹੈ, ਇਹ ਵੀ ਧਰਤੀ ਧਰਮਸ਼ਾਲਾ ਹੈ। ਯਾਦ ਰੱਖਿਓ, ਆਪਾਂ ਤਾਂ ਨਿੱਕੇ ਨਿੱਕੇ ਕਰਿੰਦੇ ਆ, ਇੱਥੇ ਵੀ ਕਬਜ਼ਾ ਬਦਮਾਸ਼ਾਂ ਨੇ ਕੀਤਾ ਹੋਇਆ। ਅਸਲੀਅਤ ਇਹ ਉਹ ਦਿਸਦੇ ਕੋਈ ਨਹੀਂ, ਉਹ ਦਿਮਾਗ ਨਾਲ ਇੰਨਾ ਕੁ ਧਰਤੀ ਨੂੰ ਚਲਾਈ ਜਾਂਦੇ ਨੇ। ਤੇ ਮਹਾਰਾਜ ਨੇ ਇਹਦਾ ਮਤਲਬ ਇਹ ਵੀ ਸੀ, ਇਹ ਸਰੀਰ ਵੀ ਇੱਕ ਧਰਤੀ ਹੈ, ਇਹ ਸੰਗਤ ਵੀ ਇੱਕ ਧਰਤੀ ਹੈ। ਜੇ ਸੰਗਤ ਧਰਤੀ ਵਿੱਚ ਵੀ ਕੋਈ ਬੰਦਾ ਜਿਹੜਾ ਬੰਦਗੀ ਕਰਨ ਵਾਲਾ ਵੀ ਨਹੀਂ, ਚੋਰ ਬਿਰਤੀ ਵਾਲਾ ਹੈ, ਜੇ ਉਹ ਵੀ ਆ ਕੇ ਘੁਸਰ ਕੇ ਬਹਿ ਜਾਏ, ਉਹਦਾ ਔਰਾ ਓਨਾ ਕੰਮ ਨਹੀਂ ਕਰੇਗਾ ਜਿੰਨਾ ਸੰਗਤ ਦਾ ਔਰਾ ਕੰਮ ਕਰੇਗਾ। ਧਰਤੀ ਭਾਰ ਨਾ ਵਿਆਪੇ। ਸਤ ਸੰਗਤ ਰੂਪੀ ਧਰਤੀ ਵਿੱਚ ਮੰਨ ਲਓ ਕੋਈ ਬੰਦਾ ਪਖੰਡ ਕਪਟ ਕਰਕੇ ਵੀ ਆ ਜਾਂਦਾ ਹੈ, ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਉਸ ਦਾ ਔਰਾ ਹੈ, ਉਹ ਚੋਰ ਬਿਰਤੀ ਨਾਲ ਆਇਆ, ਭੈੜੀ ਬਿਰਤੀ ਨਾਲ ਆਇਆ। ਪਰ ਜੇ ਸਤ ਸੰਗਤ ਵਿੱਚ ਧਰਮੀ ਬੈਠੇ ਨੇ, ਬੰਦਗੀ ਕਰਨ ਵਾਲੇ ਬੈਠੇ ਨੇ, ਉਹਨਾਂ ਦਾ ਔਰਾ ਤਰੰਗਾ ਇੰਨੀਆਂ ਜ਼ਬਰਦਸਤ ਨੇ, ਉਹ ਚੋਰ ਬੰਦੇ ਦੇ ਜੀਵਨ ਨੂੰ ਵੀ ਪਲਟ ਜਾਂਦੀਆਂ। ਉਹਨੂੰ ਕੋ ਲਾਹੂ ਲਾਏ, ਮਹਾਰਾਜ ਨੇ ਕਿਹਾ ਵੀ ਉਹਨੂੰ ਲਾਭ ਮਿਲਦਾ। ਮੈਂ ਫਿਰ ਬੇਨਤੀ ਕਰਾਂ, ਇਸ ਦ੍ਰਿਸ਼ਟਮਾਨ ਵਿੱਚ ਪਰਮਾਤਮਾ ਨੇ ਹਰ ਚੀਜ਼ ਵਿੱਚ ਖਿੱਚ ਪੈਦਾ ਕੀਤੀ। ਸਾਡੇ ਕੱਲਿਆਂ ਵਿੱਚ ਹੀ 5-6 ਨਹੀਂ, ਗਿਣਤੀ ਕੋਈ ਨਹੀਂ। ਮੈਂ ਇੱਕ ਉਦਾਹਰਨ ਥੋੜੀ ਦੇਣੀ ਚਾਹੁੰਦਾ ਪ੍ਰੀਤ ਦੇ ਸੰਬੰਧ ਵਿੱਚ। ਇਹਨੂੰ ਅਕਸਰ ਕਈ ਵਾਰੀ ਦਾਸ ਨੇ ਕੋਟ ਕੀਤਾ, ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਨੇ। ਇੱਕ ਨਿੱਕਾ ਜਿਹਾ ਮਿੱਟੀ ਦਾ ਕਣ, ਮਿੱਟੀ ਦਾ ਜ਼ਰਾ ਸ਼ਬਦ ਵਰਤੋ, ਉਹ ਧਰਤੀ ਤੋਂ ਨਿਕਲਿਆ ਨਾ, ਧਰਤੀ ਤੇ ਪਿਆ। ਅਸਮਾਨ ਵਿੱਚ ਹਨੇਰੀ ਲੈ ਜਾ ਉਹਨੂੰ ਉਡਾ ਕੇ, ਤੂਫਾਨ ਆਏ, ਹਵਾ ਚੱਲੇ, ਤੇਜ਼ ਪਵਨ, ਉਹਨੂੰ ਭਾਵੇਂ ਅਸਮਾਨ 'ਚ ਜਿੰਨਾ ਮਰਜ਼ੀ ਉੱਚੀ ਲੈ ਜਾਏ, ਕਿੰਨੇ ਕੁ ਦਿਨ ਉੱਚੀ ਰੱਖੇਗੀ, ਇੱਕ ਦਿਨ ਉਹ ਮਿੱਟੀ ਦਾ ਜ਼ਰਾ ਦੁਬਾਰਾ ਧਰਤੀ ਤੇ ਡਿੱਗੇਗਾ, ਉਹਨੇ ਵਾਪਸ ਆਉਣਾ ਹੀ ਆਉਣਾ। ਨੇਮ ਬਣਾਇਆ ਹੈ ਨਾ। ਦੂਸਰੀ ਬੇਨਤੀ, ਇੱਥੇ ਸਮੁੰਦਰ ਤੋਂ ਪਾਣੀ ਉੱਡਦਾ ਜੀ, ਭਾਪ ਬਣ ਕੇ ਉੱਡਦਾ। ਚਲੋ ਉਹ ਕਿੰਨੇ ਕੁ ਦਿਨ ਰਹੇਗਾ ਦ੍ਰਿਸ਼ਟ। ਆ ਪਵਨ ਦੇ ਵਿੱਚ ਤੁਰਿਆ ਫਿਰਦਾ, ਅਸਮਾਨ ਵੀ ਤੁਰਿਆ ਫਿਰਦਾ, ਅਦ੍ਰਿਸ਼ਟ ਹੈ। ਪਰ ਸੰਗਤ ਜੀ, ਜਿੰਨੇ ਦਿਨ ਮਰਜੀ ਹਵਾ ਵਿੱਚ ਤੁਰਿਆ ਫਿਰੇ, ਇੱਕ ਦਿਨ ਉਸ ਪਾਣੀ ਨੂੰ ਧਰਤੀ ਤੇ ਡਿੱਗਣਾ ਹੀ ਪੈਣਾ ਹੈ, ਤੇ ਡਿੱਗਦਿਆਂ ਸਾਰ ਨੂੰ ਸਫ਼ਰ ਕਰਨਾ ਪੈਣਾ ਹੈ। ਇਹ ਨਹੀਂ ਕਿ ਡਿੱਗਦਿਆਂ ਸਾਰ ਜੰਮ ਜਾਏਗਾ, ਜੇ ਜੰਮ ਵੀ ਜਾਏਗਾ ਫਿਰ ਵੀ ਸਫ਼ਰ ਕਰੇਗਾ। ਹੁਣ ਇਹ ਕੀ ਕਾਰਨ ਕਿ ਜ਼ਮੀਨ ਤੋਂ ਉੱਡਿਆ ਹੋਇਆ ਇੱਕ ਮਿੱਟੀ ਦਾ ਜ਼ਰਾ ਅਸਮਾਨ ਦੇ ਵਿੱਚ ਕਈ ਦਿਨ ਰਹਿ ਕੇ ਫਿਰ ਦੁਬਾਰਾ ਧਰਤੀ ਤੇ ਜ਼ਮੀਨ ਤੋਂ ਉੱਡਿਆ, ਤੇ ਪਾਣੀ ਧਰਤੀ ਤੋਂ ਉੱਡਿਆ ਹੋਇਆ ਅਸਮਾਨ ਵੱਲ ਜਾਂਦਾ ਹੈ, ਤੇ ਉਹ ਫਿਰ ਦੁਬਾਰਾ ਧਰਤੀ ਤੇ ਡਿੱਗਦਾ ਹੈ। ਤੇ ਇੱਕ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਨ ਕਰਦੇ ਆ ਕਿ ਜ਼ਮੀਨ ਵਿੱਚ ਗ੍ਰੈਵਿਟੀ ਹੈ। ਸਾਰੇ ਸਮਝਨੇ ਆ ਜੀ, ਕੋਈ ਚੀਜ਼ ਸੱਟੋ ਥੱਲੇ ਹੁੰਦੀ ਹੈ ਨਾ ਜੀ, ਇਹ ਵੀ ਰੱਬ ਦੀ ਦਾਤ ਹੈ। ਪੜ੍ਹੇ ਲਿਖੇ ਸੱਜਣਾਂ ਨੂੰ ਪਤਾ ਹੈ ਕਿ ਜੇ ਪ੍ਰਮਾਤਮਾ ਨੇ ਇਸ ਧਰਤੀ 'ਚ ਗ੍ਰੈਵਿਟੀ ਨਾ ਪੈਦਾ ਕੀਤਾ ਹੁੰਦੀ, ਕਿਸੇ ਵੀ ਬੰਦੇ ਦਾ ਸਰੀਰ ਸਾਫ਼ ਨਹੀਂ ਸੀ ਹੋ ਸਕਣਾ। ਸਾਡੇ ਅੰਦਰ ਦੀ ਮੈਲ ਵੀ ਤਾਂ ਸਾਫ਼ ਹੁੰਦੀ ਹੈ ਜੇ ਗ੍ਰੈਵਿਟੀ ਹੈ। ਇਸ ਲਈ ਨਾ ਜੀ, ਜੇ ਉਹ ਨਹੀਂ, ਪਤਾ ਨਹੀਂ ਰੱਬ ਨੇ, ਵਾਹਿਗੁਰੂ ਜੀ ਨੇ ਇੰਨਾ ਕੁਰ ਫਰੀ ਦੇ ਦਿੱਤਾ ਬੰਦੇ ਨੂੰ, ਪਰ ਇੰਨਾ ਬੇਪਰਤੀਤਾ ਯਕੀਨ ਫਿਰ ਵੀ ਉੱਤੇ ਨਹੀਂ ਕਰਦਾ। ਹੁਣ ਬਾਕੀ ਸਭ ਚੀਜ਼ਾਂ ਉੱਚੇ ਗਈਆਂ ਥੱਲੇ ਆਉਂਦੀਆਂ ਨੇ। ਫਿਰ ਸੁਣੋ, ਮਿੱਟੀ ਉੱਚੀ ਗਈ ਫਿਰ ਥੱਲੇ ਆ ਗਈ, ਪਾਣੀ ਉੱਪਰ ਉੱਠਿਆ ਫਿਰ ਥੱਲੇ ਆ ਗਿਆ, ਪਰ ਅੱਗ ਬਾਲਦਿਆਂ ਥੱਲੇ ਉੱਤੇ ਉੱਠੀ ਜਾਂਦੀ ਹੈ। ਇਹ ਕਿਉਂ ਨਹੀਂ ਥੱਲੇ ਵਾਲੇ ਪਾਸੇ ਆਉਂਦੀ? ਅੱਗ ਕਿਤੇ ਵੀ ਬਾਲੋ, ਕਿਸੇ ਰੂਪ 'ਚ ਵੀ ਬਾਲੋ, ਅੱਗ ਦਾ ਸੁਭਾਅ ਹੈ ਕਿ ਉਹਨੇ ਬਲਦਿਆਂ ਸਾਰ ਦਿਨ ਹੋਵੇ ਰਾਤ ਹੋਵੇ, ਜਦੋਂ ਮੋਮਬੱਤੀ ਬਾਲੋ, ਅੱਗ ਬਾਲੋ, ਚੁੱਲ੍ਹੇ 'ਚ ਕਿਤੇ ਵੀ ਬਾਲੋ, ਅੱਗ ਕਦੀ ਧਰਤੀ ਵਾਲੇ ਪਾਸੇ ਨਹੀਂ ਜਾਂਦੀ। ਉਹਦੀਆਂ ਚਿਣਗਾਂ, ਉਹਦੀਆਂ ਲਾਟਾਂ ਅਸਮਾਨ ਵੱਲ ਉੱਠਦੀਆਂ। ਮਹਾਰਾਜ ਕਹਿੰਦੇ, ਤੈਨੂੰ ਦੱਸਾਂ, ਉਸ ਅਦ੍ਰਿਸ਼ਟ ਨੇ ਨਾ ਹਰ ਚੀਜ਼ ਵਿੱਚ ਖਿੱਚ ਪੈਦਾ ਕੀਤੀ ਹੈ ਜਿਹੜੀ ਆਪਣੇ ਅਸਲੇ ਨੂੰ ਮਿਲਣਾ ਚਾਹੁੰਦੀ ਹੈ। ਅਸਲੇ ਦਾ ਮਤਲਬ ਸਮਝ ਗਿਆ ਨਾ? ਆਪਣੇ ਮੂਲ ਨੂੰ, ਆਪਣੇ ਮਰਕਜ਼, ਇੱਕ ਸ਼ਬਦ ਵਰਤਨੇ ਅਸੀਂ, ਆਪਣੇ ਮਰਕਜ਼ ਨੂੰ ਮਿਲਣਾ ਚਾਹੁੰਦੀ ਹੈ। ਜ਼ਮੀਨ ਤੋਂ ਉੱਡੀ ਕੋਈ ਮਿੱਟੀ ਅਸਮਾਨ ਵਿੱਚ ਰਹਿ ਕੇ ਦੁਬਾਰਾ ਧਰਤੀ ਵੱਲ ਆਏਗੀ, ਕਿਉਂਕਿ ਜਿੱਥੇ ਉਹ ਪਈ ਸੀ ਧਰਤੀ ਉਹਦੀ ਮਾਂ ਹੈ। ਜਿੱਥੋਂ ਉੱਡ ਕੇ ਕਈ ਦੁਬਾਰਾ ਉਹਨੇ ਉਹਦੇ ਵਿੱਚ ਹੀ ਆ ਕੇ ਸਮਾਉਣਾ ਹੈ। ਪਾਣੀ ਜ਼ਮੀਨ ਤੋਂ ਉੱਠਿਆ, ਸਮੁੰਦਰ ਤੋਂ ਉੱਠਿਆ, ਉੱਠਦਿਆਂ ਸਾਰ ਕਿੰਨੇ ਦਿਨ ਅਦ੍ਰਿਸ਼ਟ ਰਿਹਾ, ਦੁਬਾਰਾ ਫਿਰ ਧਰਤੀ ਤੇ ਡਿੱਗਾ,
ਤੇ ਡਿੱਗਦਿਆਂ ਸਾਰ ਉਹੀ ਪਾਣੀ ਹੜ ਬਣ ਕੇ ਸਮੁੰਦਰ ਵੱਲ ਨੂੰ ਚੱਲ ਪਿਆ, ਕਿਉਂਕਿ ਜਿਹਦੇ ਤੋਂ ਵਿਛੜਿਆ ਸੀ ਕਿੰਨਾ ਸਮਾਂ ਅਦ੍ਰਿਸ਼ਟ ਵਿਚਾਰਾ ਚੱਕਰ ਲਾਉਂਦਾ ਰਿਹਾ। ਕੁਦਰਤ ਦਾ ਨੇਮ ਹੈ, ਇੱਕ ਦਿਨ ਉਹਨੇ ਦੁਬਾਰਾ ਫਿਰ ਸਮੁੰਦਰ 'ਚ ਜਾਣਾ ਹੀ ਜਾਣਾ। ਤੀਸਰੀ ਬੇਨਤੀ ਕਿ ਅੱਗ ਕਿਉਂ ਉੱਡਦੀ ਪਈ ਹੈ ਅਸਮਾਨ ਵੱਲ? ਇਹ ਕਿਉਂ ਨਹੀਂ ਧਰਤੀ 'ਚ ਰਹਿੰਦੀ ਪਈ? ਨਹੀਂ, ਮਿੱਟੀ ਦਾ ਅਸਲਾ ਜ਼ਮੀਨ ਹੈ, ਮਰਕਜ਼। ਪਾਣੀ ਦੀ ਬੂੰਦ ਦਾ ਅਸਲਾ ਸਮੁੰਦਰ ਹੈ। ਅੱਗ ਦੀਆਂ ਚਿੰਗਾੜੀਆਂ ਖਿੱਚੋਗੇ, ਮੰਨ ਲਓ ਕਈ ਵਾਰੀ ਅਸੀਂ ਅੱਗ ਦੇ ਬਲ ਦੀ ਕੋਈ ਲੱਕੜ ਨੂੰ ਧਰਤੀ ਵੱਲ ਝੁਕਾ ਦਈਏ, ਉਹ ਫਿਰ ਇਹ ਸਾਡੇ ਹੱਥਾਂ ਵੱਲ ਪਏਗੀ। ਕਿਉਂ? ਕਿਉਂਕਿ ਅੱਗ ਕਹਿੰਦੀ ਹੈ ਮੇਰਾ ਅਸਲਾ ਸੂਰਜ ਹੈ, ਮੈਂ ਉਹਦੇ ਵੱਲ ਜਾਣਾ ਚਾਹੁੰਦੀ ਹਾਂ। ਹਰ ਚੀਜ਼ ਅਸਲ 'ਚ ਦ੍ਰਿਸ਼ਟਮਾਨ, ਉਹਨੂੰ ਅਦ੍ਰਿਸ਼ਟ ਨੇ ਇੱਕ ਖਿੱਚ ਬਖਸ਼ ਦਿੱਤੀ। ਧੰਨ ਗੁਰੂ ਗੋਬਿੰਦ ਸਿੰਘ ਦੇ ਬਚਨ ਨੇ ਉਂਝ ਬਜ਼ੁਰਗਾਂ ਨੂੰ ਪਤਾ ਹੈ, ਕਿਉਂਕਿ ਉਦਾਹਰਨਾਂ ਸਾਡੀਆਂ ਬੜੀਆਂ ਪੁਰਾਣੀਆਂ ਨੇ ਜੀ। ਮੈਂ ਤਾਂ ਪੇਂਡੂ ਖੇਤੇ 'ਚੋਂ ਨਿਕਲਦਾ ਹੀ ਨਹੀਂ ਬਾਹਰ। ਸਾਡੇ ਨਾ ਜੀ ਪਿੰਡਾਂ 'ਚ ਜਦੋਂ ਕਣਕ ਗਾਂਹਦੇ ਸਨ, ਮਲੇ ਹੁੰਦੇ ਸਨ, ਉਦੋਂ ਮਲੇ ਸ਼ਾਇਦ ਤੁਸੀਂ ਦੇਖੇ ਹੋਣੇ, ਕਈਆਂ ਨੇ, ਅਸੀਂ ਤੇ ਉੱਤੇ ਝੂਟੇ ਵੀ ਲੈਂਦੇ ਰਹੇ ਹਾਂ, ਹਾਂਜੀ ਦੇਖੇ ਹੋਣੇ। ਉਹ ਮਲੇ ਤੋਂ ਜਦੋਂ ਕਣਕ ਗਾਹ ਲੈਣੀ ਤੇ ਉਸ ਵਕਤ ਕਿੰਨੀ ਕੁ ਕਣਕ ਹੁੰਦੀ ਸੀ, ਨਾ ਦਵਾਈਆਂ ਨਾ ਕੁਝ ਮਾਣ ਹੋਣੀ, ਕੁਝ ਆੜਤੀ ਨੇ ਲੈ ਜਾਣੀ, ਕੁਝ ਖਾਣ ਨੂੰ ਘਰ ਰੱਖ ਲੈਣੀ। ਤੇ ਜਿਹੜਾ ਬੀਜ ਪਾਣਾ ਉਹਨੂੰ ਕਹਿੰਦੇ ਸਨ ਇੱਕ ਕੰਮ ਕਰਿਓ, ਇਹਦੀ ਬੋਰੀ ਭਰ ਕੇ ਇਹਨੂੰ ਤੂੜੀ ਦੇ ਵਿੱਚ ਦੱਬ ਦਿਓ। ਤੂੜੀ ਵੀ ਦੱਬ ਦਿੰਦੇ, ਤੂੜੀ ਸਮਝਦੇ ਜੀ ਆਪਾਂ, ਤੂੜੀ ਦੱਬ ਦਿੰਦੇ। ਅਸੀਂ ਆਪ ਨਿੱਕਿਓਂ ਤੇ ਦੇਖਿਆ, ਤੇ ਬਜ਼ੁਰਗਾਂ ਕਹਿਣਾ ਤੂੜੀ ਦੱਬ ਦਿਓ, ਇਹਨੂੰ ਕੀੜਾ ਨਹੀਂ ਲੱਗਣਾ, ਇਹ ਖਰਾਬ ਨਹੀਂ ਹੋਵੇਗੀ। ਮਨ 'ਚ ਬੜਾ ਸਵਾਲ ਉੱਠਣਾ ਵੀ ਤੂੜੀ 'ਚ ਦੱਬਿਆ ਸੱਚੀ ਮੁੱਚ ਕੀੜਾ ਨਹੀਂ ਲੱਗਦਾ। ਕਿਉਂ? ਕਿਉਂਕਿ ਉਹ ਦਾਣਾ ਜਿਸ ਕੱਖ 'ਚੋਂ ਨਿਕਲ ਕੇ ਆਇਆ ਦੁਬਾਰਾ ਫਿਰ ਉਹਦੇ ਨਾਲ ਜੁੜਿਆ ਹੋਇਆ ਹੈ, ਉਸ ਨੂੰ ਕੀੜਾ ਨਹੀਂ ਲੱਗਣਾ। ਉਸੇ ਤਰ੍ਹਾਂ ਹੈ। ਹੁਣ ਤੁਹਾਡੇ ਗੰਨੇ ਦਾ ਰਸ ਮੇਰਾ ਖਿਆਲ ਨਿਕਲਣਾ ਇੱਥੇ ਜਾਂ ਕੱਢਦੇ ਆ। ਜਦੋਂ ਆਪਣੇ ਪਿੰਡਾਂ 'ਚ ਗੰਨੇ ਦਾ ਰਸ ਆਪਣੇ ਖੇਤਾਂ 'ਚੋਂ ਲੈ ਕੇ ਆਉਂਦੇ ਸਾਂ, ਜਿਸ ਭਾਂਡੇ ਵਿੱਚ ਰਸ ਪਾ ਕੇ ਦਿੰਦੇ ਸਨ ਗੰਨੇ ਦਾ, ਅਸੀਂ ਰੋਹ ਕਹਿੰਦੇ ਹਾਂ, ਹਾਂਜੀ, ਉਹ ਰੋਹ ਪਾ ਕੇ ਦਿੰਦੇ ਸਨ ਤੇ ਨਾਲ ਗੰਨੇ ਦੀਆਂ ਪੋਰੀਆਂ ਕੱਟ ਕੇ ਵਿੱਚ ਪਾਉਂਦੇ ਸਨ। ਕਹਿੰਦੇ ਸਨ ਖਰਾਬ ਨਹੀਂ ਹੋਣਾ। ਕਿਉਂ ਨਹੀਂ ਹੋਣਾ? ਇਕੱਲਾ ਜਾਣਦੇ ਹੋ, 2-3 ਅਸੀਂ ਮੱਟੀਆਂ ਕਹਿੰਦੇ ਸਾਂ ਜੀ, ਮੈਂ ਪੋਰੀਆਂ ਸ਼ਬਦ ਵਰਤਿਆ, ਅੱਜ ਦੇ ਪੜ੍ਹਿਆ ਲਿਖਿਆ ਲਈ ਪੀਸ ਕਹਿ ਲਓ, ਟੁਕੜੇ ਕਹਿ ਲਓ, ਗੰਨੇ ਦੇ ਟੁਕੜੇ ਕਰਕੇ ਉਹ ਵਿੱਚ ਪਾ ਦੇਣੇ। ਇਹ ਖਰਾਬ ਨਹੀਂ ਹੋਣਾ। ਕਿਉਂ ਨਹੀਂ ਹੋਣਾ? ਕਿਉਂਕਿ ਜਿਸ ਗੰਨੇ 'ਚੋਂ ਰਸ ਨਿਕਲਿਆ, ਰਸ ਉਹਦੇ ਨਾਲ ਜੁੜਿਆ ਹੋਇਆ। ਸੱਚ ਤੁਹਾਨੂੰ ਦੱਸਾਂ, ਦੁਨੀਆ 'ਚ ਜਿੰਨਾ ਮਰਜ਼ੀ ਬੰਦਿਆ ਭਟਕ ਲੈ ਮਿੱਟੀ ਦੇ ਕਣ ਦੀ ਤਰ੍ਹਾਂ, ਅੱਜ ਨਹੀਂ, ਕੱਲ ਨਹੀਂ, 50 ਜਨਮ ਬਾਅਦ ਆ ਜੀ, ਤੈਨੂੰ ਸਕੂਨ ਉਦੋਂ ਨਹੀਂ ਮਿਲਣਾ। ਤੇਰਾ ਅਸਲਾ ਕਰਤਾ ਪੁਰਖ ਵਾਹਿਗੁਰੂ ਹੈ, ਉਹਦੇ ਜੁੜ ਕੇ। ਇਹ ਖਿੱਚ ਨੂੰ ਆਪਾਂ ਪ੍ਰੀਤ ਕਹਿ ਸਕਨੇ ਹਾਂ। ਮੈਂ ਬੇਨਤੀ ਕਰਾਂ, ਇਹ ਪ੍ਰੀਤ ਨੈਗੇਟਿਵ ਵੀ ਹੈ, ਇਹ ਪੋਜ਼ਿਟਿਵ ਵੀ ਹੈ। ਸਤਿਗੁਰਾਂ ਦਾ ਬਚਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਜੈਸੇ ਏਕ ਆਗ ਤੇ ਕਨੋਕਾ ਕੋਟ ਆਗ ਉਠੈ, ਨਿਆਰੇ ਨਿਆਰੇ ਹੋਏ ਕੇ ਫਿਰ आग में मिलाएंगे। जैसे एक धूर ते अनेक धूर पूरत हैं, धूर के कनूका सबे धूर ही समाहेंगे। अकाल उस्तत धूर के कनूका सबे धूर ही समाहेंगे। जैसे एक नद ते तरंग कोट उपजत हैं, पानी दियां तरंगा। जैसे एक नद ते तरंग कोट उपजत हैं, पान के तरंग सब पान ही कहाएंगे। तैसे विश्व रूप ते अपूत पूत प्रगट होए। अतत जेड़े ने पूत अपूत प्रगट होए, ताही ते उपज सब ताही मैं समाहेंगे। उच पैदा होए उच समा जाना। उंज मैं बेनती करा, खिच तां कोई ऐसा नहीं जिहदे अंदर नहीं जी, सच है, कोई नहीं बचिया। अज मैं पिछे हुण कथा करके आया, जत पहाड़ा दी चल रही सी कथा। कमाल दी गल, ਜਿਹੜੀ ਚੀਜ਼ ਮੋਹ ਵਾਸਤੇ ਖੁਆਰੀ ਕਰਦੀ ਹੈ, ਗੁਰੂ ਜੀ ਨੇ 2-2 ਥਾਵਾਂ ਤੇ ਉਦਾਹਰਨ ਲਈ। ਹੁਣ ਆਪਾਂ ਤਾਂ ਕਈ ਵਾਰੀ ਹੋ ਸਕਦਾ ਅੱਜ ਤਰਕ ਕਰਨਾ ਕਹੀ ਜੀ ਇਹ ਗੱਲ ਇੱਧਰ ਕੀ, ਹੁਣ ਦੂਜੇ ਪਾਸੇ ਕਿਉਂ ਕਹਿ ਦਿੱਤੀ। ਤੁਸੀਂ ਇੱਕ ਪਾਠ ਕਰਦੇ ਹੋ, ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼, ਭਗਤ ਰਵਿਦਾਸ ਜੀ ਮਹਾਰਾਜ। ਇਹ 5 ਗਿਣੇ ਨੇ ਜੀ, ਮ੍ਰਿਗ ਮੀਨ ਭ੍ਰਿੰਗ ਪਤੰਗ ਤੇ ਕੁੰਚਰ, ਇਹ 5 ਨੇ। ਇਹਨਾਂ 5 ਜੀਵਾਂ ਨੂੰ ਸਿਰਫ ਇੱਕ ਇੰਦਰੇ ਦਾ ਰਸ ਹੈ ਨਾ। ਮਿਰਗ ਨੂੰ ਸਿਰਫ ਇੱਕੋ ਰਸ ਹੈ। ਇਹ ਪੁਰਾਤਨ ਉਦਾਹਰਨ ਹੈ ਜੀ, ਇਹ ਇਹੀ ਰਹਿਣੀਕ ਹੈ ਕਿ ਸ਼ਿਕਾਰੀ ਜਦੋਂ ਪਕੜਦਾ ਹੈ, ਉਹ ਘੰਡਾ ਕਿਹੜਾ ਕਿ ਜੰਤਰ ਹੈ, ਵੈਸੇ ਮੋਰ ਦੇ ਖੰਭ ਨਾਲ ਵੱਜਦਾ ਹੁੰਦਾ, ਬੰਨ ਕੇ ਉਤੋਂ
ਇਹ ਮੇਰਾ ਖਿਆਲ ਵੀ ਖਲ ਮੜਦੇ ਆ ਵਿੱਚ ਮੋਰੀ ਕਰਕੇ, ਉਹਦੀ ਆਵਾਜ਼ ਜਦੋਂ ਸੁਣਦਾ ਹੈ ਮਿਰਗ, ਤੇ ਉਸ ਆਵਾਜ਼ ਨੂੰ ਸੁਣ ਕੇ ਅੱਖਾਂ ਨਹੀਂ, ਉਂਝ ਵੈਸੇ ਮੈਂ ਬਾਣੀ 'ਚ ਪੜ੍ਹਦਿਆਂ 2 ਦੋਸ਼ ਨੇ ਮਿਰਗ 'ਚ। ਇੱਕ ਅੱਖਾਂ ਦਾ ਵੀ ਦੋਸ਼ ਹੈ, ਕਿਉਂਕਿ ਜਦੋਂ ਚਮਕਦੀ ਰੇਤ ਪੈਂਦਾ ਉਹਨੂੰ ਪਾਣੀ ਸਮਝ ਪੈਂਦਾ ਹੈ, ਰੇਤ ਨੂੰ ਪਾਣੀ ਸਮਝਦਾ। ਪਰ ਸਭ ਤੋਂ ਵੱਡਾ ਦੋਸ਼ ਮੰਨਿਆ ਉਹਦੇ ਕੰਨ ਦਾ, ਕਿ ਜਦੋਂ ਘੰਟਾ ਖੇੜਾ ਵੱਜਦਾ ਹੈ ਉਹ ਉਸ ਆਵਾਜ਼, ਉਸ ਨਾਦ ਵੱਲ ਪ੍ਰਭਾਵਿਤ ਹੋਇਆ, ਮੋਹਿਤ ਹੋਇਆ, ਭੱਜਦਾ, ਕੁਝ ਨਹੀਂ ਸੋਚਦਾ ਉਹਨੂੰ। ਪਰ ਉਹਦੇ ਪਿੱਛੇ ਸ਼ਿਕਾਰੀ ਬੈਠਾ, ਉਹ ਆਵਾਜ਼ ਦੇ ਨੇੜੇ ਜਾਂਦਾ, ਸ਼ਿਕਾਰੀ ਤੀਰ ਜਾਂ ਗੋਲੀ ਮਾਰ ਕੇ ਮਿਰਗ ਨੂੰ ਮਾਰ ਦਿੰਦਾ ਹੈ। ਤੇ ਸਤਿਗੁਰਾਂ ਨੇ ਕਿਹਾ ਸਿਰਫ ਇੱਕੋ ਖਿੱਚ ਸੀ ਇਹਦੇ ਕੰਨਾਂ ਦੀ, ਜਿਹੜੀ ਇਹਨੂੰ ਮੌਤ ਦੇ ਮੂੰਹ 'ਚ ਲੈ ਗਈ। ਹੁਣ ਅਗਲੀ ਬੇਨਤੀ ਵੇਖੋ, ਮੈਂ ਬੇਨਤੀ ਕਰਨ ਲੱਗਾ ਸਤਿਗੁਰੂ ਤੋਂ ਕੁਰਬਾਨ ਜਾਈਏ। ਜਿੱਥੇ ਉਦਾਹਰਨ ਵਾਸ਼ਨਾ ਦੇ ਰੂਪ 'ਚ ਲਈ, ਉੱਥੇ ਸਤਿਗੁਰਾਂ ਨੇ ਇਹਨੂੰ ਪਲਟ ਕੇ ਰੱਬ ਦੀ ਪ੍ਰੀਤ ਵਾਲੇ ਪਾਸੇ ਵੀ ਜੋੜ ਦਿੱਤਾ। ਦੂਸਰਾ ਬਚਨ ਮੀਨ, ਮੱਛੀ। ਮੱਛੀ ਨੂੰ ਜੀਭ ਦਾ ਚਸਕਾ ਹੈ ਜੀ, ਮਿਰਗ ਨੂੰ ਸਿਰਫ ਕੰਨ ਦਾ, ਮੱਛੀ ਨੂੰ ਜੀਭ ਦਾ। ਸਾਨੂੰ ਸਭ ਨੂੰ ਪਤਾ ਵੀ ਟੁਕੜਾ ਲਾ ਕੇ ਮਾਸ ਦਾ ਕੁੰਡੀ ਸੱਟਦਾ ਹੈ, ਤੇ ਮੱਛੀ ਜੀਭ ਦੇ ਚਸਕੇ ਦੀ ਖਾਤਰ ਕਿਸੇ ਦਾ ਚਸਕਾ ਬਣ ਜਾਂਦੀ ਹੈ। ਮੱਛੀ ਨੂੰ ਪਕੜ ਲਿਆ, ਉਹ ਵਿਚਾਰੀ ਮਾਸ ਦਾ ਟੁਕੜਾ ਲੈਣ ਆਉਂਦੀ ਹੈ ਤੇ ਉਹ ਕੁੰਡੀ 'ਚ ਫਸ ਜਾਂਦੀ ਹੈ। ਕੁੰਡੀ 'ਚ ਫਸੀ ਹੋਈ ਬੰਦੇ ਨੂੰ, ਬੰਦਾ ਜਿਹੜਾ ਉਹਨੂੰ ਟੁਕੜੇ ਕਰ ਦਿੰਦਾ। ਸਿਰਫ ਇੱਕੋ ਜੀਭ ਦਾ ਸਵਾਦ ਸੀ ਜੀ, ਉਹਨੂੰ ਕੰਨਾਂ ਦਾ ਕੋਈ ਨਹੀਂ, ਜੀਭ ਹੀ ਸੀ ਬਸ। ਮ੍ਰਿਗ, ਮੀਨ, ਭਰਿੰਗ। ਭਰਿੰਗ ਆਪਾਂ ਜਾਣਦੇ ਹਾਂ ਭਵਰਾ, ਭਵਰੇ ਨੂੰ ਸਿਰਫ ਇੱਕੋ ਰਸ ਹੈ ਜੀ, ਅੱਖਾਂ ਦਾ ਨਹੀਂ, ਉਹਨੂੰ ਨੱਕ ਦਾ ਹੈ। ਜਦੋਂ ਕਮਲ ਦਾ ਫੁੱਲ ਖਿੜਦਾ ਹੈ ਤੇ ਭਵਰਾ ਜਿਹੜਾ ਹੈ ਉਸ ਦੀ ਸੁਗੰਧੀ ਆ ਕੇ ਮਾਣਦਾ ਹੈ, ਰਸ ਮਾਣਦਾ ਹੈ। ਤੇ ਜਦੋਂ ਉਹ ਉੱਡਣ ਲੱਗਦਾ, ਇੰਨਾ ਮਸਤ ਹੁੰਦਾ ਹੈ ਕਿ ਉਹਨੂੰ ਭੁੱਲ ਜਾਂਦਾ ਹੈ ਸ਼ਾਮ ਪੈ ਗਈ, ਤੇ ਉਹ ਕਮਲ ਦਾ ਫੁੱਲ ਸ਼ਾਮ ਨੂੰ ਆਪਣੀਆਂ ਪੰਖੜੀਆਂ ਸਮੇਟਦਾ ਹੈ। ਉਹ ਵਿਚਾਰਾ ਰਾਤ ਰਹਿੰਦਾ, ਵਿੱਚ ਉਹਦੀ ਮੌਤ ਹੋ ਜਾਂਦੀ। ਸਿਰਫ ਇੱਕ ਨੱਕ ਦਾ ਰਸ ਹੈ ਨਾ, ਦੂਜਾ ਕੋਈ ਨਹੀਂ ਉਹਨੂੰ। ਇਸ ਤੋਂ ਅਗਲੀ ਬੇਨਤੀ, ਅਗਲਾ ਸ਼ਬਦ ਵਰਤਿਆ ਗੁਰਦੇਵ ਨੇ ਪਤੰਗਾ। ਇਹ ਅਸੀਂ ਮ੍ਰਿਗ, ਮੀਨ, ਭਰਿੰਗ, ਪਤੰਗ, ਕੁੰਚਰ। ਪਤੰਗ, ਪਤੰਗਾ, ਇਹ ਇੱਕ ਸ਼ਬਦ ਅਸੀਂ ਪਤੰਗ ਵਰਤਨੇ ਆ ਨਾ, ਹੈ ਨਾ, ਪਤੰਗ ਉਡਾਉਂਦੇ। ਇਹ ਸ਼ਬਦ ਪਤੰਗੇ ਤੋਂ ਬਣਿਆ ਹੈ, ਯਾਦ ਰੱਖੋ। ਪਤੰਗ ਸ਼ਬਦ ਹੀ ਪਤੰਗੇ ਤੋਂ ਬਣਿਆ। ਜੇ ਪਤੰਗਾ ਨਹੀਂ ਉੱਡਦਾ, ਇਹਦੇ ਸ਼ਬਦ ਦੀ ਪਿਛੋਕੜ ਜਾਓ ਇਹੀ ਹੈ। ਹੁਣ ਉਹ ਪਤੰਗਾ ਜਿਹੜਾ ਹੈ, ਜਿਹਨੂੰ ਭੰਬਟ ਆਪਾਂ ਕਹਿੰਦੇ ਆ, ਉਹਨੂੰ ਸਿਰ ਵਿਚਾਰੇ ਨੂੰ ਕੋਈ ਬਿਮਾਰੀ ਅੱਖਾਂ ਦੀ। ਰਾਤ ਨੂੰ ਦੀਵਾ ਬਲਿਆ, ਉਹ ਕਿੰਨੀ ਦੂਰ ਤੋਂ ਉੱਡਿਆ ਹੁੰਦਾ ਹੈ, ਉਸ ਦੀਵੇ ਦੀ ਪਰਿਕਰਮਾ ਕਰਦਾ, ਉਹਨੂੰ ਅੱਖਾਂ ਦਾ ਰੋਗ, ਅੱਖਾਂ ਦੀ ਖਿੱਚ ਮਾਰ ਗਈ। ਮੈਂ ਬੇਨਤੀ ਕਰਾਂ, ਅਖੀਰ ਤੇ ਰਹਿ ਗਿਆ ਹਾਥੀ ਕੁੰਚਰ, ਉਹਨੂੰ ਸਿਰਫ ਇੱਕੋ ਬਿਮਾਰੀ ਹੈ ਸਪਰਸ਼ ਦੀ। ਹਾਲਾਂਕਿ ਜਦੋਂ ਅਸੀਂ ਗੁਰਬਾਣੀ 'ਚ ਪੜ੍ਹਨੇ ਖਾਂ, ਹਾਥੀ ਨੂੰ ਪਕੜਨ ਵਾਸਤੇ ਕਾਲ ਬੂਤ ਕੀ ਹਸਤਨੀ ਮਨ ਬੌਰਾ ਰੇ, ਕਿ ਕਾਗਜ਼ ਦਾ ਢਾਂਚਾ ਬਣਾਇਆ ਜਾਂਦਾ ਹਥਨੀ ਦਾ। ਹਾਥੀ ਸਪਰਸ਼ਤਾ ਦੇ ਰੋਗ ਦਾ ਮਾਰਿਆ ਹੋਇਆ ਉਸ ਕਲਬੂਤ ਵੱਲ, ਉਸ ਬੁੱਤ ਵੱਲ ਤੁਰਿਆ ਹੁੰਦਾ ਹੈ। ਤੇ ਜਿੱਥੇ ਉਹ ਸਟੈਚੂ ਖੜਾ ਕੀਤਾ, ਉਹਦੇ ਥੱਲੇ ਖੱਡ ਪੱਟੀਏ, ਖੂਹ ਪੱਟਿਆ। ਜਦੋਂ ਹਾਥੀ ਕਾਮ ਦਾ ਮਾਰਿਆ ਪੀੜਿਆ ਹੁੰਦਾ ਹੈ, ਉੱਥੇ ਭਾਰ ਪੈਂਦਾ, ਉਹ ਖੱਡ ਵਿੱਚ ਡਿੱਗ ਜਾਂਦਾ ਹੈ, ਤੇ ਸਾਰੀ ਜ਼ਿੰਦਗੀ ਉਹਦੇ ਸਿਰ ਦੇ ਉੱਤੇ ਅੰਕਸ ਵੱਜਦਾ ਹੈ। ਮੈਂ ਬੇਨਤੀ ਕਰਾਂ, ਇਹ ਗੁਰਬਾਣੀ ਦੀਆਂ ਉਦਾਹਰਨਾਂ ਨੇ ਜੀ। ਸਤਿਗੁਰਾਂ ਨੇ ਇਹਨੂੰ ਮਨੁੱਖ ਦੇ ਔਗਣਾਂ ਨਾਲ ਜੋੜ ਕੇ ਵਿਆਖਿਆ ਕੀਤੀ। ਫਿਰ ਬੇਨਤੀ ਸੁਣਿਓ ਕਿ ਮ੍ਰਿਗ, ਮੀਨ, ਭਰਿੰਗ, ਪਤੰਗ, ਕੁੰਚਰ ਏਕ ਦੋਖ ਵਿਨਾਸ਼। ਸਭ ਨੂੰ ਇੱਕ ਇੱਕ ਬਿਮਾਰੀ ਸੀ, ਇੱਕ ਨੂੰ ਅੱਖਾਂ ਦੀ, ਇੱਕ ਨੂੰ ਨੱਕ ਦੀ, ਇੱਕ ਨੂੰ ਕੰਨਾਂ ਦੀ, ਇੱਕ ਨੂੰ ਜੀਭ ਦੀ, ਇੱਕ ਨੂੰ ਸਕਿਨ ਦੀ। ਕਹਿਣ ਲੱਗੇ, ਬੰਦਿਆ ਤੇਰਾ ਬਚਾ ਕਿੱਥੇ ਹੋਣਾ, ਤੈਨੂੰ ਕੱਲੇ ਨੂੰ 5 ਚਬੜੇ ਹੋਏ ਆ। ਅੱਖਾਂ ਤੇਰੀਆਂ ਟਿਕਦੀਆਂ ਨਹੀਂ ਪਈਆਂ, ਕੰਨ ਤੇਰੇ ਨਹੀਂ ਟਿਕਦੇ ਪਏ, ਨਾਸਕਾ ਤੇਰੀ ਨਹੀਂ ਟਿਕਦੀ ਪਈ। ਦੇਖੋ ਬੜੇ ਸਿੱਧੇ ਜਿਹੇ ਬਤਲ ਨੇ। ਜ਼ਬਾਨ ਤੇਰੀ ਕਾਬੂ ਨਹੀਂ ਆਉਂਦੀ ਪਈ। ਪਿਆਰਿਓ, ਉਹ ਪ੍ਰੀਤ ਕਿੱਥੇ ਪੈਦਾ ਹੋਵੇਗੀ ਜਿਨ੍ਹਾਂ ਇੰਦਰੀਆਂ ਨੇ ਗਾ ਕੇ ਅੰਦਰੋਂ ਉਸ ਪ੍ਰੀਤ ਨੂੰ ਹੋਰ ਜ਼ੋਰ ਦੇਣਾ ਸੀ, ਉਹਨੂੰ ਹੋਰ ਪ੍ਰਬਲ ਕਰਨਾ ਸੀ। ਉਹ ਇੰਦਰੀ ਤਾਂ ਬਾਹਰ ਮੁਖੀ ਤੁਰੇ ਫਿਰਦੇ। ਸਤਿਗੁਰੂ ਬਚਨ ਕਰ ਰਹੇ ਨੇ, ਮ੍ਰਿਗ, ਮੀਨ, ਭਰਿੰਗ, ਪਤੰਗ, ਕੁੰਚਰ ਏਕ ਦੋਖ ਵਿਨਾਸ਼, 5 ਦੋਖ ਆਸਾਦ ਜਾਮੈ ਤਾਕੀ ਕੇ ਤਕਾਸ। ਹੁਣ ਸੁਣਿਓ ਮੇਰੀ ਬੇਨਤੀ। ਇਹ ਤਾਂ ਹੋ ਗਿਆ ਜੀ ਵਾਸ਼ਨਾ ਦਾ ਪੱਖ। ਹੁਣ ਗੁਰੂ ਸਾਹਿਬ ਇਹਨੂੰ ਕਿਵੇਂ ਪੋਜ਼ਿਟਿਵ ਬਣਾਉਂਦੇ ਆ? ਸੱਚੀ ਤੁਹਾਨੂੰ ਦੱਸਾਂ, ਮੇਰੇ ਸਾਹਮਣੇ ਗੁਰਮੁਖ ਪਿਆਰੇ ਕਥਾਵਾਚ ਸਾਰੇ ਬੈਠੇ ਆ। ਗੁਰਮੁਖੋ, ਪੂਰੇ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਵੀ ਨੈਗੇਟਿਵਿਟੀ ਨਹੀਂ ਹੈਗੀ। ਪੂਰੇ ਗੁਰੂ ਗ੍ਰੰਥ ਸਾਹਿਬ 'ਚ
ਤੇ ਦੂਜੀ ਗੱਲ, ਪੂਰੇ ਗੁਰੂ ਗ੍ਰੰਥ ਸਾਹਿਬ 'ਚ ਦਵੈਸ਼ ਕੋਈ ਨਹੀਂ ਹੈਗੀ। ਦਵੈਸ਼ ਸਮਝਦੇ ਹਾਂ ਜੀ, ਨਫ਼ਰਤ। ਹਾਂ, ਜਿਹੜੇ ਸ਼ਬਦ ਦਵੈਸ਼ ਰੂਪ ਦਿਸਦੇ ਨਾ, ਅਖੀਰ ਤੇ ਸਤਿਗੁਰੂ ਅੰਦਰ ਨੂੰ ਧੋ ਕੇ ਫਿਰ ਅਦਵੈਤ ਵੱਲ ਲੈ ਜਾਂਦੇ ਨੇ। ਦਵੈਤ ਦਾ ਮਤਲਬ ਆਪਸੀ ਖਹਿਬਾਜੀ, ਮੈਂ ਸਿੱਧੇ ਅਰਥ ਕਰਾਂਗਾ। ਅਦਵੈਤ ਦਾ ਅਰਥ ਕਿ ਸਭ ਕੋ ਮੀਤ ਹਮ ਆਪਨ ਕੀਨਾ, ਵਿਸਰ ਗਈ ਸਭ ਤਾਤ ਪਰਾਈ। ਸੋਹਣੀ ਥੋੜੀ ਜਿਹੀ ਬੇਨਤੀ ਸੁਣਿਓ, ਤੁਸੀਂ ਟਿਕਾ ਬਣਾ ਦਿੱਤਾ। ਮੈਂ ਸਿਰਫ ਬਾਣੀ ਵਿੱਚੋਂ ਬੇਨਤੀਆਂ ਕਰ ਰਿਹਾ। ਅਸੀਂ ਦਵੈਤ ਤਾਂ ਜੀ, ਜੋ ਮਰਜ਼ੀ ਕਹੋ, ਅਸੀਂ ਦਵੈਤ ਚ। ਜਿਹੜਾ ਭਲਾ ਮੰਗੇਗਾ ਉਹ ਮਿੱਤਰ ਹੈ, ਜਿਹੜਾ ਬੁਰਾ ਕਰਦਾ ਉਹਨੂੰ ਫਿਰ ਪਸੰਦ ਹੀ ਨਹੀਂ ਕਰਦੇ। ਰੱਬ ਜੀ ਇਸ ਤਰ੍ਹਾਂ ਨਹੀਂ ਕਰਦੇ। ਮੈਂ ਅਕਸਰ ਕਹਿਣਾ ਕਿ 2 ਪੌੜੀਆਂ, ਉਂਝ ਤਾਂ ਜਪਜੀ ਸਾਹਿਬ, ਮਾਲਕ ਦੀ ਇੰਨੀ ਕਿਰਪਾ, ਮੈਂ ਆ ਰਿਹਾ ਸਾਂ, ਬਾਬਾ ਸੇਵਾ ਸਿੰਘ ਦਾ ਫੋਨ ਆਇਆ, ਆਪਣੇ ਖਡੂਰ ਸਾਹਿਬ ਵਾਲੇ, ਤੇ ਬੜੀ ਸੋਹਣੀ ਉਹਨਾਂ ਮੈਨੂੰ ਗੱਲ ਕਿ ਮੈਂ ਅੱਜ ਹੀ ਕਰਾਂਗਾ। ਕਹਿੰਦੇ ਤੁਸੀਂ ਇਹ ਕਹਿੰਦੇ ਹੁੰਦੇ ਹੋ ਵੀ 4 ਅੰਗ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੋ ਤੇ ਸਾਲ ਵਿੱਚ ਸੰਪੂਰਨ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਜਾਂਦੇ ਨੇ। ਕਹਿੰਦੇ ਮੇਰੇ ਮਨ 'ਚ ਇੱਕ ਦਿਨ ਆਇਆ ਵੀ 8 ਅੰਗ ਤਾਂ ਜਪਜੀ ਸਾਹਿਬ ਦੇ ਨੇ, 8 ਅੰਗ ਨੇ ਨਾ ਜੀ, 430 ਸਰੂਪ ਜਿਹੜੇ ਅੰਗ ਨੇ। ਤੇ ਕਹਿੰਦੇ ਜੇ ਇਸ ਤਰ੍ਹਾਂ ਕਹਿ ਲਈ, ਮੈਨੂੰ ਚੰਗਾ ਲੱਗਾ ਵੀ 15 ਮਿੰਟ 'ਚ ਆਪਾਂ ਜਪਜੀ ਸਾਹਿਬ ਪੜ੍ਹ ਜਾਂਦੇ ਹਾਂ, 15 ਕੁ ਮਿੰਟ ਬੋਲ ਕੇ। ਕਿਹਦਾ ਮਤਲਬ ਫਿਰ 7.5 ਮਿੰਟ 4 ਅੰਗ ਹੋ ਗਏ। ਕਹਿੰਦੇ ਸੰਗਤ ਨੂੰ ਇਹ ਬੇਨਤੀ ਕਰੋ ਜੀ, 7.5 ਮਿੰਟ ਰੋਜ਼, ਵਾਹਿਗੁਰੂ ਜੀ 7.5 ਮਿੰਟ ਰੋਜ਼ ਪਾਠ ਕਰੋ ਤੇ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਜਾਣਗੇ। ਗੱਲ ਮੈਨੂੰ ਚੰਗੀ ਲੱਗੀ। ਸੰਗਤ ਜੀ, ਹੁਣ ਮੈਂ ਇੱਕ ਬੇਨਤੀ ਕਰਨ ਲੱਗਾ, ਉਹ ਅਵਸਥਾ ਕਿੱਥੇ ਬਣੇਗੀ ਜਿੱਥੇ ਅਦਵੈਤ ਹੈ। ਗੁਰੂ ਕਦੀ ਵੈਰ ਨਹੀਂ ਰੱਖਦਾ। ਚੇਤੇ ਰੱਖਿਓ, ਬ੍ਰਹਮ ਗਿਆਨੀ ਵੀ ਕਦੀ ਵੈਰ ਨਹੀਂ ਰੱਖਦਾ। ਉਹ ਦ੍ਰਿਸ਼ਟ ਮਾਨ 'ਚ ਵਿਚਰਦਾ ਜ਼ਰੂਰ ਹੈ। ਸਤਿਗੁਰੂ ਕਦੀ ਕਿਸੇ ਨਾਲ ਵੈਰ ਨਹੀਂ ਰੱਖਦੇ। ਸਤਿਗੁਰੂ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉਂ ਹੋਏ। ਅਸੀਂ ਇੱਕ ਪਾਠ ਕਰਨੇ ਗੁਰੂ ਰਾਮਦਾਸ ਜੀ ਬਾਰੇ, ਹਰ ਨਾਮ ਰਸਿਕ, ਗੋਬਿੰਦ ਗੁਣ ਗਾਹਕ, ਚਾਹਕ ਤਤ ਅੱਗੇ ਸਮਤ ਸਰੇ। ਇਹ ਪਾਠ ਕਰਨ ਗੁਰਸਿੱਖਾਂ ਨੂੰ ਪਤਾ, ਸਮਤ ਨਹੀਂ, ਸਮਤ ਸਰੇ। ਸਮਤ ਦਾ ਅਰਥ ਹੈ ਬਰਾਬਰ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਜ਼ਰ 'ਚ ਦਵੈਸ਼ ਹੈ ਹੀ ਨਹੀਂ। ਚੰਗਾ ਆ ਜਾਏ, ਮੰਦਾ ਆ ਜਾਏ, ਉਹਦੇ ਲਈ ਸਾਰੇ ਬਰਾਬਰ ਨੇ। ਕਬ ਕਲ ਠਕੁਰ ਹਰਦਾਸ ਤਰੇ, ਗੁਰੂ ਰਾਮਦਾਸ ਸਾਰ ਅਪਾਰ ਭਰੇ। ਹੁਣ 2 ਪੌੜੀਆਂ ਦਾ ਪਾਠ ਆਪਾਂ ਕਰ ਲਈਏ। ਸਿਰਫ ਮੇਰੀ ਬੇਨਤੀ ਸੀ ਇਸ ਕਰਕੇ, ਹਾਲਾਂਕਿ ਇਸ ਕਥਾ ਨਾਲ ਪ੍ਰਕਰਨੀ ਇਹਦਾ ਸੰਬੰਧਿਤ, ਅਸੀਂ ਇੱਕ ਪਾਠ ਕਰਨੇ ਆ। ਧਰਮੀ ਪੁਰਸ਼ਾਂ ਦੀ ਸੂਚੀ ਹੈ ਜਪਜੀ ਸਾਹਿਬ ਵਿੱਚ, ਜਿੰਨੇ ਧਰਮ ਨੇ ਜੀ। ਹਾਲਾਂਕਿ ਜਿਨ੍ਹਾਂ ਚੀਜ਼ਾਂ ਨੂੰ ਖੰਡਨ ਕੀਤਾ, ਰੱਬ ਦੀ ਸਮੁੱਚਤਾ ਨੂੰ ਉਹਨਾਂ ਵੀ ਸਵੀਕਾਰ ਕਰ ਲਿਆ। ਅਸੀਂ ਪਾਠ ਕਰਨੇ ਚੁੱਪ ਹੈ ਚੁੱਪ ਨਾ ਹੋਵੀ, ਤੇ ਗੁਰੂ ਸਾਹਿਬ ਕਹਿੰਦੇ ਨਹੀਂ ਤੇਰੀ ਰਚਨਾ ਅਸੰਖ ਮੋਨ ਲਿਵ ਲਾਏ ਤਾਰ। ਹਾਂਜੀ, ਅਸੀਂ ਪਾਠ ਕਰਨੇ ਗੁਰੂ ਸਾਹਿਬ ਦੀ ਇਹ ਪੌੜੀ, ਅਸੰਖ ਜਪ, ਅਸੰਖ ਭਾਓ, ਅਸੰਖ ਪੂਜਾ, ਅਸੰਖ ਤਪ ਤਾਓ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗਮਨ ਰਹੇ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ। ਇਹ ਤੇ ਸਤੀ ਦਾ ਅਰਥ ਦਾਨੀ ਜੀ, ਦਾਨੀ ਕੀਤਾ ਸਹੀ ਪੁਰਸ਼। ਸੰਖ ਸਤੀ, ਅਸੰਖ ਦਾਤਾਰ, ਅਸੰਖ ਸੂਰ ਮੋਹ ਭਕ ਸਾਰ, ਅਸੰਖ ਮੋਨ ਲਿਵ ਲਾਏ ਤਾਰ। ਕੁਦਰਤ, ਕੁਦਰਤ ਸ਼ਕਤੀ, ਇੱਕ ਕੁਦਰਤ ਅਰਥ ਹੈ ਕਾਇਨਾਤ, ਬਲਿਹਾਰੀ ਕੁਦਰਤ ਵਸਿਆ। ਇੱਥੇ ਕੁਦਰਤ ਅਰਥ ਜ਼ੋਰ ਤਾਕਤ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਤੇ ਮਾਲਕ ਜੀ ਇਹ ਜਿਹੜੇ ਤੇਰੇ ਜਪ ਤਪ ਕਰਨ ਵਾਲੇ ਨੇ, ਜੋ ਤੁਧ ਭਾਵੈ ਸਾਈ ਭਲੀ ਕਾਰ, ਚੰਗੀ ਕਾਰ ਹੈ। ਹਾਲਾਂ ਮੈਂ ਫਿਰ ਬੇਨਤੀ ਕਰਾਂਗਾ, ਪਹਿਲੀ ਪੌੜੀ 'ਚ ਖੰਡਨ ਹੋ ਚੁੱਕਾ, ਚੁੱਪ ਹੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵਤਾਰ। ਆਪਣੇ ਸਿਧਾਂਤ ਦੀ ਗੱਲ ਕਰ ਦਿੱਤੀ, ਪਰ ਤੇਰੀ ਬਣਾਈ ਕੋਈ ਪੂਰੀ ਸੰਸਾਰ ਵਿੱਚ ਟੋਟੈਲਿਟੀ ਜਾਂ ਸਮੁੱਚਤਾ ਹੀ ਦੇਖੀਏ, ਸੱਚੇ ਵੇ ਅਕਾਲ ਪੁਰਖ ਜੀ। ਇਥੇ ਸੰਖ ਮੋਨ ਲਿਵ ਲਾਏ ਤਾਰ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਤੇ ਨਾਲ ਇਹ ਗੱਲ ਕਹੀ, ਇਸ ਕਾਰ ਦੇ ਨਾਲ ਨਿਰੰਕਾਰ ਨੂੰ ਜੋੜੀ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਤਾਂ ਸੱਚੀ ਭਲੀ ਹੈ ਜੀ। ਮੈਂ ਕਹਿੰਦਾ ਕਿਸੇ ਧਰਮ ਦਾ ਬੰਦਾ ਵੀ, ਬੜੀ ਹੋਰ ਤਰ੍ਹਾਂ ਦੀ ਗੱਲ ਲੱਗੇਗੀ ਆਪ ਜੀ ਨੂੰ, ਅਸੀਂ ਆਪਣੇ ਧਰਮ 'ਚ ਦ੍ਰਿੜ ਰਹੀਏ। ਕਿਸੇ ਵੀ ਧਰਮ ਨੂੰ ਮੰਨਣ ਵਾਲਾ ਬੰਦਾ ਜੇ ਇਮਾਨਦਾਰੀ ਨਾਲ ਆਪਣੇ ਧਰਮ ਨੂੰ ਕਮਾਉਂਦਾ ਪਿਆ, ਸਾਨੂੰ ਅਦਬ ਨਾਲ ਹੀ ਦੇਖਣਾ ਚਾਹੀਦਾ। ਸਤਿਗੁਰਾਂ ਨੇ ਅਗਲਾ ਬਚਨ ਜਿਹੜਾ ਕਿਹਾ ਜੀ, ਉਹ ਸਾਰੇ ਨੈਗੇਟਿਵ ਬੰਦੇ ਨੇ, ਉਹਨਾਂ ਤੋਂ ਬਚਣ ਲਈ ਗੁਰਬਾਣੀ ਕਹਿੰਦੀ, ਉਹਨਾਂ ਦੀ ਸੰਗਤ ਤੋਂ ਬਚਣ ਲਈ ਕਹਿੰਦੀ, ਉਹਨਾਂ ਕਰਮਾਂ ਤੋਂ ਗੁਰਬਾਣੀ ਕਹਿੰਦੀ ਬਚੋ। ਉਹ ਨੇ ਜੀ,
ਉਹਨਾਂ ਦੀ ਸੂਚੀ ਹੈ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲਵੜ ਹੱਤਿਆ ਕਮਾਹੇ, ਅਸੰਖ ਪਾਪੀ, ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਸ਼ ਜਿਨ੍ਹਾਂ ਦੀ ਮਾਤੀ ਮੈਲੀ ਹੈ, ਅਸੰਖ ਮਲੇਸ਼ ਮਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੇ ਵਿਚਾਰ। ਮੈਨੂੰ ਪਤਾ ਹੈ ਕਿ ਜਿਹੜੇ ਸੰਪਰਦਾਈ ਅਰਥ ਨੇ ਉਹ ਨੀਚ ਨੂੰ ਦੂਜੇ ਪਾਸੇ ਲਾ ਕੇ ਅਰਥ ਕਰਦੇ ਆ, ਇਸ ਤਰ੍ਹਾਂ ਹੈ ਨਾ ਜੀ। ਤੇ ਵਿਆਕਰਣ ਵਾਲੇ ਕਹਿੰਦੇ ਨੀਚ ਦੇ ਚੱਚੇ ਥੱਲੇ ਔਂਕੜ ਪਈ ਹੈ, ਉਹ ਬਾਬਾ ਜੀ ਨਾਲ ਜੋੜਦੇ ਨੇ। ਉਹ ਸਤਿਗੁਰਾਂ ਨੇ ਨਿਮਰਤਾ 'ਚ ਸ਼ਬਦ ਕਹੇ ਨੇ ਜੀ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਤ। ਏਡੇ ਨਿਮਰਤਾ ਦੇ ਸ਼ਬਦ। ਇਹ ਇੱਕ ਨਾ ਨਿਮਰਤਾ ਵੀ ਹੰਕਾਰ ਵਾਲੀ ਹੈ, ਯਾਦ ਰੱਖੋ, ਬੜੀ ਖਤਰਨਾਕ ਹੈ। ਉਦੋਂ ਬੰਦਾ ਸਿੱਧਾ ਹੰਕਾਰੀ ਹੋ ਜਾ, ਛੇਤੀ ਪਤਾ ਲੱਗ ਜਾਂਦਾ, ਪਤਾ ਵੀ ਇਹ ਬੰਦਾ ਹੰਕਾਰੀ ਹੈ। ਜਿਹੜਾ ਬੰਦਾ ਨਿਮਰਤਾ ਦੇ ਸ਼ਬਦ ਵਰਤ ਕੇ ਹੰਕਾਰੀ ਹੈ ਨਾ ਜੀ, ਵਾਹਿਗੁਰੂ ਦਾ ਛੇਤੀ ਪਤਾ ਨਹੀਂ ਲੱਗਦਾ, ਕਿਉਂਕਿ ਮਹਾਰਾਜ ਨੇ ਬਾਣੀ 'ਚ ਬਚਨ ਕੀਤੇ ਆ ਕਿ ਅਪਰਾਧੀ ਦੂਣਾ ਨਿਵੈ, ਨਿਵਦਾ ਤੇ ਉਹ ਪਿਆ, ਪਰ ਧਰ ਤਰਾਜੂ ਤੋਲੀਆ ਨਿਵੈ ਸੋ ਗੌਰਾ ਹੋਏ। ਲਫ਼ਜ਼ ਇੱਕੋ ਹੀ ਹੈ, ਅਪਰਾਧੀ ਦੂਣਾ ਨਿਵੈ। ਉਹਦੀ ਨਿਮਰਤਾ ਅੰਦਰ ਦੀ ਖੰਗਤਾ ਨਾਲ ਜੁੜੀ ਹੈ। ਤੇ ਜਿਹੜਾ ਛਾਬਾ ਤਕੜੀ, ਤਕੜੀ ਛਾਬਾ ਜਾਣਦੇ ਆ ਨਾ ਜੀ, ਤਕੜੀ ਦਾ ਜਿਹੜਾ ਪਾਸਾ ਧਰਤੀ ਵੱਲ ਝੁਕਦਾ ਪਿਆ, ਉਹਦੀ ਵਿਖਾਵੇ ਦੀ ਨਿਮਰਤਾ ਇਹਨੂੰ ਭਾਰ ਥੱਲੇ ਲੈ ਗਿਆ ਹੈ। ਉਹ ਗੌਰਾ ਹੈ ਜੀ, ਇਹ ਹੌਰਾ ਨਹੀਂ ਹੈਗਾ। ਉਹ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜੀ ਇਹ ਸਾਨੂੰ ਇਹ ਤੋਂ ਸਭ ਤੋਂ ਬਚਣ ਲਈ ਕਿਹਾ। ਪਰ ਇੰਨੀ ਨਿਮਰਤਾ ਦੇ ਵਿੱਚ ਇੱਕ ਸ਼ਬਦ ਜਦੋਂ ਪੜ੍ਹਨਾ ਮੈਂ, ਇਹ ਵਿਖਾਵੇ ਦੀ ਨਿਮਰਤਾ ਨਹੀਂ। ਜਦੋਂ ਬਾਬਾ ਜੀ ਇਹ ਕਹਿੰਦੇ ਬਦ ਬਖਤ ਹਮਚੂ ਬਖੀਲ ਗਾਫਿਲ ਬੇਨਜ਼ਰ ਬੇਬਾਕ, ਵਾਹਿਗੁਰੂ ਮੇਰੇ ਵਰਗਾ ਬਦ ਕਿਸਮਤ ਕੋਈ ਨਹੀਂ, ਬਦ ਨਸੀਬਾ ਕੋਈ ਨਹੀਂ। ਬਦ ਬਖਤ ਹਮਚੂ ਬਖੀਲ, ਮੇਰੇ ਵਰਗਾ ਬਖੀਲੀ ਕਰਨ ਵਾਲਾ ਕੋਈ ਨਹੀਂ, ਗਾਫਲ ਕੋਈ ਨਹੀਂ, ਮੇਰੇ ਵਰਗਾ ਲਾਪਰਵਾਹ ਕੋਈ ਨਹੀਂ। ਬੇਪਰਵਾਹ ਤੇ ਲਾਪਰਵਾਹ 'ਚ ਫਰਕ ਹੈ ਜੀ। ਮਨਮੁਖ ਬੰਦਾ ਲਾਪਰਵਾਹ ਹੁੰਦਾ ਹੈ, ਸੰਤ ਜਿਹੜਾ ਉਹ ਬੇਪਰਵਾਹ ਹੁੰਦਾ ਹੈ। ਮਹਾਰਾਜ ਕਹਿੰਦੇ ਬਦ ਬਖਤ ਹਮਚੂ ਬਖੀਲ ਗਾਫਿਲ ਬੇਨਜ਼ਰ ਬੇਬਾਕ, ਨਾਨਕ ਬਗੋਇਦ ਜਨ ਤੁਰਾ, ਤੇਰੇ ਚਾਕਰਾਂ ਪਾ ਖਾਕ। ਮੈਂ ਫਿਰ ਬੇਨਤੀ ਕਰਾਂ ਜੀ, ਵਿਸ਼ੇ ਤੋਂ ਦੂਰ ਨਾ ਜਾਵਾਂ। ਹੁਣ ਇੱਥੇ ਸ਼ਬਦ ਆਇਆ ਕਿ ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਅੱਗੇ ਕੀ ਹੈ? ਤੇ ਪਹਿਲੀ ਪੌੜੀ 'ਚ ਵੀ ਕਹਿਤਾ ਦੋ ਦੁ ਭਾਵੈ ਸਾਈ ਭਲੀ ਕਾਰ। ਤੇ ਚੋਰੀ ਕਰਨ ਵਾਲਾ ਕਹੇਗਾ ਸਾਡਾ ਸਟੇਟਸ ਤਾਂ ਇੱਕੋ ਹੀ ਹੈ ਨਾ। ਫਿਰ ਬੇਨਤੀ ਸੁਣਿਓ, ਸੰਖ ਮੂਰਖ ਅੰਧ ਘੋਰ, ਸੰਖ ਚੋਰ ਹਰਾਮ ਖੋਰ। ਉਸ ਦੇ ਵਿੱਚ ਵੀ ਅਖੀਰ ਤੇ ਆਇਆ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਤੇ ਅਸੰਖ ਜਪ ਵਾਲੇ ਵਿੱਚ ਵੀ ਕਹਿ ਦਿੱਤਾ ਜੋ ਤੁਧ ਭਾਵੈ ਸਾਈ ਭਲੀ ਕਾਰ। ਇਹਦਾ ਉੱਤਰ ਇੱਕੋ ਹੀ ਹੈ, ਬੰਦਾ ਮਾੜੇ ਤੋਂ ਮਾੜਾ ਕਰਮ ਕਰਦਾ, ਗੁਰੂ ਕਦੀ ਦਵੈਸ਼ 'ਚ ਨਹੀਂ ਬੋਲਦਾ ਹੁੰਦਾ। ਸਤਿਗੁਰੂ ਜਦੋਂ ਬੋਲਦੇ ਆ ਇਹ ਤੇਰੀ ਕਾਰ ਹੈ। ਅਵਲ ਅੱਲਾ, ਪਹਿਲਾ ਅਵਲ ਅੱਲਾ, ਪਹਿਲਾ ਨੂਰ ਨਹੀਂ, ਪਹਿਲਾ ਅੱਲਾ ਹੀ ਹੈ। ਸ਼ਬਦ ਬਾਅਦ 'ਚ ਪੈਦਾ ਹੋਇਆ, ਨੂਰ ਬਾਅਦ 'ਚ ਹੈ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜੁਗ ਉਪਜਿਆ, ਕੌਣ ਭਲੇ ਕੌਣ ਮੰਦੇ। ਫਿਰ ਆਪਾਂ ਵਿਸ਼ੇ ਤੇ ਆਈਏ। ਹੁਣ ਇੱਕ ਉਹ ਉਦਾਹਰਨਾਂ ਸਨ, ਤੇ ਮੈਂ ਸੰਗਤ ਜੀ ਹਰ ਸਾਲ ਬੇਨਤੀ ਕਰਨਾ, ਦਸ਼ਮੇਸ਼ ਪਿਤਾ ਦੀ ਰਚਨਾ ਜ਼ਿਕਰ ਮਿਲੇਗਾ, ਭਾਈ ਗੁਰਦਾਸ ਸਾਹਿਬ ਦਾ ਮਿਲੇਗਾ, ਇਸ਼ਕ ਮਜਾਜੀ ਵਾਲਿਆਂ ਦੀ ਉਦਾਹਰਨਾਂ ਦਿੰਦੇ ਨੇ। ਅਸੀਂ ਜਦੋਂ ਉਹਨਾਂ ਦੇ ਬਚਨ ਪੜ੍ਹਦੇ ਹਾਂ ਕਿ ਸੋਹਣੀ ਮਹੀਵਾਲ ਨੂੰ ਨੈ ਤਰਦੀ ਰਾਤੀ, ਉਹ ਸਾਰੀ ਪੌੜੀ 'ਚ ਉਹਨਾਂ ਨੇ ਜ਼ਿਕਰ ਕੀਤਾ, ਸੋਟ ਬੀਜਾ ਦਾ ਕੀਤਾ, ਸੋਹਣੀ ਮਹੀਵਾਲ ਦਾ ਕੀਤਾ, ਸੱਸੀ ਤੇ ਪੁੰਨੂ ਦਾ ਕੀਤਾ। ਪਰ ਪੂਰੇ ਗੁਰੂ ਗ੍ਰੰਥ ਸਾਹਿਬ 'ਚ, ਪੂਰੇ ਸਤਿਗੁਰਾਂ ਦੀ ਬਾਣੀ 'ਚ ਕਿਸੇ ਵੀ ਇਸ਼ਕ ਮਜਾਜੀ ਵਾਲੇ ਦੀ ਉਦਾਹਰਨ ਲੈ ਕੇ ਰੱਬ ਨੂੰ ਪਿਆਰ ਕਰਨ ਦੀ ਜਾਂਚ ਨਹੀਂ ਦੱਸੀ। ਪਰ ਉੱਥੇ ਵੀ ਜਿਹੜਾ ਭਾਈ ਗੁਰਦਾਸ ਸਾਹਿਬ ਨੇ ਕਿਹਾ ਉਹ ਅਰਥ ਵੱਖਰੇ ਨੇ। ਉੱਥੇ ਅਸਲੀ ਬੰਦਗੀ ਵਾਲੀ ਗੱਲ ਕੀਤੀ ਹੈ। ਪਰ ਸੰਗਤ ਜੀ ਆਪਾਂ ਪਾਠ ਕਰਨੇ, ਕਿਤੇ ਉਦਾਹਰਨ ਦਿੱਤੀ ਹੈ। ਜਿਹੜੀਆਂ ਉਦਾਹਰਨਾਂ ਵਾਸ਼ਨਾ ਦੀ ਭੜਕਾਰ 'ਚ ਪੈਦਾ ਕਰਦੀਆਂ ਨੇ। ਹੁਣ 5 ਲਈਆਂ, ਹੁਣ ਮੈਂ ਦੂਜੇ ਪਾਸੇ ਚੱਲਣ ਲੱਗਾ। ਮਹਾਰਾਜ ਕਹਿੰਦੇ ਨੇ ਜਿਹੜਾ ਸੰਤ ਹੈ ਉਹ ਰੱਬ ਨੂੰ ਇਸ ਤਰ੍ਹਾਂ ਪਿਆਰ ਕਰਦਾ ਜਿਵੇਂ ਮਿਰਗ ਘੰਡੇ ਹੇੜੇ ਨੂੰ ਪਿਆਰ ਕਰਦਾ। ਯਾਦ ਰੱਖੋ, ਇੱਕ ਪਾਸੇ ਵਾਸ਼ਨਾ ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼, ਦੂਜੇ ਪਾਸੇ ਮਹਾਰਾਜ ਕਹਿੰਦੇ ਜਿਉ ਮਛਲੀ ਬਿਨ ਪਾਣੀ ਹੈ ਕਿਉਂ ਜੀਵਨ ਪਾਵੈ, ਬੂੰਦ ਵਿਗੁਣਾ ਚਾਤਰ ਕੋ ਕਿਉਂ ਕਰ ਤ੍ਰਪਤਾਵੈ,
ਨਾਦ ਕੁਰੰਕੈ ਬੇਦਿਆ ਸਨਮੁਖ ਉਠ ਧਾਵੈ ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ ਤੂੰ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਗਾਵੈ। ਮੇਰੀ ਬੇਨਤੀ ਹੈ ਕਿ ਜਿਹੜੀਆਂ ਉਦਾਹਰਨਾਂ ਦੂਜੇ ਪਾਸੇ ਸਨ ਉਹ ਸਤਿਗੁਰਾਂ ਨੇ ਇੱਧਰ ਜੋੜ ਲਈਆਂ। ਮੈਂ ਬੇਨਤੀ ਕਰਾਂ, ਕਬੀਰ ਸਾਹਿਬ ਨੇ ਤੇ ਪਹਿਲਾ ਬਚਨ ਕਿਹਾ ਕਿ ਵਾਹਿਗੁਰੂ ਜੀ ਨਾਲ ਪ੍ਰੀਤ ਬਣ ਗਈ, ਸੁਜਾਨ ਨਾਲ, ਉਹਦੇ ਨਾਲ ਪਿਆਰ ਬਣ ਜਾਣਾ ਉਹਦੀ ਆਪਣੀ ਕਿਰਪਾ ਹੈ। ਉਹਦੀ ਮਿਹਰ ਤੋਂ ਬਿਨਾ ਪਿਆਰ ਬਣ ਸਕਦੇ ਜੀ? ਸੱਚ ਹੈ। ਜਦੋਂ ਪ੍ਰੀਤ ਪੈਦਾ ਹੋ ਗਈ, ਉਹ ਪ੍ਰੀਤ ਇੰਨੀ ਪ੍ਰਬਲ ਹੈ, ਜਦੋਂ ਪੈਦਾ ਹੁੰਦੀ ਹੈ ਕਦੀ ਸੰਗੀਤ ਦੇ ਰੂਪ ਚ ਰੱਬ ਨੂੰ ਗਾਉਂਦੀ ਹੈ। ਉਹ ਪ੍ਰੀਤ ਜਦੋਂ ਪੈਦਾ ਹੁੰਦੀ ਹੈ, ਖਿਮਾ ਕਰ ਦਿਓ, ਸਿੱਖੀ ਚ ਨਹੀਂ, ਕਈ ਵਾਰੀ ਸੂਫੀ ਪੈਰਾਂ ਚ ਘੁੰਗਰੂ ਬੰਨ ਕੇ ਨੱਚਦੇ ਨੇ। ਜਦੋਂ ਪ੍ਰੀਤ ਪੈਦਾ ਹੁੰਦੀ ਹੈ, ਕਦੀ ਅਥਰਵਾਂ ਦੀ ਝੜੀ ਲਾ ਦਿੰਦੀ ਹੈ। ਜਦੋਂ ਉਹ ਪ੍ਰੀਤ ਪੈਦਾ ਹੋਈ ਤੇ ਜਿਹੜੇ ਅਗਿਆਨੀ ਬੰਦੇ ਸਨ, ਅਜਾਣ ਬੰਦੇ ਸਨ, ਹੰਸਿਆਰੇ ਬੰਦੇ ਸਨ, ਉਹਨਾਂ ਨੇ ਪ੍ਰੀਤ ਵਾਲਿਆਂ ਨੂੰ ਰੋਕਣ ਦਾ ਯਤਨ ਕੀਤਾ, ਪਰ ਉਹ ਪ੍ਰੀਤ ਰੁਕੀ ਨਹੀਂ। ਥੋੜਾ ਜਿਹਾ ਆਓ, ਮੈਂ ਹੁਣ ਬਾਣੀ 'ਚ ਇੱਕ ਦੋ ਬੇਨਤੀਆਂ ਹੋਰ ਕਰਨੀਆਂ ਨੇ। ਸਤਿਗੁਰਾਂ ਨੇ ਬਚਨ ਕੀਤਾ, ਸੱਚੀ ਮੁੱਚੀ ਰਸਤੇ 'ਚ ਰੁਕਾਵਟ ਬੜੀ ਆਉਂਦੀ। ਇੱਕ ਤਾਂ ਮੋਹ ਦੀਆਂ ਤੰਦਾਂ ਹੀ ਨਹੀਂ ਸਾਨੂੰ ਜੀਣ ਦਿੰਦੀਆਂ, ਇਹ ਖਿੱਚੀ ਫਿਰਦੀਆਂ ਨੇ। ਦੂਜਾ, ਸਮਾਜ ਕੋਈ ਨਹੀਂ ਟਿਕਣ ਦਿੰਦਾ। ਇਹ ਸੱਚ ਮੈਂ ਤੁਹਾਨੂੰ ਕਹਾਂਗਾ, ਅੱਜ ਤੱਕ ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਮਹਾਂਪੁਰਖਾਂ ਦੇ ਬਚਨ ਪੜ੍ਹਨੇ, ਜਿਨ੍ਹਾਂ ਨੇ ਰੱਬ ਨੂੰ ਪ੍ਰੀਤ ਕੀਤੀ, ਬਹੁ ਗਿਣਤੀ 'ਚ ਲੋਕਾਂ ਨੇ ਉਹਨਾਂ ਦਾ ਵਿਰੋਧ ਹੀ ਕੀਤਾ। ਉਹਨਾਂ ਲਈ ਸ਼ਬਦਾਵਲੀ ਬੜੀ ਭੈੜੀ ਵਰਤੀ। ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨਾ ਸਾਡੇ ਲਈ ਕੀ ਨੇ? ਮੰਨ ਲਓ ਸਾਨੂੰ ਕੋਈ ਪੁੱਛੇ ਗੁਰੂ ਨਾਨਕ ਸਾਹਿਬ ਜੀ ਕੀ ਨੇ, ਧੰਨ ਗੁਰੂ ਨਾਨਕ ਸਾਹਿਬ, ਆਪਾਂ ਹੀ ਕਹਾਂਗੇ ਜੀ ਸਿੱਖਾਂ ਦੇ ਪਹਿਲੇ ਗੁਰੂ, ਇਹੀ ਸ਼ਬਦ ਵਰਤਾਂਗੇ। ਜੇ ਭਾਈ ਜੀ ਨੂੰ ਪੁੱਛੋ, ਭਾਈ ਗੁਰਦਾਸ ਸਾਹਿਬ ਨੂੰ ਪੁੱਛੋ, ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੋ, ਕਹਿਣ ਲੱਗੇ ਨਿਰਾਕਾਰ ਨੇ ਤਰਸ ਵਿੱਚ ਆ ਕੇ ਜਿਹੜਾ ਆਕਾਰ ਬਣਾਇਆ, ਉਹਦਾ ਨਾਮ ਧੰਨ ਗੁਰੂ ਨਾਨਕ ਦੇਵ ਹੈ। ਕਿੱਡਾ ਸਿਖਰ ਦੀ ਬਾਤ ਹੈ ਕਿ ਸਤਿਗੁਰੂ ਨਾਨਕ ਦੇਵ ਹੈ, ਨਿਰੰਕਾਰ ਆਕਾਰ ਬਣਾਇਆ। ਨਿਰਾਕਾਰ ਨੇ ਜਿਹੜਾ ਆਕਾਰ ਬਣਾਇਆ, ਉਹਦਾ ਨਾਮ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਹੈ। ਸਤਿਗੁਰਾਂ ਦਾ ਕੱਲ ਪੁਰਸ਼ ਸੀ, ਮੇਰਾ ਬਚਨ ਸੀ ਕਿ ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਦਰੀ ਇੱਕ ਨਾਮ ਧਰਮ ਪ੍ਰਗਟ ਸਕਲ ਹਰ ਭਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮਣ। ਹੁਣ ਆ ਜਿਹੜੀ ਪ੍ਰੀਤ ਉਪਜੀ, ਇਹ ਬਾਬਾ ਜੀ ਅੰਦਰ ਵੀ ਉਪਜੀ। ਮੈਂ ਪਿਛਲੇ ਸਾਲਾਂ 'ਚ ਇੱਕ ਉਦਾਹਰਨ ਦਿੱਤੀ ਸੀ ਜੀ, ਮੈਂ ਰਿਪੀਟ ਕਰਨ ਲੱਗਾ ਕਿਉਂਕਿ ਸਤਿਗੁਰਾਂ ਦਾ ਜੀਵਨ ਸੁਣਾਉਣ ਲਈ। ਸਾਖੀਕਾਰ 23 ਸਾਲ ਦੀ ਉਮਰ ਕਹਿੰਦਾ, 22-23 ਸਾਲ ਦੀ ਜੀ। ਉਹ ਸਮਾਂ ਆਇਆ ਜਦੋਂ ਸੱਚੇ ਪਾਤਸ਼ਾਹ ਬਹੁਤ ਘੱਟ ਬੋਲਦੇ ਆ, ਕਿਸੇ ਨਾਲ ਬੋਲਦੇ ਨਹੀਂ ਜ਼ਿਆਦਾ, ਖਾਣ ਪਾਣ ਵੀ ਘੱਟ। ਤੇ ਮੈਂ ਫਿਰ ਬੇਨਤੀ ਕਰਾਂ, ਇਸ ਅਵਸਥਾ ਨੂੰ ਸਿਰਫ ਉਹ ਸਮਝੇਗਾ ਜਿਹਦੀ ਜ਼ਿੰਦਗੀ 'ਚ ਕਦੀ ਨਾ ਕਦੀ ਗੁਰੂ ਨੂੰ ਪਿਆਰ ਕਰਨ ਦੀ ਕਾਂਗ ਉੱਠੀ ਹੋਵੇ। ਬੌਧਿਕ ਤਲ ਤੇ ਨਹੀਂ ਬੰਦਾ ਸਮਝ ਸਕੇਗਾ। ਇਸੇ ਕਰਕੇ ਭਾਈ ਵੀਰ ਸਿੰਘ ਜੀ ਦੀ ਰਚਨਾ 'ਚ ਮੈਂ ਅਕਸਰ, ਮੈਨੂੰ ਗੱਲ ਬੜੀ ਚੰਗੀ ਲੱਗਦੀ ਹੈ, ਉਹ ਲਿਖਦੇ ਆ ਕਿ ਜਿਨ੍ਹਾਂ ਉਚਾਈਆਂ ਉੱਤੇ ਬੁੱਧੀ ਖੰਭ ਸਾੜ ਢੱਠੀ, ਮੱਲੋ ਮੱਲੀ ਦਿਲ ਉੱਥੇ ਮਾਰਦਾ ਉਡਾਰੀਆਂ। ਆਹ ਹੈ ਪ੍ਰੀਤ। ਪਿਆਰ ਤਾਂ ਸ਼ੁਰੂ ਬੁੱਧੂ ਤੋਂ, ਅਕਲ ਤੋਂ ਅੱਗੇ ਪਿਆਰ ਸ਼ੁਰੂ ਹੁੰਦਾ ਹੈ। ਅਕਲ ਤੱਕ ਤਾਂ ਗਿਣਤੀ ਮਿੰਤੀ ਹੈ। ਅਕਲ ਵਾਲਾ ਕਹਿੰਦਾ ਵੇਖੀ ਡੁੱਬ ਨਾ ਜਾਈ ਹੋਏ, ਅਕਲ ਵਾਲਾ ਕਹਿੰਦਾ ਰੋਲ ਨਾ ਜਾਈ ਹੋਏ, ਪ੍ਰੇਮੀ ਕਹਿੰਦਾ ਨਹੀਂ ਨਹੀਂ ਸੜ ਜਾਈਏ ਮਰ ਜਾਈਏ ਜੋ ਮਰਜੀ ਹੋ ਜਾਈਏ ਪਰ ਪਿਆਰੇ ਤੱਕ ਜ਼ਰੂਰ ਜਾਣਾ ਹੈ। ਫਰਕ ਹੈ ਨਾ ਜੀ। ਹੁਣ ਸਤਿਗੁਰਾਂ ਨੇ ਇਹ ਅਵਸਥਾ ਆਈ ਮਹਾਰਾਜ ਸੱਚੇ ਪਾਤਸ਼ਾਹ ਤੇ। ਪਰ ਮੈਂ ਫਿਰ ਬੇਨਤੀ ਕਰਾਂ, ਗੁਰੂ ਸਾਹਿਬ ਨੇ ਜਿਹੜਾ ਬਚਨ ਕਿਹਾ, ਮੈਂ ਬਰਜੈ ਲੋਕ ਜਾਣਤੇ, ਮੂਰਖ ਬੰਦੇ ਨਹੀਂ ਸਮਝਦੇ। ਹਜ਼ੂਰ ਤੇ ਅਵਸਥਾ ਆਈ, ਘੱਟ ਖਾਂਦੇ ਸਨ, ਘੱਟ ਬੋਲਦੇ ਸਨ, ਘੱਟ ਉਹਨਾਂ ਨੇ ਸੌਣਾ ਵੀ ਨਾ, ਤਨ ਤੇ ਬਸਤਰ। ਜਨਮ ਸਾਖੀ ਵਾਲਾ ਕਹਿੰਦਾ, ਸਭ ਨੇ ਕਿਹਾ ਬਾਬਾ ਕਾਲੂ ਤੇਰੇ ਪੁੱਤਰ ਨੂੰ ਕੋਈ ਔਰ ਹੈ। ਔਰ ਦਾ ਅਰਥ ਇਹ ਪਹਿਲੇ ਪੁਰਾਣੇ ਸਮੇਂ ਔਰ ਸ਼ਬਦ ਵਰਤਦੇ ਸਨ ਬਿਮਾਰੀ ਵਾਸਤੇ। ਇਹ ਖਾਸ ਕਰਕੇ ਸਾਡੇ ਇਲਾਕੇ ਸ਼ੇਖਪੁਰੇ 'ਚ ਵਰਤਦੇ ਸਨ ਜੀ। ਇਹਨੂੰ ਕੋਈ ਔਰ ਹੋ ਗਈ ਹੈ, ਇਹਨੂੰ ਕੋਈ ਬੁਖਾਰ ਹੋ ਗਿਆ, ਕੁਝ ਹੋ ਗਿਆ ਇਹਨੂੰ। ਸਭ ਨੂੰ ਪਤਾ ਹੈ ਕਿ ਹਰਦਾਸ ਵੈਦ ਹੁੰਦਾ ਹੈ। ਹੁਣ ਬਾਬਾ ਜੀ ਕੁਝ ਹੋਰ ਨੇ, ਉਹ ਵਿਚਾਰਾ ਕੁਝ ਹੋਰ ਦੇਖਦਾ। ਉਹ ਸਤਿਗੁਰਾਂ ਦੇ ਆ ਕੇ ਪਵਿੱਤਰ ਹੱਥ ਪਕੜਦਾ ਹੈ, ਸਤਿਗੁਰਾਂ ਦੀ ਨਬਜ ਟਟੋਲਦਾ ਹੈ, ਤੇ ਸਤਿਗੁਰੂ ਉਸੇ ਵਕਤ ਕੱਪੜਾ ਮੁਖ ਤੋਂ ਉਤਾਰ ਕੇ ਬੈਠ ਜਾਂਦੇ ਆ ਤੇ ਉਹਨੂੰ ਪੁੱਛਦੇ ਆ, ਤੂੰ ਮੇਰੀ ਬਾਂਹ ਕਾਹਦੇ ਵਾਸਤੇ ਪਕੜੀ? ਉਹ ਕਹਿੰਦਾ ਬਾਬਾ ਜੀ ਨੂੰ ਕਿ ਤੁਹਾਨੂੰ ਕੋਈ ਔਰ ਹੈ, ਕੋਈ ਰੋਗ ਹੈ। ਮੈਂ ਇਸ ਕਰਕੇ ਨਬਜ ਪੜਚੋਲ ਰਿਹਾ
ਕਿ ਕਿਹੜੀ ਬਿਮਾਰੀ ਤੁਸੀਂ ਖਾਂਦੇ ਨਹੀਂ, ਪੀਂਦੇ ਨਹੀਂ, ਬੋਲਦੇ ਨਹੀਂ। ਤੇ ਬਾਬਾ ਜੀ ਅੱਗੋਂ ਉੱਤਰ ਦਿੰਦੇ ਆ ਕਿ ਹੈ ਤਾਂ ਸਹੀ, ਪਰ ਉਹ ਨਬਜ਼ਾਂ ਨਾਲ ਨਹੀਂ ਪਤਾ ਲੱਗਣਾ। ਕਿੱਥੇ ਵੀ ਜਿਓ, ਕਹਿਣ ਲੱਗੇ ਉਹ ਸੀਨੇ ਵਿੱਚ ਦਰਦ ਉੱਠੀ ਹੈ, ਉਹ ਪਿਆਰੇ ਦੇ ਮੁਹੱਬਤ ਦੀ ਹੈ। ਉਹ ਸ਼ਲੋਕ ਹੈ ਕਿ ਵੈਦ ਬੁਲਾਇਆ ਵੈਦਗੀ, ਵੈਦਗੀ ਮਤਲਬ ਡਾਕਟਰੀ ਕਰਨ ਵਾਸਤੇ, ਦਵਾਈ ਦੇਣ ਲਈ। ਵੈਦ ਬੁਲਾਇਆ ਵੈਦਗੀ, ਪਕੜ ਟੰਡੋਲੇ ਬਾਹਾਂ, ਭੋਲਾ ਵੈਦ ਨਾ ਜਾਣੀ। ਹੁਣ ਯਾਦ ਰੱਖਿਓ, ਵੈਦ, ਮੈਂ ਇਹ ਤਾਂ ਉਦਾਹਰਨ ਲਈ, ਇੱਥੇ ਕਈ ਵਾਰੀ ਅੰਦਰ ਕਿਸੇ ਦੇ ਬੰਦਗੀ ਦੀ ਰਹਿਮਤ ਹੁੰਦੀ ਹੈ ਨਾ। ਮੇਰੇ ਵਰਗੇ ਪ੍ਰਚਾਰਕ ਕਹਿੰਦੇ ਇਹਦੀ MRI ਕਰਾਓ, ਬਿਮਾਰ ਲੱਗਦਾ। ਇਸ ਤਰ੍ਹਾਂ ਹੁੰਦਾ ਹੈ ਜੀ। ਉਹ ਗੱਲ ਚੇਤੇ ਰੱਖਣੀ ਚਾਹੀਦੀ ਹੈ, ਜਿਹੜੀ ਅੰਦਰ ਦੀ ਪੀੜ ਹੈ ਉਹ ਕਿਸੇ ਵੀ ਕੰਪਿਊਟਰ ਵਿੱਚ, ਕਿਸੇ ਵੀ ਸਿਸਟਮ 'ਚ ਨਹੀਂ ਆਉਣੀ। ਹੁਣ ਉਹਨੇ ਨਬਜ਼ ਪਕੜੀ ਤੇ ਸਤਿਗੁਰੂ ਉੱਠ ਕੇ ਬੈਠ ਗਏ ਕਿ ਵੈਦ ਬੁਲਾਇਆ ਵੈਦਗੀ, ਪਕੜੇ ਟੰਡੋਲੇ ਬਾਹਾਂ, ਭੋਲਾ ਵੈਦ ਨਾ ਜਾਣੀ, ਕਰਕ ਕਲੇਜੇ ਮਾਂ। ਮੇਰੇ ਕਲੇਜੇ 'ਚ, ਹੁਣ ਉਹ ਕਲੇਜੇ ਦਾ ਅਰਥ ਹਾਰਟ ਦੀ ਪੀੜ ਨਹੀਂ। ਹੁਣ ਕਲੇਜਾ ਸ਼ਬਦ ਆ ਗਿਆ ਤਾਂ ਮਤਲਬ ਇਹ ਥੋੜਾ ਵੀ ਹਾਰਟ 'ਚ ਪੇਨ ਸ਼ੁਰੂ ਹੋ ਗਈ, ਅੱਜ ਤਾਂ ਇਹੀ ਕਰਾਂਗੇ ਹਾਰਟ 'ਚ ਪੇਨ ਹੋ ਗਈ। ਨਹੀਂ, ਉਹ ਹਾਰਟ 'ਚ ਵੀ ਨਹੀਂ ਹੁੰਦੀ। ਨਹੀਂ ਨਹੀਂ, ਸੱਚੀ ਮੁੱਚੀ ਉਸ ਪੀੜ ਨੂੰ ਕੇਵਲ ਰਾਬੀਆ ਨੂੰ ਪੁੱਛਿਆ ਸੀ ਇੱਕ ਵਾਰ, ਮੈਂ ਕੱਲ ਵੀ ਉਹਦਾ ਜ਼ਿਕਰ ਕਰਕੇ ਆਇਆ। ਵੇਖੋ, ਸੂਫੀ ਦਰਵੇਸ਼ ਸੀ ਜੀ, ਇਸ ਔਰਤ ਨੇ ਸਾਰੀ ਜ਼ਿੰਦਗੀ ਨਿਕਾਹ ਨਹੀਂ ਕਰਾਇਆ। ਬੜਾ ਪਾਕ ਜੀਵਨ ਸੀ ਉਹਦਾ, ਬਹੁਤ ਪਵਿੱਤਰ ਜੀਵਨ ਸੀ। ਮੈਨੂੰ ਉਹਦਾ ਜੀਵਨ ਬਹੁਤ ਚੰਗਾ ਲੱਗਦਾ। ਬੜੀ ਪਰਹੇਜ਼ਗਾਰ ਸੀ ਜੀ। ਇਹ ਜਿਸ ਦਿਨ ਜੰਮੀ ਸੀ, ਜੰਮਦਿਆਂ ਸਾਰੇ ਇਹਨਾਂ ਦੇ ਘਰ ਦਾ ਦੀਵਾ ਬੁਝ ਗਿਆ ਸੀ। ਰਾਬੀਆ ਸ਼ਬਦ ਜਿਹੜਾ ਹੈ ਇਹ ਅਰਬੀ ਦਾ ਹੈ। ਜਿਵੇਂ ਅਸੀਂ ਪੰਜਾਬੀ 'ਚ 1 2 3 4 ਕਹਿੰਦੇ ਆ, 1 2 3 4 ਕਹਿੰਦੇ ਹੋ ਅੰਗਰੇਜ਼ੀ 'ਚ, ਅਰਬੀ ਵਿੱਚ ਰਾਬੀਆ ਦਾ ਅਰਥ ਹੁੰਦਾ ਚੌਥਾ। ਇਹਦਾ ਨਾਂ ਹੀ ਤਾਂ ਰਾਬੀਆ ਰੱਖਿਆ ਗਿਆ, ਇਹਦੇ ਪਹਿਲਾਂ 3 ਭੈਣਾਂ ਸਨ, ਇਹ ਚੌਥੀ ਸੀ, ਤਾਂ ਇਹਦਾ ਨਾਮ ਰੱਖਿਆ ਗਿਆ ਰਾਬੀਆ। ਜਦੋਂ ਇਹਦਾ ਜਨਮ ਹੋਇਆ ਦੀਵਾ ਬੁਝ ਗਿਆ, ਤੇ ਇਸ ਦੀ ਮਾਂ ਨੇ ਸ਼ਬਦ ਕਹੇ ਸਨ ਆਪਣੇ ਖਾਵੰਦ ਨੂੰ ਕਿ ਕੰਮ ਕਰ, ਬੇਟੀ ਦਾ ਜਨਮ ਹੋਇਆ ਹੈ, ਲੜਕੀ ਦਾ ਜਨਮ ਹੋਇਆ ਹੈ, ਤੂੰ ਗਵਾਂਢੀਆਂ ਤੋਂ ਤੇਲ ਮੰਗ ਕੇ ਲਿਆ, ਇਹਦੀ ਮਾਲਿਸ਼ ਕਰਨੀ ਹੈ। ਉਹ ਗਿਆ, ਪਤਾ ਨਹੀਂ ਦਰਵਾਜ਼ਾ ਖੜਕਾਉਣ ਤੋਂ ਪਹਿਲਾਂ ਆਵਾਜ਼ ਆਈ, ਨਹੀਂ ਤੇਲ ਭਾਵੇਂ ਨਗੁਣੀ ਜੀ ਚੀਜ਼ ਹੈ, ਮੈਂ ਕਿਸੇ ਦੇ ਘਰੋਂ ਮੰਗਣਾ ਨਹੀਂ। ਨਾਲ ਮਨ ਨੇ ਕਿਹਾ, ਕਿਹੋ ਜੀ ਬੇਟੀ ਆਈ, ਦੀਵਾ ਵੀ ਬੁਝ ਗਿਆ, ਤੇ ਮੇਰੇ ਮਨ ਨੂੰ ਕੀ ਹੋ ਗਿਆ, ਮੈਂ ਬੇਮੁਥਾਜ ਹੋ ਗਿਆ। ਕਹਿੰਦੇ ਉਸ ਵਕਤ ਇਹਦੇ ਕੰਨਾਂ 'ਚ ਆਵਾਜ਼ ਆਈ, ਜਿਹਦੇ ਅੱਜ ਦੀਵਾ ਬੁਝਿਆ, ਯਾਦ ਰੱਖੀਏ ਦੇ ਅੰਦਰ ਉਹ ਦੀਵਾ ਬਲੇਗਾ ਜਿਹੜੀ ਅਲੋਕਾਂ ਦੇ, ਅਨੇਕਾਂ ਲੋਕਾਂ ਦੇ ਅੰਦਰ ਦੀਵੇ ਬਾਲ ਦੇਗੀ। ਉਹਨੇ ਸਾਰੀ ਜ਼ਿੰਦਗੀ ਨਿਕਾਹ ਨਹੀਂ ਕੀਤਾ, ਪਰ ਵਿਚਾਰੀ ਗੁਲਾਮ ਸੀ, ਨੌਕਰੀ ਕਰਦੀ ਸੀ, ਪਰ ਉਹਦਾ ਮਾਲਕ ਬਹੁਤ ਹੰਸਿਆਰਾ ਸੀ, ਉਹਨੂੰ ਭੈੜਾ ਬੋਲਦਾ ਸੀ, ਮਾਰਦੇ ਕੁੱਟਦੇ ਸਨ। ਇੱਕ ਦਿਨ ਉਹ ਜਿਵੇਂ ਕਿਚਨ ਜਿੱਥੇ ਰੋਟੀ ਬਣਾਉਂਦੀ ਸੀ, ਉੱਥੇ ਰਾਤ ਨੂੰ ਬੈਠ ਗਈ, ਮਸੱਲਾ ਵਿਛਾ, ਕਹਿੰਦੀ, ਯਾ ਅੱਲਾ, ਮੈਂ ਤੇਰੇ ਤੇ ਤਰਕ ਤਾਂ ਨਹੀਂ ਕਰਦੀ, ਹਾਂ ਮੈਂ ਤੇਰੀ ਜੇ ਆਪਣੀ ਮੁਹੱਬਤ ਦੀ ਕਸਕ ਦਿੱਤੀ ਸੀ ਨਾ, ਇਹ ਗੁਲਾਮੀ ਤੋਂ ਛੁਡਾ ਦੇ। ਇਹ ਸ਼ਬਦ ਕਹਿ, ਜੇ ਮੁਹੱਬਤ ਦਿੱਤੀ ਹੈ, ਇਸ ਗੁਲਾਮੀ ਤੋਂ ਛੁਡਾ ਦੇ। ਉਸ ਰਾਤ ਉਹ ਮਾਲਕ ਉੱਠਿਆ, ਉਹਨੇ ਦਰਦ ਭਰੀ ਆਵਾਜ਼ ਸੁਣੀ, ਅਥਰਵਾਂ ਨਾਲ ਇਹਦਾ ਕੱਪੜਾ ਜਿਹੜਾ ਭਿੱਜਾ ਹੋਇਆ ਸੀ, ਉਹਨੇ ਸਵੇਰੇ ਉੱਠਦਿਆਂ ਸਾਰ ਕਿਹਾ, ਰਹਿਬਾ ਅੱਜ ਤੋਂ ਬਾਅਦ ਤੂੰ ਆਜ਼ਾਦ ਹੈ। ਇਹਦੇ ਬਾਰੇ ਜਿਹੜੀਆਂ ਇਸਲਾਮੀ ਕਿਤਾਬਾਂ ਨੇ ਉਹ ਕਹਿੰਦੇ ਕਾਬਾ ਇਹਦੀ ਪਰਿਕਰਮਾ ਕਰਨ ਆਇਆ ਸੀ, ਇਹ ਕਿਆ ਮੰਨਿਆ ਜਾਂਦਾ। ਹੁਣ ਮੈਂ ਤੁਹਾਨੂੰ ਇੱਕ ਬੇਨਤੀ ਕਰਨ ਲੱਗਾ। ਉਹਨੂੰ ਪੁੱਛਿਆ, ਤੂੰ ਅੱਲਾ ਦੀ ਇਬਾਦਤ ਕਦੋਂ ਕਰਨੀ ਹੈ? ਜਦੋਂ ਰੱਬ ਆ ਜਾਏ ਉਦੋਂ? ਦੂਜਾ ਸਵਾਲ ਕੀਤਾ, ਜਦੋਂ ਚਲਾ ਜਾਏ ਕਿ ਉਹਦੇ ਆਉਣ ਤੋਂ ਪਹਿਲਾਂ? ਫਿਰ ਸੁਣੋ, ਆਉਣ ਤੋਂ ਪਹਿਲਾਂ, ਉਹਦੇ ਆਇਆ ਜਾਂ ਚਲਾ ਜਾਏ? ਉਹਨੇ ਉੱਤਰ ਦਿੱਤਾ, ਜਦੋਂ ਆ ਜਾਂਦਾ ਹੈ। ਉਹਨੇ ਕਿਹਾ, ਤੈਨੂੰ ਕਿਵੇਂ ਪਤਾ ਲੱਗਾ ਜਦੋਂ ਆ ਜਾਂਦਾ ਹੈ? ਕਹਿੰਦੀ, ਹਾਂ, ਜਿੱਦਣ ਆਉਂਦਾ ਹੈ ਉਦਣ ਸਵੇਰ ਤੋਂ ਹੀ ਅੰਦਰ ਕੋਈ ਬੈਰਾਗ ਪੈਦਾ ਹੋ ਜਾਂਦਾ ਹੈ। ਜਿਉਂ ਜਿਉਂ ਉਹਦੀ ਯਾਦ ਜੋਨੀ ਆ, ਮੇਰਾ ਰੋਮ ਰੋਮ ਲੂੰ ਕੰਡਾ ਖੜਾ ਹੁੰਦਾ, ਚਰਨਾਟ ਛੱਡਦੀ ਏ, ਮੇਰੀ ਇੱਕ ਇੱਕ ਨਸ ਜਿਹੜੀ ਉਹ ਖਿੱਚ ਪਾਉਂਦੀ ਹੈ, ਆਪ ਮੁਹਾਰਾ ਅੱਖਾਂ 'ਚੋਂ ਪਾਣੀ ਵਹਿੰਦਾ ਹੈ, ਕੁਝ ਵੀ ਚੰਗਾ ਨਹੀਂ ਲੱਗਦਾ, ਬਸ ਮੈਨੂੰ ਪਤਾ ਲੱਗਦਾ ਮਹਿਬੂਬ ਆ ਗਿਆ, ਹੁਣ ਇਹਦੀ ਨਮਾਜ਼ ਅਦਾ ਕਰਨਾ। ਮੈਂ ਆਪ ਨੂੰ ਬੇਨਤੀ ਕਰਾਂ, ਵੈਸੇ ਤਾਂ
ਸਚਾਈ ਇੱਕ ਹੀ ਹੁੰਦੀ ਹੈ। ਸਤਿਗੁਰਾਂ ਤੇ ਇਹ ਸਮਾਂ ਆਇਆ, ਉਹਨਾਂ ਕਿਹਾ ਦਰਦ ਕੁਝ ਹੋਰ ਹੈ। ਸੰਗਤ ਜੀ, ਅਸੀਂ ਇੱਕ ਪੱਖ ਲੈਨੇ, ਅਸੀਂ ਕਥਾ ਵਾਲੇ ਸਿਰਫ ਸਿਧਾਂਤ ਦੀ ਗੱਲ ਤਾਂ ਕਰਨੇ ਆ ਵੀ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਚਾਹੀਦੀ ਦੱਸਣਾ, ਪਰ ਸਭ ਤੋਂ ਵੱਡੀ ਗੱਲ ਹੈ ਰੱਬ ਨੂੰ ਮੁਹੱਬਤ ਕਰਨੀ ਹੈ। ਸਭ ਕੁਝ ਭੁੱਲ ਜਾਏ, ਉਹ ਨਾ ਭੁੱਲੇ ਕਿ ਬਾਬਾ ਜੀ ਨੂੰ ਲੋਕਾਂ ਰੋਕਿਆ ਨਹੀਂ। ਸਤਿਗੁਰਾਂ ਨੇ ਸ਼ਬਦ ਕਹੇ ਕਿ ਕਰਕ ਕਲੇਜੇ ਮਾਹੇ। ਤੇ ਮੈਂ ਕਿਹਾ ਸੀ ਸਾਡੇ ਬਹੁਤ ਸਨਮਾਨਯੋਗ ਇਹ ਰਾਗੀ ਸਾਹਿਬ ਸਨ, ਭਾਈ ਧਰਮ ਸਿੰਘ ਜੀ ਜ਼ਖਮੀ, ਸ਼ਾਇਦ ਸਾਡੇ ਚੋਂ ਕਿਸੇ ਸੁਣਿਆ ਕੌਣ। ਮੈਂ ਛੋਟੇ ਹੁੰਦਿਆਂ ਸੁਣਦਾ ਰਿਹਾ ਉਹਨਾਂ ਨੂੰ, ਚੌਥੀ 'ਚ ਪੜ੍ਹਦਾ ਸਾਂ, ਉਦੋਂ ਸੁਣਿਆ, ਮੈਂ ਉਦੋਂ ਦਾ ਯਾਦ ਕੀਤਾ। ਹਾਲਾਂ ਮੈਂ ਕਥਾਵਾਚਕ ਨਹੀਂ ਸੀ ਬਣਨਾ, ਮੈਂ ਕਾਪੀ ਤੇ ਹਿੰਦੀ 'ਚ ਲਿਖ ਲਿਆ ਸੀ। ਉਹਨਾਂ ਨੇ ਬੋਲਦਿਆਂ ਕਿਹਾ ਸੀ ਕਿ ਵੈਦ ਨੇ ਜਬ ਨਬਜ਼ ਦੇਖੀ, वैद ने जब नब्ज देखी तो आपने फौरन कहा। ये श्लोक के अर्थ सन उर्दू चो ना किते। वैद ने जब नब्ज देखी तो आपने फौरन कहा, नब्ज को क्या देखते हो, नब्ज में रखा है क्या। जिस मर्ज की जुस्तजू में, जुस्तजू अर्थ ना खोज, बीमारी लभनी, जिस मर्ज की जुस्तजू में नब्ज पे रखते हो हाथ, मुझे दर्द इश्क है और इश्क है मौला के साथ। मेरे अंदर दर्द है अपने महबूब दे लई। सतगुरु कहते ने जदों अजान बंदे रोकते आ फिर पता है कहते आ, ये सच्ची तुहानूं दसां, जिन अंदरों साफ होइए, अंदरों बंदा मैला होवे, भैड़े पाप करे ते नाल कही जाने बाबे नानक नूं ही लोकां ने कहा मूर्खा तुलना किधर दई जाने, अंदरों तू कपटी है ते तुलना बाबा जी नाल दई जाने। अंदरों साफ होइए, मुहब्बत होवे। मैं तुहानूं सच्ची कहना, तली ते सरों जमा के देखियो, लखां तुहाडे विरोधी होण, उन्हां पिछे लग के गुरु ते नाम नहीं छड्डना, अगले फैसले फिर रब करदा हुंदा है। सतगुरां ने बाणी च कहा, कोई आखै भूतना बरजै लोक अजान। मूर्खां नूं की पता कोई भूतना कह रहे, कोई आखै भूतना को कहे बेताला। वेखो शब्द वरतने, जिंदगी दे ताल तो खुंज चुका है। कोई आखै भूतना को कहे बेताला, कोई आखै आदमी नानक विचारा। किड्डे प्यारे शब्द, कहते विचारा नानक, सतगुरां दा अपना बचन। कोई आखै आदमी नानक विचारा। बाबा जी आप जी की कहन लगे, भया दीवाना शाह का, मैं तो तेरे प्यार च वजा। भया दीवाना शाह का नानक बौराना, हो हर बिन और न जाना। हुण किवें तो दीवाना जानिए जां भय दीवाना होए, एक ही साहिब बारा अवर ना दूजा अवर ना जाना कोई। तो दीवाना जानिए जां एकाकार कमाए, हुक्म पछाणे खसम का अवर सियाण बकाए। तो दीवाना जानिए जां साहिब आ दीवाने नहीं सिगरटां दे सूटे मारन वाले। गुरमत विच जिहड़ा दीवानगी है ऐसी नहीं। भाई साहब कहते मस्त अलमस्त सदा होशियारी। गुरु का सिख जदों प्यार दे विच मस्त हुंदा है, उहदे मस्त पुणे दे विच नशा नहीं हुंदा। सतगुरां ने देखो, मेरा ख्याल सानू ये शब्द पढ़ के पखंडियां तो बचना चाहिए जिहड़े रब दे नां ते खेखन करदे आ। गुरु साहब ने कहा दीवाने असीं भी हां। तो दीवाना जानिए जां भै दीवाना होए, एक ही साहिब बारा दूजा अवर। अर्थ समझ गए ना, सौखे ने। एक ही साहिब बारा दूजा अवर न जाना कोई। तो दीवाना जानिए जां एकाकार कमाए, हुक्म पछाणे कसम का दूजी अवर सियाण पकाए। तो दीवाना जानिए जां साहिब धरे प्यार, मंदा जाने आपको अवर भला संसार। महाराज कहते ने उहदे नाल प्यार बन गया। हुण अगली बेनती मैं थोड़ी थोड़ी अर्ज करी जानी। आपां नाम जपना जी, तुसीं असली असीस मैनूं ये देनी। मैं कहना जदों दरबार साहब नाम जपीदा नहीं जी, मंजी साहब गूंज पैंदी है। मैं भाई साहब नूं कहा तुसीं किन्ने खुशकिस्मत हो, मैं तां कीर्तन नहीं हुंदा, सिर सतनाम वाहिगुरू हुंदा। वो भी बाबा हरबंस सिंह हुणां कहा, कार साहिब वाले पता होना तुसी तख्त पोजती पैंदे सन। मैं बंगला साहब कथा करके हटिया तो मैं मिलिया, मैं कई बार कहते तुसीं सतनाम वाहिगुरू कहंदे हो। मैनूं कहंदे ने तुसीं कथा तां कीती, सारियां नाम दीयां गल्लां कीतियां, बड़ा चंगा लगा। कहंदे पर जिहड़ी गल्लां कीतियां उहदे नाल भी गल्लां करया करो। मैनूं चंगा लगा। मैं की कहन लगे 5-7 मिनट सतनाम वाहिगुरू जपा दो। कार से वाले तुहानूं पता भी इस तरह बाबा करतार सिंह जी बारे कहते सन। मैनूं 3-4 वार लिखिया बाबा करतार सिंह भिंडरां वालियां बारे। कहते जदों सेवा करते सन तो बाबा जी कथा करन तो बाद कहते सन, बाबा जी असीं तां कथा तो बाद कहने नाम जपो, तुसीं तां सिर ते टोकरी रखांदे आ सारी सतनाम वाहिगुरू शुरू करा दिंदे हो।
ਮੈਂ ਉਸ ਦਿਨ ਦਾ ਯਤਨ ਕਰ ਰਿਹਾ ਕਿ ਜੇ ਕੋ ਬਚਨ ਕਮਾਵੇ ਸੰਤਨ ਕਾ। ਮੈਂ ਆਪ ਨੂੰ ਬੇਨਤੀ ਕਰਾਂ, ਹੁਣ ਇੱਕ ਪੱਖ ਇਹ ਹੈ, ਦੂਜਾ ਪੱਖ ਹੈ, ਯਾਦ ਰੱਖਿਓ ਜਦੋਂ ਇਸ ਰਸਤੇ ਤੇ ਤੁਰਨਾ ਹੈ ਤੇ ਇਹ ਜ਼ਿੰਦਗੀ ਦੇ ਵਿੱਚ ਨਿੰਦਕਾਂ ਨੇ ਆਉਣਾ ਹੀ ਆਉਣਾ ਹੈ, ਇਹ ਪੱਕੀ ਗੱਲ ਜੇ, ਪਰ ਦ੍ਰਿੜਤਾ ਨਾਲ ਪੱਲਾ ਨਹੀਂ ਛੱਡਣਾ। ਬਹੁਤ ਲੋਕ ਨਿੰਦਿਆ ਕਰਦੇ ਆ, ਕੋਈ ਪਖੰਡੀ ਕਹਿੰਦਾ, ਕੋਈ ਦੰਭੀ ਕਹਿੰਦਾ, ਕੋਈ ਲਾਲਚੀ ਕਹਿੰਦਾ, ਕੋਈ ਲੁਟੇਰਾ ਕਹਿੰਦਾ, ਪਰ ਗੁਰੂ ਸਾਹਿਬ ਬਚਨ ਕਰਦੇ ਆ। ਕਬੀਰ ਸਾਹਿਬ ਦਾ 2 ਸ਼ਲੋਕ ਨੇ, ਕਬੀਰ ਮੈਂ ਜਾਣਿਓ ਪੜ੍ਹਬੋ ਭਲੋ, ਮੈਂ ਸਮਝਿਆ ਵਿਦਵਾਨ ਬਣ ਜੀਏ ਲੋਕ ਸਤਿਕਾਰ ਕਰਦੇ ਆ। ਪੜ੍ਹਬੋ ਸਿਉ ਭਲ ਜੋਗ, ਇਹ ਜੋਗ ਸਾਧਨਾ ਕੀ ਅਰਥ ਕਰਦੇ ਆ? ਕਹਿੰਦੇ ਪੜ੍ਹਾਈ ਨਾਲੋਂ ਜੋਗ ਮਤ ਚੰਗਾ, ਪਰ ਸਾਡੇ ਗੁਰਮੁਖ ਪੁਰਾਤਨ ਅਰਥ ਕਰਦੇ ਸਨ ਜੋਗ ਦਾ ਅਰਥ ਮਿਲਾਪ, ਪੜ੍ਹਨ ਨਾਲੋਂ ਤਾਂ ਚੰਗਾ ਉਹਦੇ ਨਾਲ ਮਿਲ ਜਾਈਏ ਬੰਦਗੀ ਕਰਕੇ। ਕਬੀਰ ਮੈਂ ਜਾਣਿਓ ਪੜ੍ਹਬੋ ਭਲੋ, ਪੜ੍ਹਬੋ ਸਿਉ ਭਲ ਜੋਗ, ਭਗਤ ਨਾ ਛਾਡੂ ਰਾਮ ਕੀ ਭਾਵੇਂ ਨਿੰਦੋ ਲੋਗ, ਵਰਜੈ ਲੋਗ ਅਜਾਨ। ਭਗਤ ਨਾ ਛਾਡੂ, ਉਹਦੀ ਭਗਤੀ ਨਹੀਂ ਛੱਡਾਂਗਾ। ਕਬੀਰ ਮੈਂ ਜਾਣਿਓ ਪੜ੍ਹਬੋ ਭਲੋ, ਪੜ੍ਹਬੋ ਸਿਉ ਭਲ ਜੋਗ, ਭਗਤ ਨਾ ਛਾਡੂ ਰਾਮ ਕੀ ਭਾਵੇਂ ਨਿੰਦੋ ਲੋਗ। ਫਿਰ ਅਗਾ ਪਤਾ ਕਿਆ? ਕਬੀਰ ਲੋਕ ਕਹ ਨਿੰਦਾ ਵਪੜਾ, ਜੇ ਮਨ ਆਈ ਗਿਆਨ, ਕਿੱਡੀ ਬਦਕਿਸਮਤੀ ਹੈ ਜਿਹੜਾ ਬੰਦਾ 10 ਵਜੇ ਉੱਠ ਕੇ ਜਪਜੀ ਸਾਹਿਬ ਹੀ ਨਹੀਂ ਪੜ੍ਹਦਾ, ਨਿੰਦਿਆ ਉਹਦੀ ਕਰਦਾ ਜਿਹੜਾ ਪੈਰ ਰਾਤ ਤੋਂ ਬੈਠ ਕੇ ਗੁਰੂ ਗੁਰੂ ਜਪਦਾ ਪਿਆ। ਆ ਹੈ ਸਾਡਾ ਹਾਲ। ਅਵਰਨ ਹਸਤ ਆਪ ਹੈ ਕਾਨੇ, ਤਿੰਨ ਕੋ ਦੇਖ ਕਬੀਰ ਲਿਜਾਣੇ ਕੇ। ਤੁਹਾਨੂੰ ਵੇਖ ਕੇ ਤਾਂ ਮੈਨੂੰ ਵੀ ਸ਼ਰਮ ਆਉਣ ਲੱਗ ਪਈ। ਇਹ ਸ਼ਬਦ ਕਬੀਰ ਜੀ ਕਹਿ ਰਹੇ। ਕਬੀਰ ਲੋਕ ਕਹਿ ਨਿੰਦਾ ਬਪੜਾ, ਜੇ ਮਨ ਨਾਹੀ ਗਿਆਨ, ਰਾਮ ਕਬੀਰਾ ਰਵ ਰਹੇ ਅਵਰ ਤਜੇ ਸਭ ਕਾਮ ਹੈ। ਫਿਰ ਬੇਨਤੀ ਕਰਾਂ, ਜਿੰਨੀ ਮਰਜ਼ੀ ਕੋਈ ਰੁਕਾਵਟ ਆਵੇ, ਹਾਂ ਇਸ ਰਸਤੇ ਤੇ ਤੁਰਦਿਆਂ ਜਦੋਂ ਪ੍ਰੀਤ ਵਾਲੇ ਪਾਸੇ ਤੁਰਨੇ ਆ ਨਾ, ਜਿਹੜੀਆਂ ਮੋਹ ਦੀਆਂ ਤੰਦਾਂ ਪਾਈਆਂ ਨੇ ਉਹ ਬੜੀਆਂ ਤੰਗ ਕਰਦੀਆਂ ਨੇ, ਬੜਾ ਤੰਗ ਕਰਦੀਆਂ ਨੇ, ਇੰਨਾ ਖਿੱਚ ਪਾਉਂਦੀਆਂ ਨੇ। ਰਹਿ ਰੱਬ ਦਾ ਨਾਂ, ਇਹਨੂੰ ਬਾਬਾ ਜੀ ਨੇ ਕਿਹਾ, ਫਰੀਦ ਜੀ ਨੇ, ਫਰੀਦਾ ਗਲੀਏ ਚਿੱਕੜ ਦੂਰ ਕਰ। ਇਹ ਵੀ ਵਰਜਦੀ ਹੈ। ਮੈਂ ਫਿਰ ਨਿੰਦਿਆ ਵੀ ਵਰਜਦੀ ਹੈ। ਬਾਹਰ ਮੁਕੀ ਛੱਡੋ, ਅੰਦਰ ਬੜੇ ਘੇਰੀ ਬੈਠੇ ਆ। ਫਰੀਦਾ ਗਲੀਏ ਚਿੱਕੜ ਦੂਰ ਕਰ। ਇੱਕ ਤਾਂ ਗਲੀਆਂ ਚਿੱਕੜ ਨਾਲ ਭਰੀਆਂ, ਦੂਜਾ ਘਰ ਬੜੀ ਦੂਰ ਹੈ। ਪਿਆਰੇ ਦਾ ਘਰ ਨੇੜੇ ਨਹੀਂ, ਪਰ ਇੱਕ ਗੱਲ ਰੱਬ ਨੇ ਕਿਰਪਾ ਕੀਤੀ, ਘਰ ਜ਼ਰੂਰ ਏ, ਪਰ ਯਾਰੀ ਤਾਂ ਪਾ ਬੈਠਾ ਹੈ ਨਾ। ਫਰੀਦਾ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇਹੋ, ਚੱਲਾਂ ਤਾਂ ਭਿੱਜੈ ਕੰਬਲੀ, ਰਾਹ ਤਾਂ ਟੁੱਟੈ ਨੇਹੋ। ਇਹ ਵੀ ਤਾਂ ਲੋਕ, ਇਹ ਚੀਜ਼ ਤਾਂ ਵਰਜਦੀ ਹੈ, ਰਾਹ ਤਾਂ ਟੁੱਟੈ ਨੇਹੋ। ਮੈਂ ਸੰਗਤ ਜੀ ਪਿਛਲੇ ਵਾਰੀ ਗੁਰਮੁਖ ਬੈਠੇ, ਮੈਂ ਗਲੀਆਂ ਦਾ ਅਰਥ ਬਾਹਰ ਮੁਖੀ ਵੀ ਕੀਤਾ ਤੇ ਅੰਦਰੂਨੀ ਵੀ ਕੀਤਾ ਸੀ। ਇੱਕ ਤਾਂ ਬਾਹਰ ਗਲੀਆਂ, ਜੇ ਆਪਾਂ ਕਹਾਂਗੇ ਜੇ ਅੱਜ ਸੰਦਰਭ ਤਾਂ ਗੱਡੀਆਂ ਸਾਡੇ ਕੋਲ ਨੇ ਜੀ, ਚਿੱਕੜ ਹੋਵੇ ਮੀਂਹ ਹੋਵੇ ਆਪਾਂ ਤੁਰੇ ਆਉਣਾ, ਇਹ ਬਾਹਰ ਮੁਖੀ ਹੈ। ਅਸਲ 'ਚ ਇੱਕ ਗਲੀਆਂ ਹੋਰ ਨੇ ਜਿਹੜੀਆਂ ਉਂਝ ਮੇਕਅਪ 'ਚ ਰਹਿੰਦੀਆਂ ਨੇ, ਪਰ ਭਰੀਆਂ ਚਿੱਕੜ ਨਾਲ ਪਈਆਂ ਨੇ। ਅੱਖਾਂ ਦੀਆਂ ਗਲੀਆਂ ਭਰੀਆਂ ਨੇ ਪਰਾਏ ਰੂਪ ਨੂੰ ਦੇਖ ਦੇਖ ਕੇ, ਕੰਨਾਂ ਦੀਆਂ ਗਲੀਆਂ ਭਰੀਆਂ ਪਈਆਂ ਨਿੰਦਿਆ ਚੁਗਲੀ ਸੁਣ ਸੁਣ ਕੇ। ਆਹ ਗਲੀ ਭਰੀ ਪਈ ਹੈ ਝੂਠ ਬੋਲ ਬੋਲ ਕੇ। ਇਹਦਾ ਅੰਤਰੀਵ ਅਰਥ ਮੈਂ ਦਾਵਾ ਨਹੀਂ ਕਰਦਾ, ਜਦੋਂ ਸਿਮਰਨ ਕਰਨ ਲੱਗ ਪਏ ਆ, ਜਿਨ੍ਹਾਂ ਬੰਦਿਆਂ ਨੇ ਕਦੀ ਵਾਹ ਪਿਆ ਉਹ ਚਿੱਕੜ ਬਣ ਕੇ ਰੋਕੀ ਜਾਂਦੇ ਆ। ਉਹ ਅੰਦਰ ਦੀਆਂ ਗਲੀਆਂ ਨੇ ਜਿਹੜੀਆਂ ਰੋਕਦੀਆਂ ਨੇ। ਲੋਕ ਲੱਜਦਾ ਮੀਂਹ ਪੈ ਰਿਹਾ ਹੈ ਤੇ ਅੱਗੋਂ ਬਾਬਾ ਜੀ ਕਹਿ ਰਹੇ ਨੇ, ਚੱਲਾਂ ਤਾਂ ਭਿੱਜੈ ਕੰਬਲੀ, ਰਾਹ ਤਾਂ ਟੁੱਟੈ ਨੇਖੋ। ਕਹਿੰਦੇ ਭਿੱਜੋ ਸਿੱਜੋ ਕੰਬਲੀ, ਜੋ ਮਰਜੀ ਹੋ ਜਾਏ, ਅੱਲਾਹ ਵਰਸੈ ਮੇਹੋ, ਜਾਏ ਮਿਲਾ ਤਿਨ ਸੱਜਣਾ ਟੁੱਟੋ ਨਾਖੀ ਨੇਹੋ। ਇਹਨੂੰ ਗੁਰੂ ਰਾਮਦਾਸ ਜੀ ਨੇ ਕਿਹਾ, ਅਬ ਹਮ ਚਲੀ ਠਾਕੁਰ ਪਹਿਰ ਵਰਜੈ ਲੋਕ ਜਾਨ। ਮੇਰੀ ਬੇਨਤੀ ਹੈ ਜੀ, ਇਹ ਤਾਂ ਜਿੰਨੇ ਦਿਨ ਮਰਜੀ ਸਿਫਤਾਂ ਕਰੀ ਜਾਓ, ਲਾਗੀ ਪ੍ਰੀਤ ਸੁਜਾਨ ਸਿਓ, ਵਰਜੈ ਲੋਕ ਅਜਾਨ, ਤਾਂ ਸਿਓ ਟੂਟੀ ਕਿਉਂ ਬਨੇ ਜਾਕੇ जी प्राण। अब हम चली ठाकुर पहार, जब हम शरण प्रभु की आई, राख प्रभु पावे मार। लोकन की चतुराई उपमा, लोकां दी फोकी वाह वाह वाह। सच्ची तो दसां, असी खंभ गए सुन सुन के। ये वाह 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 ने कुछ नहीं जे करना संगत जी, वाह गुरु कहने नाल ही भला होना है। दुनिया ना सलाहे जो मर वंज सी, लोका ना सलाहे जो मर खाक ती। गुरु अंगद साहब का आखिरी सलोक है गुरु ग्रंथ साहब विच, नानक दुनिया कियां वडियाइयां अग्गी सेती। ये आखिरी सलोक है। अग्गी सेती जाल इन्नी जली नाम मसारिया, एक ना चलिया नाल। कोई गुरु साहब कहंदे आ
ਅਬ ਹਮ ਚਲੀ ਠਾਕੁਰ ਪੈ ਹਾਰ। ਠਾਕੁਰ ਪੈ ਹਾਰ, ਪਹਿਲੀ ਗੱਲ ਤੇ ਮਨ ਹਾਰਦੀ ਕੋਈ ਨਹੀਂ ਨਿਕੰਮਾ। ਕਹਿੰਦੇ ਮੈਂ ਤੇਰੇ ਕੋਲ ਹਾਰ ਕੇ ਆਇਆ, ਆਪਣਾ ਆਪ ਹਾਰਿਆ ਹੋਇਆ ਬੰਦਾ ਸਰੈਂਡਰ ਕਰਦਾ ਹੈ। ਮੈਂ ਹਾਰ ਗਿਆ, ਹੁਣ ਤੇਰੇ ਸਾਹਮਣੇ ਬਾਹਾਂ ਖੜੀਆਂ ਕਰਕੇ ਆ ਗਿਆ। ਅਬ ਹਮ ਚਲੀ ਠਾकुर पे हार, जब हम शरण प्रभु की आई, राख प्रभु भावें मार। लोकन की चतुराई उपमा, ते बैसंतर जार। कोई भला कहो भावें बुरा कहो, कोई भला कहो भावें बुरा कहो। हम तन दियो है ढार, ढाल दिता है, भेटा कर दिता है। मैं तेनों अपना आप तेरे सामने भेंट कर दिता है। मैं गुरु रामदास जी ਦੇ ਜਦੋਂ ਦਿਨ ਦੇਖਨੇ ਆ ਨਾ ਜੀ, ਇਹ ਸ਼ਬਦ ਐਵੇਂ ਨਹੀਂ ਕਿਹਾ। ਹਾਂ, ਜਿਹੜੇ ਜਿੰਨੇ ਸ਼ਬਦ ਨੂੰ ਭਾਈ ਸਾਹਿਬ ਜਦੋਂ ਪੜ੍ਹ ਰਹੇ ਸੀ ਨਾ, ਬਾਬਲ ਮੇਰਾ ਵਡ ਸਮਰੱਥਾ, ਜੀ ਮੈਨੂੰ ਯਾਦ ਆ ਗਿਆ ਸੀ, ਹਰ ਪ੍ਰਭ ਮੇਰੇ ਬਾਬਲਾ, ਹਰ ਦੇਵੋ ਦਾਨ ਮੈਂ ਦਾਜੋ, ਹਰ ਕਪੜੋ ਹਰ ਸ਼ੋਭਾ ਦੇਵੋ, ਜਿਤ ਸਵਰੈ ਮੇਰਾ ਕਾਜੋ। ਸਤਿਗੁਰੂ ਗੁਰੂ ਰਾਮਦਾਸ 21 ਸਾਲ ਤੋਂ ਜ਼ਿਆਦਾ ਸਮਾਂ ਜੀ, 21 ਸਾਲ ਤੋਂ ਜ਼ਿਆਦਾ ਸਮਾਂ ਗੋਇੰਦਵਾਲ ਸਾਹਿਬ ਸਤਿਗੁਰਾਂ ਨੇ ਸੇਵਾ ਕੀਤੀ ਹੈ। ਗੁਰੂ ਅਮਰਦਾਸ ਜੀ ਦੀ ਵਿਆਹ ਤੋਂ ਪਹਿਲਾਂ ਵੀ ਤੇ ਵਿਆਹ ਤੋਂ ਬਾਅਦ ਵੀ, ਆਨੰਦ ਤੋਂ ਬਾਅਦ ਵੀ। ਪਰ ਉਹ ਘਟਨਾ ਜਿਸ ਦਿਨ ਟੋਕਰੀ ਸਿਰ ਤੇ ਚੁੱਕੀ, ਸਤਿਗੁਰੂ ਸੂਰਜ ਅਸਤ ਹੋ ਰਿਹਾ, ਟੋਕਰੀ ਚੁੱਕ ਕੇ ਜਾ ਰਿਹਾ, ਕਾਰ ਸੇਵਾ ਹੋ ਰਹੀ ਹੈ, ਉਹਦੇ ਵਿੱਚ ਮਿੱਟੀ ਹੈ। ਤੇ ਟੋਕਰੀ ਵਿੱਚੋਂ ਯਾਦ ਰੱਖਿਓ, ਜਦੋਂ ਆਪਾਂ ਟੋਕਰੀ ਚੁੱਕਦੇ ਸਾਂ, ਜਿਸ ਟੋਕਰੀ ਦੇ ਥੱਲੇ ਕੱਪੜਾ ਜਾਂ ਕੋਈ ਚੀਜ਼ ਨਹੀਂ ਸੀ ਲੱਗੀ ਹੁੰਦੀ, ਉਹਦੇ ਵਿੱਚੋਂ ਅਕਸਰ ਜਿਹੜੀ ਮਿੱਟੀ ਸੀ ਉਹ ਸਿਰ ਤੇ ਪੈਂਦੀ ਸੀ ਕਿਰ ਕਿਰ ਕੇ। ਉਹਨੂੰ ਡਿੱਗਣਾ ਨਹੀਂ ਕਹਿੰਦੇ, ਕਿਰਨਾ ਕਹਿੰਦੇ ਹਨਾ। ਉਹ ਸਿਰ ਤੇ ਪੈਣੀ, ਦਾੜੇ ਤੇ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਜੀ ਟੋਕਰੀ ਸੱਟ ਕੇ ਆਏ, ਤੇ ਉਨੀ ਦੇਰ ਨੂੰ 10-15 ਸਰੀਰ ਤੁਰੇ ਆਉਂਦੇ ਆ ਲਾਹੌਰ ਤੋਂ। ਕਹਿੰਦੇ ਨੇ ਆਪਣੇ ਸੁਣਿਆ ਹਰਦਾਸ ਦਾ ਪੁੱਤਰ ਸਿੱਖਾਂ ਦੇ ਗੁਰੂ ਅਮਰਦਾਸ ਦੇ ਘਰ ਵਿਆਹਿਆ ਹੈ, ਰਾਤ ਉਹਦੇ ਘਰ ਆਹਾਂਗੇ। ਵੇਖੋ ਕੁਦਰਤ ਦੀ ਨੀਤ, ਉਹ ਸਾਹਮਣੇ ਗੁਰੂ ਰਾਮਦਾਸ ਮਿਲ ਗਏ। ਸਤਿਗੁਰਾਂ ਨੇ ਪਹਿਚਾਣ ਕੇ ਅਦਬ ਕੀਤਾ ਜੀ। ਇਤਿਹਾਸ ਕਹਿੰਦਾ ਮਹਾਰਾਜ ਝੁਕੇ ਜੀ, ਬਹੁਤ ਸਨਮਾਨ ਦਿੱਤਾ, ਕਿਸੇ ਨੇ ਕੰਡ ਤੇ ਥਾਪੜਾ ਨਹੀਂ ਦਿੱਤਾ। ਉਹਨਾਂ 'ਚ ਬਜ਼ੁਰਗ ਵੀ ਸਨ, ਕਿਸੇ ਨੇ ਥਾਪੜਾ ਨਹੀਂ ਦਿੱਤਾ। ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਗੁਰੂ ਅਮਰਦਾਸ ਜੀ ਕੋਲ ਲਿਆ ਕੇ ਇੱਕ ਨੇ ਬਾਂਹ ਪਕੜ ਕੇ ਕਿਹਾ, ਦੇਖੋ ਜੀ ਇੰਨਾ ਅਪਮਾਨ, ਜਵਾਈ ਬਣਾ ਕੇ ਆਪਣੇ ਘਰ ਦੇ ਵਿੱਚ ਤੁਸੀਂ ਮਿੱਟੀ ਦੀਆਂ ਟੋਕਰੀਆਂ ਢਵਾਉਂਦੇ ਹੋ। ਅਗਲੇ ਜਿਹੜੇ ਸ਼ਬਦ ਕਹੇ, ਮੈਂ ਕਈ ਵਾਰੀ ਮੰਜੀ ਸਾਹਿਬ ਵੀ ਕਹਿਣਾ, ਜੀਭ ਡਰਦੀ ਹੈ। ਇੱਥੋਂ ਤੱਕ ਸ਼ਬਦ ਕਿਹਾ, ਇਹ ਵੀ ਜਨਮਿਓ ਬੰਸ ਹਮਾਰੇ, ਇਹ ਸਾਡੇ ਸੋਢੀਆਂ ਦੇ ਘਰ ਕਿਉਂ ਪੈਦਾ ਹੋ ਗਿਆ। ਇਹ ਵੀ ਜਨਮਿਓ ਬੰਸ ਹਮਾਰੇ, ਲਾਜ ਗਵਾਈ ਸਰਬ ਪ੍ਰਕਾਰੇ। ਲਾਜ ਸ਼ਬਦ ਇਸ ਵਿੱਚ ਸਮਝ ਗਏ ਹੋ ਨਾ, ਕੋਈ ਸ਼ਰਮ ਨਹੀਂ। ਲਾਜ ਗਵਾਈ ਸਰਬ ਪ੍ਰਕਾਰੇ, ਪਿਤ ਕੇ ਮਰੇ ਸਗਨ ਸਦਨ ਕੋ ਤਿਆਗਾ। ਪਿਤਾ ਦੀ ਮੌਤ ਹੋ ਗਈ ਤੇ ਸਹੁਰਿਆਂ ਦੇ ਘਰ ਆ ਗਿਆ, ਘਰ ਸੁਸਰਾਰ ਬਸਰੂ ਨਿਰਭਾਗਾ। ਸ਼ਬਦ ਅਭਾਗਾ ਵਰਤਿਆ ਗੁਰੂ ਰਾਮਦਾਸ ਲਈ। ਸਹੁਰਿਆਂ ਦੇ ਘਰ ਨਿਭਾਗਾ ਵਸਿਆ। ਤੇ ਮਹਾਰਾਜ ਅੱਗੋਂ ਕਹਿੰਦੇ ਆ, ਤੁਸੀਂ ਕਿਉਂ ਸਖਤ ਬੋਲਦੇ ਹੋ, ਕਿਉਂ ਫਿੱਕਾ ਬੋਲਦੇ ਹੋ। ਕਹਿਣ ਲੱਗੇ, ਤੁਸੀਂ ਇਹਨਾਂ ਦੇ ਸਿਰ ਤੇ ਟੋਕਰੀ ਚੁਕਾਈ। ਗੁਰੂ ਰਾਮਦਾਸ ਬੈਰਾਗ ਵੀ ਸਨ, ਕੁਛ ਨਹੀਂ ਬੋਲੇ। ਇਤਿਹਾਸ ਕਹਿੰਦਾ ਨੇਤਰਾਂ 'ਚ ਝੜੀ ਸੀ, ਦਾੜੇ 'ਚ ਸੇਵਾ ਕਰ ਕਰਕੇ ਮਿੱਟੀ ਸੀ, ਬਸ ਉਹ ਅਥਰੂ ਡਿੱਗਦੇ ਸਨ। ਥੱਲੇ ਨੀਵੀਂ ਪਾਈ। ਗੁਰੂ ਅਮਰਦਾਸ ਜੀ ਕਹਿੰਦੇ, ਫਿੱਕਾ ਨਾ ਬੋਲੋ, ਕਿਸ ਨੇ ਮਿੱਟੀ ਕਿੱਚੇ ਚੁੱਕੀ ਆ। ਕਹਿੰਦੇ ਦੇਖੋ ਆਹ ਟੋਕਰੀ। ਹਜੂਰ ਕਹਿੰਦੇ ਅੱਛਾ ਅੱਛਾ। ਕਹਿੰਦੇ ਨੇ ਟੋਕਰੀ ਨਹੀਂ, ਇਹ ਦੀਨ ਦੁਨੀ ਦਾ ਛਤਰ ਹੈ, ਤੁਹਾਨੂੰ ਦਿਸ ਨਹੀਂ ਰਿਹਾ। ਵੇਖੋ ਮਹਾਰਾਜ ਉਸੇ ਵਕਤ ਚਰਨ ਪਕੜ ਲੈ ਗੁਰੂ ਰਾਮਦਾਸ ਜੀ। ਕਹਿੰਦੇ ਪਿਤਾ ਜੀ, ਮੇਰੀ ਖਾਤਰ ਤੁਹਾਨੂੰ ਵੀ ਬਹੁਤ ਕੁਝ ਸੁਣਨਾ ਪੈ ਰਿਹਾ ਹੈ, ਮੇਰੀ ਖਾਤਰ। ਹਜ਼ੂਰ ਨੇ ਉੱਥੇ ਪਿਆ ਕਿਹਾ, ਸੋਢੀਓ, ਜੇ ਇਹ ਬੰਸ ਜਨਮ ਨਾ ਧਾਰੈ, ਗਰਤ ਨਰਕ ਮੈਂ ਪਿੱਤਰ ਤੁਮਾਰੇ। ਜੇ ਗੁਰੂ ਰਾਮਦਾਸ ਸੋਢੀਆਂ 'ਚ ਨਾ ਹੁੰਦਾ, ਤੁਹਾਡੇ ਪਿੱਤਰਾਂ ਨੇ ਨਰਕਾਂ 'ਚ ਸੜਨਾ ਸੀ। ਇਹ ਪਾਰ ਕਰਨਾ ਹੈ। ਮੈਂ ਬੇਨਤੀ ਕਰਾਂ, ਸਤਿਗੁਰੂ ਕਹਿੰਦੇ ਅਜਾਨ ਲੋਕ ਨਿੰਦਿਆ ਕਰਕੇ ਰੋਕਦੇ ਆ, ਕਿਹੜਾ ਜਿਹਨੂੰ ਨਹੀਂ ਰੋਕਿਆ। ਸਾਹਿਬ ਸੰਕਟ ਵੈ ਸੇਵਕ ਭੱਜੈ, ਚਿਰੰਕਾਲ ਨਾ ਜੀਵੈ, ਦੋ ਕੋ ਲੱਜੈ। ਮਹਾਰਾਜ ਕਹਿੰਦੇ ਜੇ ਸਾਹਿਬ, ਇਹਦੇ ਦੋ ਅਰਥ ਵੈਸੇ ਕਰਦੇ ਨੇ ਗੁਰਮੁਖ। ਇੱਕ ਕਹਿੰਦੇ ਨੇ ਮਾਲਕ ਤੇ ਮੁਸੀਬਤ ਪੈ ਜਾਏ ਤੇ ਨੌਕਰ ਭੱਜ ਜਾਏ, ਚੰਗਾ ਨਹੀਂ।
ਸਿਪਾਹੀ, ਪਰ ਇਹਦਾ ਅਰਥ ਹੈ ਇੱਕ ਇਹ ਹੈ ਸਹਿਬ ਸੰਕਟ ਵੈ। ਮਾਲਕ ਪ੍ਰੇਮ ਕਰਨ ਵਾਲੇ ਨੂੰ ਕਿਤੇ ਸੰਕਟ ਦੇ ਦੇ, ਮੁਸੀਬਤ ਦੇ ਦੇ, ਆਫਤ ਡਿੱਗ ਪਏ, ਸੇਵਕ ਭੱਜੈ ਤੇ ਸੇਵਕ ਆਪਣੇ ਮਹਿਬੂਬ ਨੂੰ ਛੱਡ ਜਾਏ ਜੇ ਦੁਖਦਾ ਹੈ ਤਾਂ। ਕਹਿ ਲੱਗੇ ਚਿਰੰਕਾਲ ਨਾ ਜੀਵੈ, ਲੰਮਾ ਸਮਾਂ ਨਹੀਂ ਜਿੰਦਾ, ਦੋ ਕੁੱਲ ਲੱਜੈ। ਉਹ ਆਪਣੀਆਂ ਕੁੱਲਾਂ ਨੂੰ ਸ਼ਰਮਸਾਰ ਕਰਦਾ, ਤੇਰੀ ਭਗਤ ਨਾ ਛੋਡੂ ਭਾਵੇਂ ਲੋਕ ਹੱਸੈ। ਇਹ ਬਚਨ ਹੈ ਤੇਰੀ ਭਗਤ ਨਾਲ। ਗੁਰੂ ਸਾਹਿਬ ਕਹਿੰਦੇ ਨੇ ਕਬੀਰ ਲਾਗੀ ਪ੍ਰੀਤ ਸਜਾਨ ਸਿਉ, ਵਰਜੈ ਲੋਕ ਅਜਾਨ। ਮੂਰਖ ਬੰਦੇ ਰੋਕਦੇ ਆ, ਆਪਾਂ ਮੂਰਖ ਨੂੰ ਜਿੱਤਣ ਨਹੀਂ ਦੇਣਾ, ਆਪਾਂ ਪ੍ਰੀਤ ਵਾਲੇ ਪਾਸੇ ਤੁਰਨਾ। ਲਾਗੀ ਪ੍ਰੀਤ ਸਜਾਨ ਸਿਉ, ਵਰਜੈ ਲੋਕ ਅਜਾਨ। ਤਾਂ ਸਿਉ ਟੂਟੀ ਕਿਉਂ ਬਣੇ, ਉਹਦੇ ਨਾਲ ਟੁੱਟੀ ਤੇ ਰਾਹ ਕਿਤੇ ਨਹੀਂ ਲੱਭਣਾ। ਜਿਨ੍ਹਾਂ ਨੂੰ ਮੁਹੱਬਤ ਕਰਨੇ ਆ ਨਾ, ਮੋਢਿਆਂ ਤੇ ਜੋ ਕਿ ਬਾਹਰ ਫੂਕਣਾ ਹੈ, ਉਹਨੂੰ ਮੁਹੱਬਤ ਕਰਨੇ, ਉਹਨੇ ਫੂਕਣ ਤੋਂ ਬਾਅਦ ਸਾਂਭਣਾ ਹੈ। ਬਸ ਇੰਨਾ ਹੀ ਫਰਕ ਹੈ। ਕੱਲ ਮਹਾਰਾਜ ਦਾ ਬਚਨ ਹੋਣਾ, ਕਬੀਰ ਕੋਠੇ ਮੰਦਪ ਹੇਤ ਕਰ, ਕਾਹੇ ਮਰੋ ਸਵਾਰ, ਕਾਰੇ 3.5 ਹੱਥ ਘਣੀ ਤਾਂ ਪਾਉਣੇ 4। ਗੁਰੂ ਜੀ ਕਹਿ ਰਹੇ ਨੇ ਕਿ ਦੇਖੋ ਤਾਂ ਸਿਓ ਟੂਟੀ ਕਿਉਂ ਬਣੇ, ਜਾ ਕੇ ਜੀ ਪ੍ਰਾਣ। ਇਹਦੀ ਵਿਆਖਿਆ ਕੱਲ ਨੂੰ ਕਰਾਂਗੇ, ਜਾ ਕੇ ਜੀ ਪ੍ਰਾਣ ਅਗਲੇ ਸ਼ਲੋਕ ਦੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਲੰਮੇ ਸਮੇਂ ਦੇ ਬੈਠੇ ਹੋ। ਆਓ ਜੀ ਅੱਜ ਸਾਰੇ ਨਾਮ ਜਪੀਏ। ਕਥਾ ਦਾ ਸਮਾਂ 9:30 ਸਮਾਪਤ ਹੋ ਗਿਆ। ਦੀਪ ਸਿੰਘ ਤੁਰ ਗਏ। ਹਾਂ, ਕਥਾ ਦਾ ਸਮਾਂ ਮੂੰਹ ਨਹੀਂ ਲਾਇਆ ਜੇ। ਹੁਣ ਆਹ ਸਮਾਂ ਸਾਡਾ ਜੀ ਪਿਆਰ ਦਾ, ਕਰੋ ਕਿਰਪਾ। ਪਹਿਲਾਂ ਦਾਸ ਬੋਲੇਗਾ, ਫਿਰ ਸਿੰਘੋ ਦੂਜੇ ਤੁਸੀਂ ਬੋਲਿਓ। ਤੇ ਤੁਹਾਡੇ 'ਚ ਬਹੁਤ ਪਿਆਰ ਵਾਲੇ ਬੈਠੇ ਆ, ਤੁਸੀਂ ਨਾਮ ਜਪਦੇ ਅਰਦਾਸ ਕਰਿਓ। ਜਿਹੜੀ ਸਟੇਜ ਤੇ ਕਥਾ ਕੀਤੀ, ਸਤਿਗੁਰੂ ਪ੍ਰੀਤ ਪੈਦਾ ਕਰਦੇ, ਸੱਚੀ ਮੋਹ ਦੀਆਂ ਤੰਦਾਂ ਤੋੜ ਦੇ। ਕਰੋ ਕਿਰਪਾ। ਪਹਿਲਾਂ ਦਾਸ, ਫਿਰ ਸਿੰਘ, ਤੀਜੇ ਹਿੱਸੇ 'ਚ ਬੀਬੀਆਂ ਜੀ। ਆਪਾਂ 5-7 ਮਿੰਟਾਂ 'ਚ ਲਾ ਲਈਏ। ਕਰੋ ਕਿਰਪਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹ ਵਾਹ। ਸਤਿਨਾਮ ਵਾਹਿਗੁਰੂ, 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 ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। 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 ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਕੋਟਾਨ ਕੋਟ ਸ਼ੁਕਰ ਹੈ ਮਾਲਕ ਜੀ। ਆਪਣੀਆਂ ਸਿਫਤਾਂ ਕਰਾਉਂਦਿਆਂ ਸਤਿਗੁਰੂ ਅਸੀਂ ਅਣਜਾਣ ਬੱਚੇ ਹਾਂ, ਬਾਣੀ ਪੜ੍ਹਦਿਆਂ ਉਚਾਰਨ ਕਰਦਿਆਂ ਹੋਈਆਂ ਭੁੱਲਾਂ ਬਖਸ਼ ਦੇਣੀਆਂ। ਬਹੁਤ ਬਹੁਤ ਧੰਨਵਾਦ ਸਨਮਾਨਯੋਗ ਬਾਬਾ ਧਰਮ ਸਿੰਘ ਜੀ।
ਔਰ ਖਾਸ ਕਰਕੇ ਮੇਰੇ ਛੋਟੇ ਵੀਰ ਭਾਈ ਦੀਪ ਸਿੰਘ ਜੀ, ਜਿਨ੍ਹਾਂ ਨੂੰ ਪਿਆਰ ਵੀ ਕਰਦੇ ਨੇ ਜੀ ਬਹੁਤ, ਤੇ ਇਹਨਾਂ ਦਾ ਬਹੁਤ ਧੰਨਵਾਦ। ਆਪ ਸੰਗਤਾਂ ਦੇ ਹਰ ਸਾਲ ਦਰਸ਼ਨ ਕਰਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਣੇ ਨਾਨਕ ਦਾਸ ਤਦ ਆਗੇ ਅਰਦਾਸ ਹਮਾਰੀ ਜਿਉ ਪਿੰਡ ਸਭ ਕਹ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣ ਮੇਰਾ ਵਾਹਿਗੁਰੂ। ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਏ ਵਾਰ। ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਈ ਸਹਾਏ। ਅਰਜਨ ਹਰਿ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰਨੋ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਏ। ਸਭ ਥਾਈ ਹੋਏ ਸਹਾਏ। ਦਸਾਂ ਹੀ ਪਾਤਸ਼ਾਹਾਂ ਦੀ ਜੋਤ ਗੁਰਤਾ ਗੱਦੀ ਤੇ ਬਿਰਾਜਮਾਨ। ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹਠੀਆਂ ਜਪੀਆਂ ਤਪੀਆਂ ਜਿਨ੍ਹਾਂ ਗੁਰਮੁਖਾਂ ਨਾਮ ਜਪਿਆ ਵੰਡ ਕੇ ਛਕਿਆ। ਦੇਗ ਚਲਾਈ ਤੇ ਗਵਾਹੀ ਦੇਖ ਕੇ ਅੰਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਾਵਨ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੈ ਸੀਸ ਦਿੱਤੇ ਬੰਦ ਬੰਦ ਕਟਾਏ। ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਤਾਂ ਨਾਰਿਆਂ ਨਾਲ ਚਿਰਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਭਾਣਾ ਮਿੱਠਾ ਕਰਕੇ ਮੰਨਿਆ ਧਰਮ ਨਹੀਂ ਹਾਰਿਆ। ਸਿੱਖੀ ਸਦਕੇਸਾਂ ਸਵਾਸਾਂ ਸੰਗ ਨਿਭਾਇਆ। ਤਿਨਾਂ ਸ਼ਹੀਦ ਹੋਏ ਸਿੰਘਾਂ ਸਿੰਘਣੀਆਂ ਭਚੰਗੀਆਂ ਦੀ ਪਾਵਨ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤਰ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੇਤਾਵੇ ਚੇਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਰਸ਼ਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਸਾਹੂ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਬੋਲੋ ਜੀ। ਗੁਰ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਤ ਦੇ ਰੱਖ ਆਪ ਅਕਾਲ ਪੁਰਖ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਤਿਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦੀ ਦਾਤ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਨ ਨਿਤਾਣਿਆਂ ਦੇ ਤਾਨ ਨਿਉਟਿਆਂ ਦੀ ਓਟ ਨਿਆਸਰਿਆਂ ਦੇ ਆਸਰੇ
ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਅਕਾਲ ਪੁਰਖ ਅੰਤਰਜਾਮੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਪਰਮ ਪਾਵਨ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਗਰੀਬ ਨਵਾਜੀਓ। ਖਾਲਸਾ ਹੀ ਜਾਹੋ ਜਲਾਲ ਦੇ ਪ੍ਰਤੀਕ ਆਪ ਜੀ ਦੀ ਬਖਸ਼ਿਸ਼ ਕੀਤੇ ਹੋਏ ਪਵਿੱਤਰ ਦਿਹਾੜੇ, ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਨੂੰ ਸਮਰਪਿਤ 15ਵਾਂ ਸਾਲਾਨਾ ਗੁਰਮਤਿ ਸਮਾਗਮ ਮਨਾਉਂਦਿਆਂ ਹੋਇਆਂ ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਸੰਧਿਆ ਸਮੇਂ ਤੋਂ ਸੁੰਦਰ ਦੀਵਾਨ ਸਜਾਏ। ਸਜੇ ਦੀਵਾਨ ਅੰਦਰ ਸੋਦਰ ਰਹਿਰਾਸ ਸਾਹਿਬ ਜੀ ਦੇ ਪਾਠ ਉਪਰੰਤ ਆਪ ਜੀ ਦੇ ਦਰੋਂ ਘਰੋਂ ਵਰੋਸਾਏ ਗੁਰਮੁਖਾਂ ਦੀ ਰਸਨਾ ਤੋਂ ਇਲਾਹੀ ਬਾਣੀ ਦੇ ਕੀਰਤਨ ਹੋਏ, ਕਥਾ ਵਿਚਾਰਾਂ ਹੋਈਆਂ। ਗਰੀਬ ਨਿਵਾਜ ਸਤਿਗੁਰੂ ਜੀਓ, ਸੇਵਕਾਂ ਪਾਸੋਂ ਸਮੁੱਚੀ ਸੇਵਾ ਨਿਭਾਉਂਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਕਿਰਪਾ ਕਰਕੇ ਖਿਮਾ ਬਖਸ਼ਣੀ ਜੀਓ। ਅੱਗੇ ਤੋਂ ਸਮੱਤ ਬਖਸ਼ਿਸ਼ ਕਰਨੀ ਪਾਤਸ਼ਾਹ ਜੀਓ। ਦਾਰਾਈਆਂ ਸੰਗਤਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ ਜੀਓ। ਸਰਬੱਤ ਨੂੰ ਦਰੋਂ ਘਰੋਂ ਨਾਮ ਦਾਨ ਸਿੱਖੀ ਸਿਦਕ ਭਰੋਸੇ ਦੀ ਬਖਸ਼ਿਸ਼ ਕਰਨੀ। ਕਾਰਜ ਰਾਸ ਕਰਨੇ, ਵਿਘਨਾਂ ਦਾ ਨਾਸ਼ ਕਰਨਾ, ਸ਼ੁਭ ਕਾਮਨਾਵਾਂ ਭਾਵਨਾਵਾਂ ਕਿਰਪਾ ਕਰਕੇ ਪੂਰਨ ਕਰਨੀਆਂ ਜੀਓ। ਮੇਰਾ ਭਰੇ ਹੱਥ ਰੱਖਣੇ, ਚਰਨਾਂ ਕਮਲਾਂ ਦਾ ਪਿਆਰ ਬਖਸ਼ਣਾ ਪਾਤਸ਼ਾਹ ਜੀਓ। ਬਾਣੀ ਦਾ ਭਾਵ, ਕਥਾ ਕੀਰਤਨ ਦਾ ਭਾਵ ਹਿਰਦਿਆਂ ਵਿੱਚ ਵਸਾਉਣਾ ਗਰੀਬ ਨਿਵਾਜ ਸਤਿਗੁਰੂ ਜੀਓ। ਪਰਿਵਾਰਾਂ ਅੰਦਰ ਸੁਖ ਸ਼ਾਂਤੀ ਤੰਦਰੁਸਤੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨੀ ਦਤਾਰ ਜੀਓ। ਖਾਲਸਾ ਪੰਥ ਦੀ ਜਥੇ ਸੰਗਤ ਦੀ ਇਸ ਸਥਾਨ ਦੀ ਸਦਾ ਸਦਾ ਚੜ੍ਹਦੀ ਕਲਾ ਕਰਨੀ ਮਹਾਰਾਜ ਜੀਓ। ਆਪ ਜੀ ਦੀ ਬਖਸ਼ਿਸ਼ ਸਦਕਾ ਨਵੇਂ ਦਰਬਾਰਾਂ ਦੀਆਂ ਸੇਵਾਵਾਂ ਚੱਲ ਰਹੀਆਂ ਹਨ। ਮੇਰਾ ਪਰੇ ਹੱਥ ਰੱਖਦਿਆ ਨਿਰਵਿਘਨਤਾ ਸਹਿਤ ਸੰਪੂਰਨਤਾ ਕਰਾਉਣੀ ਗਰੀਬ ਨਿਵਾਜ ਸਤਿਗੁਰੂ ਜੀਓ। ਆਪ ਜੀ ਦੇ ਦਰ ਘਰ ਦੇ ਸੇਵਕ ਭਾਈ ਜਸਬੀਰ ਸਿੰਘ ਸ਼ਾਹੀ, ਬੀਬੀ ਦਲਜੀਤ ਕੌਰ ਸ਼ਾਹੀ, ਸਮੂਹ ਸ਼ਾਹੀ ਪਰਿਵਾਰ ਔਰ ਇਸੇ ਤਰ੍ਹਾਂ ਭਾਈ ਬਲਬੀਰ ਸਿੰਘ ਸੇਖੋਂ, ਬੀਬੀ ਕੁਲਵਿੰਦਰ ਕੌਰ ਸੇਖੋਂ ਪਰਿਵਾਰ ਔਰ ਪਰਿਵਾਰਾਂ ਵੱਲੋਂ ਪਾਤਸ਼ਾਹ ਜੀਓ ਜੋ ਸ੍ਰੀ ਅਖੰਡ ਪਾਠ ਸਾਹਿਬਾਂ ਦੀਆਂ ਸੇਵਾਵਾਂ ਚੱਲ ਰਹੀਆਂ ਹਨ, ਨਾਲ ਨਾਲ ਲੰਗਰਾਂ ਦੀਆਂ ਸੇਵਾਵਾਂ ਕੀਤੀਆਂ ਗਰੀਬ ਨਵਾਜੀ। ਕੀਤੀਆਂ ਸੇਵਾਵਾਂ ਥਾਂ ਪਾਉਣੀਆਂ, ਨਾਮਦਾਨ ਸਿੱਖੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨੀ ਪਾਤਸ਼ਾਹ ਜੀਓ। ਆਪ ਜੀ ਦੇ ਹੋਰ ਸੇਵਕ ਪਰਿਵਾਰਾਂ ਵੱਲੋਂ ਜਿੱਥੇ ਲੰਗਰਾਂ ਦੀਆਂ ਸੇਵਾਵਾਂ ਹੋ ਰਹੀਆਂ ਨੇ, ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀਓ ਦੁੱਧ ਦੀਆਂ ਸੇਵਾਵਾਂ, ਦੁੱਧ ਦੇ ਲੰਗਰ ਔਰ ਇਸੇ ਤਰ੍ਹਾਂ ਟਿੱਕੀਆਂ ਦੇ, ਮੈਗੀ ਆਦਿਕ ਦੇ ਬੇਅੰਤ ਹੋਰ ਲੰਗਰ ਲਾਏ ਗਏ ਗਰੀਬ ਨਿਵਾਜ ਜੀਓ। ਜਿਸ ਮਾਈ ਭਾਈ ਨੇ ਤਨ ਮਨ ਧਨ ਕਰਕੇ ਸੇਵਾਵਾਂ ਕੀਤੀਆਂ, ਸਭਨਾਂ ਦੀਆਂ ਸੇਵਾਵਾਂ ਥਾਂ ਪਾਉਣੀਆਂ ਪਾਤਸ਼ਾਹ ਜੀ। ਆਪ ਜੀ ਦੇ ਦਰ ਘਰ ਦੀਆਂ ਸੇਵਾਵਾਂ ਕਰਨ ਦਾ ਚਾਅ ਉਦਮ ਬਲ ਬਖਸ਼ਿਸ਼ ਕਰਨਾ ਮਹਾਰਾਜ ਸੱਚੇ ਪਾਤਸ਼ਾਹ ਜੀਓ। ਰਹਿਮਤ ਵਰਤਾਓ, ਦਇਆ ਕਰੋ ਗਰੀਬ ਨਿਵਾਜ ਪਾਤਸ਼ਾਹ ਜੀਓ। ਚੱਲ ਰਹੇ ਪ੍ਰਵਾਹਾਂ ਚੋਂ ਪਾਵਨ ਹੁਕਮਨਾਮੇ ਸਾਹਿਬ ਬਖਸ਼ਿਸ਼ ਕਰਕੇ ਕਿਰਤਾਰਥ ਕਰੋ ਜੀ। ਸਹੀ ਪਿਆਰੇ ਮੇਲੋ ਜੀ, ਜਿਨ੍ਹਾਂ ਮਿਲਿਆ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਪਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਚ ਹੈ। ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਾ ਮਿਲेंगे। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵੰਦੇ। ਖੰਡਾ ਜਾ ਕੇ ਹਾਥ ਮੈਂ, ਸੋ ਹਮਰੀ ਰਛਿਆ ਕਰੈ।
ਸੋ ਹਮਰੀ ਰਛਿਆ ਕਰੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਥਾ। ਹਿਰਦੈ ਸੁਣ ਸੁਣ ਮਨ ਅੰਮ੍ਰਿਤ ਪਾਇਆ, ਗੁਰਬਾਣੀ ਹਰ ਅਲਖ ਲਿਖਾਇਆ। ਗੁਰਮੁਖ ਨਾਮ ਸੁਨੋ ਮੇਰੀ ਭੈਣਾ, ਏਕੋ ਰਬ ਰਹਿਆ ਘਟ ਅੰਤਰ। ਮੁਖ ਬੋਲੋ ਗੁਰ ਅੰਮ੍ਰਿਤ ਬੈਨਾ, ਰਹਾਉ। ਮੇਰਾ ਮਨ ਤਨ ਪ੍ਰੇਮ ਮਹਾ ਬੈਰਾਗ, ਸਤ ਗੁਰ ਪੁਰਖ ਪਾਇਆ ਵਡ ਭਾਗ। ਦੂਜੈ ਭਾਏ ਭਵੈ ਬਿਖ ਮਾਇਆ, ਭਾਗਹੀਨ ਨਹੀਂ ਸਤ ਗੁਰ ਪਾਇਆ। ਅੰਮ੍ਰਿਤ ਹਰ ਰਸ ਹਰ ਆਪ ਪਿਆਇਆ, ਗੁਰ ਪੂਰੈ ਨਾਨਕ ਹਰ ਪਾਇਆ। ਆਸਾ ਮਹੱਲਾ ਚੌਥਾ। ਮੇਰੇ ਮਨ ਤਨ ਪ੍ਰੇਮ ਨਾਮ ਆਧਾਰ, ਨਾਮ ਜਪੀ ਨਾਮੋ ਸੁਸਾਰ। ਨਾਮ ਜਪੋ ਮੇਰੇ ਸਾਜਨ ਸੈਨਾ, ਨਾਮ ਬਿਨਾ ਮੈਂ ਅਵਰ ਨ ਕੋਈ। ਵੱਡੇ ਭਾਗ ਗੁਰਮੁਖ ਹਰ ਲੈਣਾ, ਰਹਾਉ। ਨਾਮ ਬਿਨਾ ਨਹੀਂ ਜੀਵਿਆ ਜਾਏ, ਵੱਡੇ ਭਾਗ ਗੁਰਮੁਖ ਹਰ ਪਾਏ। ਨਾਮਹੀਨ ਕਾਲਖ ਮੁਖ ਮਾਇਆ, ਨਾਮ ਬਿਨਾ ਤ੍ਰਿਗ ਤ੍ਰਿਗ ਜੀਵਾਇਆ। ਵੱਡਾ ਵੱਡਾ ਹਰ ਭਾਗ ਕਰ ਪਾਇਆ, ਨਾਨਕ ਗੁਰਮੁਖ ਨਾਮ ਦਿਵਾਇਆ। ਆਸਾ ਮਹੱਲਾ ਚੌਥਾ। ਗੁਣ ਗਾਵਾਂ ਗੁਣ ਬੋਲੀ ਬਾਣੀ, ਗੁਰਮੁਖ ਹਰ ਗੁਣ ਆਖ ਵਖਾਣੀ। ਜਪ ਜਪ ਨਾਮ ਮਨ ਭਇਆ ਆਨੰਦਾ, ਸਤ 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 ਗੁਰੂ ਨਾਮ ਦ੍ਰਿੜਾਇਆ। ਰਸ ਗਾਏ ਗੁਣ ਪਰਮਾਨੰਦਾ, ਰਹਾਉ। ਹਰ ਗੁਣ ਗਾਵੇ ਹਰ ਜਨ ਲੋਗਾ, ਵੱਡੇ ਭਾਗ ਪਾਏ ਹਰ ਨਿਰਜੋਗਾ। ਗੁਣ ਵੇਹੂਣ ਮਾਇਆ ਮਲ ਧਾਰੀ, ਵਿਣ ਗੁਣ ਜਨਮ ਹੋਏ ਅਹੰਕਾਰੀ। ਸਰੀਰ ਸਰੋਵਰ ਗੁਣ ਪ੍ਰਗਟ ਕੀਏ, ਨਾਨਕ ਗੁਰਮੁਖ ਮਹਿ ਤਤ ਕਢੀਏ। ਆਸਾ ਮਹੱਲਾ ਚੌਥਾ। ਨਾਮ ਸੁਣੀ ਨਾਮੋ ਮਨ ਭਾਵੈ, ਵੱਡੇ ਭਾਗ ਗੁਰਮੁਖ ਹਰ ਪਾਵੈ। ਨਾਮ ਜਪੋ ਗੁਰਮੁਖ ਪਰਗਾਸਾ, ਨਾਮ ਬਿਨਾ ਮੈਂ ਧਰ ਨਹੀਂ ਕਾਈ। ਨਾਮ ਰਵਿਆ ਸਭ ਸਾਸ ਕੇ ਰਾਸਾ, ਰਹਾਉ। ਨਾਮੈ ਸੁਰਤ ਸੁਣੀ ਮਨ ਭਾਈ, ਜੋ ਨਾਮ ਸੁਨਾਵੈ ਸੋ ਮੇਰਾ ਮੀਤ ਸਖਾਈ। ਨਾਮਹੀਣ ਗਏ ਮੂੜ ਨੰਗਾ, ਪਚ ਪਚ ਮੂਏ ਬਿਖ ਦੇਖ ਪਤੰਗਾ। ਆਪੇ ਥਾਪੇ ਥਾਪਿਓ ਥਾਪੇ, ਨਾਨਕ ਨਾਮ ਦੇਵੈ ਹਰਿ ਆਪੇ। ਆਸਾ ਮਹੱਲਾ ਚੌਥਾ। ਗੁਰਮੁਖ ਹਰ ਹਰ ਵੇਲ ਵਧਾਈ, ਫਲ ਲਾਗੀ ਹਰ ਸਕਰ ਸਾਈ। ਹਰ ਹਰ ਨਾਮ ਜਪਿਅੰਤ ਤਰੰਗਾ, ਜਪ ਜਪ ਨਾਮ ਗੁਰਮਤਿ ਸਾਲਾਹੀ। ਮਾਰਿਆ ਕਾਲ ਜਮ ਕੰਕਰ ਭੁਯੰਗਾ, ਰਹਾਉ। ਹਰ ਹਰ ਗੁਰ ਮੈਂ ਭਗਤ ਰਖਾਈ, ਗੁਰ ਤੁਠਾ ਸਿੱਖ ਦੇਵੈ ਮੇਰੇ ਭਾਈ। ਹਉ ਮੈਂ ਕਰਮ ਕਿਛ ਬਿਦ ਨਹੀਂ ਜਾਣੈ, ਜਿਉ ਕੁੰਚਰ ਨਹਾਏ ਖਾਕ ਸਿਰ ਛਾਣੈ। ਜੇ ਵੱਡ ਭਾਗ ਹੋਵੇ ਵੱਡ ਉੱਚੇ, ਨਾਨਕ ਨਾਮ ਜਪੈ ਸਚ ਸੂਚੇ। ਆਸਾ ਮਹੱਲਾ ਚੌਥਾ। ਹਰ ਹਰ ਨਾਮ ਕੀ ਮਨ ਭੂਖ ਲਗਾਈ, ਨਾਮ ਸੁਨ ਐ ਮਨ ਤ੍ਰਿਪਤੈ ਮੇਰੇ ਭਾਈ। ਨਾਮ ਜਪੋ ਮੇਰੇ ਗੁਰ ਸਿਖ ਮੀਤਾ, ਨਾਮ ਜਪੋ ਨਾਮੇ ਸੋ ਪਾਵੋ। ਨਾਮ ਰਖੋ ਗੁਰਮਤਿ ਮਨ ਚੀਤਾ, ਰਹਾਉ।
ਨਾਮੋ ਨਾਮ ਸੁਣੀ ਮਨ ਸਰਸਾ, ਨਾਮ ਲਾਹਾ ਲੈ ਗੁਰਮਤਿ ਬਿਗਸਾ। ਨਾਮ ਬਿਨਾ ਕੁਸ਼ਟੀ ਮੋਹ ਅੰਧਾ, ਸਭ ਨਿਫਲ ਕਰਮ ਕੀਏ ਦੁਖ ਧੰਦਾ। ਹਰ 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 ਜਸ ਜਪੈ ਵੱਡ ਭਾਗੀ, ਨਾਨਕ ਗੁਰਮਤਿ ਨਾਮ ਲਿਵ ਲਾਗੀ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਮਹੱਲਾ ਚੌਥਾ। ਰਾਗ ਆਸਾ ਘਰ ਛੇਵੇਂ ਕੇ ਤਿੰਨ, ਹੱਥ ਕਰ ਤੰਤ ਵਜਾਵੈ ਜੋਗੀ। ਥੋਥਰ ਵਾਜੈ ਬੇਨ, ਗੁਰਮਤਿ ਹਰ ਗੁਣ ਬੋਲੋ ਜੋਗੀ। ਇਹੋ ਮਨੁਆ ਹਰ ਰੰਗ ਭੇਨ, ਜੋਗੀ ਹਰ ਦੇਹੁ ਮਤਿ ਉਪਦੇਸ਼। ਜੁਗ ਜੁਗ ਹਰ ਹਰਿ ਕੋ ਵਰਤੈ, ਤਿਸ ਆਗੈ ਹਮ ਆਦੇਸ਼। ਰਹਾਉ ਗਾਵਹਿ ਰਾਗ ਭਾਂਤ ਬਹੁ ਬੋਲਾਂ, ਇਹੋ ਮਨੁਆ ਖੇਲੈ ਖੇਲ। ਜੋ ਹੈ ਕੂਪ ਸਿੰਚਨ ਕੋ ਬਸਦਾ, ਉਠ ਬੈਲ ਗਏ ਚਰ ਬੇਲ। ਕਾਂ ਨਗਰ ਮੈਂ ਕਰਮ ਹਰ ਬੋਵੋ, ਅਰ ਜਾਮੈ ਹਰਿਆ ਖੇਤ। ਮਨੁਆ ਅਸਤਰ ਬੈਲ ਮਨ ਜੋਵਹੋ, ਹਰ ਸੰਚੋ ਗੁਰਮਤਿ ਜੇਤ। ਜੋਗੀ ਜੰਗਮ ਸ੍ਰਿਠ ਸਭ ਤੁਮਰੀ, ਜੋ ਦੇਹੁ ਮਤੀ ਤਿਤ ਚੇਲ। ਜਨ ਨਾਨਕੇ ਪ੍ਰਭ ਅੰਤਰ ਧਾਮੀ, ਹਰ ਲਾਭੋ ਮਨੁਆ ਪੇਲ। ਆਸਾ ਮਹੱਲਾ ਚੌਥਾ। ਕਬ ਕੋ ਭਾਲੈ ਘੁੰਘਰੂ, ਤਾਲਾ ਕਬ ਕੋ ਬੁਝਾਵੈ ਰਬਾਬ। ਆਵਤ ਜਾਤ ਬਾਰਖਨ ਲਾਗੈ, ਹਉ ਤਬ ਲਗ ਸਮਾਰੋ ਨਾਮ। ਮੇਰੇ ਮਨ ਐਸੀ ਭਗਤ ਬਨ ਆਈ, ਹਉ ਹਰ ਬਿਨ ਖਿਨ ਪਾਲ ਰਹਿ ਨ ਸਕਉ। ਜੈਸੇ ਜਲ ਬਿਨ ਮੀਨ ਮਰ ਜਾਈ। ਰਹਾਉ ਕਬ ਕੋ ਮੇਲੇ ਪੰਚ ਸਤ ਗਾਇਣ, ਕਬ ਕੋ ਰਾਗ ਧੁਨਿ ਉਠਾਵੈ। ਮੇਲਤ ਚੁਨਤ ਖਿਨ ਪਲ ਚਸਾ ਲਾਗੈ, ਤਬ ਲਗ ਮੇਰਾ ਮਨ ਰਾਮ ਗੁਣ ਗਾਵੈ। ਕਬ ਕੋ ਨਾਚੈ ਪਾਉ ਪਸਾਰੈ, ਕਬ ਕੋ ਹਾਥ ਪਸਾਰੈ। ਹਾਥ ਪਾਉ ਪਸਾਰਤ ਬਿਲਮ ਤਿਲ ਲਾਗੈ, ਤਬ ਲਗ ਮੇਰਾ ਮਨ ਰਾਮ ਸਮਾਰੈ। ਕਬ ਕੋ ਲੋਗਨ ਕਉ ਪਤਿ ਆਵੈ, ਲੋਗ ਬਤਿਗਣੈ ਨਾ ਬਤ ਹੋਏ। ਜਨ ਨਾਨਕ ਹਰ ਹਿਰਦੈ ਸਤਿਆਵ ਹੋ, ਤਾਂ ਜੈ ਜੈਕਾਰ ਕਰੇ ਸਭ ਕੋਏ। ਆਸਾ ਮਹੱਲਾ ਚੌਥਾ। ਸਤ ਸੰਗਤ ਮਿਲਿਐ ਹਰ ਸਾਧੂ, ਮਿਲ ਸੰਗਤ ਹਰ ਗੁਣ ਗਾਏ। ਗਿਆਨ ਰਤਨ ਬਲਿਆ ਕੜ ਚਾਨਣ, ਅਗਿਆਨ ਅੰਧੇਰਾ ਜਾਏ। ਹਰ ਜਨ ਨਾਚੋ ਹਰ ਹਰ ਧਿਆਏ, ਐਸੇ ਸੰਤ ਮਿਲੇ ਮੇਰੇ ਭਾਈ। ਹਮ ਜਨ ਕੇ ਧੋਵਹਿ ਪਾਏ। ਰਹਾਉ ਹਰ ਹਰ ਨਾਮ ਜਪੋ ਮਨ ਮੇਰੇ, ਅਨੰਦਨ ਹਰ ਲਿਵ ਲਾਏ। ਜੋ ਇੱਛੋ ਸੋਈ ਫਲ ਪਾਵੋ, ਫਿਰ ਭੂਖ ਨ ਲਾਗੈ ਆਏ। ਆਪੇ ਹਰੇ ਪਰੰਪਰ ਕਰਤਾ, ਹਰੇ ਆਪੇ ਬੋਲ ਬੁਲਾਏ। ਹਰੇ ਆਪੇ ਆਪੇ ਸਈ, ਸੰਤ ਭਲੇ ਤੁਧ ਭਾਵ। ਜਨ ਕੀ ਪਤ ਪਾਵੈ ਥਾਏ। ਨਾਨਕ ਆਖ ਨ ਰਾਜੇ ਹਰ ਗੁਣ, ਜਿਉ ਆਖੈ ਤਿਉ ਸੋ ਪਾਏ। ਭਗਤ ਬਣ ਅਰਦੀਏ ਹਰੇ ਆਪਣੇ, ਗੁਣ ਗਾਹਕ ਬਣ ਜਲੈ ਜਾਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਅਠਵੇਂ ਕੇ ਕਾਫੀ, ਮਹੱਲਾ ਚੌਥਾ। ਆਇਆ ਮਰਨ ਤੁਰਾਹੋ ਹਉ ਮੈਂ ਰੋਈਐ, ਗੁਰਮੁਖ ਨਾਮ ਤੇ ਆਏ ਅਸਥਿਰ ਹੋਈਐ। ਗੁਰ ਪੂਰੇ ਸ਼ਾਬਾਸ ਚੱਲਣ ਜਾਣਿਆ, ਲਾਹਾ ਨਾਮ ਸੁਸਾਰ ਸ਼ਬਦ ਸੁਮਾਣਿਆ। ਰਹਾਉ ਪੂਰਬ ਲਿਖੇ ਢੇ ਸੇ ਆਈ ਮਾਇਆ, ਚਲਣ ਅੱਜ ਕੇ ਕੱਲ ਤੁਰੋਂ ਫੁਰਮਾਇਆ। ਬਿਰਥਾ ਜਨਮ ਤੈਨਾ ਜਿਨੀ ਨਾਮ ਵਿਸਾਰਿਆ, ਜੂਐ ਖੇਲਣ ਜਗ ਕਿਹੋ ਮਨ ਹਾਰਿਆ। ਜੀਵਨ ਮਰਨ ਸੁਖ ਹੋਏ ਜਿਨਾ ਗੁਰ ਪਾਇਆ, ਨਾਨਕ ਸੱਚੇ ਸੱਚ ਸੱਚ ਸਮਾਇਆ। ਆਸਾ ਮਹੱਲਾ ਚੌਥਾ। ਜਨਮ ਪਦਾਰਥ ਪਾਏ ਨਾਮ ਤੇ ਆਇਆ, ਗੁਰ ਪ੍ਰਸਾਦੀ ਬੁੱਝ ਸੱਚ ਸਮਾਇਆ। ਜਿਨ ਤੁਰ ਲਿਖਿਆ ਲੇਖ ਤਿਨੀ ਨਾਮ ਕਮਾਇਆ, ਦਰ ਸੱਚੈ ਸਚਿਆਰ ਮਹਿਲ ਬੁਲਾਇਆ। ਰਹਾਉ ਅੰਤਰ ਨਾਮ ਨਿਦਾਨ ਗੁਰਮੁਖ ਪਾਈਐ, ਅੰਦਰ ਨਾਮ ਤੇ ਆਏ ਹਰ ਗੁਣ ਗਾਈਐ। ਅੰਤਰ ਅਵਸਥ ਅਨੇਕ ਮਨ ਮੁਖ ਨਹੀਂ ਪਾਈਐ, ਹਉ ਮੈਂ ਗਰਭੈ ਗਰਭੇ ਆਪ ਖੁਆਈਐ। ਨਾਨਕੇ ਆਪੇ ਆਪੇ ਆਪ ਖੁਆਈਐ, ਗੁਰਮਤਿ ਮਨ ਪ੍ਰਗਾਸ ਸੱਚਾ ਪਾਈਐ। ਰਾਗ ਆਸਾਵਰੀ ਘਰ 16ਵੇਂ ਕੇ ਦੋ, ਮਹੱਲਾ ਚੌਥਾ। ਸੁਧੰਗ ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਉ ਅਨੰਦਨ ਹਰ ਨਾਮ ਕੀਰਤਨ ਕਰਉ, ਸਤਿਗੁਰ ਮੋਕੋ ਹਰ ਨਾਮ ਬਤਾਇਆ। ਹੂੰ ਹਰ ਬਿਨ ਖਿਨ ਪਾਲ ਰਹਿ ਨ ਸਕਉ। ਰਹਾਉ ਹਮਰਾ ਸ਼੍ਰਵਣ ਸਿਮਰਨ ਹਰ ਕੀਰਤਨ, ਹਉ ਹਰ ਬਿਨ ਰਹਿ ਨ ਸਕਉ। ਹਉ ਇਕ ਖਿਨ ਜੈਸੇ ਹੰਸ ਸਰਵਰ ਬਿਨ ਰਹਿ ਨ ਸਕੈ, ਤੈਸੇ ਹਰ ਜਨ ਕਿਉ ਰਹੇ ਹਰ ਸੇਵਾ ਬਿਨ। ਕਿਨਹੂ ਪ੍ਰੀਤ ਲਾਈ ਦੂਜਾ ਭਉ ਰਿਦ ਧਾਰ, ਕਿਨਹੂ ਪ੍ਰੀਤ ਲਾਈ ਮੋਹ ਅਪਮਾਨ। ਹਰ ਜਨ ਪ੍ਰੀਤ ਲਾਈ ਹਰ ਨਿਰਵਾਣ, ਪਦ ਨਾਨਕ ਸਿਮਰਤ ਹਰ ਹਰ ਭਗਵਾਨ। ਆਸਾਵਰੀ ਮਹੱਲਾ ਚੌਥਾ। ਮਾਈ ਮੋਰੋ ਪ੍ਰੀਤਮ ਰਾਮ ਬਤਾਵੋਰੀ ਮਾਈ, ਹਉ ਹਰ ਬਿਨ ਖਿਨ ਪਾਲ ਰਹਿ ਨ ਸਕਉ। ਜੈਸੇ ਕਰ ਹਲ ਬੇਲ ਦੀ ਜਾਈ। ਰਹਾਉ
ਹਮਰਾ ਮਨ ਬੈਰਾਗ ਬਿਰਾਕਤ ਭਇਓ ਹਰ ਦਰਸ਼ਨ ਮੀਤ ਕਹਿ ਤਾਈ ਜੈਸੇ ਅਲ ਕਮਲਾ ਬਿਨ ਰਹਿ ਨ ਸਕੈ ਤੈਸੇ ਮੋਇ ਹਰ ਬਿਨ ਰਹਿ ਨ ਜਾਈ ਰਾਖ ਸ਼ਰਨ ਜਗਦੀਸ਼ਰ ਪਿਆਰੇ ਮੋਇ ਸਰਦਾ ਪੂਰ ਹਰ ਗੋਸਾਈ ਜਨ ਨਾਨਕ ਕੈ ਮਨ ਅਨੰਦ ਹੋਤ ਹੈ ਹਰ ਦਰਸ਼ਨ ਨਿਮਖ ਦਿਖਾਈ ਰਾਗ ਆਸਾ ਘਰ ਦੂਜਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ ਜਿਨ ਲਾਈ ਪ੍ਰੀਤ ਸੋਈ ਫਿਰ ਖਾਇਆ ਜਿਨ ਸੁਖ ਬੈਠਾ ਲੀਤ ਸਪਉ ਬਹੁਤ ਦਿਖਾਇਆ ਭਾਈ ਮੀਤ ਕੁਟੰਬ ਦੇਖਬੇ ਬਾਦੇ ਹਮ ਆਈ ਵਸਕਤ ਗੁਰ ਪ੍ਰਸਾਦੇ ਐਸਾ ਦੇਖਬੇ ਮੋਹਤ ਹੋਏ ਸਾਧਕ ਸਿੱਧ ਸੁਰ ਦੇ ਮਨੁਖਾ ਬਿਨ ਸਾਧੂ ਸਭ ਤਰੋਹਨ ਤਰੋਹੇ ਰਹਾਉ ਇਕ ਫਿਰੈ ਉਦਾਸੀ ਤਨ ਕਾਮਵੇ ਆਪੈ ਇਕ ਸੰਚੈ ਗ੍ਰਹੀ ਤਨ ਹੋਏ ਨ ਆਪੈ ਇਕ ਸਦੀ ਕਹਾਵੈ ਤਨ ਬਹੁਤ ਕਲ ਪਾਵੈ ਹਮ ਹਰ ਰਾਖੇ ਲਗ ਸਤਿਗੁਰ ਪਾਵੈ ਤਪ ਕਰਤੇ ਤਪਸੀ ਭੁਲਾਏ ਪੰਡਤ ਭੂ ਮੋਹਿ ਪਰਮ ਲੋਭ ਸਵਾਇ ਤ੍ਰੈ ਗੁਣ ਮੋਹਿ ਮੋਹਿਆ ਆਕਾਸ ਹਮ ਸਤਿਗੁਰ ਰਾਖੇ ਦੇ ਕਰ ਹਾਥ ਗਿਆਨੀ ਕੀ ਹੋਏ ਵਰਤੀ ਦਾਸ ਕਰ ਜੋੜੇ ਸੇਵਾ ਕਰੇ ਅਰਦਾਸ ਜੋ ਤੂੰ ਕਰੇ ਸੋ ਕਾਰ ਕਮਾਵਾ ਦਰ ਨਾਨਕ ਗੁਰਮੁਖ ਨੇੜ ਨ ਆਵਾ ਆਸਾ ਮਹੱਲਾ ਪੰਜਵਾ। ਸਸੂ ਤੇ ਫਿਰ ਕਿੰਨੀ ਵਾਖ ਦੇਰ ਜਠਾਣੀ ਮੋਈ ਦੂ ਸੰਤਾਪ ਘਰ ਕੇ ਜਠੇਰੇ ਕੀ ਚੂਕੀ ਕਾਣ ਪੇ ਰਖਿਆ ਕੀਨੀ ਸੁੜ ਸੋ ਜਾਣ ਸੁਨੋ ਲੋਕਾਂ ਮੈਂ ਪ੍ਰੇਮ ਰਸ ਪਾਇਆ ਦੁਰਜਨ ਮਾਰੇ ਵੈਰੀ ਸੰਗਾਰੇ ਸਤਿਗੁਰ ਮੋਕੋ ਹਰ ਨਾਮ ਦਿਵਾਇਆ ਰਹਾਉ ਪ੍ਰਥਮ ਤਿਆਗੀ ਹਉਮੈ ਪ੍ਰੀਤ ਦੁਤੀਆ ਤਿਆਗੀ ਲੋਗਾ ਰੀਤ ਤ੍ਰੈ ਗੁਣ ਤਿਆਗ ਦੁਰਜਨ ਮੀਤ ਸਮਾਨੇ ਤੁਰਿਆ ਗੁਣ ਮਿਲ ਸਾਧ ਪਛਾਨੇ ਸਹਿਜ ਗੁਫਾ ਮੈਂ ਆਸਣ ਬਾਧਿਆ ਜੋਤ ਸਰੂਪ ਅਨਾਹਦ ਵਾਜਿਆ ਮਹਾਨੰਦ ਗੁਰ ਸ਼ਬਦ ਵਿਚਾਰ ਪ੍ਰਸਿਉ ਰਾਤੀ ਧਨ ਸੁਹਾਗਣ ਨਾਰ ਜਨ ਨਾਨਕ ਬੋਲੇ ਬ੍ਰਹਮ ਵਿਚਾਰੋ ਜੋ ਸੁਣੈ ਕਮਾਵੇ ਸੋਇ ਉਤਰੈ ਪਾਰੋ ਤਨ ਮਨ ਮਰਨ ਆਵੇ ਨ ਜਾਏ ਹਰ ਸੇਤੀ ਹੋ ਰਹਿ ਸਮਾਏ ਆਸਾ ਮਹੱਲਾ ਪੰਜਵਾ। ਨਿਜ ਭਗਤੀ ਸੀਲਵੰਤੀ ਨਾਰ ਰੂਪ ਅਨੂਪ ਪੂਰੀ ਆਚਾਰ ਜਿਤ ਗ੍ਰਹਿ ਵਸੈ ਸੋ ਗ੍ਰਹਿ ਸੁਭਾਵੰਤਾ ਗੁਰੂ ਪਾਈ ਕਿਨ ਵਿਰਲੈ ਜਨਤਾ ਸੁਕਰਣੀ ਕਾਮਣ ਗੁਰ ਮਿਲ ਹਮ ਪਾਈ ਜਜ ਕਾਜ ਪਰਥਾਇ ਸੁਹਾਈ ਰਹਾਉ ਜੀ ਚਰਵਸੀ ਪਿਤਾ ਕੇ ਸਾਥ ਤੇ ਚਿਰ ਕੰਦਵ ਫਿਰੈ ਉਦਾਸ ਕਰ ਸੇਵਾ ਸਤਿਪੁਰਖ ਮਨਾਇਆ ਗੁਰ ਆਣੀ ਕਰ ਮੈਂ ਤਾਂ ਸਰਬ ਸੁਖ ਪਾਇਆ ਬਤੀ ਸੁਲਖਣੀ ਸਤ ਸੰਤਤ ਪੂਤ ਆਗਿਆਕਾਰੀ ਸੁੜ ਸਰੂਪ ਇਛ ਪੂਰੇ ਮਨ ਕੰਦ ਸੁਆਮੀ ਸਗਲ ਸੰਤੋਖੀ ਦੇਰ ਜਠਾਨੀ ਸਭ ਪਰਵਾਰੈ ਮਹਿ ਸਰੇਸ਼ਟ ਮਤੀ ਦੇਵੀ ਦੇਵਰ ਜੇਸ਼ਟ ਧਨ ਸੁਖਰੇ ਜਿਤ ਪ੍ਰਗਟ ਆਏ ਜਨ ਨਾਨਕ ਸੁਖੇ ਸੁਖ ਵਿਹਾਏ ਆਸਾ ਮਹੱਲਾ ਪੰਜਵਾ। ਮਤਾ ਕਰੋ ਸੋ ਪਕ ਨ ਦੇ ਸੀਲ ਸੰਜਮ ਕੈ ਨਿਕਟ ਖਲੋਏ ਵੇਸ ਕਰੇ ਬਹੁ ਰੂਪ ਦਿਖਾਵੈ ਗ੍ਰਹਿ ਬਚਨ ਦੇ ਵਕ ਵਕ ਪਰਮਾਵੈ ਘਰ ਕੀ ਨਾਏ ਕਰ ਵਾਸਨ ਦੇਵੈ ਜਤਨ ਕਰੋ ਰਜਾਏ ਪਰੇ ਵੈ ਰਹਾਉ ਧੁਰ ਕੀ ਭੇਜੀ ਆਈ ਅਮਰ ਨੌ ਖੰਡ ਜੀਤੇ ਸਭ ਥਾਨ ਥਨੰਤਰ ਤੜ ਤੀਰਥ ਨਾ ਛੋੜੇ ਜੋ ਸੰਨਿਆਸ ਪੜ ਥਾਕੇ ਸਿਮਰਤ ਵੇਦ ਅਭਿਆਸ ਜੈ ਬੈਸੋ ਤੈ ਨਾਲ ਹੀ ਬੈਸੇ ਸਗਲ ਪਾਉਣ ਮੈਂ ਸੁਲ ਪਰਵੇਸੈ ਹੋਛੀ ਸਰਣ ਪਿਆ ਰਹਿਣ ਨਾ ਪਾਈ ਕੌਮੀਤਾ ਹੂੰ ਕਹਿ ਪੈ ਜਾਈ ਸੁਣ ਉਪਦੇਸ਼ ਸਤਿਗੁਰ ਪੈ ਆਇਆ ਗੁਰ ਹਰ ਹਰ ਨਾਮ ਹੋਇ ਮੰਤਰ ਦ੍ਰਿੜਾਇਆ ਨਿਕਰ ਵਸਿਆ ਗੁਣ ਗਾਏ ਅਨੰਤਾ ਪ੍ਰਭ ਮਿਲਿਓ ਨਾਨਕ ਭਏ ਅਚਿੰਤਾ ਘਰ ਮੇਰਾ ਹੈ ਨਾਇਕ ਹਮਾਰੀ ਇਹ ਅਮਰ ਹਮ ਗੁਰ ਕੀਏ ਦਰਬਾਰੀ ਰਹਾਉ ਦੂਜਾ ਆਸਾ ਮਹੱਲਾ ਪੰਜਵਾ। ਪ੍ਰਥਮ ਮਤਾ ਜੇ ਪਤਰੀ ਚਲਾਵੋ ਦੁਤੀਏ ਮਤਾ ਦੋਇ ਮਾਨੁਖ ਪਹਿਚਾਵੋ ਤ੍ਰਿਤੀਏ ਮਤਾ ਕੁਛ ਕਰੋ ਉਪਾਇਆ ਮੈਂ ਸਭ ਛੋੜ ਪ੍ਰਭ ਤੁਹੀਂ ਧਿਆਇਆ ਮਹਾ ਆਨੰਦ ਅਚਿੰਤ ਸੋ ਪਾਇਆ ਦੁਸ਼ਮਣ ਦੂਤ ਮੂਏ ਸੋ ਪਾਇਆ ਰਹਾਉ ਸਤ ਗੁਰ ਮੋਕੋ ਦਿਆ ਉਪਦੇਸ਼ ਜੀਉ ਪਿੰਡ ਸਭ ਹਰ ਕਾ ਦੇਸ ਜੋ ਕੁਛ ਕਰੀ ਸੋ ਤੇਰਾ ਤਾਣ ਤੂੰ ਮੇਰੀ ਓਟ ਤੂੰ ਹੈ ਦੀਵਾਨ ਤੋਦਨੋਂ ਛੋੜ ਜਾਈਐ ਪ੍ਰਭ ਕੈ ਧਰ ਆਨਾ ਬੀਆ ਤੇਰੀ ਸੰਸਰ ਤੇਰੇ ਸੇਵਕੋ ਕਿਸ ਕੀ ਕਾਣ ਸਗਦ ਭੂਲਾ ਫਿਰੈ ਬੇਬਾਣ ਤੇਰੀ ਵਡਿਆਈ ਕਹੀ ਨਾ ਜਾਏ ਜੈ ਕਹਿ ਰਖ ਲਹੇ ਗਲ ਲਾਏ ਨਾਨਕ ਦਾ ਤੇਰੀ ਸ਼ਰਣਾਈ ਪ੍ਰਭ ਰਾਖੀ ਪੈਜ ਵਜੀ ਵਾਧਾਈ ਆਸਾ ਮਹੱਲਾ ਪੰਜਵਾ। ਪਰਦੇਸ ਜਾਗ ਸੌਦੇ ਕਉ ਆਇਆ ਬਸਤੇ ਅਨੂਪ ਸੋਣੀ ਲਾਵਾਇਆ ਗੁਣ ਰਸ ਬਨ ਪੱਲੇ ਆਨੀ ਦੇਖ ਰਤਨ ਮਨ ਲਪਟਾਨੀ ਸ਼ਾਹ ਵਪਾਰੀ ਦੁਆਰ ਆਏ ਵਖਰ ਕਾਢੋ ਸੌਦਾ ਕਰਾਏ ਰਹਾਉ
ਸ਼ਾਹੇ ਪਠਾਇਆ ਸ਼ਾਹੇ ਪਾਸ, ਮੋਲ ਰਤਨਾ ਮੋਲਾ ਰਾਸ, ਬਿਰਸੋ ਭਾਈ ਪਾਇਆ ਮੀਤ, ਸੌਦਾ ਮਰਿਆ ਨੇ ਚਲ ਚੀਤ, ਭਉਣੀ ਤਸਕਰ ਪਾਉਣ ਨਾ ਪਾਣੀ, ਸਜ ਵੇ ਹਾਜੀ ਸਜ ਲੈ ਜਾਨੀ, ਸਤਕੈ ਖਟਿਆ ਦੁਖ ਨਹੀਂ ਪਾਇਆ, ਸਹੀ ਸਲਾਮਤ ਘਰ ਲੈ ਆਇਆ। ਮਿਲਿਆ ਲਾਹਾ ਭਏ ਆਨੰਦ, ਧਨ ਸ਼ਾਹ ਪੂਰੇ ਬਖਸ਼ਿੰਦ, ਇਹ ਸੌਦਾ ਗੁਰਮੁਖ ਨੇ ਵਿਰਲੇ ਪਾਇਆ, ਸਹ ਲਿਖੇ ਨਾਨਕ ਲੈ ਆਇਆ। ਆਸਾ ਮਹੱਲਾ ਪੰਜਵਾ। ਗੁਣ ਆਵ ਗੁਣ ਮੇਰੋ ਕਛ ਨਾ ਵਿਚਾਰੋ, ਨਾ ਦੇਖਿਓ ਰੂਪ ਰੰਗ ਸ਼ਿੰਗਾਰੋ, ਚੱਜ ਆਚਾਰ ਕਿਛ ਬਿਦ ਨਹੀਂ ਜਾਨੀ, ਬਾਹਾਂ ਪਕਰ ਪ੍ਰੇਸ਼ੇ ਜੈ ਆਨੀ। ਸੁਨ ਬੋ ਸਖੀ ਕੰਤ ਹਮਾਰੋ, ਕੀ ਅਲੋਕ ਸਮਾਨਾ, ਕਰ ਮਸਤਕ ਧਾਰ ਰਾਖਿਓ ਕਰ ਆਪਣਾ, ਕਿਆ ਜਾਣੈ ਇਹੋ ਲੋਕ ਅਜਾਨਾ। ਰਹਾਉ ਸੁਹਾਗ ਹਮਾਰੋ ਅਬ ਹੁਣ ਸੋਹਿਓ, ਕੰਤ ਮਿਲਿਓ ਮੇਰੋ ਸਭ ਦੁਖ ਜੋਹਿਓ, ਅੰਗਨ ਮੇਰਾ ਸੋਭਾ ਚੰਦ, ਨਿਸਵਾਸੁਰ ਪ੍ਰੇ ਸੰਗ ਆਨੰਦ। ਬਸਤਰ ਹਮਾਰੇ ਰੰਗ ਚਲੂਲ, ਸਗਲ ਆਭਰਣ ਸ਼ੋਭਾ ਕੰਠ ਫੂਲ, ਪ੍ਰਪੇਖੀ ਦ੍ਰਿਸ਼ਟ ਪਾਏ ਸਗਲ ਨਿਧਾਨ, ਦੁਸ਼ਟ ਦੂਤ ਕੀ ਚੂਕੀ ਕਾਨ। ਸਾਧ ਖੁਸ਼ੀਆਂ ਸਦਾ ਰੰਗ ਮਾਣੇ, ਨੌਨਿਦ ਨਾਮ ਗ੍ਰਹਿ ਮਹਿ ਤ੍ਰਿਪਤਾਨੇ, ਕਹੋ ਨਾਨਕ ਜਾਓ ਪਿਰੇ ਸ਼ਿਗਾਰੀ, ਥਿਰ ਸੁਹਾਗਣ ਸੰਗ ਪਤਾਰੀ। ਆਸਾ ਮਹੱਲਾ ਪੰਜਵਾ। ਦਾਨ ਦੇ ਕਰ ਪੂਜਾ ਕਰਨਾ, ਲੈਤ ਦੇ ਤਿਉ ਮੁਕਰ ਪਰਨਾ, ਜਿਤ ਦਰ ਤੁਮ ਹੈ ਬ੍ਰਾਹਮਣ ਜਾਣਾ, ਤਿਤ ਦਰ ਤੂੰ ਹੀ ਹੈ ਪਛਤਾਣਾ। ਐਸੇ ਬ੍ਰਾਹਮਣ ਡੂਬੇ ਪਾਏ, ਨਿਰਾਬਰਾ ਚਿਤ ਹੈ ਬੁਰਿਆਈ। ਰਹਾਉ ਅੰਤਰ ਲੋਭ ਫਿਰੈ ਹਲਕਾਏ, ਨਿੰਦਾ ਕਰਹਿ ਸਿਰ ਭਾਰ ਉਠਾਏ, ਮਾਇਆ ਮੂਠਾ ਚੇਤੈ ਨਾਹੀ, ਭਰਮੇ ਭੂਲਾ ਬਹੁਤੀ ਰਾਹੀ। ਬਾਹਰ ਪੇ ਕਰਹਿ ਕਨੇਰੇ, ਅੰਤਰ ਵਿਖਿਆ ਉਤਰੀ ਘੇਰੇ, ਅਵਰ ਉਪਦੇਸ਼ਾ ਆਪ ਨ ਬੂਝੈ, ਐਸਾ ਬ੍ਰਾਹਮਣ ਕਹੀ ਨ ਸੀਜੈ। ਮੂਰਖ ਬਾਹਮਣ ਪ੍ਰਭੂ ਸੰਭਾਲ, ਦੇਖਤ ਸੁਣਤ ਰਹਿ ਨਾਲ, ਕਹੋ ਨਾਨਕ ਜੇ ਹੋਵੀ ਭਾਗ, ਮਾਨ ਛੋੜ ਗੁਰ ਚਰਣੀ ਲਾਗ। ਆਸਾ ਮਹੱਲਾ ਪੰਜਵਾ। ਦੁਖ ਰੋਗ ਭਏ ਗਤ ਤਨ ਤੇ, ਮਨ ਨਿਰਮਲ ਹਰ ਹਰ ਗੁਣ ਗਾਏ, ਪਏ ਆਨੰਦ ਮਿਲ ਸਾਧੂ ਸੰਗ, ਅਬ ਮੇਰਾ ਮਨ ਕਤਿ ਨ ਜਾਏ। ਤਪਤ ਬੁਝੀ ਗੁਰ ਸ਼ਬਦੀ ਮਾਏ, ਬਿਨ ਸਕੈ ਤਾਪ ਸਭ ਸਹਿਸਾ, ਗੁਰ ਸੀਤਲ ਮਿਲਿਓ ਸਹਿ ਸੁਭਾਏ। ਰਹਾਉ ਧਾਵਤ ਰਹੇ ਏਕ ਏਕ ਬੂਝਿਆ, ਆਏ ਬਸੇ ਅਬ ਨਿਚਲ ਥਾਏ, ਜਗਤ ਉਦਾਹਰਣ ਸੰਤ ਤੁਮਾਰੇ, ਦਰਸ਼ਨ ਪੇਖਤ ਰਹੇ ਅਗਾਏ। ਜਨਮ ਦੋ ਪਰੇ ਮੇਰੇ ਪਾਛਾਏ, ਪਕੜੇ ਸਾਧੂ ਨੇ ਚਲ ਪਾਏ, ਸਾਹਿਤ ਨੂੰ ਗਾਵੇ ਮੰਗਲ ਮਨੁਆ, ਅਬ ਤਾ ਕੋ ਫੁਨ ਕਾਲ ਨ ਖਾਏ। ਕਰਨ ਕਾਰਨ ਸਮਰਥ ਹਮਾਰੇ, ਸੁਖਦਾਈ ਮੇਰੇ ਹਰ ਹਰ ਰਾਹੀ। ਨਾਮ ਤੇਰਾ ਜਪ ਜੀਵੈ ਨਾਨਕ, ਕੋਟ ਪੋਤ ਮੇਰਾ ਸੰਗ ਸਹਾਏ। ਆਸਾ ਮਹੱਲਾ ਪੰਜਵਾ। ਅਰੜਾ ਵੈ ਬਿਲ ਲਾਵੈ ਨਿੰਦਕ, ਪਾਰ ਬ੍ਰਹਮ ਪਰਮੇਸ਼ਰ ਵਿਸਰਿਆ, ਆਪਣਾ ਕੀਤਾ ਪਾਵੈ ਨਿੰਦਕ। ਰਹਾਉ ਜੇ ਕੋਈ ਉਸ ਕਾ ਸੰਗੀ ਹੋਵੈ, ਨਾਲੇ ਲੈ ਸਿਧਾਵੈ, ਅਣਹੁੰਦਾ ਅਜਗਰ ਭਾਰ ਉਠਾਏ। ਨਿੰਦਕ ਅਗਨੀ ਮਾਹੀ ਜਲਾਵੈ, ਪਰਮੇਸ਼ਰ ਕੈ ਦੁਆਰ ਜੇ ਹੋਏ ਬਤੀਤੈ। ਸੋ ਨਾਨਕ ਆ ਸੁਣਾਵੈ, ਭਗਤ ਜਨਾ ਕੋ ਸਦਾ ਆਨੰਦ ਹੈ, ਹਰਿ ਕੀਰਤਨ ਗਾਏ ਬਿਗਸਾਵੈ। ਆਸਾ ਮਹੱਲਾ ਪੰਜਵਾ। ਜੋ ਮੈਂ ਕੀਓ ਸਗਲ ਸ਼ਿਗਾਰਾ, ਤਉ ਵੀ ਮੇਰਾ ਮਨ ਪਤਿਆਰਾ। ਅਨਕ ਸੁਗੰਧ ਤਨ ਮੈਂ ਲਾਵੋ, ਉਸ ਤਿਲ ਸਮਾਨ ਨਹੀਂ ਪਾਵੋ। ਮਨ ਮੈਂ ਚਿਤਵੋ ਐਸੀ ਹਸਾਈ, ਪਰ ਦੇਖਤ ਜੀਵੋ ਮੇਰੀ ਮਾਈ। ਮਾਈ ਕਹਾਂ ਕਰੋ ਮਨ ਨਾ ਧੀਰੈ, ਪਰ ਪ੍ਰੀਤਮ ਬੈਰਾਗ ਹਿਰਾਏ। ਰਹਾਉ ਬਸਤਰ ਵਿਭੂਖਣ ਸੁਖ ਬਹੁਤ ਬਸੇਖੈ, ਹੋਏ ਪੀ ਜਾਨੋ ਕਿਤੇ ਨ ਲੇਖੈ। ਪਤ ਸੋਭਾ ਰਮਾਨ ਮਹਤ, ਆਗਿਆਕਾਰੀ ਸਗਲ ਜਗਤ। ਗ੍ਰਹਿ ਐਸਾ ਹੈ ਸੁੰਦਰ ਲਾਲ, ਪ੍ਰਭ ਹਵਾ ਤਾਂ ਸਦਾ ਨਿਹਾਲ। ਵਿੰਜਨ ਭੋਜਨ ਅਨੇਕ ਪ੍ਰਕਾਰ, ਰੰਗ ਤਮਾਸ਼ੇ ਬਹੁਤ ਵਿਸਥਾਰ। ਰਾਜ ਮਿਲਖਿਰ ਬਹੁਤ ਫਰਮਾਇਸ਼, ਮਨ ਤਰਾਪੈ ਤ੍ਰਿਸ਼ਨਾ ਨਾ ਜਾਇਸ। ਬਿਨ ਮਿਲਬੇ ਦਿਨ ਨਾ ਬਿਹਾਵੈ, ਮਿਲੇ ਪ੍ਰਭੂ ਤਾਂ ਸਭ ਸੁਖ ਪਾਵੈ।
ਖੋਜਤ ਖੋਜਤ ਸੁਣੀਏ ਸੋਏ, ਸਾਧ ਸੰਗਤ ਬਿਨ ਤਰੁ ਨ ਕੋਏ। ਜਿਸ ਮਸਤਕ ਭਾਗ ਤਿਨ ਸਤਿਗੁਰ ਪਾਇਆ, ਪੂਰੀ ਆਸਾ ਮੰਤਰ ਬਿਤਾਇਆ। ਪ੍ਰਭ ਮਿਲਿਆ ਤਾਂ ਚੂਕੀ ਡੰਜਾ, ਨਾਨਕ ਲੱਦਾ ਮਨ ਤਨ ਮੰਜਾ। ਆਸਾ ਮਹੱਲਾ ਪੰਜਵਾ। ਪੰਚਪਦੇ ਪ੍ਰਥਮੇ ਤੇਰੀ ਨੇਕੀ ਜਾਤ, ਦੁਤੀਆ ਤੇਰੀ ਮੰਨੀਐ ਪਾਤ। ਤ੍ਰਿਤੀਆ ਤੇਰਾ ਸੁੰਦਰ ਥਾਨ, ਬਿਗੜ ਰੂ ਮਨ ਮੈ ਅਭਿਮਾਨ। ਸੋਹਣੀ ਸਰੂ ਸੁਜਾਨ ਵਿਚਖਣ, ਅਤ ਗਰਭੈ ਮੋਇ ਫਾਕੀ ਤੂੰ ਰਹਾਉ। ਅਤ ਸੂਚੀ ਤੇਰੀ ਪਾਕਸ਼ਾਲ, ਕਰ ਇਸ਼ਨਾਨ ਪੂਜਾ ਤਿਲਕ ਲਾਲ। ਗੱਲੇ ਗਰਭੈ ਮੁਹ ਗੋਵਹਿ ਗਿਆਨ, ਸਭ ਦੁਖੋਈ ਲੋਭ ਸੁਆਨ। ਕਾਪੁਰ ਪਹਿਰੇ ਭੋਗਹਿ ਭੋਗ, ਆਚਾਰ ਕਰਹਿ ਸੋ ਪਾਵੈ ਲੋਗ। ਚੋਆ ਚੰਦਨ ਸੁਗੰਧ ਵਿਸਥਾਰ, ਸੰਗੀ ਖੋਟਾ ਕ੍ਰੋਧ ਚੰਡਾਲ। ਅਵਰ ਜੋਨ ਤੇਰੀ ਪਨਹਾਰ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਸੋਨਾ ਰੂਪਾ ਤੁਝ ਪੈਦਾਮ, ਸੀਲ ਬਿਗਾਰਿਓ ਤੇਰਾ ਕਾਮ। ਜਾ ਕੋ ਦ੍ਰੁਟ ਮਿਆ ਹਰ ਰਾਏ, ਸਾਬੰਦੀ ਤੇ ਲਈ ਛਡਾਏ। ਸਾਧ ਸੰਗ ਮਿਲ ਹਰਸ ਪਾਇਆ, ਕਹੋ ਨਾਨਕ ਸਫਲੋ ਕਾਇਆ। ਸਭ ਰੂਪ ਸਭ ਸੁਬਨੇ ਸੁਹਾਗਣ, ਅਤ ਸੁੰਦਰ ਬਿਚਖਣ ਤੂੰ ਰਹਾਉ। ਦੂਜਾ ਆਸਾ ਮਹੱਲਾ ਪੰਜਵਾ। ਇਕ ਤੁਕੇ ਦੋ ਜੀਵਤ ਦਿਸਾ ਤੇ ਸਰ ਪਰ ਮਰਣਾ, ਮੁਆ ਹੋਵੇ ਤਿਸ ਨੇਚਲ ਰਹਿਣਾ। ਜੀਵਤ ਮੂਏ ਮੂਏ ਸੇ ਜੀਵੇ, ਹਰ ਹਰ ਨਾਮੇ ਉਖਤ ਮੁਹ ਪਾਇਆ। ਗੁਰ ਸ਼ਬਦੀ ਰਸ ਅੰਮ੍ਰਿਤ ਪੀਵੇ ਰਹਾਉ। ਕਾਚੀ ਮਟਕੀ ਬਿਨਸ ਬਿਨਾਸਾ, ਜੇ ਛੂਟੈ ਤ੍ਰਿਕੁਟੀ ਤਿਸ ਨਿਜ ਕਰ ਵਾਸਾ। ਉੱਚਾ ਚੜ੍ਹੈ ਸੁਭਵੈ ਭਾਇ ਆਲਾ, ਤਨ ਪੜੈ ਤਿਸ ਲੱਗੇ ਨ ਕਾਲਾ। ਪ੍ਰਮਤ ਫਿਰੇ ਤਿਨ ਕਿਛੂ ਨ ਪਾਇਆ, ਸੇ ਅਸਤਰ ਜਿਨ ਗੁਰ ਸ਼ਬਦ ਕਮਾਇਆ। ਜੀਉ ਪਿੰਡ ਸਭ ਹਰ ਕਾ ਮਾਲ, ਨਾਨਕ ਗੁਰ ਮਿਲ ਭਏ ਨਿਹਾਲ। ਆਸਾ ਮਹੱਲਾ ਪੰਜਵਾ। ਪੁੱਤਰੀ ਤੇਰੀ ਬਿਦ ਕਰ ਥਾਟੀ, ਜਾਨ ਸਤ ਕਰ ਹੋਏਗੀ ਮਾਟੀ। ਮੂਲ ਸਮਾਲ ਹੋ ਅਚੇਤ ਗਵਾਰਾ, ਤਨੇ ਕੋ ਤੁਮ ਕਿਆ ਕਰ ਬੇ ਰਹਾਉ। ਤੀਨ ਸ਼ੇਰ ਕਾ ਦਿਹਾੜੀ ਮਹਿਮਾਨ, ਔਰ ਵਸ ਤੁਝ ਪਾਏ ਅਮਾਨ। ਬਿਸ਼ਟਾ ਅਸਤਰ ਰਕਤ ਪਰੇਟੇ ਚਾਮ, ਇਸੁ ਪੁਰਲੇ ਰਾਖਿਓ ਗੁਮਾਨ। ਏਕ ਅਵਸਥ ਬੂਝੈ ਤਾਂ ਹੋਵੈ ਪਾਕ, ਬਿਨ ਬੂਝੇ ਤੂੰ ਸਦਾ ਨਾ ਪਾਕ। ਕਹੋ ਨਾਨਕ ਗੁਰ ਕਉ ਕੁਰਬਾਨ, ਜਿਸ ਤੇ ਪਾਈਏ ਹਰ ਪੁਰਖ ਸੁਜਾਨ। ਆਸਾ ਮਹੱਲਾ ਪੰਜਵਾ। ਇਕ ਤੁਕੇ ਚਉਪਦੇ, ਇਕ ਘੜੀ ਦਿਨ ਸਮੋਕੋ ਬਹੁਤ ਦਿਹਾਰੇ। ਮਨ ਨਾ ਰਹੇ ਕੈਸ ਮਿਲੋ ਪਿਆਰੇ, ਇਕ ਪਲ ਦਿਨ ਸਮੋਕੋ ਕਬੁ ਨ ਬਿਹਾਵੈ। ਦਰਸ਼ਨ ਕੀ ਮਨ ਆਸ਼ਿਕ ਨੇਰੀ, ਕੋਈ ਐਸਾ ਸੰਤ ਮੋਕੋ ਪ੍ਰੇਮ ਮਿਲਾਵੈ ਰਹਾਉ। ਚਾਰ ਪਹਿਰ ਚੌ ਜੁਗੈ ਸਮਾਨੇ, ਰਹਿਣ ਪਈ ਤਬ ਅੰਤ ਨ ਜਾਣੇ। ਪੰਚ ਦੂਤ ਮਿਲ ਫਿਰੋ ਵਿਛੋੜੇ, ਭ੍ਰਮ ਭ੍ਰਮ ਰੋਵੈ ਹਾਥ ਬਛੋੜੀ। ਜਨ ਨਾਨਕ ਕਉ ਹਰ ਦਰਸ਼ ਦਿਖਾਇਆ, ਆਤਮ ਚੀਨ ਪਰਮ ਪਦ ਪਾਇਆ। ਆਸਾ ਮਹੱਲਾ ਪੰਜਵਾ। ਹਰ ਸੇਵਾ ਮੈਂ ਪਰਮ ਨਿਧਾਨ, ਹਰ ਸੇਵਾ ਮੁਖਿ ਅੰਮ੍ਰਿਤ ਨਾਮ। ਹਰ ਮੇਰਾ ਸਾਥੀ ਸੰਗ ਸਹਾਇ, ਦੋਸੋ ਸਿਮਰੀ ਤਾਂ ਮਜੂ ਜੰਬ ਪਰਾਮੋ ਕੋ ਕਹ ਡਰਾਈ ਰਹਾਉ। ਹਰ ਮੇਰੀ ਓਟ ਮੈਂ ਹਰ ਕਾ ਤਾਣੋ, ਹਰ ਮੇਰਾ ਸਖਾ ਮਨ ਮਾਹਿ ਦੀ ਬਾਣੋ। ਹਰ ਮੇਰੀ ਪੂੰਜੀ ਮੇਰਾ ਹਰ ਵੇ ਸਾਹੋ, ਗੁਰਮੁਖ ਤਨ ਖੱਟੀ ਹਰ ਮੇਰਾ ਸਾਹੋ। ਗੁਰ ਕਿਰਪਾ ਤੇ ਮਤ ਆਵੈ, ਜਨ ਨਾਨਕ ਹਰ ਕੈ ਅੰਕ ਸਮਾਵੈ। ਆਸਾ ਮਹੱਲਾ ਪੰਜਵਾ। ਪ੍ਰਭੂ ਹੋਇ ਕਿਰਪਾਲ ਤਾਈ ਮਨ ਲਾਈ, ਸਤਿਗੁਰ ਸੇਵ ਸਵੈ ਫਲ ਪਾਈ। ਮਨ ਕਿਉ ਬੈਰਾ ਕਰੇਗਾ, ਸਤਿਗੁਰ ਮੇਰਾ ਪੂਰਾ। ਮਨਸਾ ਕਾ ਦਾਤਾ ਸਭ ਸੁਖ ਨਿਧਾਨ, ਅੰਮ੍ਰਿਤ ਸਰ ਸਦ ਹੀ ਭਰਪੂਰਾ ਰਹਾਉ। ਚਰਨ ਕਮਲ ਦੇ ਅੰਤਰ ਧਾਰੇ, ਪ੍ਰਗਟੀ ਜੋਤ ਮਿਲੇ ਰਾਮ ਪਿਆਰੇ। ਪੰਜ ਸਖੀ ਮਿਲ ਮੰਗਲ ਗਾਇਆ, ਅਨਹਦ ਬਾਣੀ ਨਾਦ ਵਜਾਇਆ। ਗੁਰੂ ਨਾਨਕ ਤੁਠਾ ਮਿਲਿਆ ਹਰਾਏ, ਸੁਖ ਰਹਿਣ ਵਿਹਾਣੀ ਸਹਿ ਸੁਭਾਏ। ਆਸਾ ਮਹੱਲਾ ਪੰਜਵਾ। ਕਰ ਕਿਰਪਾ ਹਰ ਪ੍ਰਗਟ ਆਇਆ, ਮਿਲ ਸਤਿਗੁਰ ਤਨ ਪੂਰਾ ਪਾਇਆ। ਐਸਾ ਹਰ ਤਨ ਸੰਚਿਐ ਭਾਈ, ਪਾਹੇ ਨ ਜਲ ਜਲ ਨ ਡੂਬੈ। ਸੰਗ ਛੋੜ ਕਰ ਕਤਹੁ ਨ ਜਾਈ ਰਹਾਉ। ਟੋਟ ਨ ਆਵੇ ਨ ਖੁੱਟ ਨ ਜਾਏ, ਖਾਏ ਖਰਚ ਮਨ ਰਹਾ ਅਘਾਏ। ਸੋ ਸੱਚ ਸਾਹੋ ਜਿਸ ਘਰ ਹਰ ਤਨ ਸੰਚਾਣਾ, ਇਸ ਤਨ ਤੇ ਸਭ ਜਗ ਵਰਸਾਣਾ। ਤਿਨ ਹਰ ਤਨ ਪਾਰਸ ਪੁਰਬ ਲਿਖੇ ਕਾ ਲਹਿਣਾ, ਜਨ ਨਾਨਕ ਅੰਤ ਵਾਰ ਨਾਮ ਕਹਿਣਾ। ਆਸਾ ਮਹੱਲਾ ਪੰਜਵਾ। ਜੈਸੇ ਕਿਰਸਾਨ ਬੋਵੈ ਕਿਰਸਾਨੀ, ਕਾਚੀ ਪਾਕੀ ਬਾੜ ਪੁਰਾਨੀ। ਜੋ ਜਨਮੈ ਸੋ ਜਾਨੋ ਮੂਆ, ਗੋਬਿੰਦ ਭਗਤ ਛਾਤਰ ਹੈ ਥੀਆ ਰਹਾਉ। ਦਿਨ ਤੇ ਸਰਬਰ ਪਉਸੀ ਰਾਤ, ਰਹਿਣ ਗਈ ਫਿਰ ਹੋਈ ਪ੍ਰਭਾਤ। ਮਾਇਆ ਮੋਹ ਸੋ ਰਹੇ ਅਭਾਗੇ, ਗੁਰ ਪ੍ਰਸਾਦ ਕੋ ਵਰਲਾ ਜਾਗੇ। ਕਹੋ ਨਾਨਕ ਗੁਣ ਗਾਈਆ ਨੀਤ, ਮੁਖ ਉਜਲ ਹੋਏ ਨਿਰਮਲ ਚੀਤ। ਆਸਾ ਮਹੱਲਾ ਪੰਜਵਾ।
ਨੌ ਨਿਧ ਤੇਰੇ ਸਗਲ ਨਿਧਾਨ, ਇੱਛਾ ਪੂਰਕ ਰਖੈ ਨਿਧਾਨ। ਤੂੰ ਮਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮਨ ਵਸਿਆ ਲੱਗੇ ਨਾ ਦੁਖਾ ਰਹਾਉ। ਜੋ ਤੂੰ ਕਰੈ ਸੋਈ ਪ੍ਰਵਾਣ, ਸਾਚੇ ਸਾਹਿਬ ਤੇਰਾ ਸਚ ਫੁਰਮਾਨ। ਜਾਂ ਤਿਤ ਭਾਵੈ ਤਾਂ ਹਰ ਗੁਣ ਗਾਓ, ਤੇਰੇ ਕਰ ਸਦਾ ਸਦਾ ਹੈ ਨਿਆਉ। ਸਾਚੇ ਸਾਹਿਬ ਲਾਖਿਆ ਭੇਵ, ਨਾਨਕ ਲਾਇਆ ਲਾਗਾ ਸੇਵ। ਆਸਾ ਮਹੱਲਾ ਪੰਜਵਾ। ਨਿਕਟ ਜੀ ਕੈ ਸਦ ਹੀ ਸੰਗਾ, ਕੁਦਰਤ ਵਰਤੈ ਰੂਪ ਰੰਗਾ। ਕਰਨ ਚਰਨ ਮੰਡੋ ਬਣਹਾਰਾ, ਅਵਨਾਸੀ ਅਵਗਤ ਅਗੋਚਰ। ਸਦਾ ਸਲਾਮਤ ਖਸਮ ਹਮਾਰਾ ਰਹਾਉ। ਤੇਰੇ ਦਾਸ ਰੇ ਕੋ ਕਿਸ ਕੀ ਕਾਣ, ਜਿਸ ਕੀ ਮੀਰਾ ਰਾਖੇ ਹਾਣ। ਜੋ ਲੌਂਡਾ ਪ੍ਰਭ ਕੀ ਅਜਾਤ, ਤਿਸ ਲੌਂਡੇ ਕੋ ਕਿਸ ਕੀ ਤਾਤ। ਵੇ ਮੋਤਾ ਜਾਵੇ ਪਰਵਾਹੋ, ਨਾਨਕ ਦਾਸ ਕਹੋ ਗੁਰਵਾਹੋ। ਆਸਾ ਮਹਲਾ ਪੰਜਵਾ। ਹਾਰਾ ਛੋੜ ਹੋ ਛੇ ਰਸਮਾਤਾ, ਘਰ ਮੈਂ ਵਸਤ ਬਾਰ ਉਠ ਜਾਤਾ। ਸੁਨੀ ਨ ਜਾਈ ਸਚ ਅੰਮ੍ਰਿਤ ਕਥਾ, ਰਟ ਕਰ ਝੂਠੀ ਲਾਗਾ ਥਾ ਰਹਾਉ। ਵਾਜੋ ਸਾਹਿਬ ਕਾ ਸਿਵਰਾਨੀ, ਐਸੇ ਕੁਨ ਹੈ ਸ਼ਾਦਿਓ ਪ੍ਰਾਨੀ। ਤਿਸੋਂ ਲੋਕ ਜੋ ਸਦ ਹੀ ਮੰਗੀ, ਕਾਵਨ ਆਵੈ ਸੋ ਫਿਰ ਮੰਗੀ। ਕਉ ਨਾਨਕ ਪ੍ਰਭ ਦੀਨ ਦਇਆਲਾ, ਜਿਉ ਪਾਵੈ ਤੂੰ ਕਰ ਬ੍ਰਤ ਪਾਲਾ। ਆਸਾ ਮਹੱਲਾ ਪੰਜਵਾ। ਜੀ ਪ੍ਰਾਣ ਤਨ ਹਰ ਕੋ ਨਾਮ, ਇਹਾਂ ਉਹਾਂ ਉਨ ਸੰਕਾਮ। ਬਿਨ ਹਰ ਨਾਮ ਔਰ ਸਭ ਥੋਰਾ, ਤ੍ਰਿਪਤ ਗਾਵੇ ਹਰ ਦਰਸ਼ਨ ਮਨ ਮੋਰਾ ਰਹਾਉ। ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁੰਦ ਕਮਾਵਤ ਨਿਹਾਲ। ਚਰਨ ਕਮਲ ਸਿਉ ਲਾਗੋ ਮਾਨ, ਸਤਿਗੁਰ ਤੂਠੈ ਕੀਨੋ ਦਾਨ। ਨਾਨਕ ਗੁਰ ਦੀਖਿਆ ਦੀਨ, ਪ੍ਰਭ ਵਿਨਾਸ਼ੀ ਘਟ ਘਟ ਚੀਨ। ਆਸਾ ਮਹੱਲਾ ਪੰਜਵਾ। ਆਨੰਦ ਬੇਨੋਦ ਪਰੇ ਪੁਰਤ ਹਾਰਿਆ, ਆਪਣਾ ਕਾਰਜ ਆਪ ਸਵਾਰਿਆ। ਪੂਰ ਸਮਗਰੀ ਪੂਰੇ ਠਾਕੁਰ ਕੀ, ਭਾਰਪੁਰ ਧਾਰ ਰਹੀ ਸੋਭ ਜਾ ਕੀ ਰਹਾਉ। ਨਾਮ ਨਿਧਾਨ ਦਾ ਕੀ ਨਿਰਮਲ ਸੋਹੇ, ਆਪੇ ਕਰਤਾ ਵਰਣਾ ਕੋਏ। ਜੀ ਜੰਤ ਸਭ ਤਾ ਕੈ ਹਾਥ, ਰਵ ਰਿਆ ਪ੍ਰਭ ਸਭ ਕੈ ਸਾਥ। ਪੂਰਾ ਗੁਰ ਪੂਰੀ ਬਣਤ ਬਣਾਈ, ਨਾਨਕ ਭਗਤ ਮਿਲੀ ਵਡਿਆਈ। ਆਸਾ ਮਹੱਲਾ ਪੰਜਵਾ। ਗੁਰ ਕਾ ਸ਼ਬਦ ਬਨਾ ਹੋਏ ਮਨ, ਗੁਰ ਕਾ ਦਰਸ਼ਨ ਸੰਚੋ ਹਰ ਧਨ। ਉਤਮ ਮਤ ਮੇਰਦੈ ਤੂੰ ਆਓ, ਧਿਆਓ ਆਓ ਗਾਵੋ ਗੁਣ ਗੋਬਿੰਦਾ। ਪ੍ਰਿਯਤ ਪ੍ਰੀਤਮ ਹੋਏ ਲਾਗੈ ਨਾਉ ਰਹਾਉ। ਤ੍ਰਿਪਤ ਗਾਵਨ ਸਾਚੈ ਨਾਏ, ਅਠਸਠ ਮੱਜਣ ਸੰਤੁ ਰਾਇ। ਸਮ ਜਾਨੋ ਕਰਤਾ ਏਕ, ਸਾਧ ਸੰਗ ਮਿਲ ਬੁੱਧ ਵਿਵੇਕ। ਦਾਸਲ ਕਾ ਛੋੜ ਵਿਮਾਨ, ਨਾਨਕ ਗੁਰ ਦੀਨੋ ਦਾਨ। ਆਸਾ ਮਹੱਲਾ ਪੰਜਵਾ। ਬੋਧ ਪ੍ਰਗਾਸ ਭਈ ਮਤ ਪੂਰੀ, ਤਾਂ ਤੇ ਬਿਨਸੀ ਦੁਰਮਤ ਦੂਰੀ। ਐਸੀ ਗੁਰਮਤ ਪਾਈ ਲੈ, ਬੂੜਤ ਕੋਰਿ ਅੰਧ ਕੂ। ਭੈ ਨਿਕਸਿਓ ਮੇਰੇ ਭਾਈ ਰੇ ਰਹਾਉ। ਮਹਾਗਾ ਅਗਨ ਕਾ ਸਾਗਰ, ਗੁਰ ਬੋਧ ਤਾਰੇ ਰਤਨਾਗਰ। ਦੁਤਰ ਅੰਧ ਬਿਖ ਮਹਿ ਮਾਇਆ, ਗੁਰ ਪੂਰੇ ਪ੍ਰਗਟ ਮਾਰਗ ਦੇਖਾਇਆ। ਜਪ ਤਪ ਕਛ ਉਤ ਨ ਮੋਰੀ, ਗੁਰੂ ਨਾਨਕ ਸ਼ਰਨਾਗਤ ਤੋਰੀ। ਆਸਾ ਮਹੱਲਾ ਪੰਜਵਾ। ਤੇ ਪਦੇ ਦੋ। ਹਰ ਰਸ ਪੀਵਤ ਸਦ ਹੀ ਰਾਤਾ, ਆਨੰਦ ਸਾਖਨ ਮੈਂ ਲੈ ਜਾਤਾ। ਹਰ ਰਸ ਕੇ ਮਾਤੇ ਮਨ ਸਦਾ ਆਨੰਦ, ਆਨੰਦ ਸਾ ਮੈਂ ਵਿਆਪੈ ਚਿੰਦ। ਹਰ ਰਸ ਪੀਵੈ ਅਲ ਮਸਤ ਮਤ ਵਾਰਾ, ਆਨੰਦ ਸਾ ਸਭ ਹੋ ਚਰੇ ਰਹਾਉ। ਹਰ ਰਸ ਕੀ ਕੀਮਤ ਕਹੀ ਨਾ ਜਾਏ, ਹਰ ਰਸ ਸਾਧੂ ਹਾਟ ਸਮਾਇ। ਲਾ ਕਰੋ ਰੀ ਮਿਲ ਨ ਕਹੇ, ਜਿਸੇ ਪ੍ਰਭ ਤਿਸੀ ਦੇਹ। ਨਾਨਕ ਚਾਖ ਪੈ ਬਿਸਮਾਦ, ਨਾਨਕ ਗੁਰ ਤੇ ਆਇਆ ਸਾਧ। ਈ ਤੁਧ ਕਦ ਛੋੜ ਨਾ ਜਾਏ, ਨਾਨਕ ਗੀਦਾ ਹਰ ਰਸ ਮਾਹੇ। ਆਸਾ ਮਹੱਲਾ ਪੰਜਵਾ। ਕਾਮ ਕ੍ਰੋਧ ਲੋਭ ਮੋਹ ਮਿਟਾਵੈ, ਛੁਟਕੈ ਦੁਰਮਤਿ ਆਪਣੀ ਧਾਰੀ। ਹੋਏ ਨਿਮਾਣੀ ਸੇਵ ਕਮਾਵੈ, ਤਾਂ ਪ੍ਰੀਤਮ ਹੋਵੇ ਮਨ ਪਿਆਰੀ। ਸੁਣ ਸੁੰਦਰ ਸਾਧੂ ਬਚਨ ਉਧਾਰੇ, ਦੋਖ ਭੂਖ ਮਿਟੈ ਦਰੋ ਸਹਿਸਾ। ਸੁਪਾਵੈ ਤੂੰ ਸੁਖ ਮਨ ਨਾਰੀ ਰਹਾਉ। ਚਰਨ ਪਖਾਰ ਕਰੋ ਗੁਰ ਸੇਵਾ, ਆਤਮ ਸੁਧ ਬਿਖ ਤਿਆਸ ਨਿਵਾਰੀ। ਦਾਸਨ ਕੀ ਹੋਏ ਦਾਸ ਦਾਸਰੀ, ਤਾਂ ਪਾਵੈ ਸੋਭਾ ਹਰ ਦੁਆਰੀ। ਇਹੀ ਆਚਾਰ ਇਹੀ ਬਿਵਹਾਰਾ, ਆਗਿਆ ਮਾਨ ਬਦ ਹੋਏ ਤੁਮਾਰੀ। ਜੋ ਮੰਤਰ ਕਮਾਵੈ ਨਾਨਕ, ਸੋ ਭੋਜਲ ਪਾਰ ਉਤਾਰੀ। ਆਸਾ ਮਹੱਲਾ ਪੰਜਵਾ। ਦੋ ਪਦੇ ਭਈ ਪ੍ਰਾਪਤ ਮਾਨੁਖ ਦੇ ਹੁਰੀਆ। ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤ ਨ ਕਾਮ। ਮਿਲ ਸਾਧ ਸੰਗ ਬਲ ਕੇਵਲ ਨਾਮ। ਸਰੰਜਾਮ ਲਾਗ ਪਉਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕਹਿ ਰਹਾਉ। ਜਪ ਤਪ ਸੰਜਮ ਧਰਮ ਨ ਕਮਾਇਆ, ਸੇਵਾ ਸਾਧਨਾ ਜਾਣਿਆ ਹਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਆਸਾ ਮਹੱਲਾ ਪੰਜਵਾ। ਤੁਝ ਬਿਨ ਅਵਰ ਨਾਹੀ ਮੈਂ ਦੂਜਾ, ਤੂੰ ਮੇਰੇ ਮਨ ਮਾਹੀ।
ਤੂੰ ਸਾਜਨ ਸੰਗੀ ਪ੍ਰਭ ਮੇਰਾ, ਕਾਹੇ ਜੀ ਡਰਾਹੀ। ਤੁਮਰੀ ਓਟ ਤੁਮਾਰੀ ਆਸਾ, ਬੈਠਤੇ ਊਠਤ ਸੋਵਤ ਜਾਗਤ। ਵਿਸਰ ਨਾਹੀ ਤੂੰ ਸਾਸ ਗਿਰਾਸਾ। ਰਹਾਉ ਰਾਖ ਰਾਖ ਸ਼ਰਨ ਪ੍ਰਭ ਆਪਣੀ, ਅਗਨ ਸਾਗਰ ਵਿਕਰਾਲਾ। ਨਾਨਕ ਕੇ ਸੁਖ ਦਾਤੇ ਸਤਿਗੁਰ, ਹਮ ਤੁਮਰੇ ਬਾਲ ਗੋਪਾਲਾ। ਆਸਾ ਮਹਲਾ ਪੰਜਵਾ। ਹਰ ਹਰ ਲੀਨੇ ਪ੍ਰਭੂ ਛਡਾਏ, ਪ੍ਰੀਤਮ ਸਿਉ ਮੇਰੋ ਮਨ ਮਾਨਿਆ। ਤਾ ਮੁਆ ਬਿਖਾਇ ਰਹਾਉ, ਪਾਲਾ ਤਾਉ ਕਛੂ ਨ ਵਿਆਪਾਏ। ਰਾਮ ਨਾਮ ਗੁਣ ਗਾਏ, ਡਾਕੀ ਕੋਜਤ ਕਛੂ ਨ ਲਾਗੈ। ਚਰਨ ਕਮਲ ਸਰਨਾਏ, ਸੰਤ ਪ੍ਰਸਾਦ ਭਏ ਕਿਰਪਾਲਾ। ਹੋਏ ਆਪ ਸਹਾਏ, ਗੁਣ ਨਿਧਾਨਿਤ ਗਾਵੈ। ਨਾਨਕ ਸਹਿਸਾ ਦੁਖ ਮਿਟਾਏ। ਆਸਾ ਮਹੱਲਾ ਪੰਜਵਾ। ਔਖ ਦਿਖਾਇਓ ਹਰ ਕੋ ਨਾਉ, ਸੁਪਾਏ ਦੁਖ ਬਿਨਸਾ ਥਾਉ। ਤਾਪ ਗਿਆ ਬਚਨ ਗੁਰ ਪੂਰੇ, ਅੰਧ ਪਿਆਸਾ ਮਿਟੇ ਵਿਸੂਰੇ। ਰਹਾਉ ਜੀ ਜਿੰਦ ਸਗਲ ਦੁਖ ਪਾਇ, ਸੁ ਪਾਇਆ ਪਾਰ ਬ੍ਰਹਮ ਨਾਨਕ ਮਨ ਧਿਆਇਆ। ਆਸਾ ਮਹੱਲਾ ਪੰਜਵਾ। ਬਾਹਿਤ ਨਹੀਂ ਸੋ ਵੇਲਾ ਆਈ, ਬਿਨੁਕ ਮੈਂ ਕਿਉਂ ਬੁਝਾ ਬੁਝਾਈ। ਠੰਡੀ ਧਾਤੀ ਮਿੱਟੀ ਖਾਈ, ਉਹ ਨਾ ਬਾਲਾ ਬੂਡਾ ਭਾਈ। ਰਹਾਉ ਨਾਨਕ ਦਾਸ ਸਾਧ ਸਰਣਾਈ, ਗੁਰ ਪ੍ਰਸਾਦ ਭਉ ਪਾਰ ਪਰਾਹੀ। ਆਸਾ ਮਹੱਲਾ ਪੰਜਵਾ। ਸਦਾ ਸਦਾ ਆਤਮ ਪ੍ਰਗਾਸ, ਸਾਧ ਸੰਗਤ ਚਰਨ ਨਿਵਾਸ। ਰਾਮ ਨਾਮ ਜਪਨ ਮੇਰੇ, ਸੀਤਲ ਸ਼ਾਂਤ ਸਦਾ ਸੁਭਾਵ। ਕਿਲ ਹੋ ਜਾਏ ਸਭੈ ਮਨ ਤੇਰੇ। ਰਹਾਉ ਕਹੋ ਨਾਨਕ ਜਾ ਕੇ ਪੂਰਨ ਕਰਮੋ, ਸਤਿਗੁਰੂ ਭੇਟੇ ਪੂਰਨ ਪਾਰ ਬ੍ਰਹਮੋ। ਦੂਜੇ ਘਰ ਕੇ ਚੌਤੀ ਸਿਆਸਾ। ਮਹੱਲਾ ਪੰਜਵਾ। ਜਾਕਾਰ ਸੁਆਮੀ ਪ੍ਰਬੇਲੀ, ਪੀੜ ਗਹੀ ਫਿਰ ਨਹੀਂ ਦੋਹੇਲੀ। ਰਹਾਉ ਕਰ ਕਿਰਪਾ ਚਰਨ ਸੰਗ ਮੇਲੀ, ਸੂਸਾਜ ਆਨੰਦ ਸੁਹੇਲੀ। ਸਾਧ ਸੰਗ ਗੁਣ ਗਾਏ ਅਤੋਲੀ, ਅਰ ਸਿਮਰਤ ਨਾਨਕ ਭਈ ਅਮੋਲੀ। ਆਸਾ ਮਹੱਲਾ ਪੰਜਵਾ। ਕਾਮ ਕ੍ਰੋਧ ਮਾਇਆ ਮਦ ਮਤਸਰੇ, ਖੇਲਤ ਸਭ ਦੁਇ ਹਾਰੇ। ਸਤ ਸੰਤੋਖ ਦਇਆ ਧਰਮ ਸਾਚੇ, ਆਪਣੇ ਗ੍ਰਹਿ ਭੀਤਰ ਵਾਰੇ। ਜਨਮ ਮਰਨ ਚੂਕੇ ਸਭ ਭਾਰੇ, ਮਿਲਤ ਸੰਗ ਭਇਓ ਮਨ ਨਿਰਮਲ। ਗੁਰ ਪੂਰੈ ਲੈਖਨ ਮੈਂ ਤਾਰੇ। ਰਹਾਉ ਸਭ ਕੀਰਣ ਹੋਏ ਰਹਿ ਮਨੁਆ, ਸਗਲੇ ਦੀ ਸਹਿਮੀਤ ਪਿਆਰੇ। ਸਭ ਮਧੇ ਰਵਿਆ ਮੇਰਾ ਠਾਕੁਰ, ਦਾਨ ਦੇਤ ਸਭ ਜੀ ਸਮਾਰੇ। ਏਕੋ ਏਕ ਆਪ ਏਕ ਏਕੈ, ਏਕ ਹੈ ਸਗਲਾ ਪਸਾਰ। ਜਬ ਜਬ ਹੋਏ ਸਗਲ ਸਾਧ ਜਨ, ਏਕ ਨਾਮ ਤੇ ਆਏ ਬਹੁਤੇ ਉਧਾਰੇ। ਗਾਹਰ ਗੰਭੀਰ ਬੇਅੰਤ ਗੁਸਾਹੀ, ਅੰਤ ਨਹੀਂ ਕਿਛ ਪਾਰਾਵਾਰੇ। ਤੁਮਰੀ ਕਿਰਪਾ ਤੇ ਗੁਣ ਗਾਵੈ, ਨਾਨਕ ਧਿਆਇ ਤੈ ਪ੍ਰਭ ਕੋ ਨਮਸਕਾਰੇ। ਆਸਾ ਮਹੱਲਾ ਪੰਜਵਾ। ਤੂੰ ਬੇਅੰਤ ਅਵਗਤ ਗੋਚਰੇ, ਸਭ ਤੇਰਾ ਆਕਾਰ। ਕਿਆ ਮੁਜੰਤ ਕਰੇ ਚਤਰਾਏ, ਜਾਂ ਸਭ ਕੁਛ ਤੁਝੈ ਮਝਾਰ। ਮੇਰੇ ਸਭ ਉਰੇ ਆਪਣੇ ਬਾਲਕ ਰਾਖੋ ਲੀਲਾ ਧਾਰ। ਦਿਓ ਸਮਦ ਸਦਾ ਗੁਣ ਗਾਵਾਂ, ਮੇਰੇ ਠਾਕੁਰ ਅਗਮੇ ਅਪਾਰ। ਰਹਾਉ ਜੈਸੇ ਜਨਮ ਜਲ ਮੈਂ ਪ੍ਰਾਣੀ, ਉਹ ਰਹਿਤਾ ਨਾਮ ਆਧਾਰ। ਅੰਧ ਕਰੈ ਸਾ ਸਾ ਸਮਾਰੈ, ਨਾ ਪੋਹੈ ਮਗ ਅਗਨਾਰ। ਪਰਤਨ ਪਰਤਨ ਪਰ ਨਿੰਦਾ, ਪਾਰ ਤਨ ਪਰਦਰ ਪਰ ਨਿੰਦਾ। ਸਿਉ ਪ੍ਰੀਤ ਨਿਵਾਰ, ਚਰਨ ਕਮਲ ਸੇ ਵੀਰ ਦੇ ਅੰਤਰ। ਗੁਰ ਪੂਰੈ ਕੈ ਆਧਾਰ, ਗ੍ਰਹਿ ਮੰਦਰ ਮਹਲਾ ਜੋ ਦੀਸੈ। ਨਾ ਕੋਈ ਸੰਗਾਰ, ਜਬ ਲਗ ਜੀਵੈ ਕਲੀ ਕਾਲ। ਮੈਂ ਦਰ ਨਾਨਕ ਨਾਮ ਸੁਮਾਰ। ਆਸਾ ਘਰ ਤੀਜਾ ਮਹੱਲਾ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਜ ਮਿਲਕ ਜੋਬਨ ਗ੍ਰਹਿ ਸੋਭਾ, ਰੂਪਵੰਤ ਜਵਾਨੀ। ਬਹੁ ਦਰਬ ਹਸਤੀ ਹਰ ਘੋੜੇ, ਲਾਲ ਲਾਖ ਬਿਆਨੀ। ਆਗੇ ਦਰਗਹਿ ਕਾਮ ਨ ਆਵੈ, ਛੋੜ ਚੱਲੈ ਬੇਮਾਨੀ। ਕਾਹੇ ਏਕ ਬਿਨਾ ਚਿਤ ਲਾਈਐ, ਬੈ ਊਠਤ ਬੈਠਤ ਸੋਵਤ ਜਾਗਤ। ਸਦਾ ਸਦਾ ਹਰ ਧਿਆਈਐ। ਰਹਾਉ ਮਹਾ ਬਚਿਤ੍ਰ ਸੁੰਦਰ ਅਖਾੜੇ, ਰਣ ਮਹਿ ਜਿਤੇ ਪਵਾੜੇ। ਹਉ ਮਾਰੋ ਬੰਦੋ ਛੋਡੋ, ਮੁਕਤੇ ਹੈ ਬਬਾੜੇ। ਆਇਆ ਹੂੰ ਪਰ ਬ੍ਰਹਮ ਕਾ, ਛੁੜ ਚਲਿਆ ਹਿਕ ਦਿਹਾੜੇ। ਕਰਮ ਧਰਮ ਜੁਗਤ ਬਹੁ ਕਰਤਾ, ਕਰਣੇ ਹਾਰ ਨ ਜਾਣੈ। ਉਪਦੇਸ਼ ਕਰੇ ਆਪਨਾ ਕਮਾਵੇ, ਤਦ ਸ਼ਬਦ ਨ ਪਛਾਨੈ। ਨਾਂਗਾ ਆਇਆ ਨਾ ਗੋ ਜਾਸੀ, ਜੋ ਅਸਤੀ ਖਾਕਸ਼ਾਨੈ। ਸੰਤ ਸੈਨ ਸੁਨੋ ਸਾਮੀਤਾ, ਝੂਠਾ ਹੋ ਪਸਾਰਾ। ਮੇਰੀ ਮੇਰੀ ਕਰ ਕਰ ਡੂਬੇ, ਖਪਕ ਮੂਹੇ ਗਵਾਰਾ। ਗੁਰਮਿਲ ਨਾਨਕ ਨਾਮ ਤੇ ਆਇਆ, ਸਚ ਨਾਮ ਨਿਸਤਾਰਾ। ਰਾਗ ਆਸਾ ਘਰ ਪੰਜਵਾ। ਮਹੱਲਾ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਪਰਮ ਸੋਇ ਸਗਲ ਜਗਤ ਧੰਦੇ ਆਂਦ। ਕੋ ਜਾਗੈ ਹਰ ਜਨ ਮਹਾ ਮੋਹਨੀ, ਮਗਨ ਪ੍ਰਿਯ ਪ੍ਰੀਤ ਪ੍ਰਾਨ। ਕੋ ਤਿਆਗੈ ਵਿਰਲਾ ਚਰਨ ਕਮਲ ਅਨੂਪ, ਹਰ ਸੰਤ ਮੰਤ। ਕੋ ਲਾਗੈ ਸਾਧੂ ਨਾਨਕ ਸਾਧੂ ਸੰਗ, ਜਾਗੇ ਗਿਆਨ ਰੰਗ ਵਡ ਭਾਗੇ ਕਿਰਪਾ।
ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਛੇਵਾਂ ਮਹੱਲਾ ਪੰਜਵਾਂ। ਜੋ ਤਿਤ ਭਾਵੈ ਸੋ ਪਰਵਾਨਾ, ਸੂਸੈ ਮਨ ਸੋਈ। ਕਰਨ ਕਰਨ ਸਮਰੱਥ ਅਪਾਰਾ, ਔਰ ਨਾਹੀ ਰੇ ਕੋਈ। ਤੇਰੇ ਜਨ ਰਸਿਕ ਰਸਿਕ ਗੁਣ ਗਾਵਹਿ, ਮਸਲਤ ਮਤਾ ਸਿਆਣਪ ਜਨ ਕੀ। ਜੋ ਤੂੰ ਕਰਹਿ ਕਰਾਵਹਿ ਰਹਾਉ। ਅੰਮ੍ਰਿਤ ਨਾਮ ਤੁਮਾਰਾ ਪਿਆਰੇ, ਸਾਧ ਸੰਗ ਰਸ ਪਾਇਆ। ਤ੍ਰਿਪਤ ਕਾਇ ਸੇ ਜਨ ਪੂਰੇ, ਸੁਨ ਦਾਨ ਹਰ ਗਾਇਆ। ਜਾ ਕੋ ਟੇਕ ਤੁਮਾਰੀ ਸੁਆਮੀ, ਤਾ ਕਉ ਨਾਹੀ ਚਿੰਤਾ। ਜਾ ਕੋ ਦਇਆ ਤੁਮਾਰੀ ਹੋਈ, ਸੇ ਸ਼ਾਹ ਭਲੇ ਭਗਵੰਤਾ। ਪਰਮ ਮੋਤਰੋ ਸਭ ਨਿਕਸੇ, ਜਬ ਕਾ ਦਰਸ਼ਨ ਪਾਇਆ। ਵਰਤਨੁ ਨਾਮ ਨਾਮ ਸਚ ਕੀਨਾ, ਹਰ ਨਾਮੇ ਰੰਗ ਸਮਾਇਆ। ਆਸਾ ਮਹੱਲਾ ਪੰਜਵਾ। ਜਨਮ ਜਨਮ ਕੀ ਮਲ ਧੁਵੈ ਪਰਾਈ, ਆਪਣਾ ਕੀਤਾ ਪਾਵੈ। ਇਹਾਂ ਸੂਨੀ ਦਰਗਾ ਢੋਈ, ਜੰਪੁਰ ਜਾਏ ਪਚਾਵੈ। ਨਿੰਦ ਕਹਿਲਾ ਜਨਮ ਗਵਾਇਆ, ਪਹੁੰਚ ਨ ਸਕੈ ਕਾਹੂ ਬਾਤੈ। ਆਗੇ ਠੌਰ ਨ ਪਾਇਆ ਰਹਾਉ। ਕਿਰਤ ਪਿਆ ਨਿੰਦਕ ਬਪਰੇ ਕਾ, ਕਿਆਹੂ ਕਰੈ ਵਿਚਾਰਾ। ਤਹਾਂ ਬਿਗੂਤਾ ਜਹੈ ਕੋਇ ਨ ਰਾਖੈ, ਉਹ ਕਿਸ ਪੈ ਕਰੇ ਪੁਕਾਰਾ। ਨਿੰਦ ਕੀ ਗਤ ਕਤਹੂ ਨਾਹੀ ਖਸਮੈ, ਏਵੈ ਭਾਣਾ। ਜੋ ਜੋ ਨਿੰਦ ਕਰੈ ਸੰਤਨ ਕੀ, ਤੂੰ ਸੰਤਨ ਸੁਮਾਨਾ। ਸੰਤਾਂ ਟੇ ਤੁਮਾਰੀ ਸੁਆਮੀ, ਤੂੰ ਸੰਤਨ ਕਾ ਸਹਾਈ। ਕਹੋ ਨਾਨਕ ਸੰਤਾ ਰਾਖੇ, ਨਿੰਦਕ ਦੀਏ ਰੋੜਾਈ। ਆਸਾ ਮਹੱਲਾ ਪੰਜਵਾ। ਬਾਹਰ ਤੋਇ ਅੰਤਰ ਮਨ ਮੈਲਾ, ਦੁਰ ਠੌਰੇ ਆਪਣੇ ਖੋਏ। यहाँ काम क्रोध में व्यापे, आया के मुस मुस रोए। गोविंद पैन की माता हो रहा, वरमी मारी साब न मरई। नाम न सुन डोरा रहाओ। माया की गति छोड़ गवाई, भक्ति सार न जाना। वेद शास्त्र को तर्कन लागा, तत जो न पहचाना। उग्र गैर से खोटा टबुआ, नतर सराफा आया। अंतर धामी सब कुछ जानना, उसते कहाँ छिपाया। कूड़ कपट बंच निमुनि आदा, बिनस गया तत्काल ए सात। सात सत नानक कहया, अपने हृदय देख संभाले। आसा महला पंजवा। उदम करत हुए मन निर्मल, नाचे अपने वारे। पंचनाले वसकत राखे, मन है एक अंकार। तेरा जन नित करे गुण गावे, रुबाब खाव ताल घुंगरू। अनहद शब्द बजावे रहाओ। प्रथमे मन पर बोधे अपना, पाछे अवरि जावै। राम नाम जब हृदय जापै, मुक्ते सकल सुनावै। कर संग साधु चरण बखारै, संत दूर तन लावै। मन तन निर्भ धरे गुर आगै, सत पदार्थ पावै। जो जो सुनै पेखै लाए सरदा, ताका जन्म मरण दुख भागै। ऐसी निरत नरक निवारै, नानक गुर मुख जागै। आसा महला पंजवा। आदम चंडाली भई ब्राह्मणी, सूदी ते सृष्टाई रे। पाताली आकाशी सखनी, लहबर बूझी खाई रे। घर की बिलाई और सिखाए, मूसा दे डराई रे। अज के वस गुर कीनों के हर कुकर तन्हें लगाई रे रहाओ। बाय थुनिया छपरा थम्या, नी करया कर पाया रे। बिन जड़िए लै जड़ो जड़ावा, थे वाय चरज लाया रे। दादी दाद न पहुँचन हारा, चुपी निर नो पाया रे। माल दली च बैठी ले, मृतक नान दे खालन धाया रे। सोई अजान कहे मैं जाना, जानन हर न शाना रे। कहो नानक गुर अम्यों पी आया, रसक रसक बिगसाना रे। आसा महला पंजवा। बंधन काट बिसारे, अवगुण अपना बिरद समारे। होए कृपाल मात पित न्याई, बारक ज्यों व्रत पारया। गुर से राखे गुर गोपाल, काट लिए माँ बहुजल ते। अपनी नतर निहाल रहाओ। जा कैसे रुण जाऊँ ते छुटिया, हल्द पल सो पाइया। सास राज जपो जब रसना, नीत नीत गुण गाइया। भगत प्रेम परम पद पाया, सास संग दुख नाठे। किस जन जा किस भो न व्यापै, हर ताम निर्मल गाठे। अंतकाल प्रभ ए सहाय, तुद राखन हारे। प्राण मीत ही तन मेरा, नानक सद बल हारे। आसा महला पंजवा। जा तू साहिब तां भोके हाऊं, तुद बिन के सलाही। तू तां सब किश है, मैं तुद बिन दूजा नाही। बाबा बिख देखिया संसार, रखिया करो गोसाई मेरे। मैं नाम तेरा आधार हाउ। जाने बिरथा सभा मन की, और किस पाए आग सुनाई है। विरण नाम सब जग बहुर आया, नाम मिला सो पाई है। क्या कहिया किसे आग सुनाई है। जे कहना सो प्रभु जी पास, सब कीता तेरा वर्त है सदा सदा तेरी आस। जे ते वड्याई तां तेरी वड्याई, ते तुझे ते आओ। नानके प्रभु सा सुदाते, मैं ताण तेरा एक नाम। आसा महला पंजवा। अमृत नाम तुम्हारा ठाकुर हो, महारस जने पियो। जन्म मरण चूके व्यापारे, दुत विनाश्यो परम बियो। दर्शन पेत मैं जियो, सुनकर भजन तुम्हारे। सतगुरु मन तन मेरा ठार थियो रहाओ।
ਤੁਮਰੀ ਕਿਰਪਾ ਤੇ ਪਇਓ ਸਾਧ ਸੰਗ ਓ ਕਾਜ ਤੁਮ ਆਪ ਕੀਓ ਦ੍ਰਿੜ ਕਰ ਚਰਨ ਗਏ ਪ੍ਰਭ ਤੁਮਰੇ ਸਹਜੇ ਵਿਖਿਆ ਭਈ ਕੀਓ ਸੁਖ ਨਿਧਾਨ ਨਾਮ ਪ੍ਰਭ ਤੁਮਰਾ ਏ ਵਿਨਾਸ਼ੀ ਮੰਤਰੋਲੀਓ ਕਰ ਕਿਰਪਾ ਮੋਹਿ ਸਤਿਗੁਰ ਦੀਨਾ ਤਾਪ ਸੰਤਾ ਮੇਰਾ ਬੈਰ ਕੀਓ ਧਨ ਸੋ ਮਾਨਸ ਦੇਹੀ ਪਾਏ ਜਿਤ ਪ੍ਰਭ ਆਪਣੇ ਮੇਲ ਲਿਓ ਧਨ ਸੋ ਕਾਲ ਜੁਗ ਸਾਧ ਸੰਗ ਕੀਰਤਨ ਗਾਈਐ ਨਾਨਕ ਨਾਮ ਆਧਾਰ ਹੀਓ ਆਸਾ ਮਹੱਲਾ ਪੰਜਵਾ ਆਗਿਆ ਹੀ ਤੇ ਸਭ ਕੁਛ ਹੂ ਆਵਰ ਕੇ ਜਾਣੈ ਗਿਆਨਾ ਭੂਲ ਚੂਕ ਆਪਣਾ ਬਾਰਕ ਬਖਸ਼ਿਆ ਪਾਰ ਬ੍ਰਹਮ ਭਗਵਾਨਾ ਸਤਿਗੁਰ ਮੇਰਾ ਸਦਾ ਦਇਆਲਾ ਮੋਹਿ ਦੀਨ ਕਉ ਰਾਖ ਲਿਆ ਕਾਟਿਆ ਰੋਗ ਮਾਸੂ ਪਾਇਆ ਹਰਿ ਮਤ ਮੁਖ ਨਾਮ ਦੀਆ ਰਹਾਉ ਅਨਕ ਪਾ ਮੇਰੇ ਪਰ ਹਰਿਆ ਬੰਧਨ ਘਾਟੇ ਮੁਦ ਪਏ ਅੰਧਕੂ ਮਹਾ ਘੋਰ ਤੇ ਬਾਹ ਪਗਰ ਗੁਰ ਕਾਟ ਲਈਏ ਨਿਰਭਉ ਪੈ ਸਗਲ ਪਉ ਮਟਿਆ ਰਾਖੇ ਰਾਖਣ ਹਾਰਿਆ ਸੀਦਾ ਤੇਰੀ ਪਰਮ ਮੇਰੇ ਕਾਰਜ ਸਗਲ ਸਵਾਰੇ ਗੁਣ ਧਨ ਸਾਹੇ ਮਨ ਮੇਲਾ ਸ਼ਰਨ ਪਿਆ ਨਾਨਕ ਸੋਹੇਲਾ ਆਸਾ ਮਹੱਲਾ ਪੰਜਵਾ ਤੂੰ ਵਿਸਰੈ ਤਾਂ ਸਭ ਕੋ ਲਾਗੂ ਚੀਤ ਆਵੈ ਤਾਂ ਸੇਵਾ ਅਵਰ ਨ ਕੋ ਦੂਜਾ ਸੂਝੈ ਸੱਚ ਅਲਖਿਆ ਭੇਵਾ ਚੀਤ ਆਵੈ ਤਾਂ ਸਦਾ ਦਇਆਲਾ ਲੋਗਨ ਕਿਆ ਵਿਚਾਰੇ ਬੁਰਾ ਭਲਾ ਕਹੋ ਕਿਸਨੋ ਕਹੀਐ ਸਗਲ ਜੀ ਤੁਮਾਰੇ ਰਹਾਉ ਤੇਰੀ ਟੇਕ ਤੇਰਾ ਆਧਾਰਾ ਹਾਥ ਦੇ ਤੂੰ ਰਾਖੈ ਜਿਸ ਜਨ ਉਪਰ ਤੇਰੀ ਕਿਰਪਾ ਤਿਸ ਕੋ ਵਿਪਨ ਕੋ ਭਾਖੈ ਉਹ ਸੁਖ ਓਹਾ ਵਡਿਆਈ ਜੋ ਪ੍ਰਭ ਜੀ ਮਨ ਭਾਣੀ ਤੂੰ ਦਾਨਾ ਤੂੰ ਸਦ ਮਿਹਰਵਾਨਾ ਨਾਮ ਮਿਲਾਏ ਰੰਗ ਮਾਣੀ ਤੁਧ ਆਗੈ ਅਰਦਾਸ ਹਮਾਰੀ ਜੀਓ ਪਿੰਡ ਸਭ ਤੇਰਾ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ ਮੇਰਾ ਆਸਾ ਮਹੱਲਾ ਪੰਜਵਾ ਕਰ ਕਿਰਪਾ ਪ੍ਰਭ ਅੰਤਰਦਾਮੀ ਸਾਧ ਸੰਗਰ ਕਾਈ ਪਿਆਏ ਖੋਲ ਕੇ ਵਾਰ ਦੇ ਖਾਲ ਦਰਸ਼ਨ ਪੁਨਰ ਜਨਮ ਨ ਆਈਐ ਮਿਲੋ ਪ੍ਰੀਤਮ ਸੁਆਮੀ ਆਪਣੇ ਸਗਲੇ ਦੁਖਾਰੋਂ ਰੇ ਪਾਰ ਬ੍ਰਹਮ ਜਿੰਦ ਦੇ ਆਰਾਧਿਆ ਤਾਂ ਕੈ ਸੰਗ ਤਰੋਂ ਰੇ ਰਹਾਉ ਮਹਾ ਉਦਿਆਨ ਪਾਉ ਸਾਗਰ ਪਏ ਹਰਕ ਸੋਗ ਮੈਂ ਬਸਨਾ ਸਤਿਗੁਰ ਭੇਟ ਪਿਆ ਮਨ ਨਿਰਮਲ ਜਪੇ ਅੰਮ੍ਰਿਤਾ ਰਸਨਾ ਮਾਨ ਤਨ ਥਾਪ ਕੀਓ ਸਭ ਆਪਣਾ ਕੋਮਲ ਬੰਧਨ ਬੰਧਿਆ ਗੁਰ ਪ੍ਰਸਾਦ ਭੈ ਜਨ ਮੁਕਤੇ ਹਰ ਹਰ ਨਾਮ ਆਰਾਧਿਆ ਰਾਖ ਲੀਏ ਪ੍ਰਭ ਰਾਖੁਨ ਹਾਰੈ ਜੋ ਪ੍ਰਭ ਆਪਣੇ ਭਾਣੇ ਜੀਓ ਪਿੰਡ ਸਭ ਤੁਮਰਾ ਦਾਤੇ ਨਾਨਕ ਸਦ ਕੁਰਬਾਣੇ ਆਸਾ ਮਹੱਲਾ ਪੰਜਵਾ ਮੋਹ ਮਲ ਨੀਂਦ ਤੇ ਛੁੱਟ ਕੇ ਕੌਣ ਅਨੁਗ੍ਰਹ ਭਇਓਰੀ ਮਹਾ ਮੋਹਣੀ ਤੁਧ ਨਾ ਵਿਆਪੈ ਤਰਾਇਆਲ ਸੇ ਕਹਾਂ ਗਇਓਰੀ ਰਹਾਉ ਕਾਮ ਕ੍ਰੋਧ ਅਹੰਕਾਰ ਗਾਖਰੋ ਸੰਜਮ ਕੌਣ ਛੁਟਿਓਰੀ ਸੋਰ ਨਰ ਦੇਵ ਅਸੁਰ ਤ੍ਰੈ ਗੁਣੀਆਂ ਸਗਲੋ ਭਵਨ ਰੁਟਿਓਰੀ ਦਾਵਾ ਅਗਨ ਬਹੁਤ ਰੰਜਾਲ ਹੈ ਕੋਈ ਹਰਿਆ ਬੂਟ ਰਹਿ ਹੋ ਰਹੀ ਐਸੋ ਸਮਰੱਥ ਵਰਨ ਨ ਸਕੋ ਤਾਂ ਕਿ ਉਪਮਾ ਜਾਤ ਨ ਕਹਿਓ ਰੀ ਕਾਜਰ ਕੋਠ ਮੈਂ ਪਈ ਨ ਕਾਰੀ ਨਿਰਮਲ ਵਰਨ ਬਨਿਓ ਰੀ ਮਾ ਮੰਤਰ ਗੁਰ ਦੇ ਬਸਿਓ ਚਰਜ ਨਾਮ ਸੁਨਿਓ ਰੀ ਕਰ ਕਿਰਪਾ ਪ੍ਰਭੂ ਦਰਬ ਲੋਕਾਂ ਨੇ ਆਪਣੇ ਚਰਨ ਲਗਾਈ ਪ੍ਰੇਮ ਭਗਤ ਨਾਨਕ ਸੁਖ ਪਾਇਆ ਸਾਧੂ ਸੰਗ ਸਮਾਈ